राधना में खुले बंद रास्ते सब प्रभु रूके जोर के साथ गाए तेरी सना रूके जोर के साथ गाए तेरी सना तू है पवित्र खुदा तू है पवित्र खुदा आराधना आराधना करते हैं हम तेरी आराधना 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 करते हैं हम तेरी आराधना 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 करते हैं हम तेरी आराधना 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 तेरी ऊंची है शान है मेरे बादशाह तेरी ऊंची है शान मेरे बादशाह ऊंचा है तेरा गला ऊंचा है तेरा गला Hallelujah. अद्भुत तेरे पैर जो इन लहरों पर चले आगे चलते हैं वही मुझे चिंता नहीं है अद्भुत तेरे पैर जो इन लहरों पर चले आगे चलते हैं वही मुझे चिंता नहीं है आराधना यीशु तुझे
सारी आराधना यीशु तुझे, आराधना यीशु तुझे, सारी आराधना यीशु तुझे, आराधना यीशु तुझे, सारी आराधना यीशु तुझे, आराधना यीशु तुझे, सारी आराधना यीशु तुझे, आराधना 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 aradina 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 kende hai aradina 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 teri unchi hai shaan hai mere badshah teri unchi hai shaan तेरी ऊंची है शान है मेरे बादशाह तेरी ऊंची है शान है मेरे बादशाह ऊंचा है तेरा जला ऊंचा है तेरा जला आराधना आराधना कहते हम ते आराधना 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 कहते हैं हम तेरी आराधना आराधना करते हैं हम तेरी आराधना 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 करते हैं हम तेरी आराधना आराधना में तेरी छुटकारा मिलता प्रभु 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 आराधना में खुले बदरा से ते सब प्रभु आराधना में खुले
वनराजती सब प्रभु और के जोर के साथ गाए तेरी सना रुके जोर के साथ गाए तेरी सना प्यार तेरा है महा प्यार तेरा है महा आराधना आराधना करते हैं हम तेरी आराधना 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 करते हैं हम तेरी आराधना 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 करते हैं आराधना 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 यीशु तुझे सारी आराधना यीशु तुझे ओ आराधना यीशु तुझे सारी आराधना यीशु तुझे अद्भुत तेरे पैर जो इन लहरों पर चले आगे चलते हैं वही मुझे चिंता नहीं है आंधे आंधियों को इन वचनों से प्रभु आगे चलते हैं वही मुझे चिंता नहीं है आराधना यीशु तुझे सारी आराधना यीशु तुझे आराधना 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 तेरी ऊंची है शान है मेरे बादशाह तेरी ऊंची है शान बादशाह ऊंचा है तेरा जना ऊंचा है तेरा जना आराधना आराधना करते हैं हम तेरी आराधना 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 करते हैं हम तेरी आराधना करते हैं हम यीशु तेरी परस्तीश गाते हैं तेरी सना
करते हैं हम यीशु तेरी परस्ती, गाते हैं तेरी सना। रू से दुबई दे मामूरी कर दे है, गाता रहूं मैं सदा। आपा की रूह हमको शू, आपा की रूह हमको शू, आपा की रूह हमको शू, आपा की रूह हमको शू। करते हैं हम यीशु तेरी परस्तीश, गाते हैं तेरी सना। करते हैं हम यीशु तेरी परस्तीश, गाते हैं तेरी सना। करते हैं हम यीशु तेरी परस्तीश, गाते हैं तेरी सना। दुबई दे मामूरी कर दे, गाता रहूं मैं सदा। आपा की रूह हमको छू, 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 आपा की रूह हमको छू। करते हैं हम यीशु तेरी परस्तीश, गाते हैं तेरी सना। करते हैं हम यीशु तेरी परस्तीश, गाते हैं तेरी सना। रूसे तू बई दे मामूर कर दे, गाता रहूं मैं सदा। रूसे तू बई दे मामूर कर दे, गाता रहूं मैं सदा। आपा की रूह हमको छू, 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 आपा की रूह हमको छू। मेरी हर सोच पवित्र कर, मेरे ख्याल पवित्र कर, मेरी हर सोच पवित्र कर, तेरे ख्याल पवित्र कर,
मेरी नजर पवित्र कर, तेरी जुबान पवित्र कर। मेरी हर सोच पवित्र कर, मेरे ख्याल पवित्र कर, मेरी हर सोच पवित्र कर, मेरे ख्याल पवित्र कर, मेरी नजर पवित्र कर, मेरी जुबान पवित्र कर। पवित्र आत्मा, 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 पवित्र आत्मा। तू आ जा पिता मते हमें भर दे, तू अपनी अग्नि से खुदा। तू आ जा अपनी सामर से हमें भर दे, तू अपनी अग्नि से खुदा। पवित्र आत्मा, पवित्र आत्मा, पवित्र आत्मा, पवित्र आत्मा, पवित्र आत्मा, पवित्र आत्मा। तू आ जा अपनी सामने हमें भर दे, तू अपनी अग्नि से खुदा। तू आ जा अपनी सामने हमें भर दे, तू अपनी अग्नि से खुदा। पवित्र आत्मा, पवित्र आत्मा, पवित्र आत्मा, पाक रू से मर दे हमें, अपने लहू से धो दे। पाक रू से भर दे हमें, अपने लहू से धो दे। कहते हो पाक रू से भर दे हमें, अपने लहू से धो दे। पाक रू से भर दे हमें, अपने लहू से धो दे। हा यीशु, तू
तुझको है पुकारते केचुआ तुझको है पुकारते केचुआ तुझको है पुकारते येशुआ तुझको है पुकारते सारे जहां में येशु जी तुझ सा न कोई सहारा सारे जहां में येशु जी तुझ सा न कोई सहारा मुक्ति न पाएगा क्यों फिर यीशु नाम जिसने पुकारा मुक्ति न पाएगा क्यों वो यीशु नाम जिसने पुकारा यीशु आताशना तुझको है पुकारते येशुआ तुझको है पुकारते येशुआ तुझको है पुकारते येशुआ जिसने पुकारा येशुआ पुकारते येशु तुझको पुकारते येशु हालेलुया पुकारते जीवन की नैया डूबी जाए जिंदगी न पाएगा क्यों वो यीशु नाम पुकारा मुक्ति न पाएगा क्यों वो यीशु नाम जिंदगी पुकारा जिंदगी न पाएगा क्यों वो यीशु नाम जिंदगी पुकारा Thank you.
ਹਾਲ ਮੇਰਾ ਕਿੰਨੂ ਮੈਂ ਸੁਣਾਵਾਂ ਦੱਸ ਦੇ ਤੇਰੇ ਬਾਜੋ ਕੀ ਦੇ ਖੋਲੋ ਦੱਸ ਦੇ ਹਾਲ ਮੇਰਾ ਕਿੰਨੂ ਮੈਂ ਸੁਣਾਵਾਂ ਦੱਸ ਦੇ ਤੇਰੇ ਬਾਜੋ ਕੀ ਦੇ ਖੋਲੋ ਜਾਵਾਂ ਦੱਸ ਦੇ ਹਾਲ ਮੇਰਾ ਕਿੰਨੂ ਮੈਂ ਸੁਣਾਵਾਂ ਦੱਸ ਦੇ ਮੇਰੇ ਬਾਜੋ ਕੀ ਦੇ ਖੋਲੋ ਜਾਵਾਂ ਦੱਸ ਦੇ ਤੇਰੇ ਪਿੱਛੇ ਪਿੱਛੇ ਯਸੂ ਤੁਰਦਾ ਰਵਾ ਆਪਣੇ ਕਲਾਮ ਦੀਆਂ ਰਵ ਦੱਸ ਦੇ ਤੇਰੇ ਪਿੱਛੇ ਪਿੱਛੇ ਯਸੂ ਤੁਰਦਾ ਆਪਣੇ ਕਲਾਮ ਦੀਆਂ ਰਵ ਦੱਸ ਦੇ ਤੇਰੇ ਪਿੱਛੇ ਪਿੱਛੇ ਯਸੂ ਤੁਰਦਾ ਰਵਾ ਆਪਣੇ ਕਲਾਮ ਦੀਆਂ ਰਵ ਦੱਸ ਦੇ ਪਿੱਛੇ ਪਿੱਛੇ ਯਸੂ ਤੁਰਦਾ ਰਵਾ ਆਪਣੇ ਕਲਾਮ ਦੀਆਂ ਰਵ ਦੱਸ ਦੇ ਮੈਨੂੰ ਸੱਚਾ ਤੇਰਾ ਨਾ ਯਸੂ ਹਰ ਪਲ ਦੇਵੇ ਸਾਡੇ ਨਾਲ ਹਰ ਪਲ ਦੇਵੇ ਸਾਡੇ ਨਾਲ ਯਸੂ ਹਰ ਪਲ ਦੇਵੇ ਸਾਡੇ ਨਾਲ ਹਰ ਪਲ ਦੇਵੇ ਯਸੂ ਹਰ ਪਲ ਦੇਵੇ ਸਾਡੇ ਨਾਲ ਸਾਡੇ ਨਾਲ ਯਸੂ ਹਰੀ ਪਲ ਰਵੇ ਸਾਡੇ ਨਾਲ ਹਰੀ ਪਲ ਸਾਡੇ ਨਾਲ ਉਹ ਸਾਥ ਹੈ ਉਹ ਸਾਥ ਹੈ ਸਾਥ ਹੈ ਮੇਰਾ ਮਸੀਹਾ ਉਹ ਸਾਥ ਹੈ ਉਹ ਸਾਥ ਹੈ ਸਾਥ ਹੈ ਮੇਰਾ ਵੋ ਸਾਥ ਹੈ ਵੋ ਸਾਥ ਹੈ ਸਾਥ ਹੈ ਮੇਰਾ ਮਸੀਹਾ ਵੋ ਸਾਥ ਹੈ ਵੋ ਸਾਥ ਹੈ ਸਾਥ ਹੈ ਮੇਰਾ ਮਸੀਹਾ ਤੂਫਾਨੋਂ ਮੇਂ ਸਾਥ ਹੈ ਮੈਦਾਨੋਂ ਮੇਂ ਸਾਥ ਹੈ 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 ਜੰਗੇ ਆਪਣੀ ਵੋ ਖੁਦ ਹੀ ਲੜੇ ਪਿਆ ਬਾਨੋ ਕੇ ਸਾਥ ਹੈ ਜੰਗੇ ਆਪਣੀ ਵੋ ਖੁਦ ਹੀ ਲੜੇ ਪਿਆ ਬਾਨੋ ਕੇ ਸਾਥ ਹੈ ਵੋ ਸਾਥ ਹੈ ਵੋ ਸਾਥ ਹੈ ਸਾਥ ਹੈ ਮੇਰਾ ਮਸੀਹਾ ਵੋ ਸਾਥ ਹੈ ਵੋ ਸਾਥ ਹੈ ਸਾਥ ਹੈ ਮੇਰਾ ਮਸੀਹਾ ਵੋ ਸਾਥ ਹੈ ਵੋ ਸਾਥ ਹੈ ਸਾਥ ਹੈ ਮੇਰਾ ਮਸੀਹਾ ਵੋ ਸਾਥ ਹੈ
वो साथ साथ में ना छोड़ेगा ना छोड़ेगा ना छोड़ेगा ना छोड़ेगा अकेला कभी ना छोड़ेगा ना छोड़ेगा ना छोड़ेगा ना छोड़ेगा ना छोड़ेगा अकेला कभी ना छोड़ेगा ना छोड़ेगा ना छोड़ेगा ना छोड़े अकेला कभी ना छोड़ेगा ना छोड़ेगा ना छोड़ेगा ना छोड़ेगा ना छोड़ेगा अकेला कभी ना छोड़ेगा तूफानों में साथ है मैदानों में साथ है तूफानों में साथ है मैदानों में साथ है डटे अपनी वो खुद ही लड़े बियाबानों के साथ है डटे अपनी वो खुद ही लड़े बियाबानों के साथ है ना छोड़ेगा ना छोड़ेगा ना छोड़ेगा ना छोड़ेगा अकेला कभी ना छोड़ेगा ना छोड़ेगा ना छोड़ेगा ना छोड़ेगा अकेला ना छोड़ेगा ना छोड़ेगा ना छोड़ेगा ना छोड़ेगा ना छोड़ेगा अकेला कभी ना छोड़ेगा ना छोड़ेगा ना छोड़ेगा ना छोड़ेगा अकेला कभी ना छोड़ेगा ना छोड़ेगा ना छोड़ेगा ना छोड़ेगा ना छोड़ेगा अकेला कभी ना छोड़ेगा अकेला कभी ना छोड़ेगा मैं क्यों घबराऊं मेरा यीशु तो सबसे महान मैं क्यों घबराऊं मेरा यीशु तो सबसे महान है मैं क्यों घबराऊं मेरा यीशु तो सबसे महान है मैं क्यों घबराऊं मेरा यीशु जो सबसे महान है डरो मत चुप जा खड़े रहो खुदा की रजा के काम देखो डरो मत चुप जा खड़े रहो खुदा की रजा के काम देखो डरो मत चुप जा खड़े रहो खुदा की रजा के काम देखो धनो मत चुपचाप खड़े रहो खुदा की नजात के काम देखो की नजात के काम देखो खुदा की नजात के काम देखो धनो मत चुप खड़े रहो हाँ धनो मत चुपचाप खड़े रहो खुदा की नजात के काम देखो करते हैं हम यीशु तेरी परस्तिश गाते हैं तेरी सना आ पाक रूप तो तारीफ करिए जोर सब
Thank you, Jesus. Thank you, Lord Father, Pavitra Atma. धन्यवाद देते हैं पिता परमेश्वर. Thank you, Lord Jesus. धन्यवाद यीशु. पवित्र आत्मा. शाफी खुदा की गाओ सना जिंदा खुदा की गाओ सना शाफी खुदा की तुझो में ही मां से तुझो में ही मां से भरा है आसमानी खुदा गाएंगे सना हम मसीहा पूरे दिल जान से आप जन अखन बांध को देख लीजिए मोदी सना नु गांधे हो गाएंगे सना हम मसीहा पूरे दिल जान से गाओ सना जिंदा खुदा की गाओ सना शाफी खुदा की गाओ सना जिंदा खुदा की गाओ सना शाफी खुदा की गाओ सना जिंदा खुदा कई सज्जन जी
Khuda ki
बड़ी करी काहे तेरी रूह से बड़ी करी काहे तेरी रूह से बड़ी करी काहे जीवाए जिंदा खुदा की। थैंक
ਕਰਾ ਸਨਾ ਤੇਰੀ ਨੱਚ ਨੱਚ ਗਾਵਾ, ਕਰਾ ਸਨਾ ਤੇਰੀ ਨੱਚ ਨੱਚ ਗਾਵਾ, ਯੇਸ਼ੂ ਜੀ ਮੈਨੂੰ ਮਸਾ ਕਰੋ, ਰੂਹੇ ਪਾਕ ਨਾਲ ਅੱਜ ਭਰ ਜਾਵਾਂ, ਯੇਸ਼ੂ ਜੀ ਮੈਨੂੰ ਮਸਾ ਕਰੋ, ਰੂਹੇ ਪਾਕ ਨਾਲ ਅੱਜ ਭਰ ਜਾਵਾਂ, ਯੇਸ਼ੂ ਜੀ ਮੈਨੂੰ ਮਸਾ ਕਰੋ, ਰੂਹੇ ਪਾਕ ਨਾਲ ਅੱਜ ਭਰ ਜਾਵਾਂ, ਯੇਸ਼ੂ ਜੀ ਮੈਨੂੰ ਮਸਾ ਕਰੋ, ਪਾਕ ਰੂਹ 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 ਤਾਲ ਨਾਲ ਕ੍ਰਿਸ਼ਨਾ ਪਾਕ ਰੂਹ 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 ਕਰਾ ਸਨਾ ਤੇਰੀ ਨੱਚ ਨੱਚ ਗਾਵਾਂ, ਤਾਲ ਨਾਲ ਕਲੀਸਿਆ ਬਹੁਤ ਸ਼ੁਕਰੀਏ, ਕਰਾ ਸਨਾ ਤੇਰੀ ਨੱਚ ਨੱਚ ਗਾਵਾਂ, ਮੈਂ ਨੱਚ ਨੱਚ ਗਾਵਾਂ, ਯੇਸ਼ੂ ਜੀ ਮੈਨੂੰ ਮਸਾ ਕਰੋ, ਰੂਹੇ ਪਾਕ ਨਾਲ ਅੱਜ ਭਰ ਜਾਵਾਂ, ਯੇਸ਼ੂ ਜੀ ਮੈਨੂੰ ਮਸਾ ਕਰੋ, ਰੂਹੇ ਪਾਕ ਨਾਲ ਅੱਜ ਭਰ ਜਾਵਾਂ, ਯੇਸ਼ੂ ਜੀ ਮੈਨੂੰ ਮਸਾ ਕਰੋ, ਹਾਲੇਲੂਯਾ ਬੋਲੋ ਹਾਲੇਲੂਯਾ, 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 ਹਾਲੇਲੂਯਾ ਤਾਲ ਨਾਲ ਯੇਸ਼ੂ ਤੇਰਾ ਮਸਾ, ਯੇਸ਼ੂ ਤੇਰਾ ਮਸਾ, ਯੇਸ਼ੂ ਤੇਰਾ ਮਸਾ, ਯੇਸ਼ੂ ਸੱਚੇ ਰੱਬ ਨਾਲ ਜੋੜਦਾ ਏ, ਤੇਰਾ ਮਸਾ ਯੇਸ਼ੂ ਬੰਧਨਾਂ ਨੂੰ ਤੋੜਦਾ ਏ, ਤੇਰਾ ਮਸਾ ਯੇਸ਼ੂ ਦਾਰੂ ਤੋੜਦਾ, ਹਾਲੇਲੂਯਾ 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 ਸਭ ਕਲੀਸੀ ਆਪਣੇ ਪੈਰਾਂ ਤੇ ਖੜੇ ਮੰਗ, ਸਭ ਆਪਣੇ ਪੈਰਾਂ ਤੇ ਖੜੇ ਕਲੀਸੀਆ, ਬੰਦ ਕਰ ਦੇ ਅੱਖੀਆਂ ਦੇ ਨਾਲ ਜਿਵੇਂ ਪਲਕਾਂ, ਅੱਖੀਆਂ ਦੇ ਨਾਲ ਜਿਵੇਂ ਉਜਿਆ ਮੈਂ ਯੇਸ਼ੂ ਨਾਲ ਜੁੜਿਆ, ਹਟ ਜੋ ਪਹਾੜੋ ਮੇਰੇ ਅੱਗੇ ਆ, ਯੇਸ਼ੂ ਅਵੇ ਮੇਰੇ ਨਾਲ ਤੁਰਿਆ, ਹਟ ਜੋ ਪਹਾੜੋ ਮੇਰੇ ਅੱਗੇ ਆ, ਯੇਸ਼ੂ ਅਵੇ ਮੇਰੇ ਨਾਲ ਤੁਰਿਆ, ਹਟ ਜੋ ਪਹਾੜੋ ਮੇਰੇ ਅੱਗੇ ਆ, ਯੇਸ਼ੂ ਅਵੇ ਮੇਰੇ ਨਾਲ ਤੁਰਿਆ,
ਹਟ ਜੋ ਪਹਾੜੋ ਮੇਰੇ ਅੱਗੇ ਓ ਯਸ਼ੂਆ ਮੇਰੇ ਨਾਲ ਤੁਲਿਆ ਰਸਨਾ ਤੇਰੀ ਨੱਚ ਨੱਚ ਗਾਵਾ ਰਸਨਾ ਤੇਰੀ ਨੱਚ ਨੱਚ ਗਾਵਾ ਰਸਨਾ ਤੇਰੀ ਨੱਚ ਨੱਚ ਗਾਵਾ ਮੈਂ ਨੱਚ ਨੱਚ ਗਾਵਾ ਯਸੂ ਜੀ ਮੈਨੂੰ ਮਸਾ ਕਰੋ ਨਾਲਦਾ ਰੂਹੇ ਪਾਕ ਨਾਲ ਅੱਜ ਪਰ ਜਾਵਾ ਯਸੂ ਜੀ ਮੈਨੂੰ ਮਸਾ ਕਰੋ ਰੂਹੇ ਪਾਕ ਨਾਲ ਅੱਜ ਪਰ ਜਾਵਾ ਯਸੂ ਜੀ ਮੈਨੂੰ ਰੂਹੇ ਪਾਕ ਨਾਲ ਅੱਜ ਪਰ ਜਾਵਾ ਯਸੂ ਜੀ ਮੈਨੂੰ ਮਸਾ ਕਰੋ ਰੂਹੇ ਪਾਕ ਨਾਲ ਅੱਜ ਪਰ ਜਾਵਾ ਯਸੂ ਜੀ ਰਾਹ ਦੇਲੀ ਜੋਤੀ ਮੇਰੇ ਪੈਰਾਂ ਲਈ ਚਿਰਾਗ ਤੂੰ ਰਾਹ ਦੇਲੀ ਜੋਤੀ ਮੇਰੇ ਪੈਰਾਂ ਲਈ ਚਿਰਾਗ ਤੂੰ ਛੱਡਦਾ ਨੀ ਕੱਲਾ ਸਦਾ ਰਹਿੰਦਾ ਮੇਰੇ ਨਾਲ ਤੂੰ ਰਾਹ ਦੇਲੀ ਜੋਤੀ ਮੇਰੇ ਪੈਰਾਂ ਲਈ ਚਿਰਾਗ ਤੂੰ ਛੱਡਦਾ ਨੀ ਕੱਲਾ ਸਦਾ ਰਹਿੰਦਾ ਮੇਰੇ ਨਾਲ ਤੂੰ ਯਸੂ ਕਰਦੇ ਫਜ਼ਲ ਮੇਰੇ ਤੇ ਅੱਜ ਮੈਂ ਹੋ ਜਾਵਾਂ ਯਸੂ ਕਰਦੇ ਫਜ਼ਲ ਮੇਰੇ ਤੇ ਅੱਜ ਮੈਂ ਹੋ ਜਾਵਾਂ ਯਸੂ ਕਰਦੇ ਫਜ਼ਲ ਮੇਰੇ ਤੇ ਅੱਜ ਮੈਂ ਹੋ ਜਾਵਾਂ ਯਸੂ ਕਰਦੇ ਫਜ਼ਲ ਮੇਰੇ ਤੇ ਅੱਜ ਮੈਂ ਹੋ ਜਾਵਾਂ ਪਾਪ ਦੇ ਬਸਤਰ ਲਾ ਕੇ ਤੇਰੇ ਰੂਹ ਦੇ ਬਸਤਰ ਪਾਵਾਂ ਪਾਪ ਦੇ ਬਸਤਰ ਲਾ ਕੇ ਤੇਰੇ ਰੂਹ ਦੇ ਬਸਤਰ ਪਾਵਾਂ ਪਾਪ ਦੇ ਬਸਤਰ ਲਾ ਕੇ ਤੇਰੇ ਰੂਹ ਦੇ ਬਸਤਰ ਪਾਵਾਂ ਪਾਪ ਦੇ ਬਸਤਰ ਲਾ ਕੇ ਤੇਰੇ ਰੂਹ ਦੇ ਬਸਤਰ ਪਾਵਾਂ ਪਾਪ ਦੇ ਬਸਤਰ ਲਾ ਕੇ ਤੇਰੇ ਰੂਹ ਦੇ ਬਸਤਰ ਪਾਵਾਂ ਪਾਪ ਦੇ ਬਸਤਰ ਲਾ ਕੇ ਤੇਰੇ ਰੂਹ ਦੇ ਬਸਤਰ ਪਾਵਾਂ ਰੂਹੇ ਜ਼ਿੰਦਗੀ ਮੈਂ ਜ਼ਿੰਦਗੀ ਨੂੰ ਪਾਵਾਂ ਯਸੂ ਜੀ ਮੈਨੂੰ ਮਸਾ ਕਰੋ ਰੂਹੇ ਜ਼ਿੰਦਗੀ ਮੈਂ ਜ਼ਿੰਦਗੀ ਨੂੰ ਪਾਵਾਂ ਯਸੂ ਜੀ ਮੈਨੂੰ ਮਸਾ ਕਰੋ ਰੂਹੇ ਜ਼ਿੰਦਗੀ ਮੈਂ ਜ਼ਿੰਦਗੀ ਨੂੰ ਪਾਵਾਂ ਯਸੂ ਜੀ ਮੈਨੂੰ ਮਸਾ ਕਰੋ ਰੂਹੇ ਜ਼ਿੰਦਗੀ ਮੈਂ ਜ਼ਿੰਦਗੀ ਨੂੰ ਪਾਵਾਂ ਯਸੂ ਜੀ ਮੈਨੂੰ ਮਸਾ ਕਰੋ ਕਦਾ ਸਨਾ ਤੇਰੀ ਨੱਚ ਨੱਚ ਗਾਵਾਂ ਰਸਨਾ ਤੇਰੀ ਨੱਚ ਨੱਚ ਗਾਵਾਂ ਮੈਂ ਨੱਚ ਨੱਚ ਗਾਵਾਂ ਯਸੂ ਜੀ ਮੈਨੂੰ ਮਸਾ ਕਰੋ ਰੂਹੇ ਪਾਕ ਨਾਲ ਅੱਜ ਪਰ ਜਾਵਾਂ ਯਸੂ ਜੀ ਮੈਨੂੰ ਮਸਾ ਕਰੋ ਰੂਹੇ ਪਾਕ ਨਾਲ ਅੱਜ ਪਰ ਜਾਵਾਂ ਯਸੂ ਜੀ ਮੈਨੂੰ ਮਸਾ ਕਰੋ ਰੂਹੇ ਪਾਕ ਨਾਲ ਅੱਜ ਪਰ ਜਾਵਾਂ ਯਸੂ ਜੀ ਮੈਨੂੰ ਮਸਾ ਕਰੋ ਰੂਹੇ ਪਾਕ ਰਸਨਾ ਤੇਰੀ ਨੱਚ ਨੱਚ ਗਾਵਾਂ ਰਸਨਾ ਤੇਰੀ ਨੱਚ ਨੱਚ ਗਾਵਾਂ ਰਸਨਾ ਤੇਰੀ ਨੱਚ ਨੱਚ ਗਾਵਾਂ ਮੈਂ ਨੱਚ ਨੱਚ ਗਾਵਾਂ ਮੈਂ ਨੱਚ ਨੱਚ ਗਾਵਾਂ ਯਸੂ ਜੀ ਮੈਨੂੰ ਮਸਾ ਕਰੋ ਰੂਹੇ ਪਾਕ ਨਾਲ ਅੱਜ ਪਰ ਜਾਵਾਂ ਯਸੂ ਜੀ ਮੈਨੂੰ ਮਸਾ ਕਰੋ ਰੂਹੇ ਪਾਕ ਨਾਲ ਅੱਜ ਪਰ ਜਾਵਾਂ ਯਸੂ ਜੀ ਮੈਨੂੰ ਮਸਾ ਕਰੋ ਰੂਹੇ ਪਾਕ ਨਾਲ ਅੱਜ ਪਰ ਜਾਵਾਂ ਯਸੂ ਜੀ ਮੈਨੂੰ ਮਸਾ ਕਰੋ ਰੂਹੇ ਪਾਕ ਨਾਲ ਅੱਜ ਪਰ ਜਾਵਾਂ ਯਸੂ ਜੀ ਮੈਨੂੰ ਮਸਾ ਕਰੋ ਉਹਨਾਂ ਨੂੰ ਚਲਾ ਦੇ ਜਿਹੜੇ ਚੱਲ ਨਹੀਂ ਹੋ ਸਕਦੇ ਉਹਨਾਂ ਨੂੰ ਚਲਾ ਦੇ ਜਿਹੜੇ ਚੱਲ ਨਹੀਂ ਹੋ ਸਕਦੇ ਉਹਨਾਂ ਨੂੰ ਦਿਖਾ ਦੇ ਜਿਹੜੇ ਵੇਖ ਨਹੀਂ ਹੋ ਸਕਦੇ ਉਹਨਾਂ ਨੂੰ ਚਲਾ ਦੇ ਜਿਹੜੇ ਚੱਲ ਨਹੀਂ ਹੋ ਸਕਦੇ ਉਹਨਾਂ ਨੂੰ ਦਿਖਾ ਦੇ ਅੱਜ ਅੰਨੇ ਜਿਹੜੇ ਅੱਖ ਦੇ ਆਵੇ ਜਿਹੜਾ ਮੰਜੀ ਉੱਤੇ ਅੱਜ ਉਹ ਚੱਲ ਕੇ ਜਾਵੇ ਆਵੇ ਜਿਹੜਾ ਮੰਜੀ ਉੱਤੇ ਅੱਜ ਉਹ ਚੱਲ ਕੇ ਜਾਵੇ ਆਪਣੇ ਹੱਥਾਂ ਨੂੰ ਗਾਈਏ ਸਭ ਉੱਚੇ ਬਾਣਾ ਬੋਲੀ ਹਾਲੇਲੂਇਆ
उच्चे बाल बोली हालेलुया हालेलुया। ओना नू चला दे जेड़े चल नहीं हो सकते, ओना नू दिखा दे अज अले जेड़े आके दे। ओना नू चला दे जेड़े चल नहीं हो सकते, ओना नू दिखा दे अज अले जेड़े आके दे। आवे जेड़ा मंजी उत्ते अज ओ चल के जावे, आवे जेड़ा मंजी उत्ते अज ओ चल के जावे, आवे जेड़ा मंजी उत्ते अज ओ चल के जावे, आवे जेड़ा मंजी उत्ते अज ओ चल के जावे। ऐसी करदे रूह दी बारिश लगड़ा पगड़े पावे, ऐसी करदे रूह दी बारिश लगड़ा पगड़े पावे, तू ऐसी करदे रूह दी बारिश लगड़ा पगड़े पावे, ऐसी करदे रूह दी बारिश लगड़ा पगड़े पावे, ऐसी करदे रूह दी बारिश लगड़ा पगड़े पावे, ऐसी करदे रूह दी बारिश लगड़ा पगड़े पावे। अज खूने तेरे मैं भिज जावा यीशु जी मैनू मसा करो, अज खूने तेरे मैं भिज जावा यीशु जी मैनू मसा करो, अज खूने तेरे मैं भिज जावा यीशु जी मैनू मसा करो, अज खूने तेरे मैं भिज जावा यीशु जी मैनू मसा करो। करा सना तेरी नच नच गावा, करा सना तेरी नच नच गावा, करा सना तेरी नच नच गावा मैं नच नच गावा यीशु जी मैनू मसा करो। रूह पाक नाल अज भरे जावा यीशु जी मैनू मसा करो, रूह पाक नाल अज भरे जावा यीशु जी मैनू मसा करो, रूह पाक नाल अज पर जावा यीशु जी मैनू मसा करो, रूह पाक नाल अज पर जावा यीशु जी मैनू मसा करो, रूह पाक नाल अज पर जावा यीशु जी मैनू मसा करो, रूह पाक नाल अज पर जावा यीशु जी मैनू मसा करो, रूह पाक नाल अज पर जावा यीशु जी मैनू मसा करो, रूह पाक नाल अज पर जावा यीशु जी ਅਸਲ ਕਰੋ। ਜਿਹਨੂੰ ਯਿਸੂ ਮਿਲ ਜਾਵੇ ਉਹਦੀ ਗੱਲ ਬਣ ਜਾਵੇ, ਜਿਹਨੂੰ ਸ਼ਾਫੀ ਮਿਲ ਜਾਵੇ ਉਹਦੀ ਗੱਲ ਬਣ ਜਾਵੇ, ਜਿਹਨੂੰ ਯਿਸੂ ਮਿਲ ਜਾਵੇ ਉਹਦੀ ਗੱਲ ਬਣ ਜਾਵੇ, ਜਿਹਨੂੰ ਸ਼ਾਫੀ ਮਿਲ ਜਾਵੇ ਉਹਦੀ ਗੱਲ ਬਣ ਜਾਵੇ। ਯਿਸੂ ਮਿਲ ਆਪਣੇ ਤੇ ਉਠਾ ਕੇ ਕਹੀਏ, ਯਿਸੂ ਮਿਲ ਜਾਵੇ, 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 ਤਾਲੀ ਬਰਾਤ ਉਹਦੀ ਗੱਲ ਬਣ ਜਾਵੇ, ਜਿਹਨੂੰ ਸ਼ਾਫੀ ਮਿਲ ਜਾਵੇ ਉਹਦੀ ਗੱਲ ਬਣ ਜਾਵੇ, ਜਿਹਨੂੰ ਯਿਸੂ ਮਿਲ ਜਾਵੇ ਉਹਦੀ ਗੱਲ ਬਣ ਜਾਵੇ, ਜਿਹਨੂੰ ਸ਼ਾਫੀ ਮਿਲ ਜਾਵੇ ਉਹਦੀ ਗੱਲ ਬਣ ਜਾਵੇ। ਉਹਨੂੰ ਸ਼ੌਹਰਤ ਦੀ ਕੋਈ ਪਰਵਾਹ ਨਹੀਂ, ਉਹਨੂੰ ਸ਼ੌਹਰਤ ਦੀ ਕੋਈ ਪਰਵਾਹ, ਉਹਨੂੰ ਦੌਲਤ ਦੀ ਕੋਈ ਪਰਵਾਹ ਨਹੀਂ, ਉਹਨੂੰ ਦੌਲਤ ਦੀ ਕੋਈ ਪਰਵਾਹ ਨਹੀਂ, ਉਹਨੂੰ ਦੁਨੀਆ ਦੀ ਕੋਈ ਪਰਵਾਹ ਨਹੀਂ, ਉਹਨੂੰ ਦੁਨੀਆ ਦੀ ਕੋਈ ਪਰਵਾਹ ਨਹੀਂ, ਉਹਨੂੰ
ਦੁਨੀਆਂ ਦੀ ਕੋਈ ਪਰਵਾਹ ਨਹੀਂ। ਆਪਣੇ ਹੱਥਾਂ ਨੂੰ ਖਾ ਕੇ ਸਭ ਕਹੀਏ, ਜਿਹਦਾ ਭਾਗ ਖੁੱਲ ਜਾਵੇ ਉਹਦੀ ਗੱਲ ਬਣ ਜਾਵੇ, ਜਿਹਨੂੰ ਸ਼ਾਫੀ ਮਿਲ ਜਾਵੇ ਉਹਦੀ ਗੱਲ ਬਣ ਜਾਵੇ। ਹਾਲੇਲੂਯਾ, ਜਿਹਦਾ ਭਾਗ ਖੁੱਲ ਜਾਵੇ ਉਹਦੀ ਗੱਲ ਬਣ ਜਾਵੇ, ਜਿਹਨੂੰ ਸ਼ਾਫੀ ਮਿਲ ਜਾਵੇ ਉਹਦੀ ਗੱਲ ਬਣ ਜਾਵੇ। ਯਸ਼ੂ ਮਿਲ ਜਾਵੇ, ਯਸੂ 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 ਮਿਲ ਜਾਵੇ। ਹੋ ਮੰਗੀਆਂ ਮੁਰਾਦਾਂ ਉਹ ਪਾਵੇਗਾ, ਮੰਗੀਆਂ ਮੁਰਾਦਾਂ ਉਹ ਪਾਵੇਗਾ, ਮੰਗੀਆਂ ਮੁਰਾਦਾਂ ਉਹ ਪਾਵੇਗਾ, ਆਕਾਸ਼ ਉਹਦੇ ਲਈ ਖੁੱਲ ਜਾਵੇਗਾ, ਆਕਾਸ਼ ਉਹਦੇ ਲਈ ਖੁੱਲ ਜਾਵੇਗਾ, ਆਕਾਸ਼ ਉਹਦੇ ਲਈ ਖੁੱਲ ਜਾਵੇ, ਖੁੱਲ ਜਾਵੇਗਾ। ਆਪਣੇ ਹੱਥਾਂ ਨੂੰ ਉਠਾ ਕੇ, ਜਿਹਦਾ ਭਾਗ ਖੁੱਲ ਜਾਵੇ ਉਹਦੀ ਗੱਲ ਬਣ ਜਾਵੇ, ਜਿਹਨੂੰ ਸ਼ਾਫੀ ਮਿਲ ਜਾਵੇ ਉਹਦੀ ਗੱਲ ਬਣ ਜਾਵੇ। ਹਾਲੇਲੂਯਾ, ਜਿਹਦਾ ਭਾਗ ਖੁੱਲ ਜਾਵੇ ਉਹਦੀ ਗੱਲ ਬਣ ਜਾਵੇ, ਜਿਹਨੂੰ ਸ਼ਾਫੀ ਮਿਲ ਜਾਵੇ ਯਸੂ ਮਿਲ ਜਾਵੇ, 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 ਯਸੂ ਮਿਲ ਜਾਵੇ। ਛੱਡ ਕੇ ਬਸ਼ਾਕੇ ਮੇਰਾ ਜਿਸਮ ਜੇ ਹੋ ਜਾਵੇ, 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 ਤੰਬੂ ਮਿਲਾਪ ਦਾ, ਤੰਬੂ ਮਿਲਾਪ ਦਾ ਖਿਚਵਾਸ ਜੇ ਹੋ ਜਾਵੇ, ਯੇਸੂ ਜੀ ਆਪ ਦਾ, ਮੇਰਾ ਜਿਸਮ ਜੇ ਹੋ ਜਾਵੇ, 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 ਤੰਬੂ ਮਿਲਾਪ ਦਾ, ਤੰਬੂ ਮਿਲਾਪ ਦਾ, ਤੰਬੂ ਮਿਲਾਪ ਦਾ, ਤੰਬੂ ਮਿਲਾਪ ਦਾ ਵਿਚਾਰ ਹੋ ਜਾਵੇ, ਯੇਸੂ ਜੀ ਆਪ ਦਾ, ਮੇਰਾ ਜਿਸਮ ਜੇ ਹੋ ਜਾਵੇ, ਮੇਰਾ
ਜਿਸਮ ਜੇ ਹੋ ਜਾਵੇ, ਮੇਰਾ ਜਿਸਮ ਜੇ ਹੋ ਜਾਵੇ, ਮੇਰਾ ਜਿਸਮ ਜੇ ਹੋ ਜਾਵੇ, ਮੇਰਾ ਜਿਸਮ ਜੇ ਹੋ ਜਾਵੇ, ਮੇਰਾ ਜਿਸਮ ਜੇ ਹੋ ਜਾਵੇ, ਮੇਰਾ ਜਿਸਮ ਜੇ ਹੋ ਜਾਵੇ, ਮੇਰਾ ਜਿਸਮ ਜੇ ਹੋ ਜਾਵੇ। ਆਪਣੇ ਹੱਥ ਉੱਠ ਗਈ, ਸਭ ਕਹੀਏ, ਜਿਹਨੂੰ ਯਸੂ ਮਿਲ ਜਾਵੇ ਉਹਦੀ ਗੱਲ ਬਣ ਜਾਵੇ, ਜਿਹਨੂੰ ਸ਼ਾਫੀ ਮਿਲ ਜਾਵੇ ਉਹਦੀ ਗੱਲ ਬਣ ਜਾਵੇ। ਕਹੀਏ, ਜਿਹਨੂੰ ਯਸੂ ਮਿਲ, ਵਰਸ਼ਿਪ ਕਰੀਏ, ਆਪਣੇ ਮੂੰਹਾਂ ਨੂੰ ਖੋਲੀਏ, ਆਪਣੇ ਹੋਠਾਂ ਦਾ ਇਸਤੇਮਾਲ ਕਰੀਏ, ਸਭ ਉਸ ਜੀਵਤ ਪਰਮੇਸ਼ੁਰ ਦੀ ਆਰਾਧਨਾ ਕਰੀਏ। ਸਭ ਕਹੀਏ, ਜਿਹਨੂੰ ਯਸੂ ਮਿਲ ਜਾਵੇ ਉਹਦੀ ਗੱਲ ਬਣ ਜਾਵੇ, ਜਿਹਨੂੰ ਸ਼ਾਫੀ ਮਿਲ ਜਾਵੇ ਉਹਦੀ ਗੱਲ ਬਣ ਜਾਵੇ। ਮੂੰਹੋਂ ਮੰਗੀਆਂ ਮੁਰਾਦਾਂ ਉਹ ਪਾਵੇਗਾ, ਅਸਮਾਨ ਉਹਦੇ ਲਈ ਖੁੱਲ ਜਾਵੇਗਾ। ਸੱਚਮੁੱਚ ਮੈਂ ਕਹਿ ਰਿਹਾ, ਜਿਹੜੇ ਆਰਾਧਨਾ ਕਰ ਰਹੇ, ਜਿਹੜੇ ਆਪਣੇ ਹੋਠਾਂ ਨੂੰ ਖੋਲ ਲਿਆ, ਉਹਦੀ ਵਰਸ਼ਿਪ ਕਰ ਰਿਹਾ, ਅੱਜ ਅਸਮਾਨ ਉਹਦੇ ਲਈ ਖੁੱਲਣ ਜਾ ਰਿਹਾ, ਪਰਮੇਸ਼ਰ ਦੇ ਸਾਮਰਥੀ ਪਵਿੱਤਰ ਤੇ ਮਹਾਨ ਨਾਮ ਦੇ ਵਿੱਚ ਵਰਸ਼ਿਪ ਕਰੀਏ। ਸਭ ਕਹੀਏ, ਮੂੰਹੋਂ ਮੰਗੀਆਂ ਮੁਰਾਦਾਂ ਉਹ ਪਾਵੇਗਾ, ਅਸਮਾਨ ਉਹਦੇ ਲਈ ਖੁੱਲ ਜਾਵੇਗਾ, ਅਸਮਾਨ ਉਹਦੇ ਲਈ ਖੁੱਲ ਜਾਵੇਗਾ। ਆਪਣੇ ਹੱਥਾਂ ਨੂੰ ਉਠਾਈਏ, ਸਭ ਕਹੀਏ, ਜਿਹਦਾ ਬਾਗ ਖੁੱਲ ਜਾਵੇ ਉਹਦੀ ਗੱਲ ਬਣ ਜਾਵੇ, ਜਿਹਨੂੰ ਸ਼ਾਫੀ ਮਿਲ ਜਾਵੇ ਉਹਦੀ ਗੱਲ ਬਣ ਜਾਵੇ। ਸਾਡੇ ਨਾਲ ਮਿਲ ਕੇ ਤਾਲੀਆਂ ਦੇ ਨਾਲ ਵਰਸ਼ਿਪ ਕਰੀਏ। ਸਭ ਕਹੀਏ, ਜਿਹਨੂੰ ਯਸੂ ਮਿਲ ਜਾਵੇ, ਕਹੀਏ ਕਹੀਏ, ਸਭ ਵਰਸ਼ਿਪ ਕਰੀਏ, ਜਿਹਨੂੰ ਯਸੂ ਮਿਲ ਜਾਵੇ ਉਹਦੀ ਗੱਲ ਬਣ ਜਾਵੇ, ਜਿਹਨੂੰ ਸ਼ਾਫੀ ਮਿਲ ਜਾਵੇ ਉਹਦੀ ਗੱਲ ਬਣ ਜਾਵੇ। ਜਿਹਨੂੰ ਯਸੂ ਮਿਲ ਜਾਵੇ ਉਹਦੀ ਗੱਲ ਬਣ ਜਾਵੇ, ਜਿਹਨੂੰ ਸ਼ਾਫੀ ਮਿਲ ਜਾਵੇ ਉਹਦੀ ਗੱਲ ਬਣ ਜਾਵੇ, ਜਿਹਨੂੰ ਯਸੂ ਮਿਲ ਜਾਵੇ ਉਹਦੀ ਗੱਲ ਬਣ ਜਾਵੇ, ਜਿਹਨੂੰ ਸ਼ਾਫੀ ਮਿਲ ਜਾਵੇ ਉਹਦੀ ਗੱਲ ਬਣ ਜਾਵੇ। ਕਹੀਏ, ਯਸੂ ਮਿਲ ਜਾਵੇ, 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 ਯਸੂ ਮਿਲ ਜਾਵੇ। ਮੂੰਹੋਂ ਮੰਗੀਆਂ ਮੁਰਾਦਾਂ ਉਹ ਪਾਵੇਗਾ, ਮੂੰਹੋਂ ਮੰਗੀਆਂ ਮੁਰਾਦਾਂ ਉਹ ਪਾਵੇਗਾ, ਆਕਾਸ਼ ਉਹਦੇ ਲਈ ਖੁੱਲ ਜਾਵੇਗਾ, ਆਕਾਸ਼ ਉਹਦੇ ਲਈ ਖੁੱਲ ਜਾਵੇਗਾ, ਖੁੱਲ ਜਾਵੇਗਾ, ਜਿਹਦਾ ਬਾਗ ਖੁੱਲ ਜਾਵੇ ਉਹਦੀ ਗੱਲ ਬਣ ਜਾਵੇ, ਜਿਹਨੂੰ ਸ਼ਾਫੀ ਮਿਲ ਜਾਵੇ ਉਹਦੀ ਗੱਲ ਬਣ ਜਾਵੇ,
ਦਾ ਪਾਗ ਖੁੱਲ ਜਾਵੇ, ਉਹਦੀ ਗੱਲ ਬਣ ਜਾਵੇ, ਜਿਹਨੂੰ ਸਾਫੀ ਮਿਲ ਜਾਵੇ, ਉਹਦੀ ਗੱਲ ਬਣ ਜਾਵੇ, ਯਸੂ ਮਿਲ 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 ਜਾਵੇ, ਅੰਨਿਆਂ ਨੂੰ ਯਸੂ ਦਿੰਦਾ ਨੈਣ, ਕੋੜੀਆਂ ਨੂੰ ਛਿਪਾਵਾਂ, ਸਭੇ ਰੱਖਣ ਬੰਦ ਕਰ ਦਿਓ, ਅੰਨਿਆਂ ਨੂੰ ਯਸੂ ਦਿੰਦਾ ਨੈਣ, ਸਭੇ ਰੱਖਣ ਬੰਦ ਕਰ ਦਿਓ, ਕਲੀਸਿਆ ਛਿਪਾਵਾਂ, ਮੇਰਾ ਬਚਨ ਮਿਆਰ ਕਰਦਾ, ਜਿੱਥੇ ਦੋ ਜਾਂ ਤਿੰਨ ਮੇਰੇ ਨਾਮ ਵਿੱਚ ਇਕੱਠੇ ਹੋਣਗੇ, ਤੁਹਾਡਾ ਪਿਤਾ ਤੁਹਾਡੇ ਵਿਚਕਾਰ ਹੋਵੇਗਾ, ਹੁਣ ਵਾਅਦੇ ਨੇ ਪੱਕਾ ਪਰਮੇਸ਼ਰ ਤੁਹਾਡੇ ਵਿਚਕਾਰ ਆ, ਕਲੀਸਿਆ ਕਿਸੇ ਦੀ ਅੱਖ ਖੁੱਲੀ ਰਹੇ, ਸਭੇ ਰੱਖਣ ਬੰਦ ਕਰ ਦਿਓ, ਉਹਦੇ ਗਰੇਸ ਨੂੰ ਆਪਣੇ ਪਰ ਲੈਂਦੇ ਹੋ, ਅੰਨਿਆਂ ਨੂੰ ਯਸੂ ਦਿੰਦਾ ਨੈ, ਨਿਕੋੜੀਆਂ ਨੂੰ ਛਿਪਾਵਾਂ, ਦੁਨੀਆਂ ਦੇ ਦੁੱਖ ਮੁੱਕ ਜਾਂਦੇ, ਮੰਗਦੇ ਜਦੋਂ ਦੁਆਵਾਂ, ਅੰਨਿਆਂ ਨੂੰ ਯਸੂ ਦਿੰਦਾ ਨੈ, ਨਿਕੋੜੀਆਂ ਨੂੰ ਛਿਪਾਵਾਂ, ਦੁਖੀਆਂ ਦੇ ਦੁੱਖ ਮੁੱਕ ਜਾਂਦੇ, ਮੰਗਦੇ ਜਦੋਂ ਦੁਆਵਾਂ, ਮੇਰੀ ਰੂਹ ਦਾ, ਮੇਰੇ ਦਿਲ ਦਾ, ਮੇਰੀ ਰੂਹ ਦਾ, ਮੇਰੇ ਦਿਲ ਦਾ, ਮੇਰੀ ਰੂਹ ਦਾ, ਮੇਰੇ ਦਿਲ ਦਾ, ਮੇਰੀ ਰੂਹ ਦਾ, ਮੇਰੀ ਰੂਹ ਦਾ, ਮੇਰੇ ਦਿਲ ਦਾ, ਮੇਰੀ ਰੂਹ ਦਾ, ਮੇਰੇ ਦਿਲ ਦਾ, ਯਸੂ ਜਾਣਦਾ ਹੈ ਮੇਰਾ ਸਾਰਾ ਹਾਲ ਹਾਲ ਹਾਲ, ਜਿੱਥੇ ਜਾਵਾਂ ਯਸੂ ਮੇਰੇ ਨਾਲ ਨਾਲ ਨਾਲ, ਮੈਂ ਜਿੱਥੇ ਜਾਵਾਂ ਯਸੂ ਮੇਰੇ ਨਾਲ ਨਾਲ ਨਾਲ, ਮੈਂ ਜਿੱਥੇ ਜਾਵਾਂ ਯਸੂ ਮੇਰੇ ਨਾਲ ਨਾਲ ਨਾਲ, ਮੈਂ ਜਿੱਥੇ ਜਾਵਾਂ ਯਸੂ ਮੇਰੇ ਨਾਲ ਨਾਲ ਨਾਲ, ਮੇਰੀ ਰੂਹ ਦਾ, ਮੇਰੇ ਦਿਲ ਦਾ, ਮੇਰੇ ਦਿਲ ਦਾ, ਮੇਰੀ ਰੂਹ ਦਾ, ਮੇਰੇ ਦਿਲ ਦਾ, ਮੇਰੀ ਰੂਹ ਦਾ, ਮੇਰੇ ਦਿਲ ਦਾ, ਯਸੂ ਜਾਣਦਾ ਹੈ ਮੇਰਾ ਸਾਰਾ ਹਾਲ ਹਾਲ ਹਾਲ, ਮੈਂ ਜਿੱਥੇ ਜਾਵਾਂ ਯਸੂ ਮੇਰੇ ਨਾਲ ਨਾਲ ਨਾਲ, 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 ਰੂਹੇ ਪਾਕ ਨਾਲ ਅੱਜ ਭਰ ਜਾਵਾਂ, ਯਸੂ ਜੀ ਮੈਨੂੰ ਮਸਾ ਕਰੋ, ਰੂਹੇ ਪਾਕ ਨਾਲ ਅੱਜ ਭਰ ਜਾਵਾਂ, ਯਸੂ ਜੀ ਮੈਨੂੰ ਮਸਾ ਕਰੋ, ਰੂਹੇ ਪਾਕ ਨਾਲ ਅੱਜ ਭਰ ਜਾਵਾਂ, ਯਸੂ ਜੀ ਮੈਨੂੰ ਮਸਾ ਕਰੋ, ਰੂਹੇ ਪਾਕ ਨਾਲ ਅੱਜ ਭਰ ਜਾਵਾਂ, ਮਸਾ ਕਰੋ, ਕਰਾਂ ਸਨਾ ਤੇਰੀ ਨੱਚ ਨੱਚ ਗਾਵਾਂ, ਕਰਾਂ ਸਨਾ ਤੇਰੀ ਨੱਚ ਨੱਚ ਗਾਵਾਂ, ਕਰਾਂ ਸਨਾ ਤੇਰੀ ਨੱਚ ਨੱਚ ਗਾਵਾਂ, ਮੈਂ ਨੱਚ ਨੱਚ ਗਾਵਾਂ, ਯਸੂ ਜੀ ਮੈਨੂੰ ਮਸਾ ਕਰੋ,
ਰੂਹੇ ਪਾਕ ਨਾਲ ਅੱਜ ਪਰ ਜਾਵਾਂ ਯਸੂ ਜੀ ਮੈਨੂੰ ਵਸਾ ਕਰੋ ਰੂਹੇ ਪਾਕ ਨਾਲ ਅੱਜ ਪਰ ਜਾਵਾਂ ਯਸੂ ਜੀ ਮੈਨੂੰ ਵਸਾ ਕਰੋ ਰੂਹੇ ਪਾਕ ਨਾਲ ਅੱਜ ਪਰ ਜਾਵਾਂ ਯਸੂ ਜੀ ਮੈਨੂੰ ਵਸਾ ਕਰੋ ਰੂਹੇ ਪਾਕ ਨਾਲ ਅੱਜ ਪਰ ਜਾਵਾਂ ਯਸੂ ਜੀ ਮੈਨੂੰ ਵਸਾ ਕਰੋ ਰਾਹ ਦੇਲੀ ਜੋਤੀ ਮੇਰੇ ਪੈਰਾਂ ਦੀ ਚਿਰਾਗ ਤੂੰ ਛੱਡਦਾ ਨੀ ਕੱਲਾ ਜਿੱਤੇ ਚੱਲਾ ਮੇਰੇ ਨਾਲ ਤੂੰ ਰਾਹ ਦੇਲੀ ਜੋਤੀ ਮੇਰੇ ਪੈਰਾਂ ਦੀ ਚਿਰਾਗ ਤੂੰ ਛੱਡਦਾ ਨੀ ਕੱਲਾ ਸਦਾ ਰਹਿੰਦਾ ਮੇਰੇ ਨਾਲ ਤੂੰ ਰਾਹ ਦੇਲੀ ਜੋਤੀ ਮੇਰੇ ਪੈਰਾਂ ਦੀ ਚਿਰਾਗ ਤੂੰ ਛੱਡਦਾ ਨੀ ਕੱਲਾ ਜਿੱਤੇ ਚੱਲੇ ਮੇਰੇ ਨਾਲ ਤੂੰ ਰਾਹ ਦੇਲੀ ਜੋਤੀ ਮੇਰੇ ਪੈਰਾਂ ਦੀ ਚਿਰਾਗ ਤੂੰ ਛੱਡਦਾ ਨੀ ਕੱਲਾ ਸਦਾ ਰਹਿੰਦਾ ਮੇਰੇ ਨਾਲ ਤੂੰ ਯਸ਼ੂ ਕਰਦੇ ਫਜ਼ਲ ਮੇਰੇ ਤੇ ਅੱਜ ਮੈਂ ਹੋ ਚਾਵਾਂ ਯਸ਼ੂ ਕਰਦੇ ਫਜ਼ਲ ਮੇਰੇ ਤੇ ਅੱਜ ਮੈਂ ਹੋ ਚਾਵਾਂ ਯਸ਼ੂ ਕਰਦੇ ਫਜ਼ਲ ਮੇਰੇ ਤੇ ਅੱਜ ਮੈਂ ਹੋ ਚਾਵਾਂ ਪਾਪ ਦੇ ਬਸਤਰ ਲਾ ਕੇ ਤੇਰੇ ਰੂਹ ਦੇ ਬਸਤਰ ਪਾਵਾਂ ਪਾਪ ਦੇ ਬਸਤਰ ਲਾ ਕੇ ਤੇਰੇ ਰੂਹ ਦੇ ਬਸਤਰ ਪਾਵਾਂ ਪਾਪ ਦੇ ਬਸਤਰ ਲਾ ਕੇ ਤੇਰੇ ਰੂਹ ਦੇ ਬਸਤਰ ਪਾਵਾਂ ਪਾਪ ਦੇ ਬਸਤਰ ਲਾ ਕੇ ਤੇਰੇ ਰੂਹ ਦੇ ਬਸਤਰ ਪਾਵਾਂ ਪਾਪ ਦੇ ਬਸਤਰ ਲਾ ਕੇ ਤੇਰੇ ਰੂਹ ਦੇ ਬਸਤਰ ਪਾਵਾਂ ਰੂਹੇ ਜ਼ਿੰਦਗੀ ਮੈਂ ਜ਼ਿੰਦਗੀ ਨੂੰ ਪਾਵਾਂ ਯਸੂ ਜੀ ਮੈਨੂੰ ਵਸਾ ਕਰੋ ਰੂਹੇ ਜ਼ਿੰਦਗੀ ਮੈਂ ਜ਼ਿੰਦਗੀ ਨੂੰ ਪਾਵਾਂ ਯਸੂ ਜੀ ਮੈਨੂੰ ਵਸਾ ਕਰੋ ਰੂਹੇ ਜ਼ਿੰਦਗੀ ਮੈਂ ਜ਼ਿੰਦਗੀ ਨੂੰ ਪਾਵਾਂ ਯਸੂ ਜੀ ਮੈਨੂੰ ਵਸਾ ਕਰੋ ਕਰਾਂ ਸਨਾ ਤੇਰੀ ਨੱਚ ਨੱਚ ਗਾਵਾਂ ਕਰਾਂ ਸਨਾ ਤੇਰੀ ਨੱਚ ਨੱਚ ਗਾਵਾਂ ਯਸੂ ਜੀ ਮੈਨੂੰ ਵਸਾ ਕਰੋ ਰੂਹੇ ਪਾਕ ਨਾਲ ਅੱਜ ਪਰ ਜਾਵਾਂ ਯਸੂ ਜੀ ਮੈਨੂੰ ਵਸਾ ਕਰੋ ਰੂਹੇ ਪਾਕ ਨਾਲ ਅੱਜ ਪਰ ਜਾਵਾਂ ਯਸੂ ਜੀ ਮੈਨੂੰ ਵਸਾ ਕਰੋ ਉਹਨਾਂ ਨੂੰ ਚਲਾ ਦੇ ਅੱਜ ਚੱਲ ਨਹੀਂ ਹੋ ਸਕਦੇ ਉਹਨਾਂ ਨੂੰ ਦਿਖਾ ਦੇ ਅੱਜ ਅੰਨੇ ਜਿਹੜੇ ਅੱਖ ਦੇ ਉਹਨਾਂ ਨੂੰ ਚਲਾ ਦੇ ਅੱਜ ਉਹਨਾਂ ਨੂੰ ਦਿਖਾ ਦੇ ਅੱਜ ਆਵੇ ਜਿਹੜਾ ਮੰਜੀ ਉੱਤੇ ਅੱਜ ਉਹ ਭੰਗੜਾ ਪਾਵੇ ਆਵੇ ਜਿਹੜਾ ਮੰਜੀ ਉੱਤੇ ਅੱਜ ਉਹ ਚੱਲ ਕੇ ਜਾਵੇ ਆਵੇ ਜਿਹੜਾ ਮੰਜੀ ਉੱਤੇ ਅੱਜ ਉਹ ਚੱਲ ਕੇ ਜਾਵੇ ਆਵੇ ਜਿਹੜਾ ਮੰਜੀ ਉੱਤੇ ਅੱਜ ਉਹ ਚੱਲ ਕੇ ਜਾਵੇ ਐਸੀ ਕਰਦੇ ਰੂਹ ਦੀ ਬਾਰਿਸ਼ ਲੰਗੜਾ ਭੰਗੜੇ ਪਾਵੇ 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 ਅੱਜ ਖੂਨੇ ਤੇਰੇ ਮੈਂ ਭਿੱਜ ਜਾਵਾਂ ਯਸੂ ਜੀ ਮੈਨੂੰ ਵਸਾ ਕਰੋ ਅੱਜ ਖੂਨੇ ਤੇਰੇ ਅੱਜ ਖੂਨੇ ਤੇਰੇ ਮੈਂ ਭਿੱਜ ਜਾਵਾਂ ਯਸੂ ਜੀ ਮੈਨੂੰ ਵਸਾ ਕਰੋ ਅੱਜ ਖੂਨੇ ਤੇਰੇ ਮੈਂ ਭਿੱਜ ਜਾਵਾਂ ਕਰਾਂ ਸਨਾ ਤੇਰੀ ਨੱਚ ਨੱਚ ਗਾਵਾਂ ਕਰਾਂ ਸਨਾ ਤੇਰੀ ਨੱਚ ਨੱਚ ਗਾਵਾਂ ਯਸੂ ਜੀ ਮੈਨੂੰ ਵਸਾ ਕਰੋ ਰੂਹੇ ਪਾਕ ਨਾਲ ਅੱਜ ਪਰ ਜਾਵਾਂ ਯਸੂ ਜੀ ਮੈਨੂੰ ਵਸਾ ਕਰੋ ਰੂਹੇ ਪਾਕ ਨਾਲ ਅੱਜ ਪਰ ਜਾਵਾਂ
ਯਿਸੂ ਜੀ ਮੈਨੂੰ ਬਸਾ ਕਰੋ ਰੂਹੇ ਪਾਕ ਨਾਲ ਅੱਜ ਪਰ ਜਾਵਾਂ ਯਿਸੂ ਜੀ ਮੈਨੂੰ ਬਸਾ ਕਰੋ ਪਾਕਰੂ ਨਾਮਾਂ ਵਿੱਚੋਂ ਨਾਮ ਸੁਣੀ ਦਾ ਨਾਮ ਯਸੂ ਦਾ ਆਲਾ ਨਾਮਾਂ ਵਿੱਚੋਂ ਨਾਮ ਸੁਣੀ ਦਾ ਨਾਮ ਯਸੂ ਦਾ ਆਲਾ ਨਾਮਾਂ ਵਿੱਚੋਂ ਨਾਮ ਸੁਣੀ ਦਾ ਨਾਮ ਯਸੂ ਦਾ ਆਲਾ ਪੀ ਗਿਆ ਉਹ ਸੁਲੀ ਉੱਤੇ ਪਾਪਾ ਵਾਲਾ ਪਿਆਲਾ ਚੱਲ ਉੱਠ ਜਾਏ ਨਾ ਵਿੱਚ ਹੀ ਨਾਮ ਵਿੱਚ ਉੱਠ ਜਾ ਅੱਜ ਕੋਈ ਵੀ ਨਾ ਸੰਗੇ ਮਸਾ ਪਾਕਰੂ ਦਾ ਮੰਗੇ ਅੱਜ ਕੋਈ ਵੀ ਨਾ ਸੰਗੇ ਮਸਾ ਪਾਕਰੂ ਦਾ ਮੰਗੇ ਮਨ ਆਪਣੇ ਨੂੰ ਰੰਗ ਆਦ ਰੰਗ ਲਾ ਮੰਗ ਲੋ ਮਸਾ ਪਾਕਰੂ ਦਾ ਮੰਗ ਲੋ ਮਸਾ ਪਾਕਰੂ ਦਾ ਮੰਗ ਲੋ ਆਪਣੇ ਹੱਥਾਂ ਨੂੰ ਉਠਾਈਏ ਸਭ ਉੱਚੇ ਵਾਲਾ ਬੋਲੀਏ ਹਾਲੇ ਲੂਈਆ ਅੱਜ ਕੋਈ ਵੀ ਨਾ ਸੰਗੇ ਮਸਾ ਪਾਕਰੂ ਦਾ ਮੰਗੇ ਅੱਜ ਕੋਈ ਵੀ ਨਾ ਸੰਗੇ ਮਸਾ ਪਾਕਰੂ ਦਾ ਮੰਗੇ ਮਨ ਆਪਣੇ ਨੂੰ ਰੰਗ ਲਾ
ਮਾਨੇ ਆਪਣੇ ਨੂੰ ਰੰਗਿਆ ਦੇ ਰੰਗ ਲਾ ਮੰਗ ਲੋ ਮਸਾ ਪਾਗਰੂ ਦਾ ਮੰਗ ਲੋ ਮਸਾ ਪਾਗਰੂ ਦਾ ਮੰਗ ਲੋ ਮਸਾ ਪਾਗਰੂ ਦਾ ਜਨਮਾਂ ਦੇ ਅੰਨਿਆਂ ਨੇ ਪੌਣੀਆਂ ਨੇ ਅੱਖੀਆਂ ਆਸਾਂ ਤੇ ਉਮੀਦਾਂ ਜਿੰਨਾ ਯਸੂ ਤੇ ਰੱਖੀਆਂ ਜਨਮਾਂ ਦੇ ਅੰਨਿਆਂ ਨੇ ਪੌਣੀਆਂ ਨੇ ਅੱਖੀਆਂ ਆਸਾਂ ਤੇ ਉਮੀਦਾਂ ਜਨਮਾਂ ਦੇ ਅੰਨਿਆਂ ਨੇ ਪੌਣੀਆਂ ਨੇ ਅੱਖੀਆਂ ਆਸਾਂ ਤੇ ਉਮੀਦਾਂ ਜਿੰਨਾ ਯਸੂ ਤੇ ਰੱਖੀਆਂ ਸਾਰੇ ਅੱਜ ਪੌਣੀ ਏ ਜ਼ਰੂਰੀ ਰੂਹੇ ਪਾਕ ਦੀ ਹਜ਼ੂਰੀ ਅੱਜ ਪੌਣੀ ਏ ਜ਼ਰੂਰੀ ਰੂਹੇ ਪਾਕ ਦੀ ਹਜ਼ੂਰੀ ਅੱਜ ਪੌਣੀ ਏ ਜ਼ਰੂਰੀ ਰੂਹੇ ਪਾਕ ਦੀ ਹਜ਼ੂਰੀ ਮਨੇ ਆਪਣੇ ਨੂੰ ਰੰਗਿਓ ਦੇ ਰੰਗ ਲੋ ਮਨੇ ਆਪਣੇ ਨੂੰ ਰੰਗਿਓ ਦੇ ਰੰਗ ਲੋ ਮੰਗ ਲੋ ਮਸਾ ਪਾਗਰੂ ਦਾ ਮੰਗ ਲੋ ਮਸਾ ਪਾਗਰੂ ਦਾ ਮੰਗ ਲੋ ਮਸਾ ਪਾਗਰੂ ਦਾ ਮੰਗ ਲੋ ਇੱਕੋ ਸਾਡੀ ਮੰਗ ਕੁਝ ਮੰਗ ਦੇਣਾ ਹੋਰ ਜੀ ਇੱਕੋ ਸਾਡੀ ਮੰਗ ਕੁਝ ਮੰਗ ਦੇਣਾ ਹੋਰ ਜੀ ਆਤਮਾ ਦਾ ਵੀ ਬਰਸਾ ਦੋਰਾ ਦੋਰ ਜੀ ਆਤਮਾ ਦਾ ਵੀ ਬਰਸਾ ਦੋਰਾ ਦੋਰ ਮਨੇ ਆਪਣੇ ਨੂੰ ਰੰਗਿਆ ਦੇ ਰੰਗ ਲੋ ਮੰਗ ਲੋ ਮਸਾ ਪਾਗਰੂ ਦਾ ਮੰਗ ਲੋ ਅੱਜ ਕੋਈ ਵੀ ਨਾ ਸੰਗੇ ਮਸਾ ਪਾਗਰੂ ਦਾ ਮੰਗੇ ਮਨੇ ਆਪਣੇ ਨੂੰ ਰੰਗਿਓ ਦੇ ਰੰਗ ਲੋ ਮੰਗ ਲੋ ਮਸਾ ਪਾਗਰੂ ਦਾ ਮੰਗ ਲੋ ਸਭਨਾ ਨੂੰ ਦੇਵੋ ਦੁਆ ਵਾਲਾ ਆਤਮਾ ਸਭਨਾ ਨੂੰ ਦੇ ਦਿਓ ਦੁਆ ਵਾਲਾ
ਸਭਨਾ ਨੂੰ ਦੇਵੋ ਦੁਆ ਵਾਲਾ ਆਤਮਾ ਦੁੱਖਾਂ ਤੇ ਕਲੇਸ਼ਾਂ ਵਾਲਾ ਹੋ ਜਾਵੇ ਖਾਤਮਾ ਦੁੱਖਾਂ ਤੇ ਕਲੇਸ਼ਾਂ ਵਾਲਾ ਹੋ ਜਾਵੇ ਖਾਤਮਾ ਆਤਮਾ ਦਾ ਮੀ ਬਰਸਾ ਦੋ ਜ਼ੋਰਾ ਜ਼ੋਰ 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 ਅੱਜ ਕੋਈ ਵੀ ਨਾ ਸੰਗੇ ਮਸਾ ਪਾਕਰੂ ਦਾ ਮੰਗੇ ਅੱਜ ਕੋਈ ਵੀ ਨਾ ਸੰਗੇ ਮਸਾ ਪਾਕਰੂ ਦਾ ਮੰਗੇ ਅੱਜ ਕੋਈ ਵੀ ਨਾ ਸੰਗੇ ਮਸਾ ਪਾਕਰੂ ਦਾ ਮੰਗੇ ਅੱਜ ਕੋਈ ਵੀ ਨਾ ਸੰਗੇ ਮਸਾ ਪਾਕਰੂ ਦਾ ਮੰਗੇ ਮਨ ਆਪਣੇ ਨੂੰ ਰੰਗਿਓ ਤੇ ਰੰਗ ਲੋ ਮਨ ਆਪਣੇ ਨੂੰ ਰੰਗਿਓ ਤੇ ਰੰਗ ਲੋ ਮਨ ਆਪਣੇ ਨੂੰ ਰੰਗਿਓ ਤੇ ਰੰਗ ਲੋ ਮਨ ਆਪਣੇ ਨੂੰ ਰੰਗਿਓ ਮੰਗ ਲੋ ਮੰਗ ਲੋ ਮਸਾ ਪਾਕ ਰੂਦਾ ਮੰਗ ਲੋ ਮੰਗ ਲੋ ਮੰਗ ਲੋ ਮਸਾ ਪਾਕ ਰੂਦਾ ਮੰਗ ਲੋ ਮੰਗ ਲੋ ਮੰਗ ਲੋ ਮਸਾ ਪਾਕ ਰੂਦਾ ਮੰਗ ਲੋ ਮੰਗ ਲੋ ਮੰਗ ਲੋ ਮਸਾ ਪਾਕ ਰੂਦਾ ਮੰਗ ਲੋ ਮੰਗ ਲੋ ਮੰਗ ਲੋ ਮਸਾ ਪਾਕ ਰੂਦਾ ਮੰਗ ਲੋ ਮੰਗ ਲੋ ਮੰਗ ਲੋ ਮਸਾ ਪਾਕ ਰੂਦਾ ਮੰਗ ਲੋ ਸਭਨਾ ਨੂੰ ਦੇਵੋ ਦੁਆ ਵਾਲਾ ਆਤਮਾ ਸਭਨਾ ਨੂੰ ਦੇਵੋ ਦੁਆ ਵਾਲਾ ਆਤਮਾ ਸਭਨਾ ਨੂੰ ਦੇ ਦਿਓ ਦੁਆ ਵਾਲਾ ਆਤਮਾ ਦੁੱਖਾਂ ਤੇ ਕਲੇਸ਼ਾਂ ਵਾਲਾ ਹੋ ਜਾਵੇ ਖਾਤਮਾ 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 ਮਨ ਨੂੰ ਬਣਾ ਆਤਮਾ ਦਾ ਮੀ ਬਰਸਾ ਦੋ ਜ਼ੋਰਾ ਜ਼ੋਰ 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 ਅੱਜ ਕੋਈ ਵੀ ਨਾ ਸੰਗੇ ਮਸਾ ਪਾਕਰੂ ਦਾ ਮੰਗੇ ਅੱਜ ਕੋਈ ਵੀ ਨਾ ਸੰਗੇ ਮਸਾ ਪਾਕਰੂ ਦਾ ਮੰਗੇ ਅੱਜ ਕੋਈ ਵੀ ਨਾ ਸੰਗੇ ਮਸਾ ਪਾਕਰੂ ਦਾ ਮੰਗੇ ਅੱਜ ਕੋਈ ਨਾ ਸੰਗੇ ਮਸਾ ਪਾਕਰੂ ਦਾ ਅੱਜ ਕੋਈ ਵੀ ਨਾ ਸੰਗੇ ਮਸਾ ਪਾਕਰੂ ਦਾ ਮੰਗੇ ਅੱਜ ਕੋਈ ਵੀ ਨਾ ਸੰਗੇ ਮਸਾ ਪਾਕਰੂ ਦਾ ਮੰਗੇ ਮਨ ਆਪਣੇ ਨੂੰ ਰੰਗਿਓ ਤੇ ਰੰਗ ਲੋ ਆਪਣੇ ਨੂੰ ਰੰਗਿਓ ਤੇ ਰੰਗ ਲੋ ਮਨ ਆਪਣੇ ਨੂੰ ਰੰਗਿਓ ਤੇ ਰੰਗ ਲੋ ਮੰਗ ਲੋ ਮਸਾ ਪਾਕਰੂ ਦਾ ਮੰਗ ਲੋ ਮੰਗ ਲੋ ਮੰਗ ਲੋ ਮਸਾ ਪਾਕਰੂ ਦਾ ਮੰਗ ਲੋ ਮੰਗ ਲੋ ਮੰਗ ਲੋ ਮਸਾ ਪਾਕਰੂ ਦਾ ਮੰਗ ਲੋ ਮੰਗ ਲੋ ਮੰਗ ਲੋ ਮਸਾ ਪਾਕਰੂ ਦਾ ਮੰਗ ਲੋ ਮੰਗ ਲੋ ਮੰਗ ਲੋ ਮਸਾ ਪਾਕਰੂ ਦਾ ਮੰਗ ਲੋ ਮੰਗ ਲੋ ਮੰਗ ਲੋ ਮਸਾ ਪਾਕਰੂ ਦਾ ਮੰਗ ਲੋ ਪਾਕਰੂ ਦੇ ਨਾਲ ਖਾਲੀ ਦਿਲ ਸਾਰੇ ਪਾਕਰੂ ਦੇ ਨਾਲ ਖਾਲੀ ਦਿਲ ਸਾਰੇ ਪਾਕਰੂ ਦੇ ਨਾਲ ਖਾਲੀ ਦਿਲ ਸਾਰੇ ਪਾਕਰੂ ਦੇ ਨਾਲ ਖਾਲੀ ਦਿਲ ਕਰ ਕਿਰਪਾ ਤੂੰ ਸਿਰਜਣ ਹਾਰੇ ਕਰ ਕਿਰਪਾ ਤੂੰ ਸਿਰਜਣ ਹਾਰੇ ਪਰ ਰੂ ਦੇ ਨਾਲ ਖਾਲੀ ਦਿਲ ਸਾਰੇ ਰੂ ਦੇ ਨਾਲ ਖਾਲੀ ਦਿਲ ਸਾਰੇ ਪਰ ਰੂ ਦੇ ਨਾਲ ਖਾਲੀ ਦਿਲ ਸਾਰੇ ਨਾਲ ਖਾਲੀ
ਕਰ ਕਿਰਪਾ ਤੂੰ ਸਿਰੀ ਜਨਹਾਰੇ, ਕਰ ਕਿਰਪਾ ਤੂੰ ਸਿਰੀ ਜਨਹਾਰੇ, ਪਰ ਰੁਦੇ ਨਾਲ ਖਾਲੀ ਦਿਲ ਸਾਰੇ, ਪਰ ਰੁਦੇ ਨਾਲ ਖਾਲੀ ਦਿਲ ਸਾਰੇ, ਕਰ ਕਿਰਪਾ ਤੂੰ ਸਿਰੀ ਜਨਹਾਰੇ, ਤਾਲੀ ਦਰਾ ਕਿਰਪਾ ਤੂੰ ਸਿਰੀ ਜਨਹਾਰੇ, ਕਰ ਕਿਰਪਾ ਤੂੰ ਸਿਰੀ ਜਨਹਾਰੇ, ਪਰ ਰੁਦੇ ਨਾਲ ਖਾਲੀ ਦਿਲ ਸਾਰੇ, ਪਰ ਰੁਦੇ ਨਾਲ ਖਾਲੀ ਦਿਲ ਸਾਰੇ, ਵਿੱਚ ਦੁਨੀਆ ਦੇ ਹੋਇਆ ਪਰੇਸ਼ਾਨ, ਆਪਣੇ ਹੱਥਾਂ ਨੂੰ ਕਾ ਕੇ ਕਹੀਏ, ਹੋਇਆ ਪਰੇਸ਼ਾਨ, ਵਿੱਚ ਦੁਨੀਆ ਦੇ ਹੋਇਆ ਪਰੇਸ਼ਾਨ, ਵਿੱਚ ਦੁਨੀਆ ਦੇ ਹੋਇਆ ਪਰੇਸ਼ਾਨ, ਰਹਿੰਦੀ ਏ ਦਿਨ ਰਾਤੀ ਦੁਖੀ ਮੇਰੀ ਜਾਂ, ਰਹਿੰਦੀ ਏ ਦਿਨ ਰਾਤੀ ਦੁਖੀ ਮੇਰੀ ਜਾਂ, ਰਹਿੰਦੀ ਏ ਦਿਨ ਰਾਤੀ ਦੁਖੀ ਮੇਰੀ ਜਾਂ, ਰਹਿੰਦੀ ਏ ਤਾਲ ਰਹਿੰਦੀਏ ਦਿਨ ਰਾਤੀ ਦੁਖੀ ਮੇਰੀ ਜਾਂ, ਰਹਿੰਦੀਏ ਦਿਨ ਰਾਤੀ ਦੁਖੀ ਮੇਰੀ, ਕਰ ਰਹਿਮ ਤੂੰ ਪਾਲਣ ਹਾਰੇ, ਕਰ ਰਹਿਮ ਤੂੰ ਪਾਲਣ ਹਾਰੇ, ਪਰ ਰੁਦੇ ਨਾਲ ਖਾਲੀ ਦਿਲ ਸਾਰੇ, ਪਰ ਰੁਦੇ ਨਾਲ ਦਿਲ ਸਾਰੇ, ਯਹੋਵਾ ਏ ਯਹੋਵਾ ਏ ਯਹੋਵਾ, ਯਹੋਵਾ ਏ ਯਹੋਵਾ, ਯਹੋਵਾ ਰੱਖੀ ਮਾਂ, ਆਇਆ ਮੈਂ ਪਿਆਰੇ ਯਸੂ ਰੱਖੀ ਮਾਂ, ਆਇਆ ਮੈਂ ਪਿਆਰੇ ਯਸੂ ਰੱਖੀ ਮਾਂ, ਆਇਆ ਮੈਂ ਪਿਆਰੇ ਯਸੂ ਰੱਖੀ ਮਾਂ, ਗਾਵੇ ਅੱਜ ਰੂਹ ਦੇ ਨਾਲ ਰੱਜ ਮੇਰੀ ਜਾ, ਗਾਵੇ ਅੱਜ ਰੂਹ ਦੇ ਨਾਲ ਰੱਜ ਮੇਰੀ ਜਾ, ਕਰ ਸ਼ੁਕਰ ਮੈਂ ਤਾਰਨ ਹਾਰ, ਕਰਾਂ ਸ਼ੁਕਰ ਮੈਂ ਤਾਰਨ ਹਾਰ, ਕਰਾਂ ਸ਼ੁਕਰ ਮੈਂ ਤਾਰਨ ਹਾਰੇ, ਸ਼ੁਕਰ ਮੈਂ ਤਾਰਨ ਹਾਰੇ, ਭਜ
ਰੂਹ ਦੇ ਨਾਲ ਖਾਲੀ ਦਿਲ ਸਾਰੇ ਪਰ ਰੂਹ ਦੇ ਨਾਲ ਖਾਲੀ ਦਿਲ ਸਾਰੇ ਪਰ ਰੂਹ ਦੇ ਨਾਲ ਖਾਲੀ ਦਿਲ ਸਾਰੇ ਪਰ ਰੂਹ ਦੇ ਨਾਲ ਖਾਲੀ ਦਿਲ ਸਾਰੇ ਕਰ ਕਿਰਪਾ ਤੂੰ ਸਿਰ ਜਨਹਾਰੇ ਕਰ ਕਿਰਪਾ ਤੂੰ ਸਿਰ ਜਨਹਾਰੇ ਕਰ ਕਿਰਪਾ ਤੂੰ ਸਿਰ ਜਨਹਾਰੇ ਕਹੀਏ ਪਰ ਰੂਹ ਦੇ ਨਾਲ ਖਾਲੀ ਦਿਲ ਸਾਰੇ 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 Hallelujah, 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 ਸਾਨੂੰ ਸ਼ਿਫਾ ਦੇਣ ਵਾਲਿਆ ਮੈਨੂੰ ਸ਼ਿਫਾ ਦੇ ਦੇ ਸਭ ਨੂੰ ਸ਼ਿਫਾ ਦੇਣ ਵਾਲਿਆ ਮੈਨੂੰ ਸ਼ਿਫਾ ਦੇ ਦੇ ਰੋਗ ਮਿਟਾਵਨ ਵਾਲਿਆ ਮੈਨੂੰ ਸ਼ਿਫਾ ਦੇ ਦੇ ਸਭ ਨੂੰ ਸ਼ਿਫਾ ਦੇਣ ਵਾਲਿਆ ਮੈਨੂੰ ਸ਼ਿਫਾ ਦੇ ਦੇ ਮੈਨੂੰ ਸ਼ਿਫਾ ਦੇਣ ਵਾਲਿਆ ਮੈਨੂੰ ਸ਼ਿਫਾ ਦੇ ਦੇ ਗਾਈਏ ਸਭ ਨੂੰ ਸ਼ਿਫਾ ਦੇਣ ਵਾਲਿਆ ਮੈਨੂੰ ਸ਼ਿਫਾ ਦੇ ਦੇ ਸਭ ਨੂੰ ਸ਼ਿਫਾ ਦੇਣ ਵਾਲਿਆ ਮੈਨੂੰ ਸ਼ਿਫਾ ਦੇ ਦੇ ਆਇਆ ਮੈਂ ਪਿਆਰੇ ਯਿਸੂ ਰੱਖੀ ਮਾਂ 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 ਗਾਵੇ ਅੱਜ ਰੂਹ ਦੇ ਨਾਲ ਰੱਜ ਮੇਰੀ ਦਾ ਗਾਵੇ ਅੱਜ ਰੂਹ ਦੇ ਨਾਲ ਰੱਜ ਮੇਰੀ ਦਾ ਕਰਾਂ ਸ਼ੁਕਰ ਮੈਂ ਤਾਰਨ ਹਾਰ ਕਰਾਂ ਸ਼ੁਕਰ ਮੈਂ ਤਾਰਨ ਹਾਰ ਕਰਾਂ ਸ਼ੁਕਰ ਮੈਂ ਤਾਰਨ ਹਾਰ ਕਰਾਂ ਸ਼ੁਕਰ ਪਰ ਰੂਹ ਦੇ ਨਾਲ ਖਾਲੀ ਦਿਲ ਸਾਰੇ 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 ਕਰੀ ਕਿਰਪਾ ਤੂੰ ਸਿਰ ਚੱਕੋ ਆਪਣੇ ਹੱਥਾਂ ਨੂੰ ਸੜ ਜਾਣੇ ਥੈਂਕ ਯੂ ਜੀਜਸ ਥੈਂਕ ਯੂ ਜੀਜਸ ਬਾਈਬਲ ਬਿਆਨ ਕਰਦੀ ਅਰੇ ਸਵਰਗੀ ਖਜ਼ਾਨੇ ਦੇ ਵਿੱਚੋਂ ਠੰਡੀਆਂ ਹਵਾਵਾਂ ਆਉਂਦੀਆਂ ਨੇ ਅਤੇ ਇੱਕ ਵਾਰੀ ਜ਼ੋਰ ਦੇ ਨਾਲ ਤਾਰੀਫ ਕਰਾਂਗੇ ਉਸ ਪਰਮੇਸ਼ੁਰ ਦੀ ਉਹ ਮਹਿਮਾ ਦੇ ਯੋਗ ਉਹ ਵਡਿਆਈ ਦੇ ਯੋਗ ਉਸਤ ਦੇ ਯੋਗ ਆਪਣੇ ਹੱਥਾਂ ਨੂੰ ਚੁੱਕੋ ਸਭ ਬੋਲੋ ਸਵਰਗੀ ਪਿਤਾ ਅਸੀਂ ਤੇਰਾ ਧੰਨਵਾਦ ਕਰਦੇ ਹਾਂ ਤੂੰ ਆਦਰ ਦੇ ਯੋਗ ਮਹਿਮਾ ਦੇ ਯੋਗ ਵਡਿਆਈ ਦੇ ਯੋਗ ਹਾਂ ਅਸੀਂ ਤਹਿ ਦਿਲ ਤੋਂ ਤੇਰਾ ਸ਼ੁਕਰ ਕਰਦੇ ਹਾਂ ਪ੍ਰਭੂ ਤੂੰ ਅੱਜ ਦਾ ਫਿਰ ਦਿਨ ਸਾਡੀ ਲਾਈਫ ਦੇ ਵਿੱਚ ਦਿੱਤਾ ਕਿ ਅਸੀਂ ਉਹਨੂੰ ਤੇਰੇ ਨਾਲ ਸਪੈਂਡ ਕਰ ਸਕੀਏ ਪ੍ਰਭੂ ਤੇਰੇ ਨਾਲ ਬਤੀਤ ਕਰ ਸਕੀਏ ਪ੍ਰਭੂ ਅਸੀਂ ਤੇਰਾ ਸ਼ੁਕਰ ਕਰਦੇ ਹਾਂ ਅਸੀਂ ਤੇਰਾ ਧੰਨਵਾਦ ਕਰਦੇ ਹਾਂ ਪ੍ਰਭੂ
ਸਭ ਆਪਣੀ ਅੱਖਾਂ ਨੂੰ ਬੰਦ ਕਰਕੇ ਆਪਣੇ ਹੱਥਾਂ ਨੂੰ ਚੁੱਕ ਕੇ 2 ਮਿੰਟ ਦੇ ਲਈ ਮੰਗੋ ਪਰਮੇਸ਼ੁਰ ਦੇ ਕੋਲੋਂ ਧੰਨਵਾਦ ਦੀਆਂ ਭੇਟਾਂ ਦੇਵਾਂਗੇ ਸਭ ਜਣੇ ਅੱਖਾਂ ਨੂੰ ਬੰਦ ਕਰਕੇ ਥੈਂਕ ਯੂ ਜੀਜਸ ਚੁੱਕ ਕੇ ਆਪਣੇ ਹੱਥਾਂ ਨੂੰ ਸਭ ਪਰਮੇਸ਼ੁਰ ਦਾ ਧੰਨਵਾਦ ਕਰਾਂਗੇ ਥੈਂਕ ਯੂ ਜੀਜਸ ਤੇਰਾ ਸ਼ੁਕਰ ਤੇਰਾ ਧੰਨਵਾਦ ਕਰਦੇ ਹਾਂ ਤੂੰ ਪਵਿੱਤਰ ਹਾਂ ਤੂੰ ਪਾਕ ਆ ਤੂੰ ਮਹਾਨ ਆ ਪ੍ਰਭੂ ਅਸੀਂ ਤੇਰਾ ਧੰਨਵਾਦ ਕਰਦੇ ਹਾਂ ਪ੍ਰਭੂ ਤੂੰ ਧਰਤੀ ਤੇ ਆਕਾਸ਼ ਦੇ ਵਿੱਚ ਜੋ ਕੁਝ ਚਾਹੇ ਕਰ ਸਕਦਾ ਪ੍ਰਭੂ ਤੇਰੇ ਹੱਥ ਨੂੰ ਕੋਈ ਰੋਕ ਨਹੀਂ ਸਕਦਾ ਪ੍ਰਭੂ ਅਸੀਂ ਤੇਰਾ ਧੰਨਵਾਦ ਕਰਦੇ ਹਾਂ ਅਸੀਂ ਤੇਰਾ ਸ਼ੁਕਰ ਕਰਦੇ ਹਾਂ ਪ੍ਰਭੂ ਕਿ ਤੂੰ ਸਾਨੂੰ ਅੱਜ ਤੱਕ ਸੰਭਾਲ ਕੇ ਰੱਖਿਆ ਹਫ਼ਤੇ ਦੇ ਵਿੱਚ ਪਤਾ ਨਹੀਂ ਕਿੰਨੇ ਲੋਕ ਇਸ ਸੰਸਾਰ ਨੂੰ ਛੱਡ ਕੇ ਚਲੇ ਗਏ ਪਰ ਤੂੰ ਸਾਡੀ ਚਿੰਤਾ ਕੀਤੀ ਪ੍ਰਭੂ ਕਿਉਂਕਿ ਅਸੀਂ ਤੇਰੀ ਚਿੰਤਾ ਕਰ ਸਕੀਏ ਖੁਦਾਵੰਦ ਖੁਦਾ ਤੇ ਤੇਰੇ ਘਰ ਦੇ ਵਿੱਚ ਆਣ ਕੇ ਤੇਰੇ ਨਾਮ ਨੂੰ ਮਹਿਮਾ ਦੇ ਸਕੀਏ ਆਮੀਨ ਧੁੱਪ ਲੱਗ ਰਹੀ ਆ ਸੇਕਾ ਲੱਗ ਰਿਹਾ ਪਿੱਛੋਂ ਕਿ ਸੈੱਟ ਹੀ ਆ ਕੰਮ ਸੈੱਟ ਹੀ ਆ ਬਹਿ ਜਾਓ ਫਿਰ ਕੋਈ ਟੈਂਪੂ ਵਿੱਚ ਬੈਠਾ ਹੋਵੇ ਸਾਹਮਣੇ ਇਹਨੂੰ ਬਾਹਰ ਕੱਢ ਕੇ ਇੱਥੇ ਲੈ ਗਿਆ ਉਹਨੂੰ ਕਹੋ ਕਿ ਤੈਨੂੰ ਪਾਸਾ ਸੱਦਣ ਡਿਆ ਆਪਣੇ ਹੱਥਾਂ ਨੂੰ ਚੁੱਕੋ ਸੜ ਜਾਣੇ ਥੈਂਕ ਯੂ ਜੀਜਸ ਥੈਂਕ ਯੂ ਜੀ ਮੈਂ ਆਵਾਂ ਭੈਣਾ ਸੁਣੋ ਮੇਰੀ ਗੱਲ ਧਿਆਨ ਦੇ ਨਾਲ ਜਿੰਨੇ ਪਾਣੀ ਪੀਣਾ ਮੇਰੇ ਆਉਣ ਤੋਂ ਪਹਿਲਾਂ ਪਾਣੀ ਪੀ ਲਿਆ ਕਰੋ ਜਿੰਨੇ ਉੱਠ ਉੱਠ ਕੇ ਉੱਧਰ ਉੱਧਰ ਜਾਣਾ ਮੇਰੇ ਆਉਣ ਤੋਂ ਪਹਿਲਾਂ ਸਭ ਕੁਝ ਹੋਣਾ ਚਾਹੀਦਾ ਜਦੋਂ ਬੱਚਨ ਦੇ ਟਾਈਮ ਕੋਈ ਉੱਠ ਗਿਆ ਉਹਨੂੰ ਫਿਰ ਡਾਂਟ ਪਊਗੀ ਇਹ ਕਰਕੇ ਆਪਣੇ ਬੱਚਿਆਂ ਦੀ ਆਪਣੇ ਆਪਣੀਆਂ ਪਾਣੀ ਦੀਆਂ ਬੋਤਲਾਂ ਆਪਣੇ ਨਾਲ ਲੈ ਕੇ ਆਇਆ ਕਰੋ ਇੰਟਰ ਹੁੰਦਿਆਂ ਸਾਰੀ ਬਾਥਰੂਮ ਪਾਣੀ ਜੋ ਤੁਸੀਂ ਕਰਨਾ ਉਹ ਕਰ ਸਕਦੇ ਹੋ ਪਰ ਵਚਨ ਦੇ ਟਾਈਮ ਜਦੋਂ ਅਗੂ ਆ ਗਿਆ ਉਦੋਂ ਇੱਦਾਂ ਦਾ ਕੋਈ ਕੰਮ ਨਹੀਂ ਕਰਨਾ ਸਭ ਬੈਠ ਜਾਓ ਮੁੰਡਾ ਲੱਭਾ ਨਹੀਂ ਮੁੜ ਕੇ ਮੈਨੂੰ ਹਰ ਤਰ੍ਹਾਂ ਦਾ ਮੌਸਮ ਜੀਵਨ ਦੇ ਵਿੱਚ ਆਉਂਦਾ ਵਾ ਹਾਲੇਲੂਇਆ ਠੰਡ ਵੀ ਆਉਂਦੀ ਆ ਗਰਮੀ ਵੀ ਆਉਂਦੀ ਆ ਅਤੇ ਕਈ ਵਾਰ ਜ਼ਿੰਦਗੀ ਦੇ ਵਿੱਚ ਤੂਫਾਨ ਵੀ ਆਉਂਦਾ ਵਾ ਹਾਲੇਲੂਇਆ ਜਿੱਦਾਂ ਅੱਜ ਤੂਫਾਨ ਆਇਆ ਇਸੇ ਤਰ੍ਹਾਂ ਸਾਡੀ ਲਾਈਫ ਆ ਕਿ ਕਈ ਵਾਰ ਮੌਸਮ ਦੈਰਮਿਆਨਾ ਰਹਿੰਦਾ ਵਾ ਕਈ ਵਾਰ ਵਧੀਆ ਤਰੀਕੇ ਨਾਲ ਜ਼ਿੰਦਗੀ ਬਤੀਤ ਹੋਣ ਦੀ ਹੁੰਦੀ ਆ ਪਰ ਕਈ ਵਾਰ ਜਿਹੜੀ ਜ਼ਿੰਦਗੀ ਦੇ ਵਿੱਚ ਹਨੇਰੀ ਦੇ ਤੂਫਾਨ ਆ ਜਾਂਦੇ ਆ ਪਰ ਉਸ ਹਨੇਰੀ ਦੇ ਤੂਫਾਨ ਦੇ ਵਿੱਚ ਘਬਰਾਉਣਾ ਨਹੀਂ ਪ੍ਰਭੂ ਤੁਹਾਡੇ ਨਾਲ ਆ ਯਿਸੂ ਮਸੀਹ ਦੇ ਨਾਮ ਦੇ ਵਿੱਚ ਇਹ ਤਾੜੀ ਤਾਂ ਫਿਰ ਜਿੱਦਾਂ ਦੀ ਹਵਾ ਆਉਂਦੀ ਤੁਹਾਡੀ ਤਾੜੀ ਵੱਡੀ ਹੋਣੀ ਚਾਹੀਦੀ ਆ ਹਾਲੇਲੂਇਆ ਆਪਣੇ ਹੱਥਾਂ ਚੁੱਕੋ ਬੋਲੋ ਅੱਜ ਦਾ ਵਚਨ ਸੁਣਨ ਦੇ ਲਈ ਮੈਂ ਤਿਆਰ ਹਾਂ ਬਾਈਬਲ ਬਿਆਨ ਕਰਦੀ ਹੈ ਇਨਸਾਨ ਰੋਟੀ ਦੇ ਨਾਲ ਨਹੀਂ ਮੇਰੇ ਵਚਨਾਂ ਦੇ ਨਾਲ ਜੀਵਤ ਰਹੇਗਾ ਉਹਦਾ ਵਚਨ ਸੁਣਨ ਦੇ ਨਾਲ ਤੁਸੀਂ ਜੀਵਤ ਰਹਿੰਦੇ ਹੋ ਜਦੋਂ ਆ ਤੁਹਾਡੇ ਕੰਨਾਂ ਦੇ ਵਿੱਚ ਉਹਦਾ ਵਚਨ ਜਾਵੇਗਾ
ਪ੍ਰਕਾਸ਼ ਦੀ ਪੋਥੀ 1:3 ਐਤ ਬਿਆਨ ਕਰਦੀ ਆ ਕਿ ਮੇਰਾ ਵਚਨ ਨੂੰ ਪੜ੍ਹਨ ਵਾਲਾ, ਮੇਰੇ ਵਚਨ ਨੂੰ ਸੁਣਨ ਵਾਲਾ ਤੇ ਮੇਰੇ ਵਚਨਾਂ ਦੇ ਚੱਲਣ ਵਾਲਾ, ਉਹ ਸਭ ਜਣੇ ਆਸ਼ੀਸ਼ ਤੇ ਬਰਕਤਾਂ ਪਾਉਂਦੇ ਨੇ, ਤੇ ਤੁਸੀਂ ਸਭ ਆਸ਼ੀਸ਼ ਤੇ ਬਰਕਤਾਂ ਦੇ ਅਧਿਕਾਰੀ ਹੋ ਯਿਸੂ ਮਸੀਹ ਦੇ ਨਾਮ ਦੇ ਵਿੱਚ। ਜੇ ਤੇ ਰੀਤ ਨਾਲ ਸੁਣ ਲਓਗੇ ਤੇ ਹਾਲੇਲੂਇਆ ਬੋਲੋ। ਅਸੀਂ ਤਿਆਰ ਹਾਂ ਪ੍ਰਭੂ, ਤੇਰਾ ਵਚਨ ਸੁਣਨ ਦੇ ਲਈ ਅਸੀਂ ਤਿਆਰ ਹਾਂ। ਆਪਣੀ ਦਿਆ ਨੂੰ ਸਾਡੇ ਉੱਤੇ ਪ੍ਰਗਟ ਕਰ। ਔਰ ਅੱਜ ਦੇ ਵਚਨ ਨੂੰ ਅਸੀਂ ਖੁਦਾ ਦੀ ਦਾਸਨੀ ਕੋਲ ਸੁਣਾਂਗੇ, ਇੱਕ ਵਾਰੀ ਜ਼ੋਰ ਦੇ ਨਾਲ ਤਾੜੀ ਮਾਰ ਕੇ। ਹਾਲੇਲੂਇਆ। ਸਭ ਪ੍ਰਾਰਥਨਾ ਦੀ ਹਾਲ ਚਾਹਾਂਗੇ। ਥੈਂਕ ਯੂ ਜੀਜਸ, ਖੁਦਾ ਧੰਨਵਾਦ ਕਰਦੇ ਹਾਂ। ਖੁਦਾ ਮਹਾਨ ਅਤੇ ਮਹਾਨ ਪ੍ਰਭੂ ਜੀ, ਪ੍ਰਾਰਥਨਾ ਕਰਦੇ ਹਾਂ ਅੱਜ ਦੇ ਦਿਨ ਦੇ ਲਈ, ਅੱਜ ਦੇ ਸੁੰਦਰ ਸਮੇਂ ਦੇ ਲਈ। ਖੁਦਾ ਬੰਦਾ ਤੁਸੀਂ ਪ੍ਰਭੂ ਜੀ ਅੱਜ ਸਾਡੀ ਜ਼ਿੰਦਗੀ ਦੇ ਵਿੱਚ ਇਹ ਸੁੰਦਰ ਸਮਾਂ ਦਿੱਤਾ ਹੈ ਖੁਦਾ ਬੰਦਾ। ਅਸੀਂ ਕੁਛ ਨਹੀਂ ਹੈ ਖੁਦਾ ਬੰਦਾ, ਤੁਸੀਂ ਸਭ ਕੁਛ ਹੈ ਖੁਦਾ ਬੰਦਾ। ਅੱਜ ਦਾ ਵਚਨ ਖੁਦਾ ਬੰਦਾ ਇੱਕ ਇੱਕ ਦੀ ਜ਼ਿੰਦਗੀਆਂ ਦੇ ਵਿੱਚ 100 ਗੁਣਾ ਬਰਕਤ ਲੈ ਕੇ ਆਵੇ ਖੁਦਾ ਬੰਦਾ। ਮੈਂ ਪ੍ਰਾਰਥਨਾ ਕਰਦੀ ਹਾਂ ਖੁਦਾ ਬੰਦਾ, ਅੱਜ ਦੇ ਵਚਨਾਂ ਦੇ ਜ਼ਰੀਏ ਲੋਕ ਚੰਗਿਆਈ ਨੂੰ ਗ੍ਰਹਿਣ ਕਰਨ ਖੁਦਾ ਬੰਦਾ। ਇਹਨਾਂ ਦੇ ਮਨ ਬਦਲ ਜਾਣ, ਤੇਰੀ ਸਾਮਤ ਰਹਿ ਖੁਦਾ ਬੰਦਾ, ਔਰ ਤੇਰਾ ਮੱਸਾ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਕੰਮ ਕਰੇ ਖੁਦਾ ਬੰਦਾ। ਅੱਜ ਦਾ ਵਚਨ ਖੁਦਾ ਬੰਦਾ ਇਹਨਾਂ ਦੀ ਜ਼ਿੰਦਗੀਆਂ ਨੂੰ ਬਦਲ ਦੇਵੇ ਖੁਦਾ ਬੰਦਾ। ਤੇਰੀ ਸਾਮਤ, ਤੇਰਾ ਮੱਸਾ ਇਹਨਾਂ ਦੇ ਉੱਪਰ ਆਵੇ ਔਰ ਠਹਿਰ ਜਾਵੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਮੇਨ, ਹਾਲੇਲੂਇਆ। ਅਸੀਂ ਵਚਨਾਂ ਦੇ ਵਿੱਚ ਜਾਵਾਂਗੇ। ਥੈਂਕ ਯੂ ਜੀਜਸ। ਔਰ ਉਸ ਤੋਂ ਪਹਿਲਾਂ ਜਿਹੜੀ ਸਾਡੀ ਟੀਮ ਆ ਉਹ ਸਾਰੀ ਅੱਗੇ ਆ ਜਾਏ, ਜਿਹੜਾ ਝੁੰਡ ਬਣਿਆ ਸਾਰਾ ਗੱਲਾਂ ਕਰਦੇ ਆ ਉਹ ਇੱਥੇ ਆ ਜਾਏ ਅੱਗੇ, ਸਾਰੀ ਟੀਮ। ਜਿੱਦਾਂ ਕਲੀਸੀਆ ਲਾਈਨ ਸਿਰ ਬੈਠੀ ਆ ਉਦਾਂ ਲਾਈਨ ਬਣਾ ਕੇ ਬੈਠੋ, ਸਾਰੇ ਝੁੰਡ ਨਹੀਂ ਬਣਾਉਣੇ। ਹਾਲੇਲੂਇਆ, ਸਾਰੇ ਲਾਈਨ ਸਿਰ ਬੈਠੋ, ਕਿਉਂ ਜੋ ਤੁਹਾਨੂੰ ਵੀ ਪਤਾ ਲੱਗੇ ਕਿ ਹਰ ਸੰਡੇ ਇਸ ਜਗ੍ਹਾ ਤੇ ਵਚਨ ਕਿਹੜਾ ਹੁੰਦਾ। ਹਾਲੇਲੂਇਆ, ਕਿਉਂਕਿ ਟੀਮ ਜਿਹੜੀ ਆ ਉਹ ਵਚਨਾਂ ਤੋਂ ਕੀ ਆ, ਅਧੂਰੀ ਆ। ਇਹਨਾਂ ਨੂੰ ਵਚਨਾਂ ਦੀ ਸਮਝ ਨਹੀਂ ਆ ਰਹੀ। ਹਾਲੇਲੂਇਆ, ਚਰਚ ਆ ਕੇ ਗੱਲਾਂ ਨਹੀਂ ਕਰਨੀਆਂ, ਪ੍ਰਭੂ ਦੀ ਮਹਿਮਾ ਕਰਨੀ ਆ। ਹਾਲੇਲੂਇਆ, ਕਿਉਂਕਿ ਇੱਕ ਹੀ ਤੇ ਦਿਨ ਜਿਹੜਾ ਅਸੀਂ ਖੁਦਾ ਦੀ ਹਜ਼ੂਰੀ ਦੇ ਆ ਕੇ ਬਿਤਾਉਂਦੇ ਹਾਂ ਪਰਮੇਸ਼ਰ ਦੇ ਨਾਲ, ਉਹ ਕੀਮਤੀ ਸਮਾਂ ਜਿਹੜਾ ਅਸੀਂ ਬਿਤਾਉਣਾ ਵਾ ਉਹ ਅਸੀਂ ਗੱਲਾਂ ਦੇ ਵਿੱਚ ਜੇ ਵੇਸਟ ਕਰਾਂਗੇ ਤਾਂ ਸਾਡੀ ਮਿਹਨਤ ਕੀ ਹੈ, ਵਿਅਰਥ ਆ। ਹਾਲੇਲੂਇਆ, ਬਹੁਤ ਪਰਸਨ ਜਿਹੜੇ ਆ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਤੇ ਆਉਂਦੇ ਆ ਲੇਕਿਨ ਪਰਮੇਸ਼ਰ ਤੋਂ ਬਰਕਤ ਲੈਣਾ ਚਾਹੁੰਦੇ ਆ ਲੇਕਿਨ ਲੈ ਨਹੀਂ ਪਾ ਰਹੇ। ਹਾਲੇਲੂਇਆ, ਉਹ ਕਿਉਂ ਨਹੀਂ ਲੈ ਪਾ ਰਹੇ? ਕਿਉਂਕਿ ਅਸੀਂ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਆ ਕੇ ਵੀ ਗੱਲਾਂ ਦੇ ਵਿੱਚ ਜੁਟੇ ਹੋਏ ਆ, ਵਚਨਾਂ ਦੀ ਔਰ ਸਾਡਾ ਧਿਆਨ ਨਹੀਂ ਆ। ਇੱਥੇ ਆ ਕੇ ਵੀ ਅਸੀਂ ਚੁਗਲੀ ਨਿੰਦਿਆ ਦੇ ਵਿੱਚ ਜੁਟੇ ਹੋਏ ਆ। ਇਸ ਕਰਕੇ ਹਰ ਸੰਡੇ ਤੇ ਜਦੋਂ ਪਾਸਟਰ ਜੀ ਵੀ ਆਉਣਗੇ ਪੁਲਪਟ ਤੇ ਪ੍ਰਚਾਰ ਕਰਨਗੇ, ਕਹਿਣ ਦੀ ਲੋੜ ਨਾ ਪਵੇ, ਟੀਮ ਜਿਹੜੀ ਆ ਆਪਣੇ ਆਪ ਹੀ ਲਾਈਨ ਸਿਰ ਹੋ ਜਾਏਗੀ। ਹਾਲੇਲੂਇਆ, ਹਾਲੇਲੂਇਆ। ਹੁਣ ਅਸੀਂ ਵਚਨਾਂ ਦੇ ਵਿੱਚ ਜਾਵਾਂਗੇ। ਪ੍ਰਭੂ ਦਾ ਵਚਨ ਸਾਨੂੰ ਤਸੱਲੀ ਦਿੰਦਾ
प्रभु का वचन सानू हौसला दिंदा, प्रभु के वचना दे नाल ही असी जिउंदे हां। हालेलुया, वचना तो बिना असी कुछ हैगे हां? बिल्कुल भी नहीं, वचना तो बिना असी अधूरे हां, वचना तो बिना साडी लाइफ दे विच कुछ भी नहीं हां। हालेलुया, किन्ने सहमत अज, किन्ने परमेश्वर की हजूरी दे विच बैठे आ, जागदे बोले हालेलुया, सारे बोलो हालेलुया, सत बार उच्ची आवाज दे नाल हालेलुया, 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 सब परमेश्वर की हजूरी दे विच असी हालेलुया, क्यों जो असी जागदे रहना वा परमेश्वर की हजूरी दे विच, की करना जागदे रहना। हालेलुया, असीं वचन पढ़ांगे न्यायियां दी पोथी ओदी 10 तों 10 ओदी 6 तों वचन दसदा सानू, जिहड़े इसराइली लोग सी उहना ओह बहुत वरी परमेश्वर तों बेमुख हो गए। जदों मूसा दे समें दे विच असीं सब जानदे हां, मूसा दी व्यवस्था जदों पढ़दे हां, मूसा जिहड़ा सी ओह इसराइली लोकां नूं छुड़ाना चाहुंदा सी, ओह जिहड़े इसराइली लोक सी ओह कई वजह दे कारण परमेश्वर तों बेमुख हो जांदे सी। कई वार इसे तरह ही हुंदा रहा, जे परमेश्वर मूसा पहाड़ ते गया 40 दिन 40 रातां रहा, ओह थले जिहड़ी प्रजा सी ओह बेमुख हो चुकी सी, उहनां ने सोने दा बछड़ा बना लिया और देवी देवतियां दी की कर रहे सी, ओह पूजा कर लग जाते। कई बार जो उन्होंने रोटी ना मिलती, पानी ना मिलता, तो परमेश्वर तो की हो जाते, बेमुख हो जाते। लेकिन परमेश्वर की है, भला परमेश्वर है। परमेश्वर जो बेमुख हो जाते और अपने पापा तो फिर तो आके तौबा कर लेंगे, तो परमेश्वर साडा इन्ना महान परमेश्वर है और क्षमा करन दी की रखता, ताकत रखता, इन्ना दयालु परमेश्वर सी, इन्नियां गलतियां करन दे बावजूद भी वो की कर दिंदा सी, माफ कर दिंदा सी। हालेलुया, अज भी परमेश्वर इदां ही दयालु आ। असीं गलतियां ते गलतियां करदे हां, बहुत सारियां गलतियां जिहड़ियां असीं अपनी लाइफ दे विच कर लैंदे हां, पर की है, तौबा दा समय आ, माफी दा समय आ। परमेश्वर सानू, जे असीं अपने गुटनियां पर ला के माफ़ी मंगदे हाँ, तो परमेश्वर सानू माफ़ कर देंदे आ। हालेलुया, इसे तरह इसराइली लोग जिहड़े सी बार बार गलतियां करते, बार बार उपासना दूसरे देवत्यां दी करते, हुक्मां नूं जानते सी भी तां वी उह तोड़दे सी। हालेलुया, परमेश्वर उन्हां नूं हर बार बचांदा सी। मूसा दे समें दे विच वी उन्हें इसराइली लोकां नूं बचाया, हर पक्खों उन्हां दी मदद कीती, उन्हां दी सहायता कीती। हालेलुया, और मैं दस देना चाहनी हाँ, दो किताबां साडे को, पुराना नेम और नवा नेम। ਉਹ ਪੁਰਾਣਾ ਨੇਮ ਜਿਹੜਾ ਵਾ
ਉਹ ਸਾਡੀ ਨੌਲੇਜ ਹੈ, ਅਸੀਂ ਉਹਦੇ ਵਿੱਚ ਨੌਲੇਜ ਲੈਂਦੇ ਹਾਂ ਕਿ ਕਿਸ ਤਰ੍ਹਾਂ ਨਬੀਆਂ ਨੇ ਕੰਮ ਕੀਤੇ, ਯੋਸ਼ੂਆ ਨੇ ਕਿੱਦਾਂ ਕੰਮ ਕੀਤਾ, ਜਿਰਮੀਆ ਨੇ ਕਿੱਦਾਂ ਕੰਮ ਕੀਤਾ, ਮੂਸਾ ਨੇ ਕਿੱਦਾਂ ਕੰਮ ਕੀਤਾ, ਜਿੰਨੇ ਵੀ ਅਸਤਰ ਨੇ, ਜਿੰਨੇ ਵੀ ਨਬੀ ਹੋਏ ਆ, ਖੁਦਾ ਦੇ ਦਾਸ ਹੋਏ, ਦਾਸੀਆਂ ਹੋਏ ਆ, ਉਹਨਾਂ ਨੇ ਆਪਣੇ ਕੰਮ ਕਿਸ ਤਰੀਕੇ ਨਾਲ ਕੀਤੇ ਆ। ਉਹ ਜਿਹੜਾ ਨਵਾਂ ਨੇਮ ਆ ਉਹ ਖੁਦ ਪ੍ਰਭੂ ਯਸ਼ੂ ਮਸੀਹ ਬਾਰੇ ਦੱਸਦਾ ਵਾ ਕਿ ਪ੍ਰਭੂ ਯਸ਼ੂ ਮਸੀਹ ਨੇ ਧਰਤੀ 'ਤੇ ਆ ਕੇ ਕਿਸ ਤਰ੍ਹਾਂ ਕੰਮ ਕੀਤੇ। ਹਾਲੇਲੂਇਆ। ਜਿਹੜਾ ਨਵਾਂ ਨੇਮ ਆ ਉਹ ਦੱਸਦਾ ਵਾ ਕਿ ਪਰਮੇਸ਼ੁਰ ਨੇ ਖੁਦ ਧਰਤੀ 'ਤੇ ਆ ਕੇ ਸਾਡੀ ਖਾਤਰ ਕਿੱਦਾਂ ਕੰਮ ਕੀਤੇ, ਕਿੱਦਾਂ ਆਪਣਾ ਆਪ ਦੇ ਦਿੱਤਾ ਉਹਨੇ, ਕਿੱਦਾਂ ਉਹਨੇ 33 ਸਾਲ ਧਰਤੀ 'ਤੇ ਰਿਹਾ, ਕਿੰਨੇ ਕਸ਼ਟ ਸੇ ਸਾਡੇ ਲਈ ਉਹਨੇ। ਪੁਰਾਣੇ ਨੇਮ ਦੇ ਵਿੱਚ ਅਸੀਂ ਇੱਕ ਨੌਲੇਜ ਲੈਂਦੇ ਹਾਂ ਕਿ ਕਿਸ ਤਰੀਕੇ ਨਾਲ ਅਸੀਂ ਚੱਲਣਾ ਵਾ, ਕਿਸ ਤਰੀਕੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਕੰਮ ਹੋਣੇ ਚਾਹੀਦੇ ਆ। ਹਾਲੇਲੂਇਆ। ਅਸੀਂ ਪੜ੍ਹਾਂਗੇ ਨਿਆਂਇਆਂ ਦੀ ਪੋਥੀ 10:6 ਆ ਤੋਂ। ਤਦ ਇਜ਼ਰਾਈਲੀ ਯਹੋਵਾ ਅੱਗੇ ਫਿਰ ਬੜਿਆਈ ਕਰਨ ਲੱਗੇ ਔਰ ਉਹਨਾਂ ਨੇ ਬਿਆਲ ਔਰ ਅਸਤਾਰੋਥ ਰਾਮ ਦੀਆਂ ਦਿਉਤਿਆਂ ਅਤੇ ਸੇਦਾਂ ਦੇ ਦਿਉਤਿਆਂ, ਮੋਆਬ ਦੀਆਂ ਦਿਉਤਿਆਂ, ਅਮੋਨੀਆਂ ਦੇ ਦਿਉਤਿਆਂ ਅਤੇ ਫਲੀਤੀਆਂ ਦੇ ਦਿਉਤਿਆਂ ਦੀ ਪੂਜਾ ਕੀਤੀ ਔਰ ਯਹੋਵਾ ਨੂੰ ਛੱਡ ਦਿੱਤਾ ਅਤੇ ਉਹਦੀ ਭਗਤੀ ਨਾ ਕੀਤੀ। ਤਦ ਯਹੋਵਾ ਦਾ ਕ੍ਰੋਧ ਇਜ਼ਰਾਈਲੀਆਂ ਉੱਤੇ ਬਲ ਉੱਠਿਆ ਅਤੇ ਉਹ ਉਸਨੇ ਉਹਨਾਂ ਨੂੰ ਫਲੀਤੀਆਂ ਦੇ ਹੱਥ ਵਿੱਚ, ਅਮੋਨੀਆਂ ਦੇ ਹੱਥ ਵਿੱਚ ਵੇਚ ਦਿੱਤਾ। ਉਹਨਾਂ ਨੇ ਉਸੇ ਬੜੇ ਇਜ਼ਰਾਈਲੀਆਂ ਨੂੰ ਦੁੱਖ ਦਿੱਤਾ, ਸਗੋਂ ਸਾਰੇ ਇਜ਼ਰਾਈਲੀਆਂ ਨੂੰ ਜੋ ਜਰਦਨ ਪਾਰ ਅਮੋਨੀਆ ਦੇ ਦੇਸ਼ ਵਿੱਚ, ਜੋ ਗਿਲਿਆਦ ਦੇ ਦੇਸ਼ ਵਿੱਚ ਸਨ, 18 ਵਰ੍ਹੇ ਤੋੜੀ ਦਾਦਾ ਦੁੱਖ ਦਿੱਤਾ। ਹਾਲੇਲੂਇਆ। ਵਚਨ ਸਾਨੂੰ ਕੀ ਦੱਸਦਾ? ਇਸਰਾਈਲੀਆਂ ਨੇ ਫਿਰ ਬੁਰੀਾਈ ਕੀਤੀ ਔਰ ਕੀ ਕੀਤਾ? ਦੂਸਰੇ ਦੇਵਤੇ ਜਿਹੜੇ ਸੀ ਉਹਨਾਂ ਦੀ ਉਪਾਸਨਾ ਕਰਨੀ ਸ਼ੁਰੂ ਕਰ ਦਿੱਤੀ। ਇਸਰਾਈਲੀ ਲੋਕ ਬਾਰ ਬਾਰ ਗਲਤੀਆਂ ਕਰਦੇ ਸੀ ਔਰ ਬਾਰ ਬਾਰ ਦੁੱਖ ਵਿੱਚ ਜਾਂਦੇ ਸੀ ਔਰ ਹਰ ਵਾਰੀ ਪਰਮੇਸ਼ੁਰ ਕੋਈ ਨਾ ਕੋਈ ਨਬੀ ਆਪਣਾ ਭੇਜਦਾ ਸੀ ਤਾਂ ਜੋ ਉਹ ਬਚਾਏ ਜਾਣ। ਹਾਲੇਲੂਇਆ। ਉਹ ਜਿਹੜੀਆਂ ਗਲਤੀਆਂ ਕਰਦੇ ਸੀ ਉਹਨਾਂ ਤੋਂ ਕੋਈ ਨਾ ਕੋਈ ਨਬੀ ਆ ਕੇ ਉਹਨਾਂ ਨੂੰ ਰੋਕਦਾ ਸੀ ਔਰ ਉਹ ਗਲਤੀਆਂ ਦੀ ਮਾਫ਼ੀ ਮੰਗ ਕੇ ਤੋਬਾ ਕਰਕੇ ਫਿਰ ਪਰਮੇਸ਼ੁਰ ਦੇ ਨਾਲ ਇੱਕ ਮਨ ਇੱਕਜੁੱਟ ਹੋ ਕੇ ਚੱਲਦੇ ਸੀ। ਹਾਲੇਲੂਇਆ। ਇਸੇ ਤਰ੍ਹਾਂ ਇਸਰਾਈਲੀਆਂ ਨੇ ਫਿਰ ਗਲਤੀ ਕੀਤੀ ਔਰ 18 ਸਾਲ ਉਹਨਾਂ ਨੇ ਦੁੱਖ ਭੋਗਿਆ। ਜਿਨ੍ਹਾਂ ਤੋਂ ਪਰਮੇਸ਼ੁਰ ਨੇ ਉਹਨਾਂ ਨੂੰ ਛਡਾਇਆ ਸੀ ਹੋਰ ਕੌਮਾਂ ਜਿਵੇਂ ਅਮੋਨੀਆਂ ਦੇ ਦੇਸ਼ ਜਾਂ ਹੋਰ ਵੀ ਦੇਵਤਿਆਂ ਦੇ, ਜਿੱਦਾਂ ਫਲਿਸਤੀਆਂ ਦੇ ਦੇਵਤਿਆਂ ਦੀ ਪੂਜਾ ਕੀਤੀ, ਮੋਆਬ ਦੇ ਦੇਵਤਿਆਂ ਦੀ, ਅਮੋਨੀਆਂ ਦੇ ਦੇਵਤਿਆਂ ਦੀ, ਜੋ ਬਾਈਬਲ ਦੇ ਵਿੱਚ ਲਿਖੇ ਗਏ ਆ, ਪੂਜਾ ਕੀਤੀ ਉਹਨਾਂ ਨੇ, ਲੋਕਾਂ ਨੇ, ਇਸਰਾਈਲੀਆਂ ਨੇ, ਔਰ ਪਰਮੇਸ਼ੁਰ ਨੇ ਕੀ ਕੀਤਾ? ਉਹਨਾਂ ਨੂੰ ਬਚਾਇਆ। ਉਹ 18 ਸਾਲ ਤੱਕ ਉਹ ਦੁੱਖ ਭੋਗਦੇ ਰਹੇ ਔਰ ਪਰਮੇਸ਼ੁਰ ਨੇ ਸੋਚਿਆ ਕਿ ਇਸ ਤਰ੍ਹਾਂ ਇਹਨਾਂ ਨੂੰ ਇਸ ਅਨ ਆਗਿਆਕਾਰੀ ਦੇ ਵਿੱਚੋਂ ਕੱਢਣਾ ਬਹੁਤ ਔਖਾ ਹੋਵੇਗਾ ਔਰ ਪਰਮੇਸ਼ੁਰ ਨੇ ਫਿਰ ਇੱਕ ਆਪਣਾ ਦਾਸ ਜਿਹੜਾ ਸੀ
ਉਹਨੂੰ ਖੜਾ ਕੀਤਾ। ਅਸੀਂ ਪੜਾਂਗੇ 18 ਐਤ ਤੋਂ। ਤਾਂ ਗਲਿਆਦ ਦੇ ਲੋਕਾਂ ਅਤੇ ਸਰਦਾਰਾਂ ਨੇ ਆਪੋ ਵਿੱਚ ਆਖਿਆ, ਉਹ ਕਿਹੜਾ ਮਨੁੱਖ ਹੈ ਜੋ ਅਮੋਨੀਆ ਨਾਲ ਲੜੇਗਾ, ਨਾਲ ਲੜਾਈ ਛੇੜੇਗਾ, ਉਹ ਸਾਰੇ ਗਲਿਆਦ ਦੇ ਵਾਸੀ ਦਾ ਪ੍ਰਮੁੱਖ ਬਣੇਗਾ। ਹਾਲੇਲੂਇਆ। ਵਚਨ ਸਾਨੂੰ ਕੀ ਦੱਸਦਾ? ਅਮੋਨੀਆ ਦੇ ਦੇਸ਼ ਦੇ ਵਿੱਚ ਜਦੋਂ ਗਲਿਆਦ ਨਾਮੇ ਇੱਕ ਮਨੁੱਖ ਸੀ ਜਿਹੜਾ ਲੋਕਾਂ ਨੇ ਠਹਿਰਾਇਆ ਕਿ ਉਹ ਸਾਡੇ ਵਿੱਚੋਂ ਸਟਰੋਂਗ ਆ, ਉਹ ਸਾਡੇ ਵਿੱਚੋਂ ਮਜ਼ਬੂਤ ਆ, ਉਹ ਜੇ ਆਵੇਗਾ ਤੇ ਉਹ ਸਾਡੀ ਕੀ ਕਰੇਗਾ? ਸਹਾਇਤਾ ਕਰੇਗਾ। ਅਸੀਂ ਆਪਣੇ ਉਹਨੂੰ ਕੀ ਬਣਾਈਏ? ਮੁੱਖ ਬਣਾਈਏ ਆਪਣੇ ਵਿੱਚ, ਜਿਹੜਾ ਸਾਨੂੰ ਇਹਨਾਂ ਦੇ ਹੱਥੋਂ ਛੁਡਾਵੇ। ਹਾਲੇਲੂਇਆ। ਜਦੋਂ ਇਸਰਾਇਲੀਆਂ ਉੱਤੇ ਡਾਢਾ ਦੁੱਖ ਆਇਆ, ਉਹ ਦੁੱਖ ਦੇ ਵਿੱਚ ਸਨ, ਦੂਸਰੇ ਦੇਵਤਿਆਂ ਦੀ ਪੂਜਾ ਕਰਦੇ ਸਨ, ਪਰਮੇਸ਼ੁਰ ਉਹਨਾਂ ਤੋਂ ਬੇਮੁੱਖ ਹੋ ਗਿਆ। ਉਹ 18 ਸਾਲ ਤੱਕ ਪਰਮੇਸ਼ੁਰ ਉਹਨਾਂ ਤੋਂ ਬੇਮੁੱਖ ਰਿਹਾ। ਉਹ 18 ਸਾਲ ਉਹਨਾਂ ਨੇ ਬਹੁਤ ਜ਼ਿਆਦਾ ਦੁੱਖ ਸਹੇ। ਜਦੋਂ ਅਸੀਂ ਪਰਮੇਸ਼ੁਰ ਤੋਂ ਬੇਮੁੱਖ ਹੋ ਜਾਂਦੇ ਹਾਂ ਔਰ ਸਾਡੇ 'ਤੇ ਕੀ ਆਉਂਦੀ ਹੈ? ਦੁੱਖ, ਤਕਲੀਫਾਂ। ਉਹ ਸਾਡੀਆਂ ਗਲਤੀਆਂ ਦੇ ਕਾਰਨ ਹੀ ਸਾਡੇ 'ਤੇ ਦੁੱਖ ਤਕਲੀਫ ਆਉਂਦੇ ਆ। ਹਾਲੇਲੂਇਆ। ਜਦੋਂ ਅਸੀਂ ਆਪਣੀ ਲਾਈਫ ਦੇ ਵਿੱਚ ਗਲਤੀਆਂ ਕਰਦੇ ਹਾਂ ਤੇ ਸਾਡੇ 'ਤੇ ਦੁੱਖ ਆਉਣਗੇ। ਜਦੋਂ ਅਸੀਂ ਵਿਚਾਰ ਦੇ ਵਿੱਚ ਜਾਂਦੇ ਹਾਂ, ਪਰਮੇਸ਼ੁਰ ਨੂੰ ਵੀ ਮੰਨੀ ਜਾਂਦੇ ਹਾਂ ਔਰ ਗਲਤ ਪਾਸੇ ਵੀ, ਗਲਤ ਰਾਹਾਂ ਨੂੰ ਵੀ ਚੁਣ ਲੈਂਦੇ ਹਾਂ, ਸਾਡੇ 'ਤੇ ਮੁਸੀਬਤਾਂ ਆਉਣਗੀਆਂ। ਅਸੀਂ ਚੋਰੀ ਕਰਦੇ ਹਾਂ ਪਰ ਪਰਮੇਸ਼ੁਰ ਦੀ ਆਰਾਧਨਾ ਵੀ ਕਰਦੇ ਹਾਂ, ਕਿ ਪਰਮੇਸ਼ੁਰ ਸਾਡੀ ਪ੍ਰਾਰਥਨਾ ਸੁਣੇਗਾ? ਪਰਮੇਸ਼ੁਰ ਸਾਡੀ ਪ੍ਰਾਰਥਨਾ ਨੂੰ ਸੁਣ ਕੇ ਉੱਤਰ ਦੇਵੇਗਾ? ਚਲਾਕੀਆਂ ਅਸੀਂ ਆਪਣੇ ਮਨ ਦੇ ਅੰਦਰ ਕਰਦੇ ਹਾਂ, ਪਰਮੇਸ਼ੁਰ ਇਹ ਸਭ ਕੁਝ ਜਾਣਦਾ ਵਾ। ਅਸੀਂ ਕਦੇ ਵੀ ਸਫਲ ਨਹੀਂ ਹੋ ਸਕਦੇ ਆਪਣੀ ਲਾਈਫ ਦੇ ਵਿੱਚ, ਅਸੀਂ ਕਦੇ ਵੀ ਪਰਮੇਸ਼ੁਰ ਦੇ ਕੋਲੋਂ ਬਰਕਤ ਨਹੀਂ ਲੈ ਸਕਦੇ। ਅਸੀਂ ਚਰਚ ਦੇ ਵਿੱਚ ਵੀ ਆ ਰਹੇ ਹਾਂ ਔਰ ਮੇਲੇ ਦੇਖਣ ਜਾ ਰਹੇ ਹਾਂ, ਲੰਗਰ ਖਾ ਰਹੇ ਹਾਂ, ਪਰਮੇਸ਼ੁਰ ਸਾਨੂੰ ਬਰਕਤ ਦੇਵੇਗਾ? ਕਦੇ ਵੀ ਪਰਮੇਸ਼ੁਰ ਸਾਨੂੰ ਬਰਕਤ ਨਹੀਂ ਦੇਵੇਗਾ, ਪਰਮੇਸ਼ੁਰ ਸਾਡੇ ਤੋਂ ਬੇਮੁੱਖ ਹੋ ਜਾਵੇਗਾ। ਹਾਲੇਲੂਇਆ। ਇਸੇ ਤਰ੍ਹਾਂ ਇਸਰਾਇਲੀ ਕੀ ਕਰਦੇ ਸੀ? ਪਰਮੇਸ਼ੁਰ ਕੋਲ ਅਨਾਗਿਆਕਾਰੀ ਕਰਕੇ ਪਰਮੇਸ਼ੁਰ ਤੋਂ ਬੇਮੁੱਖ ਹੋ ਜਾਂਦੇ ਸੀ। ਔਰ ਖੁਦਾ ਨੇ, ਪਰਮੇਸ਼ੁਰ ਨੇ ਇੱਕ ਆਪਣਾ ਦਾਸ ਭੇਜਿਆ ਔਰ ਕਿਸੇ ਇਨਸਾਨ ਦੇ ਮਨ ਦੇ ਵਿੱਚ ਪਾਇਆ ਕਿ ਕੌਣ ਸਾਡਾ ਅਗੂਆ ਹੋਵੇਗਾ ਜਿਹੜਾ ਸਾਨੂੰ ਇਹ ਬੁਰਿਆਈ ਤੋਂ ਬਚਾਵੇਗਾ। ਔਰ ਸਾਰਿਆਂ ਨੇ ਮਿਲ ਕੇ ਸਲਾਹ ਕੀਤੀ ਔਰ ਗਿਲਾਦ ਨਾਮੇ ਇੱਕ ਦੇਸ਼ ਦੇ ਵਿੱਚ ਗਿਲਾਦ ਨਾਮ ਦਾ ਇੱਕ ਮਨੁੱਖ ਸੀ। ਹਾਲੇਲੂਇਆ। ਗਿਲਾਦ ਜਿਹੜਾ ਇੱਕ ਦੇਸ਼ ਵੀ ਆ ਔਰ ਗਿਲਾਦ ਇੱਕ ਪਰਮੇਸ਼ੁਰ ਦਾ ਜਨ ਵੀ ਸੀ। ਜਦੋਂ ਅਸੀਂ ਬਾਈਬਲ ਨੂੰ ਅੱਗੇ ਪੜ੍ਹਦੇ ਹਾਂ, 18 ਆਇਤ ਦੇ ਵਿੱਚ ਲਿਖਿਆ, ਤਾਂ ਗਿਲਾਦ ਦਿਆਂ ਲੋਕਾਂ ਅਤੇ ਸਰਦਾਰਾਂ ਨੇ ਆਪੋ ਵਿੱਚ ਆਖਿਆ, ਉਹ ਕਿਹੜਾ ਮਨੁੱਖ ਹੈ ਜੋ ਮੋਨੀਆਂ ਨਾਲ ਲੜਾਈ ਛੇੜੇਗਾ, ਉਹ ਸਾਰੇ ਗਿਲਾਦ ਦੇ ਵਾਸੀਆਂ ਦਾ ਪ੍ਰਮੁੱਖ ਬਣੇਗਾ। ਅਮੋਨੇ ਜਿਹੜੇ ਸੀ ਉਹਨਾਂ ਉੱਤੇ ਚੜ੍ਹਾਈ ਕਰਦੇ ਸੀ ਔਰ ਉਹਨਾਂ ਨੇ ਆਪਣੇ ਬਹਿ ਕੇ ਸਭਾ ਬੁਲਾਈ ਔਰ ਕਿਹਾ ਕਿ ਕਿਹੜਾ ਮਨੁੱਖ ਆ ਜਿਹੜਾ ਸਾਡੇ ਵਿੱਚ ਪ੍ਰਮੁੱਖ ਹੋ ਸਕਦਾ, ਸਾਡਾ ਹੈੱਡ ਹੋ ਸਕਦਾ।
ਔਰ ਉਹਨਾਂ ਨੇ ਕਿਹਾ ਕਿ ਗਿਲਾਦ ਨਾਮੇ ਇੱਕ ਦੇਸ਼ ਦੇ ਵਿੱਚ ਮਨੁੱਖਾ ਜਿਹੜਾ ਸਾਡੇ ਵਿੱਚੋਂ ਕੀ ਹੋਵੇਗਾ, ਪ੍ਰਮੁੱਖ ਹੋਵੇਗਾ, ਸਾਡਾ ਹੈੱਡ ਠਹਿਰੇਗਾ, ਸਾਨੂੰ ਅੱਗੇ ਚਲਾਉਣ ਵਾਲਾ ਹੋਵੇਗਾ ਉਹ। ਜਦੋਂ ਅਸੀਂ ਪੜ੍ਹਦੇ ਹਾਂ 11 ਉਹਦੀ ਇੱਕ ਐਤ ਤੋਂ, ਗਿਲਿਆਦ ਵਿੱਚ ਜਿਫਤਾ ਨਾਮੇ ਇੱਕ ਮਨੁੱਖ ਵੱਡਾ ਸੂਰਮਾ ਸੀ, ਉਹ ਇੱਕ ਕੰਜਰੀ ਨਾਲ ਜੜਿਆ ਹੋਇਆ ਸੀ ਅਤੇ ਜਿਫਤਾ ਦਾ ਪਿਓ ਗਿਲਿਆਦ ਸੀ ਅਤੇ ਗਿਲਿਆਦ ਦੀ ਤੀਵੀਂ ਉਸ ਤੋਂ ਪੁੱਤਰ ਜਣੀ ਅਤੇ ਜਾਂ ਉਹ ਤੀਵੀਂ ਦੇ ਪੁੱਤਰ ਵੱਡੇ ਹੋਏ ਤਾਂ ਉਹਨਾਂ ਨੇ ਜਿਫਤਾ ਨੂੰ ਛੇਕ ਕੇ ਉਸਨੂੰ ਆਖਿਆ, ਸਾਡੇ ਪਿਓ ਦੇ ਘਰ ਵਿੱਚੋਂ ਤੇਰੀ ਕੋਈ ਪੱਤੀ ਨਹੀਂ, ਤੂੰ ਕੋਪਰੀ ਤੀਵੀ ਦਾ ਜੜਿਆ ਹੋਇਆ ਹੈ। ਤਦ ਜਿਫਤਾ ਆਪਣੇ ਭਰਾਵਾਂ ਕੋਲੋਂ ਭੱਜ ਕੇ ਤੋਬ ਦੇਸ਼ ਵਿੱਚ ਜਾ ਵਸਿਆ ਅਤੇ ਜਿਫਤਾ ਦੇ ਕੋਲ ਲੁੱਚੇ ਲੋਕ ਇਕੱਠੇ ਹੋਏ ਅਤੇ ਉਹ ਉਹਦੇ ਨਾਲ ਤੁਰਦੇ ਫਿਰਦੇ ਸਨ। ਹਾਲੇਲੂਇਆ। ਪਰਮੇਸ਼ਰ ਦਾ ਵਚਨ ਸਾਨੂੰ ਕੀ ਦੱਸਦਾ? ਜਿਫਤਾ ਨਾਮੇ ਇੱਕ ਮਨੁੱਖ ਸੀ ਗਿਲਾਦ ਦੇ ਵਿੱਚ। ਹਾਲੇਲੂਇਆ। ਗਿਲਾਦ ਦੇਸ਼ ਦੇ ਵਿੱਚ ਜਿਫਤਾ ਨਾਮੇ ਇੱਕ ਮਨੁੱਖ ਸੀ ਜਿਹੜਾ ਉਹਨਾਂ ਨੇ ਠਹਿਰਾਇਆ ਕਿ ਇਹ ਅਮੋਨੀਆਂ ਦੇ ਲਈ, ਸਾਡੇ ਲਈ ਅਮੋਨੀਆਂ ਦੇ ਨਾਲ ਲੜਾਈ ਲੜੇਗਾ। ਉਹ ਜਾਣਦੇ ਸੀ ਕਿ ਇਹੀ ਸਾਡੇ ਲਈ ਪਰਫੈਕਟ ਆਦਮੀ ਆ, ਲੇਕਿਨ ਉਹ ਪਰਫੈਕਟ ਆਦਮੀ ਜਿਹੜਾ ਸੀ ਉਹ ਇੱਕ ਵੈਸ਼ਵਾ ਦਾ ਪੁੱਤਰ ਸੀ। ਹਾਲੇਲੂਇਆ। ਉਹ ਇੱਕ ਵੈਸ਼ਵਾ ਦਾ ਪੁੱਤਰ ਸੀ ਔਰ ਉਹਨਾਂ ਨੇ ਆਖਿਆ, ਉਹਦਾ ਨਾਮ ਜਿਫਤਾ ਸੀ ਔਰ ਜਦੋਂ ਜਿਫਤਾ ਨੇ, ਜਿਹੜਾ ਜਿਫਤਾ ਸੀ ਉਹ ਵੱਡਾ ਹੋਇਆ ਔਰ ਗਿਲਾਦ ਦੀ ਜਿਹੜੀ ਪਤਨੀ ਸੀ ਉਹ ਹੋਰ ਵੀ ਜ਼ਿਆਦਾ, ਹੋਰ ਵੀ ਪੁੱਤਰ ਜਨੀ ਔਰ ਸਭ ਵੱਡੇ ਹੋਏ ਜਦੋਂ, ਔਰ ਉਹਨਾਂ ਨੇ ਕਿਹਾ, ਜਿਹੜੇ ਗਿਲਾਦ ਦੇ ਆਪਣੇ ਪੁੱਤਰ ਸੀ ਉਹਨਾਂ ਨੇ ਕਿਹਾ, ਇਹ ਸਾਡੇ ਵਿੱਚ ਭਾਈਵਾਲ ਨਹੀਂ ਆ ਕਿਉਂਕਿ ਇੱਕ ਇਹ ਵੈਸ਼ਵਾ ਦਾ ਪੁੱਤਰ ਆ, ਇਹਦਾ ਸਾਡੇ ਨਾਲ ਕੋਈ ਹਿੱਸਾ ਨਹੀਂ ਆ। ਉਹ ਸੂਰਮਾ ਸੀ, ਉਹ ਬਹੁਤ ਜਵਾਨ ਸੀ ਜਿਹੜਾ ਵੈਸ਼ਵਾ ਦਾ ਪੁੱਤਰ ਸੀ, ਲੇਕਿਨ ਉਹਦੇ ਭਰਾਵਾਂ ਨੇ ਕੀ ਕੀਤਾ, ਉਹਨੂੰ ਆਪਣੇ ਦੇਸ਼ ਦੇ ਵਿੱਚੋਂ ਕੱਢ ਦਿੱਤਾ, ਉਹਨੂੰ ਅਲੱਗ ਕਰ ਦਿੱਤਾ। ਕਹਿੰਦਾ ਤੂੰ ਇੱਕ ਵੈਸ਼ਵਾ ਦਾ ਪੁੱਤਰ ਆ, ਤੂੰ ਸਾਡੇ ਵਿੱਚ ਨਹੀਂ ਰਹਿ ਸਕਦਾ। ਔਰ ਉਹਨੇ ਕੀ ਕੀਤਾ, ਆਪਣੇ ਭਰਾਵਾਂ ਨੂੰ, ਆਪਣੇ ਪਿਓ ਦੇ ਘਰ ਨੂੰ, ਮਾਂ ਦੇ ਘਰ ਨੂੰ ਛੱਡ ਕੇ ਅਲੱਗ ਦੇਸ਼ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ, ਅਲੱਗ ਤਾਈ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ। ਉਹ ਦੇਸ਼ ਦਾ ਨਾਮ ਕੀ ਸੀ? ਨੋਬ। ਨੋਬ ਦੇ ਦੇਸ਼ ਵਿੱਚ ਜਦੋਂ ਚਲਾ ਗਿਆ ਔਰ ਉੱਥੇ ਵਸਣਾ ਸ਼ੁਰੂ ਕਰ ਦਿੱਤਾ ਉਸਨੇ। ਹਾਲੇਲੂਇਆ। ਜਦੋਂ ਨੋਬ ਦੇ ਦੇਸ਼ ਦੇ ਵਿੱਚ ਰਹਿ ਰਿਹਾ ਵਾ, ਉਹ ਇੱਕ ਵੈਸ਼ਵਾ ਤੋਂ ਸੀ ਲੇਕਿਨ ਪਰਮੇਸ਼ੁਰ ਉਹਦੇ ਸੰਗ ਸੀ। ਪਰਮੇਸ਼ੁਰ ਕੋਈ ਮਤਭੇਦ ਨਹੀਂ ਰੱਖਦਾ, ਇਨਸਾਨ ਮਤਭੇਦ ਕਰਦਾ ਲੇਕਿਨ ਪਰਮੇਸ਼ੁਰ ਕੋਈ ਵੀ ਮਤਭੇਦ ਨਹੀਂ ਕਰਦਾ। ਉਹ ਸੂਰਮਾ ਸੀ, ਉਹ ਪਰਮੇਸ਼ੁਰ ਦੇ ਅੱਗੇ ਅਧੀਨ ਸੀ, ਪਰਮੇਸ਼ੁਰ ਦੇ ਹੁਕਮਾਂ ਦੇ ਚੱਲਣ ਵਾਲਾ ਸੀ ਔਰ ਉਹਨੇ ਆਪਣੇ ਭਰਾਵਾਂ ਨਾਲ ਕੋਈ ਵੀ ਗੱਲ ਨਹੀਂ ਕੀਤੀ। ਉਹ ਜਾ ਕੇ ਅਲੱਗ ਦੇਸ਼ ਦੇ ਵਿੱਚ ਜਾ ਕੇ ਰਹਿਣ ਲੱਗ ਪਿਆ ਔਰ ਉਹ ਦੇਸ਼ ਦਾ ਨਾਮ ਕੀ ਸੀ? ਨੋਬ। ਨੋਬ ਦੇਸ਼ ਦੇ ਵਿੱਚ ਚਲਾ ਗਿਆ ਔਰ ਜਦੋਂ ਅਮੋਨੀ ਜਿਹੜੇ ਲੋਕ ਸੀ ਉਹਦੇ ਉੱਤੇ ਹੈਵੀ ਹੋਏ ਆਣ ਕੇ, ਜਿਹੜੇ ਉਹਦੇ ਭਰਾ ਸੀ, ਜਿਹੜੇ ਉਹਦੇ ਨਾਲ ਦੇ ਸੀ, ਉਹਦੇ ਆਪ ਅਲੱਗ ਚਲਾ ਗਿਆ, ਲੇਕਿਨ ਜਦੋਂ ਉਹਨਾਂ ਦੇ ਪਰਿਵਾਰ ਦੇ ਉੱਤੇ ਆ ਕੇ ਹੈਵੀ ਹੋਏ
ਔਰ ਉਹਨਾਂ ਨੇ ਯੋਜਨਾ ਬਣਾਈ ਸਾਰੇ ਇਕੱਠੇ ਹੋ ਗਏ ਪਿੰਡ ਦਿਆਂ ਨੇ ਕਿ ਅਸੀਂ ਅਮੋਨੀਆ ਦੇ ਨਾਲ ਨਹੀਂ ਲੜ ਸਕਦੇ ਅਸੀਂ ਆਪਣੇ ਭਰਾ ਜਿਹਨੂੰ ਅਸੀਂ ਆਪਣੇ ਦੇਸ਼ ਦੇ ਵਿੱਚੋਂ ਕੱਢ ਦਿੱਤਾ ਵਾ ਉਹਦੇ ਕੋਲ ਜਾਵਾਂਗੇ ਔਰ ਉਹਨੂੰ ਆਖਾਂਗੇ ਕਿ ਸਾਡੇ ਲਈ ਆ ਕੇ ਆਗੂਆ ਬਣ ਹਾਲੇਲੂਇਆ ਜਦੋਂ ਉਹ ਸਾਰੇ ਇਕੱਠੇ ਹੋ ਕੇ ਉਹਦੇ ਕੋਲ ਗਏ ਆਪਣੇ ਭਰਾ ਕੋਲ ਉਹਨੇ ਅੱਗੋਂ ਕੀ ਆਖਿਆ ਕਹਿੰਦਾ ਕਿ ਤੁਸੀਂ ਕਿਹਾ ਸੀ ਕਿ ਮੈਂ ਵੈਸ਼ਵਾ ਦਾ ਵਾਂ ਮੈਂ ਤੁਹਾਡੇ ਵਿੱਚ ਨਹੀਂ ਰਲਦਾ ਮੈਂ ਤੁਹਾਡੇ ਵਿੱਚ ਭਾਈਵਾਲ ਨਹੀਂ ਹਾਂ ਫਿਰ ਤੁਸੀਂ ਮੇਰੇ ਕੋਲ ਕਿਉਂ ਆਏ ਹੋ ਤੁਸੀਂ ਆਪਣੇ ਮਤਲਬ ਦੀ ਮੇਰੇ ਕੋਲ ਆਏ ਹੋ ਕਿ ਮੈਂ ਹੀ ਹਾਂ ਜਿਹੜਾ ਅਮੋਨੀਆ ਦੇ ਲਈ ਲੜਾਂਗਾ ਤੁਸੀਂ ਮੈਨੂੰ ਤਾਂ ਹੈੱਡ ਬਣਾ ਰਹੇ ਹੋ ਪ੍ਰਮੁੱਖ ਬਣਾ ਰਹੇ ਹੋ ਕਿ ਮੈਂ ਜਿਹੜਾ ਵਾਂ ਤਾਕਤਵਰ ਹਾਂ ਬਲਹੀਣ ਹਾਂ ਮੈਂ ਜਿਹੜਾ ਵਾਂ ਅਮੋਨੀਆ ਦੇ ਨਾਲ ਲੜਾਂਗਾ ਅਤੇ ਜਿੱਤ ਜਾਵਾਂਗਾ ਅਤੇ ਤੁਸੀਂ ਸਾਰੇ ਫਤਿਹ ਪਾਓਗੇ ਪ੍ਰਭੂ ਯਿਸੂ ਦੇ ਨਾਂ 'ਚ ਹਾਲੇਲੂਇਆ ਔਰ ਉਹ ਸਹਿਮਤ ਹੋ ਗਿਆ ਕਿੰਨੇ ਸਮਝ ਰਹੇ ਇਹਦੇ ਵਚਨ ਨੂੰ ਹਾਲੇਲੂਇਆ ਜਿਹੜਾ ਜਿਫਤਾ ਸੀ ਉਹ ਆਉਣ ਲਈ ਰਾਜ਼ੀ ਹੋ ਗਿਆ ਉਹ ਆਪਣੇ ਭਰਾਵਾਂ ਦੇ ਨਾਲ ਆਇਆ ਅਮੋਨੀਆ ਦੇ ਲਈ ਲੜਨ ਨੂੰ ਤਿਆਰ ਹੋ ਗਿਆ ਉਹ ਲੜਿਆ ਅਮੋਨੀਆ ਦੇ ਨਾਲ ਲੇਕਿਨ ਅਮੋਨੀਆ ਦੇ ਨਾਲ ਜਦੋਂ ਲੜਿਆ ਉਹਨੇ ਸੁੱਖ ਨਾ ਸੁੱਖੀ ਹਾਲੇਲੂਇਆ ਉਹ ਪਰਮੇਸ਼ਰ ਦੇ ਨਾਲ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਕਿ ਮੈਂ ਇਸ ਕਾਬਿਲ ਹੈ ਮੈਂ ਇਸ ਯੋਗ ਹਾਂ ਕਿ ਜਿਹੜੀ ਗੱਲ ਇਹ ਮੈਨੂੰ ਕਹਿ ਰਹੀ ਉਹ ਮੈਂ ਕਰ ਸਕਦਾ ਵਾਂ ਔਰ ਪਰਮੇਸ਼ਰ ਉਹਦੇ ਨਾਲ ਸਹਿਮਤ ਸੀ ਜਿਫਤਾ ਦੇ ਨਾਲ ਪਰਮੇਸ਼ਰ ਸਹਿਮਤ ਸੀ ਉਹ ਜਿੱਤ ਲੜਨ ਦੇ ਲਈ ਤਿਆਰ ਹੋ ਗਿਆ ਉਹਦੇ ਵਿੱਚ ਬਲ ਸੀ ਜਿਵੇਂ ਦਾਊਦ ਦੇ ਸੰਗ ਪਰਮੇਸ਼ਰ ਚੱਲਦਾ ਸੀ ਔਰ ਗੋਲੀਅਥ ਨੂੰ ਮਾਰਿਆ ਇੱਕ ਛੋਟੇ ਬੱਚੇ ਤੋਂ ਪਰਮੇਸ਼ਰ ਨੇ ਗੋਲੀਅਥ ਜਿਹੇ ਇਨਸਾਨ ਨੂੰ ਕੀ ਕੀਤਾ ਮਰਵਾ ਦਿੱਤਾ ਇਸੇ ਤਰ੍ਹਾਂ ਜਿਫਤਾ ਦੇ ਅੰਦਰ ਵੀ ਪਰਮੇਸ਼ਰ ਦਾ ਆਤਮਾ ਸੀ ਉਹ ਵੀ ਵੱਡਾ ਸੂਰਮਾ ਸੀ ਉਹ ਵੀ ਤਾਕਤਵਰ ਸੀ ਲੇਕਿਨ ਇੱਕ ਵੈਸ਼ਵਾ ਦਾ ਬੇਟਾ ਹੋਣ ਕਰਕੇ ਉਹਨਾਂ ਨੇ ਕਹਿ ਦਿੱਤਾ ਕਿ ਅਸੀਂ ਇਸ ਨੂੰ ਆਪਣੇ ਨਾਲ ਨਹੀਂ ਰੱਖਾਂਗੇ ਪਰ ਜਦੋਂ ਮੁਸੀਬਤ ਆਈ ਫਿਰ ਉਹੀ ਵੈਸ਼ਵਾ ਦਾ ਪੁੱਤਰ ਜਿਹੜਾ ਸੀ ਉਹਨਾਂ ਦੇ ਕੰਮ ਆਇਆ ਫਿਰ ਉਹ ਗਏ ਔਰ ਉਹਨਾਂ ਨੇ ਜਾ ਕੇ ਉਹਨੂੰ ਮਨਾਇਆ ਔਰ ਬਜ਼ੁਰਗ ਜਿਹੜੇ ਸੀ ਉਸ ਸਮੇਂ ਦੇ ਉਹ ਗਏ ਉਹਨਾਂ ਨੇ ਉਹਨੂੰ ਫਿਰ ਵਾਪਸ ਲੈ ਕੇ ਆਏ ਹਾਲੇਲੂਇਆ ਉਹ ਮੰਨ ਜਾਣ ਲਈ ਅਮੋਨੀਆ ਨੇ ਲੜਨ ਦੀ ਰਾਜ਼ੀ ਸੀ ਪਰ ਉਸ ਤੋਂ ਪਹਿਲੇ ਉਹਨੇ ਸੁੱਖ ਨਾ ਸੁੱਖੀ ਅਸੀਂ ਪੜ੍ਹਾਂਗੇ ਕਿ ਉਹ ਸੁੱਖ ਨਾ ਕੀ ਸੁੱਖੀ ਉਹਨੇ 11 ਉਹਦੀ 28 ਆ ਤੋਂ ਪਰ ਅਮੋਨੀਆ ਦੇ ਰਾਜੇ ਨੇ ਉਹਨਾਂ ਗੱਲਾਂ ਨੂੰ ਜੋ ਜਿਫਤਾ ਨੇ ਉਸ ਨੂੰ ਆਖੀਆਂ ਸਨ ਨਾ ਸੁਣਿਆ ਤਦ ਯਹੋਵਾ ਦਾ ਆਤਮਾ ਜਿਫਤਾ ਉੱਤੇ ਆਇਆ ਅਤੇ ਉਹਨੇ ਗਿਲਿਆਦ ਅਤੇ ਮਨਸਾ ਤੋਂ ਲੰਘ ਕੇ ਗਿਲਿਆਦ ਦੇ ਮਿਸਪੇ ਨੂੰ ਉੱਪਰ ਪਿਆ ਅਤੇ ਗਿਲਿਆਦ ਦੇ ਮਿਸਪੇ ਤੋਂ ਅਮੋਨੀਆ ਵੱਲ ਲੰਘਣ ਲੱਗਾ ਤਦ ਜਿਫਤਾ ਨੇ ਯਹੋਵਾ ਦੀ ਸੁਖਨਾ ਸੋ ਕੇ ਆਖਿਆ ਭਾਈ ਜੇ ਤੂੰ ਸੱਚਮੁੱਚ ਅਮੋਨੀਆ ਨੂੰ ਮੇਰੇ ਹੱਥ ਸੌਂਪ ਦੇਵੇ ਤਾਂ ਅਜਿਹਾ ਹੋਵੇਗਾ ਕਿ ਜਿਸ ਵੇਲੇ ਮੈਂ ਵੱਲੋਂ ਸੁੱਖ ਸਾਧ ਨਾਲ ਮੁੜਾਂਗਾ ਤਾਂ ਜੋ ਕੋਈ ਚੀਜ਼ ਮੇਰੇ ਘਰ ਦੇ ਬੂਹੇ ਤੋਂ ਮੇਰੇ ਮਿਲਣ ਤੋਂ ਪਹਿਲਾਂ ਨਿਕਲੇਗੀ ਸੋ ਉਹ ਯਹੋਵਾ ਦਾ ਹੋਵੇਗਾ ਅਤੇ ਮੈਂ ਉਹਨੂੰ ਹੋਣ ਬਲੀ ਚੜਾਵਾਂਗਾ ਹਾਲੇਲੂਇਆ ਅਸੀਂ ਜਲਦਬਾਜ਼ੀ ਦੇ ਵਿੱਚ ਆ ਕੇ ਕਈ ਵਾਰੀ ਸੁੱਖ ਨਾ ਸੁੱਖ ਦਿੰਦੇ ਹਾਂ ਪਰ ਸਾਡੇ ਕੋਲ ਪੂਰੀਆਂ ਕਰਨਾ ਮੁਸ਼ਕਿਲ ਹੋ ਜਾਂਦੀਆਂ ਵਾ ਇਸੇ ਤਰ੍ਹਾਂ ਜਿਫਤਾ ਨੇ ਵੀ ਸੁੱਖ ਨਾ ਸੁੱਖੀ
ਕਹਿੰਦਾ ਪਰਮੇਸ਼ਰ ਜੇ ਤੂੰ ਮੇਰੇ ਹੱਥ ਦੇ ਵਿੱਚ ਅਮੋਨੀਆ ਕਰ ਦੇਵੇਂਗਾ। ਅਮੋਨੀਆ ਤੇ ਕੀ ਕਰਨ ਗਿਆ ਸੀ ਉਹ? ਅਮੋਨੀਆ ਦੇ ਨਾਲ ਕੀ ਕਰਨ ਗਿਆ ਸੀ ਉਹ? ਲੜਾਈ ਕਰਨ। ਔਰ ਉਸਨੇ ਕੀ ਕਿਹਾ ਪਰਮੇਸ਼ਰ ਦੇ ਅੱਗੇ? ਸੁਖਨਾ ਸੁਖੀ, ਪਰਮੇਸ਼ਰ ਜੇ ਤੂੰ ਅਮੋਨੀਆ ਨੂੰ ਮੇਰੇ ਹੱਥ ਦੇ ਵਿੱਚ ਕਰ ਦੇਵੇਂਗਾ ਤੇ ਸੁੱਖ ਸ਼ਾਂਤ ਦੇ ਨਾਲ ਮੈਂ ਆਪਣੇ ਘਰ ਦੇ ਵਿੱਚ ਜਾਵਾਂਗਾ ਤੇ ਮੇਰੇ ਬੂਹੇ ਦੇ ਵਿੱਚ ਜੋ ਸਭ ਤੋਂ ਪਹਿਲਾਂ ਆਵੇਗਾ ਮੈਂ ਤੈਨੂੰ ਬਲੀ ਦੇ ਦੇਵਾਂਗਾ। ਹਾਲੇਲੂਇਆ। ਸੁਖਨਾ ਜਿਹੜੀ ਆ ਉਹ ਬਹੁਤ ਜ਼ਿਆਦਾ ਸੋਚ ਸਮਝ ਕੇ ਕਰਨੀ ਚਾਹੀਦੀ ਹੈ, ਕਿਉਂਕਿ ਪਰਮੇਸ਼ਰ ਦਾ ਵਚਨ ਦੱਸਦਾ ਜੇ ਤੂੰ ਸੁਖਨਾ ਸੁਖੀ ਆ ਤੇ ਉਹਨੂੰ ਦੇਣ ਦੇ ਵਿੱਚ ਢਿੱਲ ਨਾ ਲਾ। ਜੇ ਢਿੱਲ ਲਾਉਂਦੇ ਹਾਂ ਤੇ ਸਾਡੇ ਉੱਤੇ ਕੀ ਆਉਂਦੇ ਆ? ਸ਼ਰਾਬ। ਹਾਲੇਲੂਇਆ। ਇਸੇ ਤਰ੍ਹਾਂ ਜਿਫਤਾ ਨੇ ਸੁਖਨਾ ਸੁਖੀ, ਪਰਮੇਸ਼ਰ ਜੇ ਤੂੰ ਅਮੋਨੀਆ ਮੇਰੇ ਹੱਥ ਵਿੱਚ ਕਰ ਦੇਵੇਂਗਾ ਤੇ ਜੋ ਸੁੱਖ ਸਾਨ ਮੈਂ ਆਪਣੇ ਘਰ ਦੇ ਵਿੱਚ ਜਾਵਾਂਗਾ, ਜੋ ਮੇਰੇ ਬੂਹੇ ਦੇ ਉੱਤੇ ਹੋਵੇਗਾ ਉਹੀ ਮੈਂ ਤੈਨੂੰ ਬਲੀ ਕਰ ਦੇਵਾਂਗਾ, ਉਹੀ ਮੈਂ ਤੈਨੂੰ ਭੇਟ ਕਰ ਦੇਵਾਂਗਾ। ਹਾਲੇਲੂਇਆ। ਉਹ ਜਦੋਂ ਅਸੀਂ ਬਾਈਬਲ ਨੂੰ ਪੜ੍ਹਦੇ ਹਾਂ, ਬਾਈਬਲ ਦੇ ਵਿੱਚ ਲਿਖਿਆ ਜਦੋਂ ਪਰਮੇਸ਼ਰ ਨੇ, ਜੇ ਸੁਖਨਾ ਸੁਖੀ ਅਸੀਂ ਤੇ ਪਰਮੇਸ਼ਰ ਨੇ ਸਾਨੂੰ ਜੇਤੀ ਦੇਣੀ ਆ। ਹਾਲੇਲੂਇਆ। ਪਰਮੇਸ਼ਰ ਆਪਣੇ ਵਚਨਾਂ ਵਾਅਦਿਆਂ ਦਾ ਪੱਕਾ ਪਰਮੇਸ਼ਰ ਆ। ਉਹਨੇ ਜਿਫਤਾ ਨੂੰ ਜਿੱਤ ਦਿੱਤੀ, ਉਹ ਸੁੱਖ ਸ਼ਾਂਤ ਦੇ ਨਾਲ ਆਪਣੇ ਘਰ ਵਿੱਚ ਗਿਆ। ਉਹ ਜਦੋਂ ਘਰ ਵਿੱਚ ਜਾ ਰਿਹਾ ਵਾ ਤੇ ਬੂਹੇ ਦੇ ਉੱਤੇ ਉਹਦੀ ਕੀ ਆ ਗਈ? ਬੇਟੀ। ਸਭ ਤੋਂ ਪਹਿਲਾਂ ਬੂਹੇ ਦੇ ਉੱਤੇ ਉਹਦੀ ਬੇਟੀ ਹੀ ਉਹਨੂੰ ਦਿਖਾਈ ਦਿੱਤੀ, ਔਰ ਉਹ ਬੇਟੀ ਜਿਹੜੀ ਸੀ ਉਹਦੀ ਇਕਲੌਤੀ ਬੇਟੀ ਸੀ। ਉਹਨੂੰ ਦੇਖਦੇ ਸਾਰ ਹੀ ਆਪਣੇ ਕੱਪੜੇ ਪਾੜੇ, ਉਹਨੇ ਰੋਣ ਲੱਗ ਪਿਆ। ਕਹਿੰਦਾ ਹੇ ਬੇਟੀ ਤੂੰ ਮੇਰੇ ਸਾਹਮਣੇ ਕਿਉਂ ਆ ਗਈ? ਕਿਉਂਕਿ ਬੇਟੀ ਦੀ ਬਲੀ ਦੇਣੀ ਪੈਣੀ ਸੀ, ਉਹਨੇ ਸੁਖਨਾ ਸੁਖੀ ਸੀ। ਹਾਲੇਲੂਇਆ। ਉਹਨੇ ਸੁਖਨਾ ਸੁਖੀ ਸੀ ਕਿ ਜੋ ਵੀ ਮੇਰੇ ਸਾਹਮਣੇ ਆਵੇਗਾ ਮੈਂ ਤੈਨੂੰ ਹੋਮ ਬਲੀ ਕਰ ਦੇਵਾਂਗਾ, ਮੈਂ ਤੈਨੂੰ ਭੇਟ ਚੜਾ ਦੇਵਾਂਗਾ। ਪਰਮੇਸ਼ਰ ਅਬਰਾਮ ਨੂੰ ਪਰਤਾਇਆ ਸੀ ਪਰਮੇਸ਼ਰ ਨੇ। ਹਾਲੇਲੂਇਆ। ਅਬਰਾਮ ਪਰਤਾਵੇ ਵਿੱਚੋਂ ਸਫਲ ਹੋਇਆ, ਲੇਕਿਨ ਅੱਜ ਦੇ ਸਮੇਂ ਦੇ ਵਿੱਚ ਅਸੀਂ ਸਫਲ ਹੋ ਰਹੇ ਹਾਂ? ਜੋ ਪਰਮੇਸ਼ਰ ਦੇ ਅੱਗੇ ਅਸੀਂ ਸੁਖਨਾ ਸੁਖੀਆਂ ਵਾ ਉਹ ਦੇਣ ਦੇ ਵਿੱਚ ਅਸੀਂ ਸਫਲ ਹਾਂ? ਮੈਨੂੰ ਯਾਦ ਆ ਪਿਛਲੇ ਸਾਲ ਮੈਨੂੰ ਦੋ ਤਿੰਨ ਭੈਣਾਂ ਨੇ ਕਿਹਾ ਸੀ ਕਿ ਅਸੀਂ ਬੂਆ ਜੀ ਚਰਚ ਦੇ ਵਿੱਚ ਗਰਮੀ ਬਹੁਤ ਆ, ਅਸੀਂ ਪੱਖੇ ਦੇਣੇ ਆ, ਪਰ ਫਿਰ ਗਰਮੀਆਂ ਆ ਗਈਆਂ ਪੱਖੇ ਨਹੀਂ ਆਏ। ਮੈਂ ਦੇਖੀ ਜਦੋਂ ਸੁਖਨਾ ਸੁਖਨੀ ਆ ਸੋਚ ਸਮਝ ਕੇ ਸੁਖੋ ਕਿ ਜਿਹੜਾ ਅਸੀਂ ਨਹੀਂ ਕਰ ਸਕਦੇ ਉਹ ਕਿਉਂ ਸੁਖਨਾ ਸੁਖਨੀ ਆ? ਅਸੀਂ ਸਿੱਧਾ ਹੀ ਸੁਖਨਾ ਸੁਖ ਲਓ, ਪਰਮੇਸ਼ਰ ਜੇ ਤੈਨੂੰ ਮੈਨੂੰ ਇਹ ਕੁਝ ਦੇਵੇਂਗਾ ਤੇ ਮੈਂ ਪ੍ਰਾਰਥਨਾ ਦੇ ਵਿੱਚ ਇੰਨਾ ਜਾਵਾਂਗਾ, ਉਹ ਵੀ ਨਹੀਂ ਤੁਸੀਂ ਜਾ ਸਕਦੇ। ਇਹ ਸੁਖਨਾ ਸੁਖਨੀ ਜ਼ਿਆਦਾ ਔਖੀ ਆ ਦੇਣ ਦੇ ਨਾਲੋਂ। ਹਾਲੇਲੂਇਆ। ਇਹ ਸੁਖਨਾ ਜ਼ਿਆਦਾ ਔਖੀ ਆ ਜੇ ਅਸੀਂ ਕਹਿ ਦਈਏ ਪਰਮੇਸ਼ਰ ਜੇ ਤੂੰ ਮੇਰੀ ਇਹ ਆਸ ਨੂੰ ਪੂਰਿਆ ਕਰੇਗਾ ਤੇ ਮੈਂ 7 ਡੇ ਨਾਈਟ ਫਾਸਟਿੰਗ ਦੇ ਵਿੱਚ ਜਾਵਾਂਗੀ,
ਇਹ ਜ਼ਿਆਦਾ ਔਖੀ ਆ। ਮਤਲਬ ਕਿ ਜਿਹੜੇ ਵੀ ਸੁੱਖ ਨਾਲ ਸੁੱਖਣੀ ਆ ਉਹਨੂੰ ਸੁੱਖਣ ਤੋਂ ਪਹਿਲਾਂ ਆਪਣੇ ਮਨ ਦੇ ਵਿੱਚ ਸੋਚੋ ਕਿ ਅਸੀਂ ਕਰ ਸਕਦੇ ਹਾਂ। ਇਸੇ ਤਰ੍ਹਾਂ ਜਿਫਤਾ ਨੇ ਜਲਦਬਾਜ਼ੀ ਦੇ ਵਿੱਚ ਕੀ ਕੀਤਾ, ਸੁੱਖ ਨਾਲ ਸੁੱਖ ਦਿੱਤੀ ਕਿ ਜੇ ਤੂੰ ਮੈਨੂੰ ਅਮੋਨੀਆ ਦੇ ਫਤਿਹ ਦੇਵੇਂਗਾ ਤਾਂ ਮੈਂ ਕੀ ਕਰਾਂਗਾ, ਜੋ ਵੀ ਮੇਰੇ ਬੂਹੇ ਦੇ ਉੱਤੇ ਪਹਿਲੇ ਆਵੇਗਾ ਮੈਂ ਤੈਨੂੰ ਦੇ ਦੇਵਾਂਗਾ। ਤੇ ਉਹਦੇ ਬੂਹੇ ਤੇ ਪਹਿਲੇ ਕੌਣ ਆ ਗਿਆ? ਉਹਦੀ ਬੇਟੀ। ਉਹ ਨੱਚਦੀ ਟੱਪਦੀ ਬਾਹਰ ਨੂੰ ਆ ਰਹੀ ਆ ਤੇ ਅੱਗੇ ਜਿਫਤਾ ਆ ਰਿਹਾ। ਉਸੇ ਸਮੇਂ ਬੇਟੀ ਨੂੰ ਦੇਖ ਕੇ ਉਹਨੇ ਆਪਣੇ ਕੱਪੜੇ ਪਾੜ ਲਏ, ਰੋਣਾ ਸ਼ੁਰੂ ਕਰ ਦਿੱਤਾ ਕਿ ਇਹ ਕੀ ਹੋ ਗਿਆ। ਜਦੋਂ ਅਸੀਂ ਵਚਨ ਦੇ ਵਿੱਚ ਪੜ੍ਹਦੇ ਹਾਂ ਨਿਆਂ ਦੀ ਪੋਥੀ 11 ਉਹਦੀ 36 ਆ ਤੋਂ, ਆਪਣੇ ਘਰ ਆਇਆ ਅਤੇ ਵੇਖੋ ਉਹਦੀ ਧੀ ਡੱਪ ਵਜਾਉਂਦੀ ਅਤੇ ਨੱਚਦੀ ਹੋਈ ਉਹਦੇ ਮੇਲੇ ਨੂੰ ਨਿਕਲੀ ਅਤੇ ਉਹਦੀ ਇਕਲੌਤੀ ਸੀ। ਉਹ ਉਸ ਤੋਂ ਬਿਨਾਂ ਉਹਦੀ ਪੁੱਤਰ ਧੀ ਉਹਦੇ ਕੋਲ ਨਹੀਂ ਸੀ ਤਾਂ ਅਜਿਹਾ ਹੋਇਆ ਵੀ ਜਾਂ ਉਹਨੇ ਉਹਨੂੰ ਦਿੱਠਾ ਤਾਂ ਉਹਨੇ ਆਪਣੇ ਲੀਰੇ ਪਾੜ ਕੇ ਆਖਿਆ, ਹਾਏ ਹਾਏ ਮੇਰੀ ਧੀਏ, ਤੈਂ ਮੈਨੂੰ ਬਹੁਤ ਨੀਵਾ ਕੀਤਾ, ਸਗੋਂ ਤੋਂ ਉਹਨਾਂ ਵਿੱਚੋਂ ਜੋ ਮੈਨੂੰ ਦੁੱਖ ਦਿੰਦੇ ਹਨ, ਕਿਉਂ ਜੋ ਮੈਂ ਯਹੋਵਾ ਨੂੰ ਵਚਨ ਦਿੱਤਾ ਅਤੇ ਟਾਲ ਨਹੀਂ ਸਕਦਾ। ਉਸਨੇ ਉਸਨੂੰ ਆਖਿਆ, ਹੇ ਮੇਰੇ ਪਿਓ, ਜੋ ਤੈਂ ਯਹੋਵਾ ਨੂੰ ਵਚਨ ਦਿੱਤਾ ਹੈ ਸੋ ਜੋ ਉਸ ਤੋਂ ਮੂੰਹ ਕੱਢਿਆ ਹੈ ਸੋ ਮੇਰੇ ਨਾਲ ਕਰ, ਕਿਉਂ ਜੋ ਯਹੋਵਾ ਨੇ ਤੈਨੂੰ ਤੇਰੇ ਵਿਆਰੀਆਂ ਅਮੋਨੀਆਂ ਤੋਂ ਤੇਰਾ ਬਦਲਾ ਲਿਆ ਹੈ। ਹਾਲੇਲੂਇਆ। ਵਚਨ ਕੀ ਦੱਸਦਾ? ਉਹ ਇਕਲੌਤੀ ਸੀ, ਕੋਈ ਹੋਰ ਭੈਣ ਭਰਾ ਨਹੀਂ ਸੀ ਉਹਦਾ। ਉਹ ਡੱਫ ਵਜਾਉਂਦੀ ਹੋਈ ਆਪਣੇ ਬੂਹੇ ਦੇ ਵਿੱਚੋਂ ਬਾਹਰ ਨਿਕਲ ਰਹੀ ਆ ਔਰ ਜਿਫਤਾ ਕਹਿੰਦਾ, ਹਾਏ ਹਾਏ ਮੇਰੀ ਬੇਟੀ ਤੂੰ ਕਿਉਂ ਮੇਰੇ ਸਾਹਮਣੇ ਆ ਗਈ? ਕਿਉਂਕਿ ਮੈਂ ਤੇ ਪਰਮੇਸ਼ਰ ਨੇ ਵਾਅਦਾ ਕੀਤਾ ਸੀ ਕਿ ਜੋ ਵੀ ਮੇਰੇ ਸਾਹਮਣੇ ਆਵੇਗਾ ਮੈਂ ਉਹਨੂੰ ਹੋਮ ਬਲੀ ਕਰਕੇ ਦੇ ਦੇਵਾਂਗਾ। ਔਰ ਬੇਟੀ ਨੇ ਕੀ ਕਿਹਾ? ਬੇਟੀ ਕਹਿੰਦੀ, ਕੋਈ ਗੱਲ ਨਹੀਂ, ਤੂੰ ਅਮੋਨੀਆ 'ਤੇ ਫਤਿਹ ਪਾ ਕੇ ਆਇਆ, ਤੂੰ ਇੰਨੇ ਲੋਕਾਂ ਨੂੰ ਹਰਾ ਕੇ ਆਇਆ, ਇੰਨੇ ਲੋਕਾਂ ਨੂੰ ਬਚਾਇਆ ਵਾ, ਜਿਹੜੇ ਇਸਰਾਇਲੀ ਲੋਕ ਸੀ ਉਹਨਾਂ ਨੂੰ ਬਚਾਇਆ ਔਰ ਅਮੋਨੀਆ 'ਤੇ ਤੂੰ ਜਿੱਤ ਨੂੰ ਪ੍ਰਾਪਤ ਕੀਤਾ ਔਰ ਮੈਂ ਆਪਣੀ ਬਲੀ ਦੇਣ ਦੇ ਲਈ ਤਿਆਰ ਹਾਂ, ਪਰ ਮੈਨੂੰ 2 ਮਹੀਨੇ ਦੇ ਤਾਂ ਜੋ ਮੈਂ ਆਪਣੀਆਂ ਸਹੇਲੀਆਂ ਦੇ ਨਾਲ ਸੁੱਖ ਸਾਂਦ ਨਾਲ ਰਹਿ ਸਕਾਂ, ਜਸ਼ਨ ਕਰ ਸਕਾਂ, ਆਪਣੇ ਜਿਹੜੇ 4 ਰੀਝਾਂ ਵਾ ਉਹਨਾਂ ਨੂੰ ਪੂਰੀਆਂ ਕਰ ਸਕਾਂ। ਹਾਲੇਲੂਇਆ। ਵਚਨ ਸਾਨੂੰ ਦੱਸਦਾ ਵਾ ਉਹਨੇ 2 ਮਹੀਨੇ ਦਿੱਤੇ ਆਪਣੇ ਪਿਤਾ ਨੂੰ, 2 ਮਹੀਨੇ ਦਿੱਤੇ ਉਹਨੇ ਔਰ 2 ਮਹੀਨੇ ਉਹਨੇ ਪੂਰੀ ਤਰ੍ਹਾਂ ਆਪਣੀ ਜ਼ਿੰਦਗੀ ਦੇ ਕੀ ਕੀਤੇ, 4 ਰੀਝ ਪੂਰੇ ਕੀਤੇ। ਔਰ ਪਰਮੇਸ਼ਰ ਦੇ ਅੱਗੇ ਜਿਹੜੀ ਸੁੱਖਣਾ ਸੁੱਖੀ ਸੀ ਉਹ ਤਾਂ ਦੇਣੀ ਹੀ ਪੈਣੀ ਸੀ,
ਕਿਉਂਕਿ ਪਰਮੇਸ਼ਰ ਆਪਣੇ ਵਚਨਾਂ ਵਾਅਦਿਆਂ ਦਾ ਪੱਕਾ ਵਾ। ਜੋ ਸਾਡੇ ਮੂੰਹੋਂ ਨਿਕਲਿਆ ਵਾ ਉਹਨੂੰ ਪੂਰਾ ਕਰਨਾ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਅਸੀਂ ਸੁੱਖਨਾ ਤੇ ਸੁੱਖ ਲੈਂਦੇ ਹਾਂ ਪਰ ਦਿੰਦੇ ਨਹੀਂ ਹਾਂ, ਜਿਹਦੇ ਕਰਕੇ ਸਾਡੀਆਂ ਬਰਕਤਾਂ ਰੁਕ ਜਾਂਦੀਆਂ, ਜਿਹਦੇ ਕਰਕੇ ਸਾਡੇ ਉੱਤੇ ਸ਼ਰਾਬ ਪੈਂਦੇ ਆ। ਅਸੀਂ ਸੋਚਦੇ ਕਿਹੜਾ ਸਾਨੂੰ ਕੋਈ ਦੇਖ ਰਿਹਾ, ਲੇਕਿਨ ਸਭ ਤੋਂ ਵੱਡਾ ਤੇ ਮਹਾਨ ਪਰਮੇਸ਼ਰ ਜਿਹੜਾ ਸਰਵ ਸ਼ਕਤੀਮਾਨ ਆ ਉਹ ਸਾਨੂੰ ਦੇਖ ਰਿਹਾ ਕਿ ਅਸੀਂ ਆਪਣੇ ਮੂੰਹ ਦੇ ਵਿੱਚੋਂ ਕੀ ਵਰਡਸ ਕੱਢੇ ਆ ਔਰ ਕਿਸ ਤਰ੍ਹਾਂ ਉਹਨੂੰ ਪੂਰੇ ਕਰ ਰਹੇ ਹਾਂ। ਉਸ ਤਰ੍ਹਾਂ ਅਸੀਂ ਚਰਚ ਦੇ ਵਿੱਚ ਕਈ ਵਾਰੀ ਸੁੱਖਣਾ ਸੁੱਖ ਦਿੰਦੇ ਹਾਂ ਕਿ ਸਾਡੀ 35,000 ਰੁਪਇਆ ਤਨਖਾਹ ਵਾ। ਸਪੋਜ਼ ਕਰੋ, ਮੰਨ ਲਓ 35,000 ਰੁਪਇਆ ਤਨਖਾਹ ਵਾ, ਜੇ ਕੋਈ ਸਾਡਾ ਕੰਮ ਬਣ ਗਿਆ ਉਹ ਮੈਂ ਪੂਰੀ ਚਰਚ ਦੇ ਵਿੱਚ ਦੇ ਦੇਣੀ ਆ, ਪਰ ਜਦੋਂ ਉਹ ਕੰਮ ਸਾਡਾ ਬਣ ਜਾਂਦਾ ਵਾ ਤਾਂ ਉਹ ਤਨਖਾਹ ਸਾਡੀ ਆਪਣੇ ਆਪ ਹੀ 20,000 ਹੋ ਜਾਂਦੀ ਆ। ਹੈ 35 ਆ, ਲੇਕਿਨ ਪਾਸਟਰ ਨੂੰ ਕਹਿੰਦਾ ਕਿ 20 ਹੋ ਗਈ ਆ, 18 ਹੋ ਗਈ ਆ, 18-20 ਹੋ ਗਈ ਆ, 15 ਹੋ ਗਈ ਆ, ਇਹ ਕਿੱਦਾਂ ਹੋ ਜਾਂਦੀ ਆ? ਪਾਸਟਰ ਦੇ ਨਾਲ ਝੂਠ ਬੋਲ ਸਕਦੇ ਹਾਂ ਪਰ ਉਹ ਸਰਵ ਸ਼ਕਤੀਮਾਨ ਦੇ ਨਾਲ ਝੂਠ ਨਹੀਂ ਬੋਲ ਸਕਦੇ। ਜੇ ਅਸੀਂ ਆਪਣੇ ਮੂੰਹ 18 ਕਹਿ ਦਿੱਤਾ ਉਹਨੇ 18 ਹੀ ਕਰ ਦੇਣੀ ਆ। ਉਹ ਪਰਮੇਸ਼ਰ ਜਿਹੜਾ ਜਾਣਦਾ ਵਾ ਕਿ 35,000 ਤੋਂ ਪਾਸਟਰ ਦੇ ਨਾਲ ਕੀ ਆ, ਝੂਠ ਬੋਲ ਕੇ 18 ਕਰ ਦਿੱਤੀ ਆ, ਲੇਕਿਨ ਉਹ ਪਰਮੇਸ਼ਰ ਨੇ ਸਾਡੇ ਮੂੰਹ ਦੇ ਅੰਗੀਕਾਰ ਦੇ ਨਾਲ ਉਹ 18 ਹੀ ਹੋ ਜਾਣੀ ਆ। ਕਈ ਬੀਬੀਆਂ ਭੈਣਾਂ ਨੇ ਸੁਣਿਆ ਅਸੀਂ ਇਹ ਗੱਲਾਂ ਕਿ ਉਹ ਬੋਲਦੇ ਆ ਕਿ ਇੰਨੀ ਸਾਡੀ ਪੇ ਆ, ਲੇਕਿਨ ਅਸੀਂ ਦਸਵੰਧ ਨਹੀਂ ਕੱਢ ਦੇ ਰਹੇ। ਅਸੀਂ ਪਰਮੇਸ਼ਰ ਤੋਂ ਬਰਕਤ ਲੈਣਾ ਚਾਹੁੰਦੇ ਹਾਂ ਪਰ ਪਰਮੇਸ਼ਰ ਨੂੰ ਦੇਣਾ ਨਹੀਂ ਚਾਹੁੰਦੇ। ਹਾਲੇਲੂਇਆ। ਜੇ ਸਾਡੀ 1500 ਰੁਪਇਆ ਪੈਨਸ਼ਨ ਆ ਰਹੀ ਆ, ਜੇ ਉਹਦੇ ਵਿੱਚੋਂ ਅਸੀਂ ਵਫਾਦਾਰ ਹਾਂ, ਪਰਮੇਸ਼ਰ ਸਾਨੂੰ ਹੋਰ ਦੇਣ ਦੀ ਸਾਮਰਥ ਰੱਖਦਾ। ਉਹ ਪਰਮੇਸ਼ਰ ਦਾ ਕੰਮ ਆ, ਉਹ ਕਿਸੇ ਵੀ ਤਰੀਕੇ ਦੇ ਨਾਲ ਸਾਨੂੰ ਦੇ ਸਕਦਾ, ਕਿਸੇ ਸਾਡੇ ਧੀ ਦੇ ਵਿੱਚੋਂ, ਪੁੱਤ ਦੇ ਵਿੱਚੋਂ, ਕਿਸੇ ਦੇ ਵੀ ਵਿੱਚੋਂ ਵੀ। ਪਰ ਅਸੀਂ ਕਹਿੰਦੇ ਹਾਂ ਕਿ ਪਰਮੇਸ਼ਰ ਕਿਹੜਾ ਦੇਖਦਾ, ਲੇਕਿਨ ਪਰਮੇਸ਼ਰ ਸਭ ਜਾਣੀ ਜਾਣ ਆ, ਦਿਲਾਂ ਦੇ ਗੁਰਦਿਆਂ ਦੀ ਜਾਂਚ ਸ਼ਕਤੀ ਉਹਦੇ ਕੋਲ ਆ, ਉਹ ਸਭ ਕੁਛ ਦੇਖਦਾ ਵਾ। ਇਸ ਕਰਕੇ ਜਦੋਂ ਵੀ ਅਸੀਂ ਸੁੱਖਣਾ ਸੁੱਖਣੀ ਆ, ਸੋਚ ਵਿਚਾਰ ਕਰਕੇ, ਜੇ ਅਸੀਂ ਟੀਨਾ ਨਹੀਂ ਦੇ ਸਕਦੇ ਨੋ ਪ੍ਰੋਬਲਮ, ਲੇਕਿਨ ਸੁੱਖਣਾ ਸੋਚ ਸਮਝ ਕੇ ਸੁੱਖੋ ਕਿ ਅਸੀਂ ਕਿੰਨੀਆਂ ਦੇ ਸਕਦੇ ਹਾਂ ਅਤੇ ਉਹਨੂੰ ਪੂਰੀਆਂ ਵੀ ਕਰੋ। ਬਾਈਬਲ 'ਚ ਲਿਖ ਰਿਹਾ ਜੇ ਤੂੰ ਸੁੱਖਣਾ ਸੁੱਖਣ ਨਾਲੋਂ ਨਹੀਂ ਦੇਣੀ ਤਾਂ ਚੰਗਾ ਨਾ ਹੀ ਸੁੱਖ, ਜੇ ਸੁੱਖਣਾ ਤੂੰ ਨਹੀਂ ਦੇਣੀ ਤਾਂ ਨਾ ਹੀ ਸੁੱਖ, ਅਤੇ ਜੇ ਤੂੰ ਸੁੱਖ ਲਈ ਆ ਤਾਂ ਉਹਨੂੰ ਦੇਣ ਦੇ ਵਿੱਚ ਢਿੱਲ ਨਾ ਲਾ। ਜਦੋਂ ਅਸੀਂ ਬੇਬੀ ਬਲੈਸਿੰਗ ਲੈਣੀ ਸੀ ਉਦੋਂ ਸਾਡੇ ਕੋਲ ਕਿਰਾਇਆ ਵੀ ਸੀ, ਅਸੀਂ ਚਰਚ ਵੀ ਆਉਂਦੇ ਸੀ, ਠੰਡ ਵੀ ਸੀ ਤਾਂ ਵੀ ਆਉਂਦੇ ਸੀ, ਧੁੱਪ ਸੀ, ਗਰਮੀ ਸੀ, ਜਿੱਦਾਂ ਦਾ ਵੀ ਹਾਲਾਤ ਸੀ, ਮੌਸਮ ਸੀ, ਅਸੀਂ ਚਰਚ ਆਉਂਦੇ ਸੀ। ਲੇਕਿਨ ਜਦੋਂ ਬੇਬੀ ਹੋ ਗਿਆ ਫਿਰ ਅਸੀਂ ਸਾਡਾ ਰਵੱਈਆ ਕਿਸ ਤਰ੍ਹਾਂ ਦਾ ਵਾ, ਫਿਰ ਅਸੀਂ ਕਹਿੰਦੇ ਸਾਡੇ ਕੋਲ ਕਿਰਾਇਆ ਹੀ ਨਹੀਂ ਜੁੜੇ ਕਰਦਾ, ਅਸੀਂ ਕਿਸ ਤਰ੍ਹਾਂ ਚਰਚ ਆਈਏ। ਹਾਲੇਲੂਇਆ।
ਇਸੇ ਤਰ੍ਹਾਂ ਜਿਫਤਾ ਜਿਹੜਾ ਸੀ ਉਹ ਵੀ ਇੱਕ ਸੂਰਮਾ ਸੀ, ਪਰ ਸੁਖਣਾ ਸੁਖਣ ਲੱਗੀ ਉਹਨੇ ਦੇਖੋ ਆਪਣੇ ਮੂੰਹ ਦੇ ਸ਼ਬਦ ਕੀ ਕਹਿ ਦਿੱਤੇ ਕਿ ਆਪਣੀ ਬੇਟੀ ਦੀ ਸੁਖਣਾ ਹੀ ਸੁੱਖ ਦਿੱਤੀ। ਔਰ ਬੇਟੀ ਜਿਹੜੀ ਸੀ ਉਹਦੇ ਸਾਹਮਣੇ ਆਈ ਔਰ ਉਹ ਬੇਟੀ ਜਿਹੜੀ ਸਾਹਮਣੇ ਆਈ ਉਹ ਉਹਨੂੰ ਕੁਰਬਾਨ ਕਰਨੀ ਹੀ ਪਈ। ਬਾਈਬਲ ਦੇ ਵਿੱਚ ਜਦੋਂ ਅਸੀਂ 39:40 ਐਤ ਨੂੰ ਪੜ੍ਹਦੇ ਹਾਂ ਅਜਿਹਾ ਹੋਇਆ ਕਿ 2 ਮਹੀਨੇ ਪਿੱਛੋਂ ਉਹ ਆਪਣੇ ਪਿਓ ਕੋਲ ਆਈ ਅਤੇ ਉਹਨੇ ਉਹਦੇ ਨਾਲ ਉਹ ਸੁਖਣਾ ਅਨੁਸਾਰ ਜੋ ਉਹਨੇ ਸੁਖੀ ਸੀ ਕੀਤਾ ਅਤੇ ਉਹ ਕੁੜਕ ਤੋਂ ਅਣਜਾਣ ਰਹੀ। ਉਪਰੰਤ ਇਸਰਾਇਲੀਆਂ ਵਿੱਚ ਇਹ ਮਰਯਾਦਾ ਠਹਿਰਾਈ ਜੋ ਵੜੇ ਦੇ ਵੜੇ ਇਸਰਾਇਲੀਆਂ ਦੀਆਂ ਧੀਆਂ ਵੜੇ ਵਿੱਚ 4 ਦਿਨ ਤੋੜੀ ਜਿਫਤਾ ਗਿਲਿਆਦ ਦੀ ਧੀ ਦਾ ਸੌਗ ਕਰਨ ਜਾਂਦੀਆਂ ਸਨ। ਹਾਲੇਲੂਇਆ। ਔਰ ਲਾਸਟ ਦੇ ਵਿੱਚ ਕੀ ਹੋਇਆ, 2 ਮਹੀਨੇ ਬਾਅਦ ਜਦੋਂ ਉਹ ਆਈ ਔਰ ਉਹਦੀ ਪੇਟ ਜਿਹੜੀ ਸੀ ਉਹ ਜਿਫਤਾ ਨੂੰ ਚੜਾਉਣੀ ਹੀ ਪਈ, ਉਹ ਬੇਟੀ ਨੂੰ ਕੁਰਬਾਨ ਕਰਨਾ ਹੀ ਪਿਆ। ਅਸੀਂ ਸਭ ਜਾਣਦੇ ਹਾਂ ਕਿ ਕਿੰਨੇ ਸਾਡੇ ਬੱਚੇ ਸਾਡੇ ਲਈ ਕੀਮਤੀ ਆ। ਅਸੀਂ ਕਦੇ ਆਪਣੇ ਮੂੰਹ ਦੇ ਵਿੱਚੋਂ ਇਹ ਵਰਡਸ ਨਹੀਂ ਕੱਢਦੇ। ਸਾਡੇ ਲਈ ਤਾਂ ਇਹ ਵੀ ਕੰਮ ਬੜਾ ਔਖਾ, ਅਸੀਂ ਪਰਮੇਸ਼ੁਰ ਕੋਲ ਜਦੋਂ ਲੈਣਾ ਜੇ ਬੱਚਾ ਸਾਡੇ ਕੋਲ ਨਹੀਂ ਆ ਅਸੀਂ ਕਹਿੰਦੇ ਹਾਂ ਪਰਮੇਸ਼ੁਰ ਜੇ ਤੂੰ ਦੇਗਾ ਤਾਂ ਤੇਰੇ ਕੰਮਾਂ ਦੇ ਲਈ ਹੀ ਦੇ ਦੇਵਾਂਗੇ, ਪਰ ਦਿੰਦੇ ਹਾਂ ਪਰਮੇਸ਼ੁਰ ਦੇ ਕੰਮਾਂ ਦੇ ਲਈ ਇੱਕ ਰਾਤ ਵੀ ਬਾਹਰ ਨਹੀਂ ਰਹਿਣ ਦਿੰਦੇ। ਭਾਵੇਂ ਉਹ ਪਰਮੇਸ਼ੁਰ ਦੇ ਨਾਲ ਚਰਚ ਦੇ ਵਿੱਚ ਹੀ ਆ, ਭਾਵੇਂ ਜਿੱਥੇ ਵੀ ਪਰਮੇਸ਼ੁਰ ਦੇ ਕੰਮ ਕਰ ਰਿਹਾ, ਲੇਕਿਨ ਉਹਨੂੰ ਬਾਹਰ ਨਹੀਂ ਰਹਿਣ ਦਿੰਦੇ। ਇੱਕ ਰਾਤ ਵੀ ਉਹਨੂੰ ਪਰਮੇਸ਼ੁਰ ਦੇ ਘਰ ਵਿੱਚ ਰਹਿਣ ਦੇਵਾਂਗੇ? ਅਸੀਂ ਜਲਦ ਤੋਂ ਜਲਦ ਫੋਨ ਕਰਦੇ ਹਾਂ ਕਿ ਸਾਡਾ ਬੱਚਾ ਸਾਡੇ ਕੋਲ ਆ ਜਾਵੇ। ਹਾਲੇਲੂਇਆ। ਇਸ ਕਰਕੇ ਜਦੋਂ ਵੀ ਅਸੀਂ ਸੁਖਣਾ ਸੁਖਣੀ ਆ, ਬਹੁਤ ਸੋਚ ਸਮਝ ਕੇ ਸੁਖਣੀ ਆ। ਹਾਲੇਲੂਇਆ। ਵਚਨ ਪੜੇ ਸੁਨੇਦਾ ਤੇ ਸਭ ਆਸ਼ੀਸ਼ ਵਰਤੋ। ਹਾਲੇਲੂਇਆ। ਤਾੜੀ ਵੀ ਛੋਟੀ ਆ ਤੁਹਾਡੀ। ਕਈ ਲੋਕਾਂ ਦਾ ਇਹ ਟੀਚਾ ਹੁੰਦਾ ਪ੍ਰਭੂ ਤੇਰਾ ਘਰ ਮੇਰਾ ਘਰ, ਜੋ ਕੁਝ ਮੇਰੀ ਜ਼ਿੰਦਗੀ ਦੇ ਵਿੱਚ ਹੈ ਪ੍ਰਭੂ ਤੇਰਾ ਹੀ ਸਭ ਕੁਝ ਦਿੱਤਾ ਹੋਇਆ ਹੈ। ਮੈਂ ਜਿੰਨੇ ਲੋਕ ਅਜੇ ਤੱਕ ਦੇਖੇ ਘਮੰਡ ਨਾ ਚੱਲੇ, ਉਹ ਆਪਣੀ ਲਾਈਫ ਦੇ ਵਿੱਚ ਫੇਲ ਹੋਏ। ਪਰ ਮੈਂ ਜਿਹੜੀ ਭੈਣ ਦੀ ਪ੍ਰੋਫਸੀ ਕੀਤੀ ਸੀ 20 ਸਾਲ ਬਾਅਦ ਜਿਹਦੇ ਘਰ ਉਹਨੂੰ ਸੇਵਾ ਮੰਨ ਥਾ, ਔਰ ਮੈਂ ਪ੍ਰਾਰਥਨਾ ਦੇ ਵਿੱਚ ਮੈਨੂੰ ਖੁਦਾ ਨੇ ਦੱਸਿਆ ਕਿ ਸ਼ੈਤਾਨ ਉਹਦੇ ਕੋਲ ਆ ਚੁੱਕਾ, ਉਹਦੀ ਬੋਡੀ ਦੇ ਅੰਦਰ ਆ ਚੁੱਕਾ ਉਹ, ਔਰ ਸ਼ੈਤਾਨ ਜਿਹੜਾ ਉਹਦੀ ਬੋਡੀ ਨੂੰ ਨੁਕਸਾਨ ਕਰਨ ਦੇ ਲਈ ਉਹਦੇ ਕੋਲ ਆਇਆ। ਤੂੰ ਜਲਦੀ ਦੇ ਨਾਲ ਤਰਨ ਤਾਰਨ ਪੁੱਜ ਤਾਂ ਜੋ ਸ਼ੈਤਾਨ ਨੂੰ ਤੂੰ ਖਤਮ ਕਰ ਸਕੇ। ਜਦੋਂ ਮੈਂ ਉਹਨਾਂ ਨੇ ਫੋਨ 'ਤੇ ਗੱਲ ਕੀਤੀ ਤਾਂ ਉਹ ਕਹਿੰਦੇ ਕੋਈ ਗੱਲ ਨਹੀਂ ਪਾਸਟਰ ਜੀ, ਤੁਸੀਂ ਜਲਦੀ ਤੋਂ ਜਲਦੀ ਆਓ। ਔਰ ਮੈਂ ਜਲਦੀ ਕੀਤੀ, ਮੈਂ ਕਿਹਾ ਸ਼ੈਤਾਨ ਜਿਹੜਾ ਉਹ ਇੰਟਰ ਕਰ ਚੁੱਕਾ ਵਾ, ਸ਼ੈਤਾਨ ਆ ਚੁੱਕਾ ਵਾ। ਔਰ ਚਲੋ ਉਹਨਾਂ ਚਿਰ ਵਿਸ਼ਵਾਸ ਕਿੱਥੋਂ ਹੁੰਦਾ ਜਿੰਨਾ ਚਿਰ ਸ਼ੈਤਾਨ ਨਿਕਲੇ ਨਾ। ਅਤੇ ਜਦੋਂ ਮੈਂ ਉੱਤੇ ਪ੍ਰੇ ਕੀਤੀ ਸ਼ੈਤਾਨ ਹਾਜ਼ਰ ਹੋਇਆ, ਮੈਂ ਕਿਹਾ ਹਾਂ। ਕਹਿੰਦਾ ਜੇ ਇਹ ਟੈਸਟ ਮਣੀ ਆ ਗਈ ਤਾਂ ਪ੍ਰਭੂ ਦੇ ਨਾਮ ਦੀ ਮਹਿਮਾ ਹੋਣੀ ਆ, ਅਤੇ ਮੈਂ ਨਹੀਂ ਚਾਹੁੰਦਾ ਕਿ ਪ੍ਰਭੂ ਦੇ ਨਾਮ ਦੀ ਕੀ ਹੋਵੇ, ਮਹਿਮਾ ਹੋਵੇ। ਮੈਂ ਕਿਹਾ ਤੂੰ ਰੋਕਣ ਵਾਸਤੇ ਆਇਆ? ਕਹਿੰਦਾ ਮੈਂ ਰੋਕਣ ਵਾਸਤੇ ਆਇਆ।
ਔਰ ਮੈਨੂੰ ਇਹ ਗੱਲ ਦਾ ਪਤਾ ਸੀ ਕਿ ਸ਼ੈਤਾਨ ਨੂੰ ਕਿਹੜੇ ਤਰੀਕੇ ਨਾਲ ਕੱਢਣਾ ਵਾ, ਕਿਉਂਕਿ ਉਹ ਬੇਟੀ ਕੀ ਸੀ? ਬਲੈਸ, ਉਹਦੇ ਅੰਦਰ ਬੇਬੀ ਸੀ। ਜੇ ਮੈਂ ਸ਼ੈਤਾਨ ਨੂੰ ਜ਼ਬਰ ਤਰੀਕੇ ਨਾਲ ਹਾਜ਼ਰ ਕਰਕੇ ਉਹਨੂੰ ਕਹਿੰਦਾ ਕਿ ਇਹਨੂੰ ਛੱਡ ਕੇ ਜਾ, ਜਿਸ ਤਰ੍ਹਾਂ ਤੇਰਾ ਜੀ ਕਰਦਾ ਉਸੇ ਤਰ੍ਹਾਂ ਛੱਡ ਕੇ ਜਾ, ਜੇ ਮੈਂ ਇੱਕ ਅਣਜਾਣ ਪਾਸਟਰ ਹੁੰਦਾ ਤੇ ਮੈਂ ਉਹਨੂੰ ਕਹਿੰਦਾ ਜਿਸ ਤਰ੍ਹਾਂ ਇਹਨੂੰ ਛੱਡ ਕੇ ਜਾਣਾ ਉਸ ਤਰ੍ਹਾਂ ਛੱਡ ਕੇ ਜਾ। ਤੇ ਬਾਈਬਲ ਬਿਆਨ ਕਰਦੀ ਆ ਕਈ ਥਾਵਾਂ ਤੇ ਯਿਸੂ ਮਸੀਹ ਨੇ ਦੁਸ਼ਟ ਆਤਮਾ ਕੱਢੀਆਂ ਤੇ ਦੁਸ਼ਟ ਆਤਮਾ ਨੇ ਤੋੜਿਆ ਤੇ ਸਰੀਰ ਨੂੰ ਮਰੋੜਿਆ ਤੇ ਫਿਰ ਛੱਡ ਕੇ ਗਈਆਂ। ਇਸੇ ਕਰਕੇ ਇਹ ਵੀਰੀ ਆਪਣਾ ਪ੍ਰੈਗਨੈਂਟ ਆ ਉਹਦੇ ਅੰਦਰੋਂ ਕਿੱਦਾਂ ਦੁਸ਼ਟ ਆਤਮਾ ਕੱਢਣੀ ਆ, ਇਹ ਵੀ ਇਹਦਾ ਵੀ ਇੱਕ ਤਰੀਕਾ ਵਾ। ਕਿਉਂਕਿ ਜਦੋਂ ਸ਼ੈਤਾਨ ਹੋਈ ਕਹਿੰਦੇ ਕਿ ਆਪਣੀ ਮਰਜ਼ੀ ਨਾਲ ਜਿੱਦਾਂ ਤੈਨੂੰ ਛੱਡਣਾ ਜਿਸੇ ਤਰ੍ਹਾਂ ਛੱਡ ਕੇ ਜਾਣਾ ਉਸੇ ਤਰ੍ਹਾਂ ਛੱਡ ਕੇ ਜਾ, ਫਿਰ ਉਹ ਤੋੜਦਾ ਤੇ ਮਰੋੜ ਕੇ ਚੱਲ ਜਾਂਦਾ। ਤੇ ਜਦੋਂ ਮਰੋੜਦਾ ਵਾ, ਕਈ ਕੇਸ ਇੱਦਾਂ ਦੇ ਸੀ ਜਿਹੜੇ ਕਈਆਂ ਪਾਸਟਰਾਂ ਦੇ ਕੋਲੋਂ ਖਰਾਬ ਹੋ ਗਏ। ਕਿੱਦਾਂ? ਉਹਨਾਂ ਨੇ ਹੁਕਮ ਕੀਤਾ ਕਿ ਜਿਸ ਤਰ੍ਹਾਂ ਛੱਡ ਕੇ ਜਾਣਾ ਚਾਹੁੰਦਾ ਜਾ, ਉਹਨਾਂ ਨੇ ਉਹਨਾਂ ਨੂੰ ਤੋੜਿਆ ਤੇ ਮਰੋੜਿਆ। ਜਦੋਂ ਮਰੋੜਿਆ ਤੇ ਬੱਚੇ ਨੂੰ ਅੰਦਰ ਕੀ ਹੋ ਗਿਆ? ਖਤਮ ਹੋ ਗਿਆ ਉਹ। ਤੇ ਜਦੋਂ ਉਹ ਸਾਹਮਣੇ ਆਇਆ, ਮੈਨੂੰ ਹੌਲੀ ਗੋਸ ਨੇ ਇਹ ਗੱਲ ਕਹੀ, ਕਹਿੰਦਾ ਕਿ ਇਹਨੂੰ ਸ਼ੈਤਾਨ ਨੂੰ ਇਹ ਨਹੀਂ ਕਹਿਣਾ ਕਿ ਤੂੰ ਆਪਣੀ ਮਰਜ਼ੀ ਨਾਲ ਛੱਡ ਕੇ ਜਾ, ਇਹਨੂੰ ਤੂੰ ਕਮਾਂਡ ਕਰਕੇ ਇਹਦੇ ਵਿੱਚੋਂ ਆਹ ਤਰੀਕੇ ਨਾਲ ਨਿਕਲ। ਮੈਂ ਕਿਹਾ ਇਹਦੇ ਵਿੱਚੋਂ ਆਹ ਤਰੀਕੇ ਨਾਲ ਤੂੰ ਬਾਹਰ ਨਿਕਲਣਾ ਵਾ। ਜਦੋਂ ਸ਼ੈਤਾਨ ਹਾਜ਼ਰ ਹੋਇਆ ਉਹਨੂੰ ਕੱਢਿਆ, ਕਹਿੰਦਾ ਮੈਂ ਨੁਕਸਾਨ ਕਰਨ ਵਾਸਤੇ ਆਇਆ ਸੀ, ਮੈਂ ਖੁਦਾ ਦਇਆ ਕਰਨ ਵਾਸਤੇ ਆਇਆ ਵਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਤੇ ਜਦੋਂ ਅਸੀਂ ਬਾਈਬਲ ਦੇ ਵਚਨਾਂ ਨੂੰ ਪੜ੍ਹਦੇ ਹਾਂ, ਜਿਹੜਾ ਬੰਦਾ ਇਹ ਜਿਫਤਾ ਸੀ, ਭਾਵੇਂ ਉਹ ਸਮੇਂ ਨਿਕੰਮਾ ਸੀ, ਇਹਦੀ ਸਮਾਜ ਦੇ ਵਿੱਚ ਇੱਜ਼ਤ ਨਹੀਂ ਸੀ, ਪਰ ਬਾਈਬਲ ਬਿਆਨ ਕਰਦੀ ਹੈ ਜਦੋਂ ਲੋਕਾਂ ਨੇ ਦੇਖਿਆ ਕਿ ਲੜਾਈ ਦੇ ਵਿੱਚ, ਜੰਗ ਦੇ ਮੈਦਾਨ ਦੇ ਵਿੱਚ ਜਿਹੜਾ ਬੰਦਾ ਉਹ ਸਾਨੂੰ ਦਲੇਰ ਚਾਹੀਦਾ ਵਾ, ਤੇ ਬੰਦਾ ਜਿਫਤਾ ਨੂੰ ਚੁਣਿਆ ਗਿਆ। ਤੇ ਜਦੋਂ ਜਿਫਤਾ ਚੁਣਿਆ ਗਿਆ ਤਾਂ ਬਾਈਬਲ ਬਿਆਨ ਕਰਦੀ ਜਦੋਂ ਲੜਨ ਵਾਸਤੇ ਗਿਆ, ਕਹਿੰਦਾ ਪ੍ਰਭੂ ਜਿਹੜੀ ਚੀਜ਼ ਮੇਰੇ ਸਾਹਮਣੇ ਮੁੱਖ ਪਹਿਲਾਂ ਆ ਗਈ, ਜਿੱਤੇ ਮੇਰੀਆਂ ਪਹਿਲੀਆਂ ਨਜ਼ਰਾਂ ਪੈ ਗਈਆਂ, ਉਹ ਚੀਜ਼ ਮੈਂ ਤੁਹਾਨੂੰ ਕੀ ਕਰ ਦੇਣੀ ਆ? ਭੇਟ ਕਰ ਦੇਣੀ ਆ। ਤੇ ਸਭ ਤੋਂ ਪਹਿਲਾਂ ਦੇ ਉਹਦੇ ਸਾਹਮਣੇ ਕੌਣ ਆਈ? ਉਹਦੀ ਇਕਲੌਤੀ ਪੁੱਤੀ, ਜਿੱਤੋਂ ਉਹ ਤੋਂ ਇਲਾਵਾ ਕੋਈ ਉਹਦੇ ਘਰ ਵਿੱਚ ਬੱਚਾ ਨਹੀਂ ਸੀ, ਉਹਨੇ ਉਹ ਵੀ ਕੀ ਕਰ ਦਿੱਤੀ? ਕੁਰਬਾਨੀ ਦੇ ਦਿੱਤੀ। ਕਿਉਂ? ਉਹਦੀ ਧੀ ਕਹਿੰਦੀ ਜੋ ਤੂੰ ਸੁੱਖਣਾ ਯਹੋਵਾ ਦੇ ਅੱਗੇ ਸੁਖੀ ਆ, ਉਹਨੂੰ ਤੂੰ ਕੀ ਕਰ? ਪੂਰਿਆ ਕਰ। ਇਸੇ ਕਰਕੇ ਜਦੋਂ ਅਸੀਂ ਖੁਦਾ ਦੇ ਨਾਲ ਵਫਾਦਾਰੀ ਤੇ ਇਮਾਨਦਾਰੀ ਨਾਲ ਚੱਲਦੇ ਹਾਂ, ਖੁਦਾ ਸਾਡੀ ਕੀ ਕਰਦਾ? ਮਦਦ ਕਰਦਾ। ਜਦੋਂ ਯਾਕੂਬ ਦੇ ਕੋਲੋਂ ਕੁਝ ਵੀ ਨਹੀਂ ਸੀ, ਉਦੋਂ ਉਹਨੇ ਸੁੱਖਣਾ ਸੁਖੀ, ਕਹਿੰਦਾ ਪ੍ਰਭੂ ਮੈਨੂੰ ਖਾਣ ਲਈ ਪ੍ਰਸ਼ਾਦਾ, ਪੀਣ ਲਈ ਪਾਣੀ, ਪਹਿਨਣ ਲਈ ਕੱਪੜੇ ਦੇਵੇਂਗਾ, ਤੇ ਮੈਂ ਸਾਰੀਆਂ ਚੀਜ਼ਾਂ ਦਾ ਦਸਵੰਧ ਕੱਢ ਕੇ ਤੇਰੇ ਘਰ ਦੇ ਵਿੱਚ ਸ਼ੁਕਰਗੁਜ਼ਾਰੀ ਦੇ ਲਈ ਲੈ ਕੇ ਆਵਾਂਗਾ। ਮੈਂ ਦੱਸਾਂਗਾ ਕਿ ਮੈਂ ਵਫਾਦਾਰ ਹਾਂ, ਮੈਂ ਦੱਸਾਂਗਾ ਕਿ ਮੈਂ ਇਮਾਨਦਾਰ ਹਾਂ। ਤੇ ਪੂਰੀ ਬਾਈਬਲ ਦੇ ਵਿੱਚ ਕਦੇ ਪਰਮੇਸ਼ੁਰ ਨੇ ਕਿਸੇ ਨੂੰ, ਜਦੋਂ ਕਿਸੇ ਨੂੰ ਮਿਲਦਾ ਸੀ ਕਿਸੇ ਨਬੀ ਨੂੰ, ਉਹਨੂੰ ਕੀ ਕਹਿੰਦਾ ਸੀ? ਮੈਂ ਅਬਰਾਹਮ ਦਾ ਪਰਮੇਸ਼ੁਰ ਹਾਂ, ਮੈਂ ਇਜ਼ਹਾਕ ਦਾ ਪਰਮੇਸ਼ੁਰ ਹਾਂ, ਤੇ ਮੈਂ ਯਾਕੂਬ ਦਾ ਪਰਮੇਸ਼ੁਰ ਹਾਂ। ਕਿਉਂ ਇਹ ਗੱਲ ਕਹੀ? ਕਿਉਂਕਿ ਉਹ ਵਫਾਦਾਰ ਸੀ। ਅੱਜ ਵਫਾਦਾਰ ਲੋਕ ਲੱਭਣ ਦੀ, ਜਿਹੜੇ ਵਫਾਦਾਰ ਲੋਕ ਲੱਭਣੇ, ਉਹਨਾਂ ਦੀ ਬੜੀ ਕਮੀ ਆ, ਬਹੁਤ ਹੀ ਜ਼ਿਆਦਾ। ਤੁਹਾਨੂੰ ਬਹੁਤ ਘੱਟ ਧਰਤੀ 'ਤੇ ਰਿਹਾ ਕਿ ਵਫਾਦਾਰ ਲੋਕ ਲੱਭਣਗੇ। ਉਹ ਚੰਗਿਆਈ ਚਾਹੁੰਦੇ ਆ, ਚੰਗਿਆਈ ਉਹਨਾਂ ਦੀ ਲਾਈਫ ਦੇ ਵਿੱਚ ਆ ਗਈ, ਉਸ ਉਹਨਾਂ ਨੇ ਚਰਚ ਨੂੰ ਛੱਡ ਕੇ, ਭਵਨ ਨੂੰ ਛੱਡ ਕੇ ਚਲੇ ਜਾਣਾ। ਇਸ ਪੂਰੀ ਬਾਈਬਲ ਦੇ ਵਿੱਚ, ਬਾਈਬਲ ਫੜਾਓ ਛੋਟੀ, ਇਸ ਪੂਰੀ ਬਾਈਬਲ ਦੇ ਵਿੱਚ ਸ਼ੈਤਾਨ ਦੀ ਸ਼ੁਰੂਆਤ ਵੀ ਆ ਤੇ ਸ਼ੈਤਾਨ ਦਾ ਅੰਤ ਵੀ ਆ। ਸ਼ੈਤਾਨ ਦੀ ਸ਼ੁਰੂਆਤ ਵੀ ਆ ਤੇ ਪ੍ਰਕਾਸ਼ ਦੀ ਪੋਥੀ ਦੇ ਵਿੱਚ ਸ਼ੈਤਾਨ ਦਾ ਅੰਤ ਵੀ ਆ, ਪਰ ਇਸ ਪੂਰੀ ਬਾਈਬਲ ਦੇ ਵਿੱਚ ਪ੍ਰਭੂ ਦੀ ਨਾ ਕੋਈ ਸ਼ੁਰੂਆਤ ਵਾ ਤੇ ਨਾ ਕੋਈ ਅੰਤ ਵਾ ਯਿਸੂ ਮਸੀਹ ਦੇ ਨਾਮ ਦੇ ਵਿੱਚ।
ਉਹ ਜੁੱਗਾਂ ਤੋਂ ਜੁੱਗਾਂ ਤੱਕ ਕੀ ਆ ਰਾਜਾ, ਹਾਲੇਲੂਇਆ। ਹਰ ਚੀਜ਼ ਦੀ ਸ਼ੁਰੂਆਤ ਆ, ਮੇਰੀ ਤੇ ਤੁਹਾਡੀ ਕੀ ਆ ਸ਼ੁਰੂਆਤ, ਇੱਕ ਸਮੇਂ ਮੇਰਾ ਤੇ ਤੁਹਾਡਾ ਕੀ ਆ, ਸਭਨਾਂ ਦਾ ਕੀ ਆ ਅੰਤ। ਇਹਦਾ ਮਤਲਬ ਸ਼ੁਰੂਆਤ ਕਿੱਦਾਂ ਦੀ ਆ, ਜੇ ਤੁਹਾਡੀ ਸ਼ੁਰੂਆਤ ਚੰਗੀ ਆ, ਬਾਈਬਲ ਬਿਆਨ ਕਰੀ ਸੌਲ ਦੀ ਸ਼ੁਰੂਆਤ ਜਿਹੜੀ ਉਹ ਚੰਗੀ ਸੀ ਤੇ ਅੰਤੋਂ ਦਾ ਕੀ ਸੀ ਮਾੜਾ। ਪਰਮੇਸ਼ੁਰ ਨੇ ਉਹਨੂੰ ਕਿਹਾ ਕਿ ਉਸ ਪਾਪੀ ਲੋਕਾਂ ਨੂੰ ਉਸ ਸਮੇਂ ਦੇ ਵਿੱਚ ਪੁਰਾਣੇ ਨਿਯਮ ਦੇ ਵਿੱਚ ਲੜਾਈਆਂ ਹੁੰਦੀਆਂ ਸੀ, ਪਰਮੇਸ਼ੁਰ ਨੇ ਆਗਿਆ ਦਿੱਤੀ ਅੰਮਾ ਲੇਕੇ ਦੇ ਲੋਕਾਂ ਨੂੰ ਤੂੰ ਮਾਰ ਦੇ, ਉਹਨਾਂ ਨੂੰ ਵੱਢ ਦੇ। ਪਰ ਕਈ ਵਾਰ ਅਸੀਂ ਪਰਮੇਸ਼ੁਰ ਤੋਂ ਵੀ ਜ਼ਿਆਦਾ ਧਰਮੀ ਬਣਨ ਦੀ ਕੀ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ। ਉਹ ਕਹਿੰਦਾ ਲੈ ਪਰਮੇਸ਼ੁਰ ਨੂੰ ਜ਼ਿਆਦਾ ਪਤਾ ਵਾ। ਬਾਈਬਲ ਦੇ ਵਿੱਚ ਆਉਂਦਿਆਂ ਹੋਏ ਸ਼ਰਾਪ ਆਪਣੇ ਉੱਪਰ ਲੈ ਲਓ, ਉਹ ਸ਼ਰਾਪ ਤੁਹਾਡੇ ਰਿਸ਼ਤੇਦਾਰਾਂ ਦਾ ਹੋ ਸਕਦਾ ਵਾ, ਉਹ ਪਰ ਸ਼ਰਾਪ ਤੁਹਾਡੇ ਆਪਣਿਆਂ ਦਾ ਹੋ ਸਕਦਾ ਵਾ। ਪਰ ਇੱਕ ਗੱਲ ਦਾ ਚੇਤਾ ਰੱਖੋ, ਉਹ ਸ਼ਰਾਪ ਨੂੰ ਆਪਣੇ ਉੱਪਰ ਲੈ ਲਓ, ਕਿਉਂਕਿ ਉਹ ਕਸ ਨੂੰ ਆਪਣੇ ਉੱਪਰ ਲੈ ਲਓ, ਕਿਉਂਕਿ ਜੋ ਤੂੰ ਵਚਨਾਂ ਉੱਤੇ ਚੱਲ ਕੇ ਕਸ ਤੁਸੀਂ ਆਪਣੇ ਉੱਪਰ ਲੈਂਦੇ ਹੋ, ਉਹ ਕਸਤ ਵੀ ਆਉਣ ਵਾਲੇ ਸਮੇਂ ਦੇ ਵਿੱਚ ਬਰਕਤ ਅਤੇ ਆਸ਼ੀਸ਼ ਬਣ ਜਾਂਦੇ ਨੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਅਤੇ ਜਦੋਂ ਤੁਸੀਂ ਬਾਈਬਲ ਤੋਂ ਬਾਹਰ ਜਾ ਕੇ ਆਸ਼ੀਸ਼ਾਂ ਅਤੇ ਬਰਕਤਾਂ ਨੂੰ ਹਾਸਲ ਕਰਨਾ ਚਾਹੁੰਦੇ ਹੋ, ਉਹ ਤੁਹਾਨੂੰ ਪਹਿਲਾਂ ਤਾਂ ਬੜੀਆਂ ਵਧੀਆ ਲੱਗਣਗੀਆਂ, ਪਰ ਬਾਅਦ ਵਿੱਚ ਉਹਨਾਂ ਦਾ ਅੰਤ ਜਿਹੜਾ ਵਾ ਉਹ ਮਾੜਾ ਹੋਵੇਗਾ। ਅਤੇ ਬਾਈਬਲ ਬਿਆਨ ਕਰਦੀ ਆ ਕਿ ਤੁਸੀਂ ਸੱਚਾਈ ਅਤੇ ਰਾਹ ਦੇ ਉੱਤੇ ਕੀ ਕਰਨਾ, ਚੱਲਣਾ ਆਲੇ ਦੁਆਲੇ ਤੁਹਾਡੇ ਕੀ ਆ ਕੰਡੇ। ਜਦੋਂ ਤੁਸੀਂ ਗੁਲਾਬ ਦੇ ਫੁੱਲ ਨੂੰ ਦੇਖਦੇ ਹੋ, ਕਿਆ ਬਾਤ ਆ, ਜਦੋਂ ਕਿਸੇ ਨੂੰ ਕਿਸੇ ਦੀ ਰਿਸਪੈਕਟ ਕੀਤੀ ਜਾਂਦੀ ਆ, ਹਸਬੈਂਡ ਵਾਈਫ ਨੂੰ ਦਿੰਦੇ ਆ, ਤੇ ਉਹ ਗੁਲਾਬ ਦਾ ਫੁੱਲ ਕੀ ਕਰਦੇ ਆ ਦਿੰਦੇ ਆ। ਪਰ ਗੁਲਾਬ ਦੇ ਫੁੱਲ ਨੂੰ ਪੁੱਛੋ ਉਹਦੇ ਆਲੇ ਦੁਆਲੇ ਕੀ ਸੀ, ਗੁਲਾਬ ਦੇ ਫੁੱਲ ਨੂੰ ਪੁੱਛ ਕੇ ਦੇਖੋ ਉਹਦੇ ਆਲੇ ਦੁਆਲੇ ਕੀ ਸੀ, ਕੰਡੇ। ਉਹਦੇ ਆਲੇ ਦੁਆਲੇ ਕੀ ਸੀ, ਮੁਸੀਬਤਾਂ। ਪਰ ਫਿਰ ਵੀ ਉਹ ਖਿਲਰੋ ਨਹੀਂ ਹਟਦਾ, ਫਿਰ ਵੀ ਆਪਣੀ ਮਾਇਕ ਜਿਹੜੀ ਆਪਣੀ ਖੁਸ਼ਬੂ ਦਿਨੋ ਨਹੀਂ ਹਟਦਾ। ਹੋ ਸਕਦਾ ਤੁਹਾਡੇ ਆਲੇ ਦੁਆਲੇ ਤੁਹਾਡਾ ਸਮਾਜ ਜਿਹੜਾ ਵਾ, ਆਲੇ ਦੁਆਲੇ ਦੇ ਜਿਹੜੇ ਲੋਕ ਵਾ, ਉਹ ਚੰਗੇ ਨਾ ਹੋਣ, ਉਹ ਕੰਡੇ ਦੀ ਤਰ੍ਹਾਂ ਬੁੜੇ ਹੋਣ, ਤੁਹਾਨੂੰ ਤੁਹਾਡੇ ਹੱਥਾਂ ਦੇ ਵਿੱਚ ਚੁੱਭਣ ਵਾਲੇ ਹੋਣ, ਤੁਹਾਡੇ ਦਿਲ ਦੇ ਵਿੱਚ ਲੱਗਣ ਵਾਲੇ ਹੋਣ, ਪਰ ਤੁਸੀਂ ਗੁਲਾਬ ਦੀ ਫੁੱਲ ਦੀ ਤਰ੍ਹਾਂ ਮਹਿਕਣਾ ਵਾ ਅਤੇ ਟਹਿਕਣਾ ਵਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਪਣੀ ਖੁਸ਼ਬੂ ਦੇਣੀ ਕਦੇ ਵੀ ਬੰਦ ਨਹੀਂ ਕਰਨੀ ਤੁਸੀਂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ, ਹਾਲੇਲੂਇਆ। ਚੱਕੋ ਆਪਣੇ ਹੱਥਾਂ ਨੂੰ ਸੜ ਜਾਣੇ, ਥੈਂਕ ਯੂ ਜੀਸਸ, ਤੇਰਾ ਧੰਨਵਾਦ ਕਰਦੇ ਹਾਂ ਪ੍ਰਭੂ। ਮੈਂ ਇੱਕ ਪਰਸਨ ਨੂੰ ਇਹ ਜਗ੍ਹਾ 'ਤੇ ਦੇਖਣ ਡਿਆ ਜਿਹਦੇ ਦਿਮਾਗ, ਮਤਲਬ ਦਿਮਾਗ ਜਿਹੜਾ ਉਹ ਕੰਮ ਨਹੀਂ ਕਰਦਾ, ਉਹਨੂੰ ਇੱਦਾਂ ਲੱਗਦਾ ਕਿ ਇੱਕ ਗਾੜੀ ਦੀ ਤਰ੍ਹਾਂ, ਇੱਕ ਗੋਬਰ ਦੀ ਤਰ੍ਹਾਂ ਮੇਰੇ ਦਿਮਾਗ ਦੇ ਵਿੱਚ ਕੁਝ ਭੜਿਆ ਜਿਹੜਾ, ਜਿਹਦੇ ਕਰਕੇ ਮੈਨੂੰ ਸਮਝ ਕੁਝ ਨਹੀਂ ਆ ਰਹੀ, ਉਹਨੂੰ ਇੱਦਾਂ ਲੱਗਦਾ ਦਿਮਾਗ ਦੇ ਵਿੱਚ। ਅੱਜ ਲੇ ਹੈਂਡ ਦੇ ਦੁਆਰਾ ਜਿਹੜਾ ਕੋਈ ਹੈਗਾ, ਕੋਈ ਲੇਡੀਜ਼ ਆ, ਕੋਈ ਜੈਂਟਸ ਆ, ਜਿਹਨੂੰ ਇੱਦਾਂ ਲੱਗਦਾ, ਅੱਜ ਪ੍ਰਭੂ ਵੱਡੇ ਛੁਟਕਾਰੇ ਨੂੰ ਉਹਨਾਂ ਉੱਤੇ ਪ੍ਰਗਟ ਕਰੇਗਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਪਣੀ ਦਿਆ ਨੂੰ ਪ੍ਰਗਟ ਕਰਨ ਦੇ ਲਈ ਤੁਹਾਡੇ ਵਿੱਚ ਵਾ ਯਿਸੂ ਦੇ ਨਾਮ ਦੇ ਵਿੱਚ। ਚੱਕੋ ਆਪਣੇ ਹੱਥਾਂ ਨੂੰ, ਬੋਲੋ ਪ੍ਰਭੂ ਜਿਹੜੀ ਮੈਂ ਸੁੱਖਣਾ ਸੁੱਖੀ ਆ ਉਹਨੂੰ ਪੂਰਿਆ ਕਰਨ ਦੇ ਵਿੱਚ ਮੇਰੀ ਮਦਦ ਕਰ, ਕਿਉਂਕਿ ਤੁਹਾਡਾ ਦਿਲ ਨਹੀਂ ਕਵੇਗਾ, ਸ਼ੈਤਾਨ ਰੋਕਣ ਦੀ ਕੋਸ਼ਿਸ਼ ਕਰੇਗਾ। ਪਰ ਨਾ ਤੇ ਉਹ ਧੀ ਰੁਕੀ, ਨਾ ਉਹ ਜਿਫਤਾ ਰੁਕਿਆ, ਕਹਿੰਦਾ ਜੋ ਤੂੰ ਸੁੱਖਣਾ ਸੁੱਖੀ ਆ ਉਹਨੂੰ ਪੂਰੀਆਂ ਕਰ। ਉਹ ਨਹੀਂ ਮੁੜੇ, ਉਹਨਾਂ ਨੇ ਪੂਰੀਆਂ ਕੀਤੀ। ਅਤੇ ਜੋ ਤੁਸੀਂ ਸੁੱਖਣਾ ਸੁੱਖੀ ਆ, ਅੱਜ ਦਾ ਵਚਨ ਤੁਹਾਨੂੰ ਇਹ ਗੱਲ ਦੱਸਦਾ ਵਾ, ਕਹਿੰਦਾ ਜਿਹੜੀ ਯਹੋਵਾ ਦੇ ਲਈ ਸੁੱਖਣਾ ਸੁੱਖੇ ਉਹਨੂੰ ਪੂਰੀਆਂ ਕਰਨ ਦੇ ਵਿੱਚ ਢਿੱਲ ਨਾ ਕਰ।
ਕਿਉਂਕਿ ਤੇਰੇ ਮੂੰਹ ਨੇ ਤੇਰੇ ਤੋਂ ਪਾਪ ਕਰਵਾ ਦਿੱਤਾ ਤੇ ਯਹੋਵਾ ਪਰਮੇਸ਼ਰ ਤੇਰੇ ਤੋਂ ਪੂਰਾ ਪੂਰਾ ਲਵੇਗਾ। ਪ੍ਰਭੂ ਜੋ ਕੁਝ ਮੇਰੇ ਕੋਲ ਹੈ ਉਹ ਸਭ ਕੁਝ ਤੇਰਾ ਵਾ। ਜੇ ਤੂੰ ਲੈਣ ਦੇ ਲਈ ਮੇਰੇ ਕੋਲ ਆਵੇਂ ਤੇ ਮੇਰੇ ਹੱਥ ਕੱਸੇ ਨਾ ਹੋਣ, ਮੇਰੇ ਹੱਥ ਢਿੱਲੇ ਹੋਣ, ਤਾਂ ਕਿ ਜਿਹੜੀ ਚੀਜ਼ ਦੀ ਤੈਨੂੰ ਮੇਰੇ ਕੋਲ ਲੋੜ ਆ ਉਹ ਮੈਂ ਤੈਨੂੰ ਦੇ ਸਕਾਂ। ਪ੍ਰਭੂ ਮੇਰੀ ਮਦਦ ਕਰ, ਉਹ ਤੁਹਾਡੀ ਮਦਦ ਕਰੇ। ਦਾਣਾ ਜਿੰਨਾ ਚਿਰ ਮਰਦਾ ਨਹੀਂ ਆ ਉਹ ਫਲ ਨਹੀਂ ਦਿੰਦਾ, ਤੇ ਜਿੰਨਾ ਕੁ ਚਿਰ ਉਹ ਕੋਈ ਦਾਣੇ ਨੂੰ ਬੀਜਦਾ ਨਹੀਂ ਆ ਉਹਨਾਂ ਚਿਰ ਕਦੇ ਵੀ ਉਹ ਆਸ ਨਹੀਂ ਰੱਖਦਾ ਕਿ ਮੈਨੂੰ ਕੁਝ ਮਿਲੇਗਾ। ਪਰ ਬਾਈਬਲ ਬਿਆਨ ਕਰਦੀ ਆ ਭੇਟ ਢੋ ਢਕਾ ਦਿੰਦੀ ਆ, ਉੱਚੇ ਲੋਕਾਂ ਨਾਲ ਬਾਲ ਦਿੰਦੀ ਆ। ਤੇ ਅੱਜ ਦਾ ਤੁਹਾਡਾ ਬੀਜਿਆ, ਅੱਜ ਦੀ ਤੁਹਾਡੀ ਭੇਟ, ਅੱਜ ਦਾ ਤੁਹਾਡੀ ਆਫਰਿੰਗ ਟਾਈਟ, ਜਿਹੜੇ ਟਾਈਥ ਦਿੰਦੇ ਨੇ ਉਹ ਕਦੇ ਟਾਈਥ ਨਹੀਂ ਦਿੰਦੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਥੋੜ੍ਹੇ ਮਹੀਨੇ, 6 ਮਹੀਨੇ, 2 ਮਹੀਨੇ, 4 ਮਹੀਨੇ, 6 ਮਹੀਨੇ ਤੁਹਾਨੂੰ ਲੱਗੇਗਾ ਕਿ ਇਹ ਬਹੁਤ ਜ਼ਿਆਦਾ ਕਠਿਨ ਆ, ਪਰ ਜਿਹੜੇ ਟਾਈਥਰ ਨੇ, ਟਾਈਥ ਦੇਣ ਵਾਲੇ, ਉਹ ਕਦੇ ਵੀ ਟਾਈਟ ਰਹਿੰਦੇ ਨਹੀਂ ਆ। ਆਪਣੀ ਪੇਟ ਨੂੰ, ਆਪਣੀ ਆਫਰਿੰਗ ਨੂੰ ਆਪਣੇ ਹੱਥਾਂ ਵਿੱਚ ਲਈਏ। ਇਹ ਤੁਸੀਂ ਕਿੱਡਾ ਨੋਟ ਲੈ ਰਹੇ ਹੋ ਮੈਨੂੰ ਨਹੀਂ ਪਤਾ, ਮੈਂ ਨਹੀਂ ਦੇਖ ਰਿਹਾ, ਪਰ ਪ੍ਰਭੂ ਦੇਖ ਰਿਹਾ ਵਾ। ਆਪਣੇ ਹੱਥਾਂ ਵਿੱਚ ਲਿਆ ਕੇ ਸ਼ੁਕਰਗੁਜ਼ਾਰੀ ਦੀ ਪੇਟ ਤੈਨੂੰ ਚੜਾਵਾਂ ਮੈਂ ਖੁਦਾਵੰਦ ਖੁਦਾ। ਕਹਿੰਦਾ ਪਰਮੇਸ਼ਰ ਦੇ ਘਰ ਦੇ ਵਿੱਚ ਸੁੱਸੇ ਹੱਥ, ਖਾਲੀ ਹੱਥ ਨਾ ਆਈ। ਜਦੋਂ ਕੁਝ ਤੇਰੇ ਕੋਲ ਮੰਗੇ ਤੂੰ ਉਹਨੂੰ ਨਾ ਨਾ ਕਰੀ, ਕਿਉਂਕਿ ਸਾਰੀਆਂ ਚੀਜ਼ਾਂ ਦਾ ਵਾਰਸ ਅਤੇ ਦੇਣ ਵਾਲਾ ਪ੍ਰਭੂ ਹੀ ਆ। ਆਪਣੇ ਹੱਥਾਂ ਦੇ ਵਿੱਚ ਲਓ। ਥੈਂਕ ਯੂ ਜੀਸਸ, ਤੇਰਾ ਧੰਨਵਾਦ ਕਰਦੇ ਹਾਂ ਪ੍ਰਭੂ। ਜੰਗ ਜਿਨ੍ਹਾਂ ਦੀ ਲੜਦਾ ਯਹੋਵਾ, ਜੰਗ ਜਿਨ੍ਹਾਂ ਦੀ ਲੜਦਾ ਯਹੋਵਾ, ਉਹ ਜੰਗ ਕਦੇ ਨਹੀਂ ਉਹ ਹਾਰਦੇ, ਉਹ ਜੰਗ ਕਦੇ ਨਹੀਂ ਉਹ ਹਾਰਦੇ, ਉਹ ਜੰਗ ਕਦੇ ਨਹੀਂ ਉਹ ਹਾਰਦੇ, ਉਹ ਜੰਗ ਕਦੇ ਨਹੀਂ ਉਹ ਹਾਰਦੇ। ਜੰਗ ਜਿਨ੍ਹਾਂ ਦੀ ਲੜਦਾ ਯਹੋਵਾ, ਜੰਗ ਜਿਨ੍ਹਾਂ ਦੀ ਲੜਦਾ ਯਹੋਵਾ, ਜੰਗ ਜਿਨ੍ਹਾਂ ਦੀ ਲੜਦਾ। ਯਿਸੂ ਦੇ ਨਾਮ ਦੇ ਵਿੱਚ ਮੈਂ ਤੁਹਾਡੀ ਆਫਰਿੰਗ ਨੂੰ, ਤੁਹਾਡੇ ਟਾਈਥ ਨੂੰ ਬਲੈਸ ਕਰਦਾ, ਆਸ਼ੀਸ਼ ਕਰਦਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਯਹੋਵਾ ਦੇ ਦੀਵਾਨਿਆਂ ਨੂੰ ਕੌਣ ਲਲਕਾਰੇਗਾ, ਕਰੇਗਾ ਜੋ ਯੂਰਤ ਉਹ ਮੌਤ ਨੂੰ ਪੁਕਾਰੇਗਾ। ਯਹੋਵਾ ਦੇ ਦੀਵਾਨਿਆਂ ਨੂੰ ਕੌਣ ਲਲਕਾਰੇਗਾ, ਕਰੇਗਾ ਜੋ ਯੂਰਤ ਉਹ ਮੌਤ ਨੂੰ ਪੁਕਾਰੇਗਾ। ਮਦਦ ਜਿਨ੍ਹਾਂ ਲਈ ਕੱਲ ਦਾ ਯਹੋਵਾ, ਮਦਦ ਜਿਨ੍ਹਾਂ ਲਈ ਕੱਲ ਦਾ ਯਹੋਵਾ, ਮਦਦ ਜਿਨ੍ਹਾਂ ਲਈ ਕੱਲ ਦਾ ਯਹੋਵਾ, ਮਦਦ ਜਿਨ੍ਹਾਂ ਲਈ ਕੱਲ ਦਾ ਯਹੋਵਾ। ਉਹ ਜੰਗ ਕਦੇ ਨਹੀਂ ਉਹ ਹਾਰਦੇ, ਉਹ ਜੰਗ ਕਦੇ ਨਹੀਂ ਉਹ ਹਾਰਦੇ, ਉਹ ਜੰਗ ਕਦੇ ਨਹੀਂ ਉਹ ਹਾਰਦੇ, ਉਹ ਜੰਗ ਕਦੇ ਨਹੀਂ ਉਹ ਹਾਰਦੇ। ਜੰਗ ਜਿਨ੍ਹਾਂ ਦੀ ਲੜਦਾ ਯਹੋਵਾ, ਜੰਗ ਜਿਨ੍ਹਾਂ ਦੀ ਲੜਦਾ ਯਹੋਵਾ, ਉਹ ਜੰਗ ਕਦੇ ਹਾਰਦੇ, ਮਦਦ ਜਿਨ੍ਹਾਂ ਦੀ ਕੜੀਦਾ ਯਹੋਵਾ, ਮਦਦ ਜਿਨ੍ਹਾਂ। ਮੇਰੀ ਪ੍ਰਾਰਥਨਾ ਤੁਹਾਡੀ ਮਦਦ ਕਰੇ ਯਿਸੂ ਮਸੀਹ ਦੇ ਨਾਮ ਦੇ ਵਿੱਚ, ਉਹ ਤੁਹਾਡੀ ਮਦਦ ਕਰੇ। ਲੜੀਦਾ ਯਹੋਵਾ, ਮਦਦ ਜਿਨ੍ਹਾਂ ਦੀ ਕੜੀਦਾ ਯਹੋਵਾ, ਉਹ ਜੰਗ ਕਦੇ ਹਾਰਦੇ, ਉਹ ਜੰਗ ਕਦੇ ਨਹੀਂ ਉਹ ਹਾਰਦੇ, ਉਹ
ਉਹ ਜੰਗ ਕਦੇ ਨਹੀਂ ਉਹ ਹਾਰਨੇ ਉਹ ਜੰਗ ਕਦੇ ਨਹੀਂ ਉਹ ਹਾਰਨੇ ਉਹ ਜਾਂ ਪਾਵੇ ਘੇਰ ਲੈਣ ਉਹਦੇ ਮਨ ਸੂਹਾਂ ਨੂੰ ਕਾਠ ਵਿੱਚੋਂ ਠੋਕ ਦੇਣ ਉਹਦੇ ਜੰਗ ਜੂਹਾਂ ਨੂੰ ਉਹ ਜਾਂ ਪਾਵੇ ਘੇਰ ਲੈਣ ਉਹਦੇ ਮਨ ਸੂਹਾਂ ਨੂੰ ਆਗ ਵਿੱਚ ਮਦਦ ਜਿਨ੍ਹਾਂ ਲਈ ਕਾਲੀ ਦਾ ਯਹੋਵਾ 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 ਉਹ ਜੰਗ ਕਦੇ ਨਹੀਂ ਉਹ ਹਾਰਦੇ ਉਹ ਜੰਗ ਕਦੇ ਨਹੀਂ ਉਹ ਹਾਰਦੇ ਥੈਂਕ ਯੂ ਜੀਸਸ ਵਧਾਈਏ ਵਾਲਾ ਕਰੂਸਰ ਬਲੈਸਿੰਗ ਮੀਟਿੰਗ ਹੋਈ ਯਿਸੂ ਮਸੀਹ ਦੇ ਨਾਮ ਦੇ ਵਿੱਚ ਹਾਲੇਲੂਇਆ ਔਰ ਦੇਖ ਲੋਕ ਦੇਖ ਰਹੇ ਸੀ ਵਧਾਈਏ ਦੇ ਵਿੱਚ ਪੂਰੀ ਤਰ੍ਹਾਂ ਇਹ ਛੋੜ ਪੈ ਚੁੱਕਾ ਵਾ ਕਿ ਜਿੰਡਵਾਲ ਦੇ ਵਿੱਚ ਕੋਈ ਖੁਦਾ ਦਾ ਦਾਸ ਹੈਗਾ ਵਾ ਹਾਲੇਲੂਇਆ ਔਰ 21 ਸਾਲ ਤੋਂ ਲੋਕਾਂ ਦੇ ਚਸ਼ਮੇ ਔਰ ਲੋਕ ਐਡੀਆਂ ਤਗੜੀਆਂ ਹੀਲਿੰਗਾਂ ਉਹ ਜਗ੍ਹਾ 'ਤੇ ਹੋਈਆਂ ਖੁਦਾ ਨੇ ਆਪਣੀ ਦਿਆ ਨੂੰ ਪ੍ਰਗਟ ਕੀਤਾ ਔਰ ਉਹ ਦੇਖ ਕੇ ਹੈਰਾਨ ਸੀ ਕਿ ਅਸੀਂ ਸ਼ੁਰੂ ਤੋਂ ਚਰਚ ਦੇ ਵਿੱਚ ਜਾਂਦੇ ਹਾਂ ਪਰ ਇਹ ਚੀਜ਼ਾਂ ਕਦੇ ਨਹੀਂ ਦੇਖੀਆਂ ਜਿਹੜੀਆਂ ਚੀਜ਼ਾਂ ਇਸ ਜਗ੍ਹਾ 'ਤੇ ਪ੍ਰਗਟ ਹੋ ਰਹੀਆਂ ਨੇ ਤਾਂ ਕਈ ਲੋਕਾਂ ਨੂੰ ਇੱਦਾਂ ਲੱਗਦਾ ਕਿ ਇਹ ਸਭ ਕੁਝ ਝੂਠ ਹੀ ਆ ਹਾਲੇਲੂਇਆ ਪਰ ਪ੍ਰਭੂ ਨੇ ਆਪਣੀ ਵੱਡੀ ਦਿਆ ਨੂੰ ਕੀ ਕੀਤਾ ਪ੍ਰਗਟ ਕੀਤਾ ਜਿਨ੍ਹਾਂ ਭੈਣਾਂ ਦੇ ਕੋਲੋਂ ਕੰਮ ਨਹੀਂ ਸੀ ਹੁੰਦਾ ਝੁਕਿਆ ਨਹੀਂ ਸੀ ਜਾਂਦਾ ਰੋ ਰਹੀਆਂ ਸੀ ਉਹ ਜਗ੍ਹਾ 'ਤੇ ਕਹਿੰਦੇ ਕਿ ਸਾਡੇ ਕੋਲ ਖੜ੍ਹੇ ਨਹੀਂ ਸੀ ਹੋਇਆ ਜਾਂਦਾ ਸਾਡੇ ਕੋਲੋਂ ਕੰਮ ਨਹੀਂ ਸੀ ਜਿਹੜੇ ਕੰਮ ਕਰਦੇ ਸੀ ਲੋਕਾਂ ਦੇ ਘਰਾਂ ਦੇ ਵਿੱਚ ਲੇਡੀਜ਼ ਉਹਨਾਂ ਉਹ ਆਪਣੇ ਮਾਲਕਾਂ ਨੂੰ ਜਾ ਕੇ ਦੱਸ ਰਹੀਆਂ ਵਾਂ ਕਹਿੰਦੇ ਕਿ ਸਰ ਤੋਂ ਕੰਮ ਨਹੀਂ ਸੀ ਹੁੰਦਾ ਜਦੋਂ ਦੀ ਪ੍ਰੇ ਕਰਕੇ ਗਏ ਆ ਹੱਥ ਵੀ ਨਹੀਂ ਲਾਇਆ ਉਹਨੇ ਕਹਿੰਦੇ ਹੱਥ ਕਿਹਨੇ ਲਾਇਆ ਯਿਸੂ ਮਸੀਹ ਨੇ ਹਾਲੇਲੂਇਆ ਔਰ ਪ੍ਰਭੂ ਦਾ ਧੰਨਵਾਦ ਕਰਦੇ ਹਾਂ ਕਿ ਉਹ ਭੈਣਾਂ ਜਿਹੜੀਆਂ ਵਾਂ ਅਗਲੇ ਸੰਡੇ ਮੁੰਡੇ ਥੋੜ੍ਹੇ ਸਾਡੇ ਮੀਡੀਆ ਟੀਮ ਦੇ ਥੋੜ੍ਹੇ ਨਿਕੰਮੇ ਆ ਅਗਲੇ ਸੰਡੇ ਤੁਹਾਨੂੰ ਉਹਨਾਂ ਦੀਆਂ ਟੈਸਟਮਨੀਆਂ ਦੱਸਾਂਗੇ ਸਾਰੀਆਂ ਕਿ ਕਿੱਦਾਂ ਖੁਦਾ ਨੇ ਅਦਭੁਤ ਤਰੀਕੇ ਨਾਲ ਉਹ ਜਗ੍ਹਾ 'ਤੇ ਕੰਮ ਨੂੰ ਪ੍ਰਗਟ ਕੀਤਾ ਯਿਸੂ ਮਸੀਹ ਦੇ ਨਾਮ ਦੇ ਵਿੱਚ ਤਾਰੀਫ ਕਰਾਂਗੇ ਸੱਚੇ ਤੇ ਜਿਉਂਦੇ ਯਹੋਵਾ ਪਰਮੇਸ਼ਵਰ ਦੀ ਉਹ ਜੰਗ ਕਦੇ ਨਹੀਂ ਉਹ ਹਾਰਦੇ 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 ਮਦਦ ਜਿਨ੍ਹਾਂ ਲਈ ਕੱਲ ਦਾ ਯਹੋਵਾ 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 ਉਹ ਜੰਗ ਕਦੇ ਨਹੀਂ ਉਹ ਹਾਰਦੇ ਉਹ ਜੰਗ ਕਦੇ ਨਹੀਂ ਉਹ ਹਾਰਦੇ ਉਹ ਜੰਗ ਕਦੇ ਨਹੀਂ ਉਹ ਹਾਰਦੇ ਹਾਲੇਲੂਇਆ ਪਾਸੀ ਸਿਸਟਰਾਂ ਮਹੀਨਾ ਆ ਔਰ ਅਕਾਮ ਦੇ ਰਹਿਣ ਵਾਲੇ ਆ ਬਹੁਤ ਬਿਗ ਟੈਸਟਮਨੀ ਆ ਇਹ ਟੈਸਟਮਨੀ ਇਹਨਾਂ ਦੀ ਮਦਰ ਦੀ ਆ ਇਹ ਦੱਸ ਰਿਹਾ ਕਿ ਇਹਨਾਂ ਦੇ ਮਦਰ ਨੂੰ 7-8 ਸਾਲ ਤੋਂ ਕਮਰ ਦੇ ਵਿੱਚ ਦਰਦ ਸੀਗੀ ਪਾਸਟਰ ਜੀ ਔਰ ਕੋਈ ਗੁਪਤ ਪ੍ਰੋਬਲਮ ਸੀ ਉਹਨਾਂ ਨੂੰ ਪਾਸਟਰ ਜੀ ਇਹ ਦੱਸ ਰਿਹਾ ਕਿ ਜਿਸ ਕਾਰਨ ਕਾਫੀ ਜ਼ਿਆਦਾ ਪਰੇਸ਼ਾਨ ਰਹਿੰਦੇ ਸੀਗੇ ਕਾਫੀ ਮੈਡੀਸਿਨ ਖਾਧੀ ਔਰ ਦੱਸ ਰਿਹਾ ਕਿ 3-4 ਡਾਕਟਰ ਵੀ ਇਹਨਾਂ ਨੇ ਬਦਲੇ ਪਰ ਕੋਈ ਫਰਕ ਨਹੀਂ ਪਿਆ ਇੰਨੀ ਜ਼ਿਆਦਾ ਇਹਨਾਂ ਦੇ ਕਮਰ ਦੇ ਵਿੱਚ ਦਰਦ ਹੁੰਦੀ ਸੀਗੀ ਇਹਨਾਂ ਦੇ ਮਦਰ ਦੇ ਔਰ ਦੱਸ ਰਿਹਾ ਕਿ ਇਹਨਾਂ ਦਾ ਪੂਰਾ ਵਿਸ਼ਵਾਸ ਪ੍ਰਭੂ ਉੱਤੇ ਸੀਗੇ ਔਰ ਇਹ ਦੱਸ ਰਿਹਾ ਕਿ ਇਹ ਲਗਾਤਾਰ ਚਰਚ ਦੇ ਨਾਲ ਜੁੜੇ ਰਹੇ ਔਰ ਜਦੋਂ 40 ਫਾਸਟਿੰਗ ਪ੍ਰੇ ਹੋਈ ਸੀ ਪਾਸੀ ਚਰਚ ਦੇ ਵਿੱਚ ਇਹ ਦੱਸ ਰਿਹਾ ਕਿ ਇਹਨਾਂ ਨੇ ਆਪਣੀ ਪ੍ਰੇ ਰਿਕੁਐਸਟ ਇੱਥੇ ਲਿਖਵਾਈ ਸੀ ਪਾਸੀ ਜੀ ਔਰ ਜਦੋਂ ਪਾਸੀ ਤੁਸੀਂ ਪ੍ਰੇ ਰਿਕੁਐਸਟ 'ਤੇ ਪ੍ਰਾਰਥਨਾ ਕਰਦੇ ਸੀਗੇ ਦੱਸ ਰਿਹਾ ਕਿ ਉਹ 40 ਫਾਸਟਿੰਗ ਤੋਂ ਬਾਅਦ
ਇਹਨਾਂ ਦੀ ਮਦਰ ਦੇ ਜੋ ਲੱਕ ਦੇ ਵਿੱਚ 7-8 ਸਾਲ ਤੋਂ ਪ੍ਰੋਬਲਮ ਸੀ ਪਾਸ ਜੀ, ਉਹ ਦਰਦ ਤੋਂ ਪੂਰੀ ਤਰ੍ਹਾਂ ਹੀਲ ਆ, ਔਰ ਜੋ ਗੁਪਤ ਪ੍ਰੋਬਲਮ ਸੀ ਉਹ ਤੋਂ ਵੀ ਪੂਰੀ ਤਰ੍ਹਾਂ ਹੀਲ ਆ। ਖੁਦਾ ਦਾ ਵੱਡਾ ਧੰਨਵਾਦ ਕਰਦੇ ਪਾਸ ਜੀ, ਤਾਰੀਫ ਕਰਾਂਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੀ। ਹਾਂ ਭੈਣ, ਇਹ ਸਹੀ ਕਹਿ ਰਿਹਾ ਬੇਟਾ ਜੋ ਇਹਨੇ ਬੋਲਿਆ, ਕੀ ਪ੍ਰੋਬਲਮ ਸੀ ਮਾਤਾ ਨੂੰ? ਹਾਂ 7-8 ਸਾਲ ਤੋਂ ਉਹਨਾਂ ਦੇ ਦਰਦ ਸੀ ਔਰ ਗੁਪਤ ਪ੍ਰੋਬਲਮ ਸੀ ਔਰ ਕਾਫੀ ਜ਼ਿਆਦਾ ਪਰੇਸ਼ਾਨ ਸੀ, ਕਾਫੀ ਸਾਰਾ ਮੈਡੀਸਨਾਂ ਖਾਧੀਆਂ, ਡਾਕਟਰ ਵੀ ਚੇਂਜ ਕੀਤੇ ਪਰ ਕੋਈ ਫਰਕ ਨਹੀਂ ਪਿਆ, ਔਰ ਹੁਣ ਬਿਲਕੁਲ ਠੀਕ ਆ। ਉਹਨਾਂ ਕੋਲ ਉੱਠ ਬੈਠ ਨਹੀਂ ਸੀ ਹੁੰਦਾ ਤੁਸੀਂ ਦੱਸ ਰਹੇ ਹੋ, ਔਰ ਜਦੋਂ ਪ੍ਰੇ ਕੀਤੀ ਗਈ 40 ਫਾਸਟਿੰਗਾਂ ਦੀ, ਔਰ ਪ੍ਰੇ ਕਰਨ ਤੋਂ ਬਾਅਦ ਤੁਸੀਂ ਦੱਸ ਰਹੇ ਹੋ ਕਿ ਇਹ ਪੂਰੀ ਤਰ੍ਹਾਂ ਆਜ਼ਾਦ ਆ, ਗੁਪਤ ਪ੍ਰੋਬਲਮ ਹੀ ਉਹਨਾਂ ਦੀ ਪੂਰੀ ਤਰ੍ਹਾਂ ਹੀਲ ਆ, ਅਤੇ ਪਰਮੇਸ਼ੁਰ ਦਾ ਧੰਨਵਾਦ ਕਰਦੇ ਹਾਂ। ਜ਼ੋਰ ਦੇ ਨਾਲ ਪਰਮੇਸ਼ੁਰ ਦੀ ਤਾਰੀਫ ਕਰਾਂਗੇ ਇਸ ਵੱਡੀ ਟੈਸਟਮਨੀ ਦੇ ਲਈ, ਸਾਰੀ ਮਹਿਮਾ ਪ੍ਰਭੂ ਦੇ ਨਾਮ ਨੂੰ ਦੇਵਾਂਗੇ, ਯਿਸੂ ਦੇ ਨਾਮ ਦੇ। ਮਦਦ ਜਿਨ੍ਹਾਂ ਲਈ ਗੱਲ ਦਾ ਯਹੋਵਾ, ਮਦਦ ਜਿਨ੍ਹਾਂ ਲਈ ਗੱਲ ਦਾ ਯਹੋਵਾ, ਉਹ ਚੰਗੀ ਕਦੇ ਨਹੀਂ ਉਹ ਹਾਰਦੇ, ਉਹ ਚੰਗੀ ਕਦੇ ਨਹੀਂ ਉਹ ਹਾਰਦੇ, ਉਹ ਚੰਗੀ ਕਦੇ ਨਹੀਂ ਉਹ ਹਾਰਦੇ, ਉਹ ਚੰਗੀ ਕਦੇ ਨਹੀਂ ਉਹ ਹਾਰਦੇ। ਯਹੋਵਾ ਪਰ ਕੋਈ ਵੀ ਫਰਕ ਨਹੀਂ ਪਿਆ, ਇਹਨਾਂ ਨੇ ਕਾਫੀ ਜ਼ਿਆਦਾ ਮੈਡੀਸਨਾਂ ਖਵਾਤੀਆਂ ਪਰ ਕੋਈ ਵੀ ਫਰਕ ਨਹੀਂ ਪਿਆ, ਜਿਸ ਕਰਕੇ ਕਾਫੀ ਜ਼ਿਆਦਾ ਪਰੇਸ਼ਾਨ ਸੀ। ਫਿਰ 9/4/24 ਨੂੰ ਪਿੰਡ ਵਧਾਈਏ ਦੇ ਵਿੱਚ ਕਰੂਸ਼ਡ ਸੀ ਇਹ ਭੈਣ, ਉਸ ਕਰੂਸ਼ਡ ਦੇ ਵਿੱਚ ਆਪਣੇ ਬੇਟੇ ਨੂੰ ਲੈ ਕੇ ਗਏ, ਔਰ ਪਾਸਟਰ ਜੀ ਜਦੋਂ ਉਸ ਜਗ੍ਹਾ ਦੇ ਉੱਤੇ ਮੀਟਿੰਗ ਚੱਲ ਰਹੀ ਸੀ, ਤੁਸੀਂ ਪ੍ਰਚਾਰ ਲਈ ਆਏ, ਔਰ ਪਾਸਟਰ ਜੀ ਤੁਸੀਂ ਪ੍ਰੋਫੈਸੀ ਕੀਤੀ ਕਿ ਮੈਂ ਕਿਸੇ ਪਰਸਨ ਨੂੰ ਵੇਖ ਰਿਹਾ ਵਾਂ ਜਿਸ ਦੀ ਹਾਰਟ ਬੀਟ ਬਹੁਤ ਵੱਧਦੀ ਆ ਔਰ ਛਾਤੀ ਦੇ ਵਿੱਚ ਦਰਦ ਹੁੰਦੀ ਆ, ਉਹ ਇਸੇ ਜਗ੍ਹਾ ਤੇ ਹੈ, ਉਹ ਅੱਗੇ ਆਵੇ, ਅੱਜ ਮੇਰਾ ਖੁਦਾ ਉਹਨੂੰ ਹੀਲ ਕਰਨ ਲਈ ਜਾ ਰਿਹਾ। ਇਹਨਾਂ ਦੇ ਬੇਟਾ ਅੱਗੇ ਆਇਆ ਔਰ ਬੇਟੇ ਦੇ ਲੇ ਹੈਂਡ ਪ੍ਰੇਅਰ ਹੋਈ, ਔਰ ਲੇ ਹੈਂਡ ਪ੍ਰੇਅਰ ਤੋਂ ਬਾਅਦ ਇਹਨਾਂ ਦਾ ਬੇਟਾ ਆਪਣੀ ਪ੍ਰਾਬਲਮ ਦਾ ਪੂਰੀ ਤਰ੍ਹਾਂ ਯਾਦ ਆ ਸ੍ਰੀ ਖੁਦਾ ਬੱਤੇ ਦੇ। ਤਾਰੀਫ ਛੋਟੀ ਆ ਤੁਹਾਡੀ, ਜ਼ੋਰ ਦੇ ਨਾਲ ਤਾਰੀਫ ਕਰਾਂਗੇ। Thank you Jesus, thank you Jesus, thank you Jesus, thank you Jesus, thank you Jesus. ਤਾਰੀਫ ਕਰਾਂਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੀ। ਔਰ 4 ਸਾਲ ਤੋਂ ਇਹਨਾਂ ਦੀ ਬਹੁਤ ਜ਼ਿਆਦਾ ਧੜਕਣ ਵੱਧਦੀ ਸੀ, ਤੁਸੀਂ ਦੱਸ ਰਹੇ ਹੋ, ਹਾਂ ਔਰ 4 ਸਾਲ ਤੋਂ ਇਹ ਬੱਚਾ ਬੜਾ ਪ੍ਰੋਬਲਮ ਦੇ ਵਿੱਚ ਸੀ, ਉਹ ਮੈਡੀਸਨਾਂ ਵੀ ਖਾਧੀਆਂ ਕੋਈ ਫਰਕ ਨਹੀਂ ਸੀ ਪੈਂਦਾ, ਔਰ ਕਾਫੀ ਜ਼ਿਆਦਾ ਤੁਸੀਂ ਪਰੇਸ਼ਾਨ ਸੀ। ਹਾਂਜੀ ਪਾਸਟਰ ਜੀ, ਇਹ ਗੱਲ ਹੈ ਜੀ ਤੁਹਾਡੇ ਨਾਲ ਕਲੀਅਰ ਵੀ ਨਹੀਂ ਕੀਤੀ, ਸਾਨੂੰ ਖੁਦ ਨਹੀਂ ਪਤਾ ਇਹਨੂੰ ਹਾਰਟ ਦੀ ਪ੍ਰੋਬਲਮ ਆ, ਸਿਰਫ ਸਾਨੂੰ ਇੰਨਾ ਹੀ ਦੱਸਦਾ ਕਿ ਮੇਰੀ ਛਾਤੀ 'ਚ ਦਰਦ ਆ, ਇੰਨੇ ਕਹਿਣਾ ਕਿ ਮੈਂ ਮੰਮੀ ਘਰ ਨਹੀਂ ਰਹਿਣਾ, ਮੈਂ ਇਹਨੂੰ ਇੱਥੋਂ ਲੈ ਜਾਓ ਕਿਤੇ,
ਤੇ ਪਾਸਟਰ ਜੀ ਦੀ 8th ਕਲਾਸ ਸੀ ਔਰ 4 ਮਹੀਨੇ ਤੋਂ ਬਹੁਤ ਜ਼ਿਆਦਾ ਬਿਮਾਰ ਸੀ ਇਹ ਤੋਂ ਪੇਪਰ ਵੀ ਨਹੀਂ ਦਿੱਤੇ ਗਏ ਇਹਦਾ ਪੂਰਾ ਸਾਲ ਵੇਸਟ ਹੋ ਗਿਆ ਹਾਂ ਤੇ ਇਹਦੇ ਬਾਅਦ ਅਸੀਂ ਜੋ ਟੈਸਟ ਕਰਾਏ ਨਾ ਉਦੋਂ ਪਤਾ ਲੱਗਾ ਕਿ ਇਹਨੂੰ ਹਾਰਟ ਦੀ ਔਰ ਬਲੱਡ ਹਾਂਜੀ ਹਾਰਟ ਦੀ ਪ੍ਰੋਬਲਮ ਤੁਸੀਂ ਮੰਨੋ ਨਹੀਂ ਸੀ ਇਹ ਗੱਲ ਦੱਸੀ ਤੁਹਾਨੂੰ ਪਤਾ ਦੱਸਿਆ ਹੀ ਨਹੀਂ ਮੈਨੂੰ ਖੁਦ ਵੀ ਨਹੀਂ ਮੈਨੂੰ ਤਾਂ 1-2 ਦਿਨ ਪਹਿਲਾਂ ਦੱਸਣ ਵਾਲਾ ਪ੍ਰਭੂ ਔਰ ਹੁਣੇ ਅਸੀਂ ਉਸ ਪ੍ਰੋਫਸੀ ਨੂੰ ਸੁਣਾਂਗੇ ਜਿਹੜੀ ਉਹ ਜਗ੍ਹਾ ਤੇ ਪ੍ਰੋਫਸੀ ਹੋਈ ਸੀ ਮੀਟਿੰਗ ਦੇ ਵਿੱਚ ਦੇਖ ਰਹੇ ਜਗ੍ਹਾ ਤੇ ਜਿਹਨੂੰ ਹਾਰਟ ਦੀ ਪ੍ਰੋਬਲਮ ਆ ਔਰ ਹਾਰਟ ਉਹਦੀ ਧੜਕਣੀ ਆਵਾਜ਼ ਕਰ ਦੇਖ ਰਹੇ ਜਗ੍ਹਾ ਤੇ ਜਿਹਨੂੰ ਹਾਰਟ ਦੀ ਪ੍ਰੋਬਲਮ ਆ ਔਰ ਹਾਰਟ ਉਹਦੀ ਧੜਕਣ ਇੰਨੀ ਤੇਜ਼ ਜ਼ਿਆਦਾ ਦੇਖ ਰਹੇ ਜਗ੍ਹਾ ਤੇ ਜਿਹਨੂੰ ਹਾਰਟ ਦੀ ਪ੍ਰੋਬਲਮ ਆ ਔਰ ਹਾਰਟ ਉਹਦੀ ਧੜਕਣ ਇੰਨੀ ਤੇਜ਼ ਜ਼ਿਆਦਾ ਵੱਧ ਜਾਂਦੀ ਆ ਕਿ ਉਹਨੂੰ ਇੱਦਾਂ ਲੱਗਦਾ ਕਿ ਮੈਨੂੰ ਹਾਰਟ ਅਟੈਕ ਹੋ ਜਾਣਾ ਵਾ ਇਹ ਸ਼ੈਤਾਨ ਆ ਜਿਹੜਾ ਆਪਣਾ ਕੰਮ ਕਰਨ ਡਿਆ ਅਤੇ ਅੱਜ ਉਹ ਅੱਗੇ ਆਵੇਗਾ ਲੇ ਹੈਂਡ ਪ੍ਰਾਰਥਨਾ ਹੋਵੇਗੀ ਲੇ ਹੈਂਡ ਪ੍ਰਾਰਥਨਾ ਤੋਂ ਬਾਅਦ ਪੂਰੀ ਤਰ੍ਹਾਂ ਉਹ ਖਤਮ ਹੋਵੇਗਾ ਯਿਸੂ ਮਸੀਹ ਦੇ ਨਾਮ ਦੇ ਵਿੱਚ ਦੇਖ ਰਹੇ ਜਗ੍ਹਾ ਤੇ ਜਿਹਨੂੰ ਹਾਰਟ ਦੀ ਪ੍ਰੋਬਲਮ ਆ ਮਸੀਹ ਦੇ ਨਾਮ ਦੀ ਔਰ ਇਹ ਮੇਰੇ ਦੀ ਪ੍ਰੋਫਸੀ ਆ ਇਹ ਇੱਕ ਸਹੀ ਨਹੀਂ ਕੱਢੀ ਤੁਸੀਂ ਚਲੋ ਕੋਈ ਗੱਲ ਔਰ ਪਾਸਟਰ ਜੀ ਇਹਨਾਂ ਦੀ ਦੂਜੀ ਗਵਾਹੀ ਇਹ ਆ ਔਰ ਜਦੋਂ ਇਹ ਪ੍ਰੋਫਸੀ ਕੀਤੀ ਗਈ ਕਿ ਤੇਰੇ ਹਾਰਟ ਦੇ ਵਿੱਚ ਪ੍ਰੋਬਲਮ ਆ ਔਰ ਉਸ ਤੋਂ ਬਾਅਦ ਪ੍ਰੇ ਕੀਤੀ ਗਈ 9/4/24 ਨੂੰ ਪਿੰਡ ਵਧਾਈਏ ਦੇ ਵਿੱਚ ਔਰ ਉਸ ਤੋਂ ਬਾਅਦ ਕੀ ਹੋਇਆ ਟੈਸਟਮਨੀ ਦੇਵਾਂਗੇ ਔਰ ਪਾਸਟਰ ਜੀ ਜਦੋਂ 9/4/24 ਨੂੰ ਵਧਾਈਆ ਕਨੂਸ਼ਟ ਦੇ ਵਿੱਚ ਤੁਸੀਂ ਪ੍ਰੋਫੈਸੀ ਕੀਤੀ ਕਿ ਮੈਂ ਕਿਸੇ ਨੂੰ ਵੇਖ ਰਿਹਾ ਵਾਂ ਜਿਹਦੀ ਹਾਰਟ ਬੀਟ ਬਹੁਤ ਵੱਧਦੀ ਆ ਤੇ ਉਹਦੇ ਨਾਲ ਬਹੁਤ ਹੀ ਜ਼ਿਆਦਾ ਦਰਦ ਵੀ ਹੁੰਦੀ ਆ ਜੇ ਅੱਜ ਉਹ ਅੱਗੇ ਆਉਣਗੇ ਤੇ ਮੇਰਾ ਖੁਦਾ ਉਹਨਾਂ ਨੂੰ ਹੀਲ ਕਰਨ ਜਾ ਰਿਹਾ ਇਹਨਾਂ ਦਾ ਬੇਟਾ ਅੱਗੇ ਆਇਆ ਔਰ ਬੇਟੇ ਤੇ ਲੇ ਹੈਂਡ ਪ੍ਰੇਅਰ ਹੋਈ ਔਰ ਲੇ ਹੈਂਡ ਪ੍ਰੇਅਰ ਤੋਂ ਬਾਅਦ ਇਹਨਾਂ ਦਾ ਬੇਟਾ ਆਪਣੀ ਪ੍ਰੋਬਲਮ ਦਾ ਪੂਰੀ ਤਰ੍ਹਾਂ ਯਾਦ ਆ ਇਸ ਲਈ ਪਰਮੇਸ਼ਰ ਤਾਰੀਫ ਕਰਾਂਗੇ ਯਿਸੂ ਮਸੀਹ ਦੇ ਨਾਮ ਦੀ ਜ਼ੋਰ ਦੇ ਨਾਲ ਸੁਣੋ ਇਹਨਾਂ ਨੇ ਟੈਸਟਮਨੀ ਸਹੀ ਨਹੀਂ ਕੱਢੀ ਪ੍ਰੋਫਸੀ ਸਹੀ ਨਹੀਂ ਕੱਢੀ ਮੈਂ ਦੇ ਹਾਰਟ ਤੇ ਹੱਥ ਮਾਰ ਕੇ ਕਿਹਾ ਸੀ ਬੇਟੇ ਦੇ ਕਿਹਨੂੰ ਹਾਰਟ ਦੀ ਕੀ ਆ ਪ੍ਰੋਬਲਮ ਆ ਔਰ ਤੁਸੀਂ ਦੇਖੋ ਅੱਜ 9 ਤਰੀਕ ਅੱਜ ਕਿੰਨੀ ਤਰੀਕ ਆ 14 ਕਿੰਨੇ ਦਿਨ ਵਿੱਚ ਪੈ ਗਏ 5ਵਾਂ ਦਿਨ ਆ ਤਾਂ ਖੁਦਾ ਨੇ ਆਪਣੀ ਦਿਆ ਨੂੰ ਕੀ ਕੀਤਾ ਪ੍ਰਗਟ ਕੀਤਾ ਔਰ ਇਹ ਪੂਰੀ ਤਰ੍ਹਾਂ ਬੇਟਾ ਹੀਲ ਆ ਯਿਸੂ ਮਸੀਹ ਦੇ ਨਾਮ ਦੇ ਵਿੱਚ ਤਾਰੀਫ ਕਰਾਂਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੀ ਲੱਖਾਂ ਸਿਫਤਾਂ ਨੇ ਮੇਰੇ ਯਿਸੂ ਦੀਆਂ ਸਿਫਤਾਂ ਨੇ ਮੇਰੇ ਯਿਸੂ ਦੀਆਂ ਲੱਖਾਂ ਸਿਫਤਾਂ ਨੇ ਮੇਰੇ ਯਿਸੂ ਦੀਆਂ ਲੱਖਾਂ ਸਿਫਤਾਂ ਨੇ ਮੇਰੇ ਯਿਸੂ ਦੀਆਂ ਯਿਸੂ ਨਾਮ ਯਿਸੂ ਨਾਮ ਜ਼ੋਰ ਦੇ ਨਾਲ ਤਾਰੀਫ ਕਰਾਂਗੇ ਨੈਕਸਟ ਲੈ ਕੇ ਆਓ ਜਲਦੀ ਦੇ ਨਾਲ ਅਜੇ ਮੌਸਮ ਸਹੀ ਨਹੀਂ ਆ ਤਾਂ ਕਿ ਸਾਰੇ ਲੋਕ ਜਲਦੀ ਨਾਲ ਘਰ ਜਾ ਸਕਣ ਜਲਦੀ ਦੇ ਨਾਲ ਹਾਂ ਜਲਦੀ ਨਾਲ ਟੈਸਟ ਬਣੀ ਅੱਗੇ ਲੈ ਕੇ ਆਓ ਜਦੋਂ ਖਿਲਾਰਨਾ ਇੱਥੇ ਪੋਰੀਆਂ ਲੱਗੇ ਇੱਥੇ ਸੈਂਟਰ 'ਚ ਖਿਲਾਰਨਾ ਥੋੜ੍ਹਾ ਸੈਂਟਰ ਦੇ ਵਿੱਚ ਆਓ ਹਾਲੇਲੂਇਆ ਪਾਸਰੀ ਸਿਸਟਰ ਨਾਮ ਨਿਸ਼ਾ ਆ ਉਹ ਨਸ਼ਹਿਰਾ ਪੱਤਨ ਦੇ ਰਹਿਣ ਵਾਲੇ ਆ ਆਪਣੇ ਟੈਸਟਮੈਂਟ ਦੇ ਵਿੱਚ ਦੱਸ ਰਿਹਾ ਕਿ ਇਹਨਾਂ ਦੇ ਮੈਰਿਜ ਨੂੰ ਕਾਫੀ ਟਾਈਮ ਹੋ ਚੁੱਕਿਆ ਸੀਗਾ ਪਾਸਟਰ ਜੀ ਪਰ ਇਹਨਾਂ ਕੋਲ ਬੇਬੀ ਕਨਸੀਵ ਨਹੀਂ ਸੀ ਹੋ ਰਿਹਾ ਔਰ ਇਹ ਆਪਣੇ ਟੈਸਟਮੈਂਟ ਵਿੱਚ ਦੱਸ ਰਿਹਾ ਕਿ 7 ਜੂਨ 2023 ਨੂੰ ਜਦੋਂ ਮੁਰਾਦਪੁਰ ਜੱਟਾਂ ਦੇ ਵਿੱਚ ਕਰੂਸੇਟ ਹੋਇਆ ਸੀ ਪਾਸਟਰ ਜੀ ਤੁਸੀਂ ਬੋਲੇ ਸੀਗੇ ਜਿਨ੍ਹਾਂ ਭੈਣਾਂ ਦੇ ਕੋਲ ਬੇਬੀ ਨਹੀਂ ਆ ਉਹ ਅੱਗੇ ਆਉਣ
ਮੇਰਾ ਪਰਮੇਸ਼ਰ ਉਹਨੂੰ ਸੁੰਦਰ ਸੁੰਦਰ ਬੇਬੀ ਦੇ ਨਾਲ ਬਲੈਸ ਕਰੇਗਾ। ਇਹ ਸਿਸਟਰ ਦੱਸ ਰਹੀ ਕਿ ਸਿਸਟਰ ਅੱਗੇ ਆਏ ਔਰ ਪਰਫੈਕਟਿੰਗ ਸ਼ਬਦਾਂ ਨੂੰ ਰਿਸੀਵ ਕੀਤਾ, ਲੇ ਹੈਂਡ ਪ੍ਰਾਰਥਨਾ ਹੋਈ। ਪ੍ਰਾਰਥਨਾ ਕਰਨ ਤੋਂ ਬਾਅਦ ਜਦੋਂ ਆਪਣੇ ਆਪ ਇਹ ਘਰ ਗਏ ਔਰ ਪ੍ਰੈਗਨੈਂਸੀ ਟੈਸਟ ਕੀਤੇ, ਦੱਸ ਰਿਹਾ ਕਿ ਉਹ ਪੋਜ਼ਿਟਿਵ ਆਇਆ ਔਰ ਇਹ ਦੱਸ ਰਿਹਾ ਕਿ ਖੁਦਾ ਨੇ ਇਹਨਾਂ ਨੂੰ ਬੇਬੀ ਗਰਲ ਦੇ ਨਾਲ ਬਲੈਸ ਕੀਤਾ। ਖੁਦਾ ਦਾ ਵੱਡਾ ਧੰਨਵਾਦ ਕਰਦੇ ਪਾਸ, ਤਾਰੀਫ ਕਰਾਂਗੇ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਦੀ। ਔਰ ਤੁਸੀਂ ਨਿਸ਼ਹਿਰੇ ਪੱਤਨ ਦੇ ਰਹਿਣ ਵਾਲੇ ਹੋ ਔਰ ਉਸ ਮੀਟਿੰਗ ਦੇ ਵਿੱਚ ਤੁਸੀਂ ਆਏ ਸੀ ਔਰ ਮੀਟਿੰਗ ਦੇ ਵਿੱਚ ਆਉਣ ਤੋਂ ਬਾਅਦ ਜਦੋਂ ਤੁਹਾਨੂੰ ਸ਼ਬਦ ਦਿੱਤੇ ਗਏ, ਤੁਹਾਡੇ ਲਈ ਬੋਲਿਆ ਗਿਆ, ਕੀ ਬੋਲਿਆ ਗਿਆ ਆਓ ਅਸੀਂ ਸਰਵਾਈਕਲ ਖਤਮ ਹੁੰਦਾ ਦੇਖਿਆ ਯੇਸ਼ੂ ਮਸੀਹ ਦੇ ਨਾਮ ਦੇ ਵਿੱਚ। ਮਣਕੜਿਆਂ ਦੇ ਗੈਪ ਪੂਰੇ ਹੋਣ ਯੇਸ਼ੂ ਮਸੀਹ ਦੇ ਨਾਮ ਦੇ ਵਿੱਚ। ਬਸ ਕਰ, ਤਾਰੀਫ ਕਰਾਂਗੇ ਇਸ ਟੈਸਟਮਨੀ ਦੇ ਲਈ, ਹਾਲੇਲੂਯਾ। ਔਰ ਉਹ ਜਦੋਂ ਤੁਸੀਂ ਘਰ ਜਾ ਕੇ ਪ੍ਰੋਫੇਸੀ ਸ਼ਬਦ ਦਿੱਤੇ ਗਏ ਤਾਰੀਫ ਕਰਾਂਗੇ ਪ੍ਰਭੂ ਯੇਸ਼ੂ ਦੀ। ਖੁਦਾ ਬੜੀ ਕੁਦਰਤ ਰੱਖਦਾ ਹੈ, ਪਟਰੀ ਬਹੁਤ ਹੀ ਅਮੇਜ਼ਿੰਗ ਟੈਸਟਮਨੀ ਆ। ਸਿਸਟਰ ਦਾ ਨਾਂ ਅਨੂ ਹੈ ਤੇ ਸੂਏ ਦੇ ਰਹਿਣ ਵਾਲੇ ਆ। ਇਹ ਗਵਾਹੀ ਇਹਨਾਂ ਦੇ ਬੇਟੇ ਦੀ ਆ ਜੋ ਕਿ 1 ਸਾਲ ਦਾ ਹੈ, ਜੋ ਕਿ 4 ਮਹੀਨੇ ਪਹਿਲਾਂ ਕਾਫੀ ਜ਼ਿਆਦਾ ਬਿਮਾਰ ਹੋ ਗਿਆ ਸੀ। ਬੇਟੇ ਨੂੰ ਕਾਫੀ ਜ਼ਿਆਦਾ ਖਾਂਸੀ ਹੋ ਰਹੀ ਸੀ, ਜਿਸ ਕਰਕੇ ਇਹਨਾਂ ਦਾ ਬੇਟਾ ਕਾਫੀ ਡੋਂਦਾ ਸੀ। ਇਹਨਾਂ ਨੇ ਕਾਫੀ ਜ਼ਿਆਦਾ ਮੈਡੀਸਿਨ ਖਾਧੀ, ਕਾਫੀ ਜ਼ਿਆਦਾ ਟ੍ਰੀਟਮੈਂਟ ਕਰਵਾਇਆ, ਪਰ ਕੋਈ ਵੀ ਫਰਕ ਨਹੀਂ ਪਿਆ। ਫਿਰ ਇਹ ਸਿਸਟਰ ਆਪਣੇ ਬੇਟੇ ਨੂੰ ਕਪਲਾ ਹੋਸਪਿਟਲ ਮੁਕੇਰੀਆਂ ਦੇ ਵਿੱਚ ਲੈ ਕੇ ਗਏ ਔਰ ਬੇਟਾ ਉੱਥੇ 1 ਹਫ਼ਤਾ ਐਡਮਿਟ ਰਿਹਾ। ਚੈੱਕਅਪ ਦੌਰਾਨ ਡਾਕਟਰ ਨੇ ਟੈਸਟ ਕਰਾਉਣ ਲਈ ਬੋਲਿਆ ਔਰ ਟੈਸਟ ਕਰਾਉਣ ਦੌਰਾਨ ਬੇਟੇ ਨੂੰ ਚੈਸਟ ਇਨਫੈਕਸ਼ਨ ਆਈ ਔਰ ਬਲੱਡ ਇਨਫੈਕਸ਼ਨ ਆਈ, ਜਿਸ ਕਰਕੇ ਇਹ ਬੇਟੇ ਨੂੰ ਦਿਨ ਵਿੱਚ 2 ਵਾਰ ਇੰਜੈਕਸ਼ਨ ਲੱਗਦੇ ਸੀ। ਪਰ ਇੰਜੈਕਸ਼ਨਾਂ ਦੇ ਲੱਗਣ ਦੇ ਦੌਰਾਨ ਵੀ ਇਹਨਾਂ ਦੇ ਬੇਟੇ ਨੂੰ ਕੋਈ ਨਹੀਂ ਫਰਕ ਲੱਗ ਰਿਹਾ ਸੀ ਔਰ ਬੇਟਾ ਦਿਨ ਪ੍ਰਤੀ ਦਿਨ ਸੀਰੀਅਸ ਹੁੰਦਾ ਜਾ ਰਿਹਾ ਸੀ, ਜਿਸ ਕਰਕੇ ਕਾਫੀ ਜ਼ਿਆਦਾ ਪਰੇਸ਼ਾਨ ਸੀ। 1 ਦਿਨ ਬੇਟਾ ਬਹੁਤ ਹੀ ਜ਼ਿਆਦਾ ਸੀਰੀਅਸ ਹੋ ਗਿਆ। ਡਾਕਟਰ ਨੇ ਬੇਟੇ ਨੂੰ ਐਮਰਜੈਂਸੀ ਵਾਰਡ ਦੇ ਵਿੱਚ ਐਡਮਿਟ ਕੀਤਾ ਔਰ ਫਿਰ ਇਹਨਾਂ ਦੀ ਸਿਸਟਰ ਨੇ ਸਾਰੀ ਪ੍ਰੋਬਲਮ ਪਾਸਟਰ ਜੀ ਤੁਹਾਡੇ ਨਾਲ ਸ਼ੇਅਰ ਕੀਤੀ ਔਰ ਪ੍ਰੇਅਰ ਕਰਵਾਈ ਔਰ ਪਾਸਟਰ ਜੀ ਹੋਸਪਿਟਲ ਗਏ ਔਰ ਬੇਟੇ ਤੇ ਲੇ ਹੈਂਡ ਪ੍ਰੇਅਰ ਕੀਤੀ ਔਰ ਲੇ ਹੈਂਡ ਪ੍ਰੇਅਰ ਤੋਂ ਬਾਅਦ ਦਿਨ ਪ੍ਰਤੀ ਦਿਨ ਇਹਨਾਂ ਦਾ ਬੇਟਾ ਹੀਲ ਹੁੰਦਾ ਗਿਆ। ਹੁਣ ਇਹਨਾਂ ਦਾ ਬੇਟਾ ਆਪਣੀ ਪ੍ਰੋਬਲਮ ਦਾ ਪੂਰੀ ਤਰ੍ਹਾਂ ਯਾਦ ਆ, ਇਸ ਲਈ ਪਰਮੇਸ਼ਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਨੇ। ਤਾਰੀਫ ਕਰਾਂਗੇ ਪ੍ਰਭੂ ਯੇਸ਼ੂ ਮਸੀਹ ਦੇ ਨਾਮ ਦੀ। ਔਰ ਜਦੋਂ ਡਾਕਟਰਾਂ ਦੇ ਕੋਲੇ ਨੂੰ ਖੜਿਆ, ਬੇਟਾ ਹੋਰ ਜ਼ਿਆਦਾ ਸੀਰੀਅਸ ਸੀ, ਮਕੇਰੀਆਂ ਕਪਲਾ ਹੋਸਪਿਟਲ ਦੇ ਵਿੱਚ ਐਡਮਿਟ ਸੀ ਇਹ। ਔਰ ਪ੍ਰੋਬਲਮ ਵੱਧਦੀ ਜਾ ਰਹੀ ਸੀ ਔਰ ਜਦੋਂ ਉਹ ਜਗ੍ਹਾ 'ਤੇ ਆਣ ਕੇ ਪ੍ਰੇ ਕੀਤੀ ਗਈ, ਖੁਦਾ ਨੇ ਆਪਣੀ ਦਿਆ ਨੂੰ ਪ੍ਰਗਟ ਕੀਤਾ ਅਤੇ ਹੁਣ ਬੇਟਾ ਹੈ। ਤਾਰੀਫ ਕਰਾਂਗੇ ਪ੍ਰਭੂ ਯੇਸ਼ੂ ਮਸੀਹ ਦੇ ਨਾਮ। ਮਿਲ ਜਾਵੇ ਉਹਦੀ ਗੱਲ ਬਣ ਜਾਵੇ। ਔਰ ਪਾਸਟਰ ਜੀ ਹਾਲੇਲੂਯਾ, ਇਹਨਾਂ ਦੀ ਦੂਜੀ ਗਵਾਹੀ ਇਹਨਾਂ ਦੀ ਬੇਟੀ ਦੀ ਆ ਜੋ ਕਿ 4 ਸਾਲ ਦੀ ਆ।
ਅਚਾਨਕ ਇਹਨਾਂ ਦੀ ਬੇਟੀ ਤੇ ਦੁਸ਼ਟ ਆਤਮਾ ਦਾ ਅਟੈਕ ਹੋਇਆ ਔਰ ਬੇਟੀ ਅਚਾਨਕ ਡਿੱਗ ਪਈ ਔਰ ਬੇਟੀ ਦੇ ਮੋਢੇ ਤੇ ਸੱਟ ਲੱਗ ਗਈ ਔਰ ਬੇਟੀ ਦੇ ਮੋਢੇ ਦੇ ਵਿੱਚ ਕਾਫੀ ਜ਼ਿਆਦਾ ਦਰਦ ਰਹਿੰਦੀ ਸੀ ਔਰ ਇਹਨਾਂ ਨੇ ਬੇਟੀ ਦੇ ਮੋਢੇ ਦਾ ਐਕਸਰੇ ਕਰਾਇਆ ਔਰ ਜਿਸ ਤਰ੍ਹਾਂ ਨੇ ਇਹਨਾਂ ਨੂੰ ਪਤਾ ਲੱਗਾ ਕਿ ਬੇਟੀ ਦੇ ਮੋਢੇ ਦੀ ਹੱਡੀ ਟੁੱਟ ਚੁੱਕੀ ਆ ਜਿਸ ਕਰਕੇ ਕਾਫੀ ਜ਼ਿਆਦਾ ਪਰੇਸ਼ਾਨ ਸੀ ਔਰ ਕਾਫੀ ਜ਼ਿਆਦਾ ਮੈਡੀਸਨ ਖਾਧੀ ਪਰ ਕੋਈ ਵੀ ਫਰਕ ਨਹੀਂ ਪਿਆ ਫਿਰ ਇਹਨਾਂ ਨੇ ਆਪਣੀ ਪ੍ਰੋਬਲਮ ਪ੍ਰੇਅਰ ਟਾਵਰ ਨੰਬਰ 'ਤੇ ਸ਼ੇਅਰ ਕੀਤੀ ਔਰ ਪ੍ਰੇਅਰ ਕਰਵਾਈ ਔਰ ਲਗਾਤਾਰ ਔਨਲਾਈਨ ਪ੍ਰੇਅਰ ਜੁਆਇਨ ਕਰਦੇ ਸੀ ਔਰ ਔਨਲਾਈਨ ਪ੍ਰੇਅਰ ਨੂੰ ਲਗਾਤਾਰ ਜੁਆਇਨ ਕਰਨ ਤੋਂ ਬਾਅਦ ਔਰ ਇਹਨਾਂ ਨੇ ਅਨੁਆਇੰਟਿਡ ਆਲ ਉਹਨਾਂ ਦੀ ਬੋਡੀ ਦੇ ਉੱਤੇ ਅਪਲਾਈ ਕੀਤਾ ਅਨੁਆਇੰਟਿਡ ਆਲ ਅਪਲਾਈ ਕਰਨ ਤੋਂ ਬਾਅਦ ਇਹਨਾਂ ਦੀ ਬੇਟੀ ਆਪਣੀ ਪ੍ਰੋਬਲਮ ਦਾ ਪੂਰੀ ਤਰ੍ਹਾਂ ਯਾਦ ਆ ਔਰ ਉਹਨਾਂ ਦੀ ਹੱਡੀ ਬਿਲਕੁਲ ਹੀਲ ਆ ਇਸ ਲਈ ਪਰਮੇਸ਼ਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਨੇ ਤਾਰੀਫ ਕਰਾਂਗੇ ਇਸ ਦੋਵਾਂ ਟੈਸਟਮਨੀਆਂ ਦੇ ਲਈ ਪ੍ਰਭੂ ਨੇ ਆਪਣੀ ਦਿਆ ਨੂੰ ਪ੍ਰਗਟ ਕੀਤਾ ਉਹ ਤੁਹਾਡੇ ਕੋਲ ਤਾੜੀਆਂ ਚਾਹੁੰਦਾ ਵਾ ਕਿ ਤੁਸੀਂ ਖੁੱਲ੍ਹ ਕੇ ਉਹਦੇ ਨਾਮ ਨੂੰ ਮਹਿਮਾ ਦਿਓ ਨੈਕਸਟ ਟੈਸਟਮਨੀ ਲੈ ਕੇ ਆਓ ਜਲਦੀ ਦੇ ਨਾਲ ਜਿਹਨੂੰ ਯਿਸੂ ਮਿਲ ਜਾਵੇ ਉਹਦੀ ਗੱਲ ਬਣ ਜਾਵੇ ਜਿਹਨੂੰ ਸ਼ਾਫੀ ਮਿਲ ਜਾਵੇ ਉਹਦੀ ਗੱਲ ਬਣ ਜਾਵੇ ਹਾਲੇਲੂਯਾ ਪਾਸਟਰ ਜੀ ਬਹੁਤ ਹੀ ਅਮੇਜ਼ਿੰਗ ਔਰ ਵੰਡਰਫੁਲ ਟੈਸਟਮਨੀ ਆ ਸਿਸਟਰ ਨਾ ਪ੍ਰਵੀਨ ਆ ਇਹ ਪਿੰਡ ਕਾਮ ਦੇ ਰਹਿਣ ਵਾਲੇ ਆ ਇੱਕ ਵਾਰੀ ਇਹਨਾਂ ਦੇ ਫਾਦਰ ਸਾਹਿਬ ਦੀ ਆ ਜੋ ਕਿ ਕਾਫੀ ਸਮੇਂ ਤੋਂ ਬਿਮਾਰ ਰਹਿੰਦੇ ਸੀ ਉਹਨਾਂ ਨੂੰ ਕਾਫੀ ਜ਼ਿਆਦਾ ਖਾਂਸੀ ਔਰ ਸਰੀਰ ਦੇ ਵਿੱਚ ਦਰਦਾਂ ਹੁੰਦੀਆਂ ਸੀ ਇਹ ਦੱਸ ਰਹੇ ਹਨ ਕਿ ਇਹਨਾਂ ਨੇ ਕਾਫੀ ਜ਼ਿਆਦਾ ਮੈਡੀਸਨ ਖਾਧੀ ਪਰ ਕੋਈ ਵੀ ਉਹਨਾਂ ਨੂੰ ਫਰਕ ਨਹੀਂ ਪਿਆ ਫਿਰ ਡਾਕਟਰ ਨੇ ਉਹਨਾਂ ਨੂੰ ਟੈਸਟ ਕਰਵਾਉਣ ਲਈ ਕਿਹਾ ਔਰ ਇਹਨਾਂ ਨੇ ਪਠਾਨਕੋਟ ਸੈਨੀ ਹੋਸਪਿਟਲ ਤੋਂ ਰੈਫਰ ਕਰਵਾਇਆ ਔਰ ਰਿਪੋਰਟ ਵਿੱਚ ਇਹਨਾਂ ਨੂੰ ਟੀ ਵੀ ਦੀ ਪ੍ਰੋਬਲਮ ਔਰ ਸ਼ੂਗਰ ਦੀ ਪ੍ਰੋਬਲਮ ਆਈ ਜਿਸ ਕਰਕੇ ਇਹ ਔਰ ਇਹਨਾਂ ਦੇ ਫੈਮਿਲੀ ਕਾਫੀ ਜ਼ਿਆਦਾ ਪਰੇਸ਼ਾਨ ਹੋ ਗਏ ਪਰ ਇਹ ਸਿਸਟਰ ਦਾ ਵਿਸ਼ਵਾਸ ਪ੍ਰਭੂ 'ਤੇ ਸੀ ਇਹ ਲਗਾਤਾਰ ਚਰਚ ਦੇ ਨਾਲ ਜੁੜੇ ਰਹੇ ਔਰ ਪਾਸਟਰ ਜੀ ਇਹਨਾਂ ਨੇ 40 ਫਾਸਟਿੰਗ ਦੇ ਦੌਰਾਨ ਆਪਣੀ ਪ੍ਰੇਅਰ ਰਿਕੁਐਸਟ ਲਿਖਾਈ ਔਰ ਆਪ ਨੇ ਲਗਾਤਾਰ ਪ੍ਰੇਅਰ ਰਿਕੁਐਸਟ ਦੇ ਉੱਤੇ ਲੇ ਹੈਂਡ ਪ੍ਰੇਅਰ ਕੀਤੀ ਔਰ ਇਹਨਾਂ ਨੇ 40 ਫਾਸਟਿੰਗ ਤੋਂ ਬਾਅਦ ਫਿਰ ਆਪਣੇ ਪਠਾਨਕੋਟ ਹੋਸਪਿਟਲ ਨੂੰ ਜਾ ਕੇ ਰਿਪੋਰਟ ਕਰਵਾਈ ਔਰ 40 ਫਾਸਟਿੰਗ ਤੋਂ ਬਾਅਦ ਰਿਪੋਰਟ ਜਦੋਂ ਇਹਨਾਂ ਨੇ ਕਰਵਾਈ ਔਰ ਇਹਨਾਂ ਦੀ ਰਿਪੋਰਟ ਬਿਲਕੁਲ ਨੋਰਮਲ ਆਈ ਆ ਇਸ ਲਈ ਪਰਮੇਸ਼ਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਨੇ ਤਾਰੀਫ ਕਰਾਂਗੇ ਪ੍ਰਭੂ ਯਿਸੂ ਦੀ ਰਿਪੋਰਟਾਂ ਕਿੱਥੇ ਆ ਮੇਰੇ ਵੱਲ ਵੇਖਣ ਦੀ ਲੋੜ ਨਹੀਂ ਬਸ ਸੁਣਨਾ ਦੋ ਹੈਂ ਅੱਛਾ ਰਿਪੋਰਟਾਂ ਘੜ ਆ ਤੂੰ ਰਿਪੋਰਟਾਂ ਲੈ ਕੇ ਆਉਣੀਆਂ ਸੀ ਬੇਟਾ ਇਹਦੀ ਅਗਲੇ ਸੰਡੇ ਟੈਸਟ ਮਣੀ ਲਿਓ ਰਿਪੋਰਟਾਂ ਦੇ ਨਾਲ ਠੀਕ ਹੈ ਪ੍ਰਭੂ ਬਰਕਤ ਦੇਵੇ ਤਾਰੀਫ ਕਰਾਂਗੇ ਇਸ ਟੈਸਟ ਮਣੀ ਦੇ ਲਈ ਜਲਦੀ ਦੇ ਨਾਲ ਨੈਕਸਟ ਲੈ ਕੇ ਆਓ ਅੱਜ ਲੇ ਹੈਂਡ ਅੱਜ ਵਾ ਅਗਲੇ ਅਗਲੇ ਹਫ਼ਤੇ ਆ ਅੱਜ ਤੇ ਠੰਡ ਹੀ ਬੜੀ ਆ ਹੈਂ ਚਲੋ ਕੋਈ ਨਾ ਚਲੋ ਹਾਂ ਹਲੇ ਲੋਈ ਆ ਪਾਸਟਰ ਜੀ ਬਹੁਤ ਹੀ ਅਮੇਜ਼ਿੰਗ ਟੈਸਟਮਨੀ ਆ ਸਿਸਟਰ ਨਾਲ ਮਮਤਾ ਵਾ ਇਹਨਾਂ ਦੀ ਗਵਾਹੀ ਇਹ ਆ ਕਿ 2-3 ਮਹੀਨਿਆਂ ਤੋਂ ਇਹਨਾਂ ਦੇ ਮਣਕੜਿਆਂ ਦੇ ਵਿੱਚ ਗੈਪ ਸੀ ਜਿਸ ਕਰਕੇ ਇਹਨਾਂ ਦੇ ਲੱਕ ਦੇ ਵਿੱਚ ਕਾਫੀ ਜ਼ਿਆਦਾ ਦਰਦ ਹੁੰਦੀ ਸੀ ਇਹਨਾਂ ਨੇ ਕਾਫੀ ਜ਼ਿਆਦਾ ਮੈਡੀਸਨ ਖਾਧੀ ਪਰ ਕੋਈ ਵੀ ਫਰਕ ਨਹੀਂ ਪਿਆ ਜਿਸ ਕਰਕੇ ਕਾਫੀ ਜ਼ਿਆਦਾ ਪਰੇਸ਼ਾਨ ਰਹਿੰਦੇ ਸੀ ਫਿਰ 31-24 ਸੰਡੇ ਨੂੰ ਇਹ ਚਰਚ ਦੇ ਵਿੱਚ ਆਏ ਉਹ ਪਾਸਟਰ ਜੀ ਤੁਸੀਂ ਪ੍ਰੋਫੈਟਿਕ ਵਰਡ ਬੋਲੇ ਔਰ ਉਹਨਾਂ ਪ੍ਰੋਫੈਟਿਕ ਵਰਡਾਂ ਨੂੰ ਕਿ ਤੁਸੀਂ ਆਪਣੇ ਹਰ ਤਰ੍ਹਾਂ ਦੀ ਪ੍ਰੋਬਲਮ ਤੋਂ
ਔਰ ਆਪਣੇ ਮਣਕਣਿਆਂ ਦੀ ਪ੍ਰੋਬਲਮ ਤੋਂ ਵੀ ਯਾਦ ਹੋਣ ਜਾ ਰਹੇ ਹੋ, ਔਰ ਸਿਸਟਰ ਜੀ ਨੇ ਉਹਨਾਂ ਪ੍ਰੋਫੈਟਿਕ ਸ਼ਬਦਾਂ ਨੂੰ ਰਿਸੀਵ ਕੀਤਾ, ਔਰ ਪ੍ਰੋਫੈਟਿਕ ਸ਼ਬਦਾਂ ਨੂੰ ਰਿਸੀਵ ਕਰਨ ਤੋਂ ਬਾਅਦ ਇਹ ਸਿਸਟਰ ਆਪਣੀ ਮਣਕਣਿਆਂ ਦੀ ਪ੍ਰੋਬਲਮ ਤੋਂ ਪੂਰੀ ਤਰ੍ਹਾਂ ਯਾਦ ਨੇ, ਇਸ ਲਈ ਪਰਮੇਸ਼ਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਨੇ। ਤਾਰੀਫ ਕਰਾਂਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੀ ਜ਼ੋਰ ਦੇ ਨਾਲ। ਇਹ ਜਦੋਂ ਮਣਕਣਿਆਂ ਦੇ ਵਿੱਚ ਗੈਪ ਹੋਇਆ ਵਾ, ਕਿਉਂਕਿ ਬਹੁਤ ਟੈਸਟ ਮਣੀਆਂ ਵਧਾਈ, ਇਹਦੇ ਵਿੱਚ ਵੀ ਬਹੁਤ ਟੈਸਟ ਮਣੀ ਆਈਆਂ, ਭੈਣਾਂ ਰੋਣ ਡੀਆਂ ਸੀ ਕਿ ਸਾਨੂੰ ਬੜੀ ਪਰੇਸ਼ਾਨੀ ਆ, ਅਸੀਂ ਖਲੋ ਨਹੀਂ ਸੀ ਸਕਦੇ, ਬੜੀ ਕੀ ਪ੍ਰੋਬਲਮ ਆਉਂਦੀ ਹੈ ਜਦੋਂ ਮਣਕਣਿਆਂ ਦੇ ਵਿੱਚ ਗੈਪ ਹੁੰਦਾ ਵਾ। ਪਾਪਾ ਜੀ ਮੇਰੇ ਇਹ ਜਗ੍ਹਾ ਤੇ ਨਾ ਬਹੁਤ ਚੀਜ਼ ਤੇ ਬਹੁਤ ਹੀ ਜ਼ਿਆਦਾ ਦਰਦ ਸੀ, ਮਤਲਬ ਕਿ ਸੰਡੇ ਵੀ ਮੈਂ ਜਿਹੜਾ ਆ ਨਹੀਂ ਸਕਦੀ ਸੀ, ਮਤਲਬ ਬਹੁਤ ਮੁਸ਼ਕਿਲ ਨਾਲ ਮੈਂ ਆਈ। ਕੰਮ ਕਰਨ ਦੇ ਵਿੱਚ ਕਿੰਨੀ ਕੁ ਪ੍ਰੋਬਲਮ ਆਉਂਦੀ ਹੈ ਨਾ? ਬਹੁਤ ਪ੍ਰੋਬਲਮ ਆ ਰਹੀ ਸੀ ਮੈਨੂੰ ਨਾ, ਤੇ ਜਦੋਂ ਤੁਸੀਂ ਕਮਾਂਡ ਕੀਤੀ ਕਿ ਇਸ ਚੀਜ਼ ਦੇ ਉੱਤੇ ਭੈਣ ਦੇ ਕਿਸੇ ਦੇ ਬਹੁਤ ਜ਼ਿਆਦਾ ਦਰਦ ਆ, ਉਸ ਵੇਲੇ ਜਦੋਂ ਮੈਂ ਅੱਗੇ ਆਈ ਤੁਸੀਂ ਕਮਾਂਡ ਕੀਤਾ ਤਾਂ ਮੈਂ ਹੀਲ ਹੋਈ, ਚੰਗੀ ਹੋ ਗਈ, ਉਸੇ ਵੇਲੇ ਪ੍ਰਭੂ ਯਿਸੂ ਨੇ ਮੈਨੂੰ ਚੰਗਾ ਕੀਤਾ, ਸ਼ੁਕਰ। ਉਸੇ ਵੇਲੇ ਠੀਕ ਹੋ ਗਈ ਤੂੰ। ਔਰ ਇਹ ਇੱਕ ਇਹ ਤੇ ਇੱਕ ਇਹ, ਇੱਕ ਡਿਸਕ ਇੱਕ ਸਰਵਾਈਕਲ, ਇਹ ਇੱਕ ਇਦਾਂ ਦੀ ਪ੍ਰੋਬਲਮ ਆ ਕਿ ਬੜੀ ਡੇਂਜਰਸ ਆ। ਹਾਲੇਲੂਇਆ। ਇੱਕ ਹਾਰਟ ਦੀ ਪ੍ਰੋਬਲਮ ਬੜੀ ਡੇਂਜਰਸ ਆ, ਇਹਦਾ ਹੱਲ ਇੱਕੋ ਹੀ ਆ, ਸੱਚਾ ਤੇ ਜਿਉਂਦਾ ਪਰਮੇਸ਼ੁਰ, ਜਿਹਦੇ ਸਵਰਗੀ ਖਜ਼ਾਨੇ ਦੇ ਵਿੱਚੋਂ ਠੰਡੀਆਂ ਹਵਾਵਾਂ ਆਉਂਦੀਆਂ ਨੇ। ਹਾਲੇਲੂਇਆ। ਤਾਰੀਫ ਕਰਾਂਗੇ ਇਸ ਟੈਸਟਮਨੀ ਦੇ ਲਈ। ਤੁਸੀਂ ਧਿਆਨ ਨਾਲ ਇੱਕ ਚੀਜ਼ ਨੂੰ ਦੇਖੋ, ਕਹਿੰਦਾ ਹਵਾ ਜਿੱਧਰੋਂ ਆਉਂਦੀ ਆ, ਕਿੱਧਰੋਂ ਆਉਂਦੀ ਅਤੇ ਕਿੱਧਰ ਜਾਂਦੀ ਆ, ਤੁਸੀਂ ਸਿਰਫ ਉਹਨੂੰ ਮਹਿਸੂਸ ਕਰ ਸਕਦੇ ਹੋ ਕਿ ਤੁਹਾਨੂੰ ਇੱਧਰੋਂ ਕੀ ਕਰਨ ਡਈ ਆ, ਆੜੇ ਤੇ ਜਾਣ ਕਿੱਦਣ ਡਈ ਆ, ਤੁਹਾਨੂੰ ਪਤਾ ਨਹੀਂ। ਕਹਿੰਦਾ ਤੁਹਾਨੂੰ ਬਹੁਤੀਆਂ ਚੀਜ਼ਾਂ ਦੀ ਚਿੰਤਾ ਕਰਨ ਦੀ ਲੋੜ ਨਹੀਂ ਆ, ਤੁਹਾਡਾ ਸਵਰਗੀ ਪਿਤਾ ਤੁਹਾਡੀਆਂ ਸਾਰੀਆਂ ਜ਼ਰੂਰਤਾਂ ਨੂੰ, ਸਾਡੀਆਂ ਤੁਹਾਡੀਆਂ ਸਾਰੀਆਂ ਲੋੜਾਂ ਨੂੰ ਪੂਰਿਆ ਕਰੇਗਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਪਣੇ ਪੈਰਾਂ 'ਤੇ ਖੜ੍ਹੇ ਹੋ ਜਾਓ ਸਭ। ਰੇ ਬੇਸ਼ੇ ਖੇਲੀ ਬਾਰਾ ਬਾਸ਼ਾ ਖਾਲਾ ਬਾਰੇ ਖੇਰੀ ਦਾਰਾਮਾ ਦੇਖੇਰੀ ਬੋਰੋ ਖੋਲੀ ਬਾਨਾ ਦਰਾ ਬਾਲੇ ਬੇਰੇ ਖੇਨੀ ਦੋਰੋ ਖੋ। ਮੈਂ ਫਿਰ ਉਸ ਪ੍ਰੋਫਸੀ 'ਤੇ ਉਹਨਾਂ ਜਿਹੜੀ ਮੈਂ ਪਹਿਲਾਂ ਕੀਤੀ ਸੀ ਕਿ ਉਹਦੇ ਦਿਮਾਗ ਨੂੰ ਭੁੱਲਣ ਦੀ ਆਦਤ ਆ, ਉਹਨੂੰ ਦਿਮਾਗ ਦੇ ਵਿੱਚ ਇੱਦਾਂ ਲੱਗਦਾ ਕਿ ਇਹਦੇ ਵਿੱਚ ਹੁਣ ਕੁਝ ਨਹੀਂ ਰਹਿ ਗਿਆ, ਪਰ ਇਹ ਸ਼ੈਤਾਨ ਵੱਲੋਂ ਆ। ਜਦੋਂ ਅੱਗੇ ਆਣ ਕੇ ਲੇ ਹੈਂਡ ਹੋਊਗੀ ਉੱਤੇ ਪ੍ਰੇ, ਅਗਲੇ ਸੰਡੇ ਤੁਸੀਂ ਇਹ ਟੈਸਟਮਨੀ ਨੂੰ ਸੁਣੋਗੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਪ੍ਰੋਫਸੀ ਟਾਈਮ ਤੁਹਾਡਾ ਗੋਲਡ ਟਾਈਮ ਹੁੰਦਾ ਵਾ ਕਿ ਜਿਹਦੇ ਵਿੱਚ ਪ੍ਰਭੂ ਆਪਣੀ ਵੱਡੀ ਦਿਆਨ ਨੂੰ ਤੁਹਾਡੀ ਲਾਈਫ ਦੇ ਵਿੱਚ, ਜੀਵਨ ਦੇ ਵਿੱਚ ਪ੍ਰਗਟ ਕਰਦਾ ਵਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਚੁੱਕੋ ਆਪਣੇ ਹੱਥਾਂ ਨੂੰ ਸਭ ਜਣੇ। ਕਹਿੰਦਾ ਮੈਂ ਜਿਸ ਨੂੰ ਛੂ ਲੂੰਗਾ ਉਹਨੂੰ ਪਵਿੱਤਰ ਕਰ ਦੂੰਗਾ, ਅਤੇ ਮੇਰੀ ਪ੍ਰਾਰਥਨਾ ਅੱਜ ਖੁਦਾ ਮੇਰੇ ਵਿੱਚੋਂ ਦੀ ਹੋ ਕੇ ਅੱਜ ਤੁਹਾਨੂੰ ਛੂਵੇ ਅਤੇ ਤੁਹਾਨੂੰ ਪਵਿੱਤਰ ਕਰ ਦੇਵੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਇਹ ਆਮਿਨ ਛੋਟਾ ਵਾ, ਕਿਉਂਕਿ ਪਵਿੱਤਰ ਬੰਦੇ ਦੇ ਉੱਤੇ ਕੋਈ ਜਾਦੂ ਟੂਣਾ ਨਹੀਂ ਚੱਲਦਾ, ਪਵਿੱਤਰ ਬੰਦੇ ਉੱਤੇ ਕੋਈ ਹਥਿਆਰ, ਕੋਈ ਭਗੂਤੀ, ਕੋਈ ਉਹਦੇ ਵਾਲ ਕੱਟ ਕੇ ਲੈ ਜੇ, ਕੋਈ ਉਹਦੇ ਪੈਰਾਂ ਦੀ ਮਿੱਟੀ ਚੱਕ ਲੇ, ਮੈਂ ਕਿਹਾ ਜਿੰਨੇ ਮਰਜ਼ੀ ਵਾਹਣ ਕਰਦੇ ਉਹਦੇ ਉੱਤੇ, ਪਰ ਇੱਕ ਵੀ ਵਾਹਣ ਉਹਦੇ ਉੱਤੇ ਕੰਮ ਨਹੀਂ ਕਰਦਾ, ਕਿਉਂਕਿ ਯਿਸੂ ਉਹਦੇ ਉੱਤੇ ਦਇਆ ਕਰਦਾ ਵਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਅਤੇ ਯਿਸੂ ਮਸੀਹ ਅੱਜ ਤੁਹਾਡੇ ਉੱਤੇ ਦਇਆ ਕਰਨ ਦੇ ਲਈ ਤੁਹਾਡੇ ਵਿੱਚ ਆ ਚੁੱਕਾ ਵਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਅੱਜ ਮੈਂ ਤੁਹਾਡੇ ਕੋਲ ਨਹੀਂ ਆਉਣਾ, ਤੁਸੀਂ ਲੈਣਾ ਬਣਾ ਲਈਆਂ, ਵੈਰੀ ਗੁੱਡ, ਅੱਜ ਤੁਸੀਂ ਮੇਰੇ ਕੋਲ ਆਓਗੇ। ਇੱਥੇ ਮੈਂ ਲੇ ਹੈਂਡ ਕਰਾਂਗਾ, ਇੱਕ ਇੱਕ ਪਰਸਨ ਆਈ ਜਾਏ, ਲੇ ਹੈਂਡ ਕਰਾ ਕੇ ਆਪਣੀ ਜਗ੍ਹਾ 'ਤੇ ਬੈਠੀ ਜਾਏ। ਤਾਰੀਫ ਕਰਾਂਗੇ, ਹਾਂ 1 2 3। ਜਿੱਤਾਂਗੇ ਜਿੱਤਾਂਗੇ ਜਿੱਤ ਜਾਵਾਂਗੇ, ਜਿੱਤਾਂਗੇ ਜਿੱਤਾਂਗੇ ਜਿੱਤ ਜਾਵਾਂਗੇ, ਜਿੱਤਾਂਗੇ ਜਿੱਤਾਂਗੇ ਜਿੱਤ ਜਾਵਾਂਗੇ, ਜਿੱਤਾਂਗੇ ਜਿੱਤਾਂਗੇ ਜਿੱਤ ਜਾਵਾਂਗੇ। ਹਾਲੇ ਲੋਈਆ।
ਪਾਸਟਰ ਜੀ ਤੁਸੀਂ ਹੁਣੇ ਆਤਮਾ ਦੇ ਵਿੱਚ ਪ੍ਰੋਫੈਸੀ ਕੀਤੀ ਸੀ ਕਿ ਮੈਂ ਇੱਕ ਪਰਸਨ ਨੂੰ ਦੇਖ ਰਿਹਾ ਜਿਹਦੇ ਸਿਰ ਦੇ ਵਿੱਚ ਪ੍ਰੋਬਲਮ ਰਹਿੰਦੀ ਆ, ਉਹਨਾਂ ਨੂੰ ਟੈਨਸ਼ਨ ਬੋਝ ਰਹਿੰਦਾ, ਕੋਈ ਗੱਲ ਯਾਦ ਨਹੀਂ ਰਹਿੰਦੀ। ਜੀ ਅੱਜ ਪਰਸਨ ਅੱਗੇ ਹੋਣਗੇ ਉਹ ਹੀਲ ਹੋਣਗੇ। ਇਹ ਬ੍ਰਦਰ ਅੱਗੇ ਆਏ ਦੱਸ ਰਹੇ ਆ ਕਿ ਮੇਰੇ ਨਾਲ ਇਸੇ ਤਰ੍ਹਾਂ ਹੀ ਹੋ ਰਿਹਾ ਜਿਸ ਤਰ੍ਹਾਂ ਤੁਸੀਂ ਪ੍ਰੋਫੈਸੀ ਦੇ ਵਿੱਚ ਬੋਲਿਆ। ਇਹਦੇ ਮੂੰਹ ਕਰੋ ਯਸੂ ਮਸੀਹ ਦੇ ਨਾਮ ਦੇ ਵਿੱਚ, ਖੁਦਾ ਦਾ ਮਿਹਰ ਭਰਿਆ ਹੱਥ ਤੇਰੀ ਲਾਈਫ ਦੇ ਵਿੱਚ, ਤੇਰੇ ਜੀਵਨ ਦੇ ਵਿੱਚ ਕੰਮ ਕਰੇ। ਸਾਰੀਆਂ ਸ਼ੈਤਾਨ ਦੀਆਂ ਯੋਜਨਾ ਦੇ ਪਲੈਨਿੰਗਾਂ ਖਤਮ ਇਨ ਦਾ ਨੇਮ ਆਫ ਜੀਸਸ। ਖੁਦਾ ਮਦਦ ਤੇ ਸਹਾਇਤਾ ਕਰੇ ਯਿਸੂ ਦੇ ਨਾਮ ਦੇ ਵਿੱਚ। ਨੈਕਸਟ ਇੱਕ ਇੱਕ ਆਉਂਦੇ ਰਹੋ। ਹਾਂ, ਜਿਹਨੂੰ ਯਿਸੂ ਮਿਲ ਜਾਵੇ ਉਹਦੀ ਗੱਲ ਬਣ ਜਾਵੇ, ਜਿਹਨੂੰ ਸ਼ਾਫੀ ਮਿਲ ਜਾਵੇ ਉਹਦੀ ਗੱਲ ਬਣ ਜਾਵੇ, ਜਿਹਨੂੰ ਯਿਸੂ ਮਿਲ ਜਾਵੇ ਉਹਦੀ ਗੱਲ ਬਣ ਜਾਵੇ, ਸ਼ਾਫੀ ਮਿਲ ਜਾਵੇ ਉਹਦੀ ਗੱਲ ਬਣ ਜਾਵੇ। ਯਿਸੂ ਮਿਲ ਜਾਵੇ, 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 ਯਿਸੂ ਮਿਲ ਜਾਵੇ। ਉਹਨੂੰ ਸ਼ੌਹਰਤ ਦੀ ਕੋਈ ਪਰਵਾਹ ਨਹੀਂ, ਉਹਨੂੰ ਸ਼ੌਹਰਤ ਦੀ ਕੋਈ ਪਰਵਾਹ ਨਹੀਂ, ਦੌਲਤ ਦੀ ਕੋਈ ਪਰਵਾਹ ਨਹੀਂ, ਦੌਲਤ ਦੀ ਕੋਈ ਪਰਵਾਹ ਨਹੀਂ, ਉਹਨੂੰ ਦੌਲਤ ਦੀ ਕੋਈ ਪਰਵਾਹ ਨਹੀਂ। ਜਿਹਦਾ ਭਾਗ ਖੁੱਲ ਜਾਵੇ ਉਹਦੀ ਗੱਲ ਬਣ ਜਾਵੇ, ਜਿਹਨੂੰ ਸ਼ਾਫੀ ਮਿਲ ਜਾਵੇ ਉਹਦੀ ਗੱਲ ਬਣ ਜਾਵੇ, ਜਿਹਦਾ ਭਾਗ ਖੁੱਲ ਜਾਵੇ ਉਹਦੀ ਗੱਲ ਬਣ ਜਾਵੇ, ਜਿਹਨੂੰ ਸ਼ਾਫੀ ਮਿਲ ਜਾਵੇ ਉਹਦੀ ਗੱਲ ਬਣ ਜਾਵੇ। ਯਿਸੂ ਮਿਲ ਜਾਵੇ, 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 ਯਿਸੂ ਮਿਲ ਜਾਵੇ। ਉਹ ਮੰਗੀਆਂ ਮੁਰਾਦਾਂ ਉਹ ਪਾਵੇਗਾ, ਮੰਗੀਆਂ ਮੁਰਾਦਾਂ ਉਹ ਪਾਵੇਗਾ, ਉਹ ਮੰਗੀਆਂ ਮੁਰਾਦਾਂ ਉਹ ਪਾਵੇਗਾ, ਅਸਮਾਨੀਆਂ ਦੇ ਲਈ ਖੁੱਲ ਜਾਵੇਗਾ, ਅਸਮਾਨੀਆਂ ਦੇ ਲਈ ਖੁੱਲ ਜਾਵੇਗਾ, ਅਸਮਾਨੀਆਂ ਦੇ ਲਈ ਖੁੱਲ ਜਾਵੇਗਾ। ਆਪਣੇ ਹੱਥ ਨੂੰ ਉਠਾ ਕੇ ਕਹੀਏ, ਜਿਹਦਾ ਭਾਗ ਖੁੱਲ ਜਾਵੇ ਉਹਦੀ ਗੱਲ ਬਣ ਜਾਵੇ, ਜਿਹਨੂੰ ਸ਼ਾਫੀ ਮਿਲ ਜਾਵੇ ਉਹਦੀ ਗੱਲ ਬਣ ਜਾਵੇ, ਜਿਹਦਾ ਭਾਗ ਖੁੱਲ ਜਾਵੇ ਉਹਦੀ ਗੱਲ ਬਣ ਜਾਵੇ, ਜਿਹਨੂੰ ਸ਼ਾਫੀ ਮਿਲ ਜਾਵੇ ਉਹਦੀ ਗੱਲ ਬਣ ਜਾਵੇ। ਯਿਸੂ ਮਿਲ ਜਾਵੇ, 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 ਯਿਸੂ ਮਿਲ ਜਾਵੇ ਉਹਦੀ ਗੱਲ ਬਣ ਜਾਵੇ, ਜਿਹਨੂੰ ਸ਼ਾਫੀ ਮਿਲ ਜਾਵੇ ਉਹਦੀ ਗੱਲ ਬਣ ਜਾਵੇ। ਹਾਲੇਲੂਯਾ, ਯਿਸੂ ਮਿਲ ਜਾਵੇ
ਉਹਦੀ ਗੱਲ ਬਣ ਜਾਵੇ ਜਿਹਨੂੰ ਸ਼ਫੀ ਮਿਲ ਜਾਵੇ ਉਹਦੀ ਗੱਲ ਬਣ ਜਾਵੇ ਜਿੱਤਾਂਗੇ ਜਿੱਤਾਂਗੇ ਜਿੱਤ ਜਾਵਾਂਗੇ ਜਿੱਤਾਂਗੇ ਜਿੱਤਾਂਗੇ ਜਿੱਤ ਜਾਵਾਂਗੇ ਜਿੱਤਾਂਗੇ ਜਿੱਤਾਂਗੇ ਜਿੱਤ ਜਾਵਾਂਗੇ ਜਿੱਤਾਂਗੇ ਜਿੱਤਾਂਗੇ ਜਿੱਤ ਜਾਵਾਂਗੇ ਵੈਰੀ ਸ਼ੈਤਾਨੀ ਉੱਤੇ ਫਤਿਹ ਪਾਵਾਂਗੇ ਵੈਰੀ ਸ਼ੈਤਾਨੀ ਉੱਤੇ ਫਤਿਹ ਪਾਵਾਂਗੇ ਜਿੱਤਾਂਗੇ ਜਿੱਤਾਂਗੇ ਜਿੱਤ ਜਾਵਾਂਗੇ ਜਿੱਤਾਂਗੇ ਜਿੱਤਾਂਗੇ ਜਿੱਤ ਜਾਵਾਂਗੇ ਸੁਣੋ ਜੇ ਕੋਈ ਰਿਸੀਵ ਕਰਨ ਦਾ ਉਹਨੂੰ ਰਿਸੀਵ ਕਰਨ ਦਿਓ ਜੇ ਕੋਈ ਡਿੱਗਦਾ ਉਹਨੂੰ ਡਿੱਗੇ ਰਹਿਣ ਦਿਓ ਸ਼ੈਤਾਨ ਨਿਕਲ ਕੇ ਜਾਵੇਗਾ ਬਿਮਾਰੀਆਂ ਨਿਕਲ ਕੇ ਜਾਣਗੀਆਂ ਯਿਸੂ ਦੇ ਨਾਮ ਦੇ ਵਿੱਚ ਵੈਰੀ ਸ਼ੈਤਾਨੀ ਉੱਤੇ ਫਤਿਹ ਪਾਵਾਂਗੇ ਵੈਰੀ ਸ਼ੈਤਾਨੀ ਉੱਤੇ ਫਤਿਹ ਪਾਵਾਂਗੇ ਤਾਂਗੇ ਜਿੱਤਾਂਗੇ ਜਿੱਤ ਜਾਵਾਂਗੇ ਜਿੱਤਾਂਗੇ ਜਿੱਤਾਂਗੇ ਜਿੱਤ ਜਾਵਾਂਗੇ ਜਿੱਤਾਂਗੇ ਜਿੱਤਾਂਗੇ ਜਿੱਤ ਜਾਵਾਂਗੇ ਜਿੱਤਾਂਗੇ ਜਿੱਤਾਂਗੇ ਜਿੱਤ ਜਾਵਾਂਗੇ ਸੈਨਾ ਦਾ ਯਹੋਵਾ ਜਦੋਂ ਮੇਰੇ ਨਾਲ ਹੈ ਮੈਨੂੰ ਮੇਰੇ ਵੈਰੀਆਂ ਤੋਂ ਡਰ ਕਾਹਦਾ ਸੈਨਾ ਦਾ ਯਹੋਵਾ ਜਦੋਂ ਮੇਰੇ ਨਾਲ ਹੈ ਮੈਨੂੰ ਮੇਰੇ ਵੈਰੀਆਂ ਤੋਂ ਡਰ ਕਾਹਦਾ ਮੇਰਾ ਬਲ ਨਾਲੇ ਮੇਰੀ ਢਾਲ ਹੈ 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 ਮੈਨੂੰ ਮੇਰੇ ਵੈਰੀਆਂ ਤੋਂ ਡਰ ਕਾਹਦਾ ਕਹੀਏ ਸੈਨਾ ਦਾ ਯਹੋਵਾ ਜਦੋਂ ਮੇਰੇ ਨਾਲ ਹੈ ਮੈਨੂੰ ਮੇਰੇ ਵੈਰੀਆਂ ਤੋਂ ਡਰ ਕਾਹਦਾ ਸੈਨਾ ਦਾ ਯਹੋਵਾ ਜਦੋਂ ਮੇਰੇ ਨਾਲ ਹੈ ਮੈਨੂੰ ਮੇਰੇ ਵੈਰੀਆਂ ਤੋਂ ਡਰ ਕਾਹਦਾ ਅੱਜ ਸ਼ਿਫਾ ਦਾ ਦਿਨ ਹੈ ਤੁਹਾਡਾ ਰੂਹੇ ਪਾਕੇ ਕਹਿੰਦਾ ਅੱਜ ਸ਼ਿਫਾ ਦਾ ਦਿਨ ਹੈ ਤੁਹਾਡਾ ਰੂਹੇ ਪਾਕੇ ਕਹਿੰਦਾ ਅੱਜ ਸ਼ਿਫਾ ਦਾ ਦਿਨ ਹੈ ਤੁਹਾਡਾ ਰੂਹੇ ਪਾਕੇ ਕਹਿੰਦਾ ਅੱਜ ਸ਼ਿਫਾ ਦਾ ਦਿਨ ਹੈ ਤੁਹਾਡਾ ਰੂਹੇ ਪਾਕੇ ਕਹਿੰਦਾ ਮੁਕੀਆਂ ਨੇ ਹਨੇਰੀਆਂ ਰਾਤਾਂ ਮੁਕਿਆ ਗਮ ਦਾ ਪੈਂਡਾ ਚੱਲ ਉੱਠ ਜਾ ਉੱਠ ਜਾ ਉੱਠ ਨਾ ਵਿੱਚ ਉੱਠ ਜਾ ਉੱਠ ਜਾ ਉੱਠ ਜਾ ਯਿਸੂ ਨਾ ਵਿੱਚ ਉੱਠ ਜਾ ਉੱਠ ਜਾ ਉੱਠ ਜਾ ਉੱਠ ਨਾ ਵਿੱਚ ਉੱਠ ਜਾ ਉੱਠ ਜਾ ਉੱਠ ਜਾ ਨਾਮ ਵਿੱਚ ਉੱਠ ਜਾ ਨਾਮ ਵਿੱਚ ਉੱਠ ਜਾ ਨਾਮ ਵਿੱਚ ਉੱਠ ਜਾ ਨਾਮ ਵਿੱਚ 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 ਨਾਮ ਯਿਸੂ ਨਾਮ ਵਿੱਚ ਉੱਠ ਜਾ ਨਾਮ ਵਿੱਚ ਉੱਠ ਯਿਸੂ ਨਾਮ ਵਿੱਚ ਉੱਠ ਜਾ ਨਾਮ ਵਿੱਚ ਉੱਠ ਯਿਸੂ ਨਾਮ ਵਿੱਚ ਉੱਠ ਜਾ ਛੁਟਕਾਰੇ ਹੋਣਗੇ ਚੰਗੇ ਸਾਰੇ ਹੋਣਗੇ ਮੇਰੇ ਯਿਸੂ ਦੀ ਹਜ਼ੂਰੀ ਵਿੱਚ ਜਿਹੜੇ ਆਉਣਗੇ ਚੰਗੇ ਸਾਰੇ ਹੋਣਗੇ ਚੰਗੇ ਸਾਰੇ ਹੋਣਗੇ ਮੇਰੇ ਯਿਸੂ ਦੀ ਹਜ਼ੂਰੀ ਵਿੱਚ ਜਿਹੜੇ ਆਉਣਗੇ ਛੁਟਕਾਰੇ ਹੋਣਗੇ ਚੰਗੇ ਸਾਰੇ ਹੋਣਗੇ ਮੇਰੇ ਯਿਸੂ ਦੀ ਹਜ਼ੂਰੀ ਵਿੱਚ ਜਿਹੜੇ ਆਉਣਗੇ ਛੁਟਕਾਰੇ ਹੋਣਗੇ ਚੰਗੇ ਸਾਰੇ ਹੋਣਗੇ ਮੇਰੇ ਯਿਸੂ ਦੀ ਹਜ਼ੂਰੀ ਵਿੱਚ ਜਿਹੜੇ ਆਉਣਗੇ
ਖੁੱਲ ਜਾਣੇ ਬੰਦਣੇ ਤੇ ਟੁੱਟ ਜਾਣੀ ਬੇੜੀਆਂ ਪੁਲਿਸ ਸਿਲਾਸ ਵਾਂਗੂ ਤਾਲਾਂ ਜਦੋਂ ਛੇੜੀਆਂ ਖੁੱਲ ਜਾਣੇ ਬੰਦਣੇ ਪੁਲਿਸ ਸਿਲਾਸ ਵਾਂਗੂ ਤਾਲਾਂ ਜਦੋਂ ਛੇੜੀਆਂ ਖੁੱਲ ਜਾਣੇ ਬੰਦਣੇ ਤੇ ਟੁੱਟ ਜਾਣੀ ਬੇੜੀਆਂ ਪੁਲਿਸ ਸਿਲਾਸ ਵਾਂਗੂ ਤਾਲਾਂ ਜਦੋਂ ਛੇੜੀਆਂ ਖੁੱਲ ਜਾਣੇ ਬੰਦਣੇ ਤੇ ਖੁੱਲ ਜਾਣੇ ਬੇੜੀਆਂ ਪੁਲਿਸ ਸਿਲਾਸ ਵਾਂਗੂ ਤਾਲਾਂ ਜਦੋਂ ਛੇੜੀਆਂ ਤੂੰ ਤੇ ਆਪ ਆਉਣਗੇ ਨੀਹਾਂ ਨੂੰ ਹਿਲਾਉਣਗੇ ਤੂੰ ਤੇ ਆਪ ਆਉਣਗੇ ਨੀਹਾਂ ਨੂੰ ਹਿਲਾਉਣਗੇ ਆ ਕੇ ਯਸੂ ਦੇ ਆਰਾਧਕਾਂ ਨੂੰ ਛਡਾਉਣਗੇ ਆਪ ਆਉਣਗੇ ਨੀਹਾਂ ਨੂੰ ਹਿਲਾਉਣਗੇ ਆ ਕੇ ਯਸੂ ਦੇ ਹਜ਼ਾਰੀਆਂ ਕੁਝ ਗਾਉਣਗੇ ਛੁਟਕਾਰੇ ਹੋਣਗੇ ਚੰਗੇ ਸਾਰੇ ਹੋਣਗੇ ਮੇਰੇ ਯਸੂ ਦੀ ਹਜ਼ੂਰੀ ਵਿੱਚ ਜਿਹੜੇ ਆਉਣਗੇ ਛੁਟਕਾਰੇ ਹੋਣਗੇ ਚੰਗੇ ਸਾਰੇ ਹੋਣਗੇ ਮੇਰੇ ਯਸੂ ਦੀ ਹਜ਼ੂਰੀ ਵਿੱਚ ਜਿਹੜੇ ਆਉਣਗੇ ਯਸੂ ਤੇਰੀ ਆਰਾਧਨਾ ਯਸੂ ਤੇਰੀ ਆਰਾਧਨਾ ਯਸੂ ਤੇਰੀ ਆਰਾਧਨਾ ਖੋਲ ਦੇ ਦੀਏ ਆਪਣੇ ਤੈਨੂੰ ਗਾ ਕੇ ਲਾ ਕੇ ਕਹੀਏ ਯਸ਼ੂ ਤੇਰੀ ਆਰਾਧਨਾ ਸਾਰੇ ਬੰਧਨਾਂ ਨੂੰ ਤੋੜ ਦੇ ਦੀਏ ਯਸ਼ੂ ਤੇਰੀ ਆਰਾਧਨਾ ਸਾਰੇ ਬੰਧਨਾਂ ਨੂੰ ਤੋੜ ਦੇ ਦੀਏ ਕਮਾਂ ਦੀਆਂ ਰੱਸੀਆਂ ਨੂੰ ਕਮਾਂ ਦੀਆਂ ਰੱਸੀਆਂ ਨੂੰ ਕਮਾਂ ਦੀਆਂ ਰੱਸੀਆਂ ਨੂੰ ਇੱਕ ਪਲ ਵਿੱਚ ਤੋੜ ਦਿੰਦੀਏ ਯਸੂ ਤੇਰੀ ਆਰਾਧਨਾ ਸਾਰੇ ਬੰਧਨਾਂ ਨੂੰ ਤੋੜ ਦਿੰਦੀਏ ਯਸੂ ਤੇਰੀ ਆਰਾਧਨਾ ਸਾਰੇ ਬੰਧਨਾਂ ਨੂੰ ਤੋੜ ਦਿੰਦੀਏ ਰੂਹੇ ਪਾਕ ਨਾਲ ਅੱਜ ਭਰ ਜਾਵਾਂ ਯਸੂ ਜੀ ਮੈਨੂੰ ਮਸਾ ਕਰੋ ਰੂਹੇ ਪਾਕ ਨਾਲ ਅੱਜ ਭਰ ਜਾਵਾਂ ਯਸੂ ਜੀ ਮੈਨੂੰ ਮਸਾ ਕਰੋ ਕਰਾਂ ਸਨਾ ਤੇਰੀ ਨੱਚ ਨੱਚ ਗਾਵਾਂ ਕਰਾਂ ਸਨਾ ਤੇਰੀ ਨੱਚ ਨੱਚ ਗਾਵਾਂ ਕਰਾਂ ਸਨਾ ਤੇਰੀ ਨੱਚ ਨੱਚ ਗਾਵਾਂ ਮੈਂ ਨੱਚ ਨੱਚ ਗਾਵਾਂ ਯਸੂ ਜੀ ਮੈਨੂੰ ਮਸਾ ਕਰੋ ਰੂਹੇ ਪਾਕ ਨਾਲ ਅੱਜ ਭਰ ਜਾਵਾਂ ਯਸੂ ਜੀ ਮੈਨੂੰ ਮਸਾ ਕਰੋ ਰੂਹੇ ਪਾਕ ਨਾਲ ਅੱਜ ਭਰ ਜਾਵਾਂ ਯਸੂ ਜੀ ਮੈਨੂੰ ਮਸਾ ਕਰੋ ਰੂਹੇ ਪਾਕ ਨਾਲ ਅੱਜ ਭਰ ਜਾਵਾਂ ਯਸੂ ਜੀ ਮੈਨੂੰ ਮਸਾ ਕਰੋ ਰੂਹੇ ਪਾਕ ਨਾਲ ਅੱਜ ਭਰ ਜਾਵਾਂ ਯਸੂ ਜੀ ਮੈਨੂੰ ਮਸਾ ਕਰੋ ਉਹਨਾਂ ਨੂੰ ਚਲਾ ਦੇ ਅੱਜ ਚੱਲ ਨਹੀਂ ਹੋ ਸਕਦੇ ਥੈਂਕ ਯੂ ਜੀਸਸ ਆਪ ਨਹੀਂ ਚਲੇ ਜਾਂਦਾ ਨਹੀਂ ਚਲੇ ਜਾਂਦਾ ਜੀ ਨਹੀਂ ਚਲੇ ਜਾਂਦਾ ਨਹੀਂ ਚਲੇ ਜਾਂਦਾ ਯਸੂ ਮਸੀਹ ਦੇ ਨਾਮ ਦੇ ਵਿੱਚ ਸਾਰੇ ਸ਼ੈਤਾਨ ਦੇ ਅੰਗ ਤੇਰੀ ਬੋਡੀ ਤੋਂ ਖਤਮ ਹੋਣੇ ਯਸੂ ਮਸੀਹ ਦੇ ਨਾਮ ਦੇ ਵਿੱਚ ਔਰ ਅਗਲੇ ਸੰਡੇ ਤੂੰ ਆਪਣੇ ਪੈਰਾਂ 'ਤੇ ਚੱਲ ਕੇ ਖੁਦਾ ਦੇ ਘਰ ਦੇ ਵਿੱਚ ਆਵੇਂ ਇਹ ਮੇਰੀ ਪ੍ਰਾਰਥਨਾ ਵਾਂ ਯਸੂ ਮਸੀਹ ਦੇ ਨਾਮ ਦੇ ਵਿੱਚ ਖੁਦਾ ਤੈਨੂੰ ਹੀਲ ਕਰੇ ਖੁਦਾ ਤੈਨੂੰ ਚੰਗਾ ਕਰੇ ਪੂਰੀ ਤਰ੍ਹਾਂ ਤੂੰ ਆਪਣੀ ਬਿਮਾਰੀ ਤੋਂ ਚੰਗਾ ਹੋਵੇਂ ਰੇ ਬੇਸ਼ੇ ਖੇਲੀ ਬਾਰਾ ਖਰਾਬਾ ਮੈਂ ਦੇਖ ਰਿਹਾ ਸ਼ੈਤਾਨ ਨੇ ਤੇਰੀ ਰੋਟੀ ਪਾਣੀ 'ਤੇ ਵੀ ਵਾਰ ਕੀਤਾ ਵਾ ਰੋਟੀ ਰੱਜ ਕੇ ਨਹੀਂ ਖਾ ਰਿਹਾ ਤੂੰ ਅੱਛਾ ਉੱਧਰ ਉੱਧਰ ਦੇ ਮਾਰ
ਦੋ ਦਿਨ ਇਹਨਾਂ ਨੇ ਕੁਛ ਵੀ ਨਹੀਂ ਖਾਧਾ, ਦੋ ਦਿਨ ਕੁਛ ਨਹੀਂ ਖਾਧਾ, ਕੁਛ ਨਹੀਂ ਖਾਧਾ। ਫਿਰ ਲੰਮੇ ਪੇ ਨੂੰ ਮੈਂ ਹੀ ਖਵਾਉਂਦੀ ਹਾਂ ਇੱਕ ਫੁਲਕਾ ਜਾਂ ਕਿਤੇ ਹੀ ਅੱਧਾ ਫੁਲਕਾ, ਇਹਦਾ ਲੰਮੇ ਪੇ ਦੇ ਮੂੰਹ ਚ ਬੁਰਕੀਆਂ ਪਾ, ਲੰਮੇ ਪੇ ਦੇ ਮੂੰਹ ਚ ਬੁਰਕੀ ਪਾਉਂਦੇ ਆ, ਉਹਦਾ ਕੁਛ ਨਹੀਂ ਖਾਂਦਾ, ਉਹਦਾ ਕੁਛ ਨਹੀਂ ਖਾਂਦਾ। ਯਿਸੂ ਦੇ ਨਾਮ ਦੇ ਵਿੱਚ ਸਾਰੇ ਸ਼ੈਤਾਨ ਦੇ ਅਟੈਕ ਇਹਦੀ ਬੋਡੀ ਦੇ ਵਿੱਚੋਂ, ਜੀਸਸ ਇਹਨੂੰ ਤੁਸੀਂ ਫੜੋ, ਹੀਲ ਕਰਦਾ ਇਹਨੂੰ, ਹਾਂ ਉਹਨੇ ਆਪਣੇ ਤਰੀਕੇ ਨਾਲ ਕਬਜ਼ੇ ਕੀਤਾ। ਯਿਸੂ ਦੇ ਨਾਮ ਦੇ ਵਿੱਚ ਰੀ ਬਾਸ਼ਾ ਨਾਂ ਦਾ ਰੱਖਾ ਰੱਬਾ ਰੱਖਾ, ਤੇਰੇ ਅਟੈਕ ਖਤਮ ਹੋਣ, ਖੁਦਾ ਹੀਲ ਕਰੇ ਇਹਨੂੰ, ਯਿਸੂ ਮਸੀਹ ਦੇ ਨਾਮ ਦੇ ਵਿੱਚ ਹੀਲ ਕਰੇ, ਯਿਸੂ ਮਸੀਹ ਦੇ ਨਾਮ ਦੇ ਵਿੱਚ ਹੀਲ ਕਰੇ, ਖੁਦਾ ਦਾ ਆਤਮਾ ਇਹਨੂੰ ਹੀਲ ਕਰੇ। ਮੈਂ ਪ੍ਰਾਰਥਨਾ ਕਰਦਾ ਯਿਸੂ ਦੇ ਨਾਮ ਦੇ ਵਿੱਚ ਪੂਰੀ ਤਰ੍ਹਾਂ ਚੰਗਿਆਈ ਤੇਰੀ ਬੋਡੀ ਦੇ ਅੰਦਰ ਇੰਟਰ ਹੋ ਰਹੀ ਹੈ, ਅਤੇ ਸ਼ੈਤਾਨ ਦੇ ਸਾਰੇ ਵਾਰ ਤੇਰੀ ਬੋਡੀ ਤੋਂ ਜਿਹੜੇ ਤੈਨੂੰ ਚੱਲਣ ਫਿਰਨ ਨਹੀਂ ਦਿੰਦੇ ਉਹ ਖਤਮ ਹੋ ਰਹੇ ਆ ਯਿਸੂ ਮਸੀਹ ਦੇ ਨਾਮ ਦੇ ਵਿੱਚ। ਅੱਜ ਤੂੰ ਸਹਾਰੇ ਦੇ ਨਾਲ ਆਇਆ, ਅਗਲੇ ਸੰਡੇ ਤੂੰ ਬਿਨਾਂ ਸਹਾਰੇ ਤੋਂ ਆਵੇਂਗਾ, ਕਿਉਂਕਿ ਤੈਨੂੰ ਸਹਾਰਾ ਮੈਂ ਨਹੀਂ ਪਵਿੱਤਰ ਆਤਮਾ ਦੇਵੇਗਾ। ਬੋਲੋ ਤੈਨੂੰ ਸਹਾਰਾ, ਆਪਣੇ ਹੱਥਾਂ ਚੁੱਕੋ ਸਾਰੀ ਕਲੀਸੀਆ, ਬੋਲੋ ਤੈਨੂੰ ਸਹਾਰਾ ਪਵਿੱਤਰ ਆਤਮਾ ਦੇਵੇਗਾ। ਹੋਲੀ ਗੋਸਟ ਟੱਚ, ਬੀ ਹੀਲਡ ਇਨ ਦਾ ਨੇਮ ਆਫ ਜੀਸਸ। ਪ੍ਰਭੂ ਦੀ ਦਇਆ ਇਹਨੂੰ ਛੂਵੇ ਅਤੇ ਚੰਗਿਆ ਕਰੇ, ਇਹ ਮੇਰੀ ਪ੍ਰਾਰਥਨਾ। ਸਾਰੀਆਂ ਕਮਜ਼ੋਰੀਆਂ ਸਾਡੇ ਸ਼ੈਤਾਨ ਦੇ ਅੰਗ ਦੀ ਬੋਡੀ ਤੋਂ ਖਤਮ ਹੋਣ ਯਿਸੂ ਦੇ ਨਾਮ 'ਚ। ਤਾਰੀਫ ਕਰਾਂਗੇ, ਹਾਂ ਯਿਸੂ ਤੇਰੀ ਆਰਾਧਨਾ, ਯਿਸੂ ਤੇਰੀ ਆਰਾਧਨਾ, ਅੰਧਰੰਗੀਆਂ ਨੂੰ ਤੋੜ ਦਿੰਦੀ ਏ ਯਿਸੂ ਤੇਰੀ ਆਰਾਧਨਾ, ਸਾਰੇ ਬੰਧਨਾਂ ਨੂੰ ਤੋੜ ਦਿੰਦੀ ਏ ਯਿਸੂ ਤੇਰੀ ਆਰਾਧਨਾ, ਸਾਰੇ ਬੰਧਨਾਂ ਨੂੰ ਤੋੜ ਦਿੰਦੀ ਏ। ਹਾਲੇਲੂਯਾ ਬੋਲੋ, ਹਾਲੇਲੂਯਾ, ਹਾਲੇਲੂਯਾ ਬੋਲੋ, ਹਾਲੇਲੂਯਾ, ਹਾਲੇਲੂਯਾ ਬੋਲੋ, ਹਾਲੇਲੂਯਾ, ਹਾਲੇਲੂਯਾ ਬੋਲੋ, ਹਾਲੇਲੂਯਾ। ਸੈਨਾ ਦਾ ਯਹੋਵਾ ਜਦੋਂ ਮੇਰੇ ਨਾਲ ਹੈ ਮੈਨੂੰ ਮੇਰੇ ਵੈਰੀਆਂ ਤੋਂ ਡਰ ਕਾਹਦਾ, ਸੈਨਾ ਦਾ ਯਹੋਵਾ ਜਦੋਂ ਮੇਰੇ ਨਾਲ ਹੈ ਮੈਨੂੰ ਮੇਰੇ ਵੈਰੀਆਂ ਤੋਂ ਡਰ ਕਾਹਦਾ। ਮੇਰਾ ਬਲ ਨਾਲੇ ਮੇਰੀ ਢਾਲ ਹੈ, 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 ਮੈਨੂੰ ਮੇਰੇ ਵੈਰੀਆਂ ਤੋਂ ਡਰ ਕਾਹਦਾ। ਯਹੋਵਾ ਜਦੋਂ ਮੇਰੇ ਨਾਲ ਹੈ ਮੈਨੂੰ ਮੇਰੇ ਵੈਰੀਆਂ ਤੋਂ ਡਰ ਕਾਹਦਾ, ਸੈਨਾ ਦਾ ਯਹੋਵਾ ਜਦੋਂ ਮੇਰੇ ਨਾਲ ਹੈ। ਉਹਨਾਂ ਨੂੰ ਚਲਾ ਦੇ ਅੱਜ ਚੱਲ ਨਹੀਂ ਹੋ ਸਕਦੇ, ਉਹਨਾਂ ਨੂੰ ਵਿਖਾ ਦੇ ਅੱਜ ਅੰਨੇ ਜਿਹੜੇ ਆਖਦੇ, ਉਹਨਾਂ ਨੂੰ ਚਲਾ ਦੇ ਅੱਜ ਚੱਲ ਨਹੀਂ ਹੋ ਸਕਦੇ, ਉਹਨਾਂ ਨੂੰ ਵਿਖਾ ਦੇ ਅੱਜ ਅੰਨੇ ਜਿਹੜੇ ਆਖਦੇ। ਆਵੇ ਜਿਹੜਾ ਮੰਜੀ ਉੱਤੇ ਅੱਜ ਉਹ ਚੱਲ ਕੇ ਜਾਵੇ, ਆਵੇ ਜਿਹੜਾ ਮੰਜੀ ਉੱਤੇ ਅੱਜ ਉਹ ਚੱਲ ਕੇ ਜਾਵੇ, ਆਵੇ ਜਿਹੜਾ ਮੰਜੀ ਉੱਤੇ ਅੱਜ ਉਹ ਚੱਲ ਕੇ ਜਾਵੇ,
ਆਵੇ ਜਿਹੜਾ ਮੰਜੀ ਉੱਤੇ ਅਜੋ ਚੱਲ ਕੇ ਜਾਵੇ ਐਸੀ ਕਰਦੇ ਰੂਹ ਦੀ ਬਾਰਿਸ਼ ਲੰਗੜਾ ਪੰਗੜੇ ਪਾਵੇ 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 ਅੱਜ ਖੂਨੇ ਤੇਰੇ ਮੈਂ ਭਿੱਜ ਜਾਵਾਂ ਯਿਸੂ ਜੀ ਮੈਨੂੰ ਵਸਾ ਕਰੋ ਅੱਜ ਖੂਨ ਤੇਰੇ ਮੈਂ ਭਿੱਜ ਜਾਵਾਂ ਯਿਸੂ ਜੀ ਮੈਨੂੰ ਵਸਾ ਕਰੋ ਗਾਣਾ ਸਨਾ ਤੇਰੀ ਨੱਚ ਨੱਚ ਗਾਵਾਂ ਗਾਣਾ ਸਨਾ ਤੇਰੀ ਨੱਚ ਨੱਚ ਗਾਵਾਂ ਗਾਣਾ ਸਨਾ ਤੇਰੀ ਨੱਚ ਨੱਚ ਗਾਵਾਂ ਮੈਂ ਨੱਚ ਨੱਚ ਗਾਵਾਂ ਯਿਸੂ ਜੀ ਮੈਨੂੰ ਵਸਾ ਕਰੋ ਪਾਕ ਨਾਲੇ ਅੱਜ ਭਰ ਜਾਵਾਂ ਯਿਸੂ ਜੀ ਮੈਨੂੰ ਵਸਾ ਕਰੋ ਰੂਹੇ ਪਾਕ ਨਾਲੇ ਅੱਜ ਭਰ ਜਾਵਾਂ ਯਿਸੂ ਜੀ ਮੈਨੂੰ ਵਸਾ ਕਰੋ ਰੂਹੇ ਪਾਕ ਨਾਲੇ ਅੱਜ ਭਰ ਜਾਵਾਂ ਯਿਸੂ ਜੀ ਮੈਨੂੰ ਵਸਾ ਕਰੋ ਰੂਹੇ ਪਾਕ ਨਾਲੇ ਅੱਜ ਭਰ ਜਾਵਾਂ ਯਿਸੂ ਜੀ ਮੈਨੂੰ ਵਸਾ ਕਰੋ ਜਿੱਤਾਂਗੇ ਜਿੱਤਾਂਗੇ ਜਿੱਤ ਜਾਵਾਂਗੇ ਜਿੱਤਾਂਗੇ ਜਿੱਤਾਂਗੇ ਜਿੱਤ ਜਾਵਾਂਗੇ ਵੈਰੀ ਸ਼ੈਤਾਨੀ ਉੱਤੇ ਫਤਿਹ ਪਾਵਾਂਗੇ ਵੈਰੀ ਸ਼ੈਤਾਨੀ ਉੱਤੇ ਫਤਿਹ ਪਾਵਾਂਗੇ ਜਿੱਤਾਂਗੇ ਜਿੱਤਾਂਗੇ ਜਿੱਤ ਜਾਵਾਂਗੇ ਜਿੱਤਾਂਗੇ ਜਿੱਤਾਂਗੇ ਜਿੱਤ ਜਾਵਾਂਗੇ ਜਿੱਤਾਂਗੇ ਜਿੱਤਾਂਗੇ ਜਿੱਤ ਜਾਵਾਂਗੇ ਅੱਜ ਲਾਸ ਦੇਣਾ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੈਂ ਦੇਖ ਰਿਹਾ ਤੂੰ ਹਸਬੈਂਡ ਵਾਈਫ ਦੇ ਵਿੱਚ ਲੜਾਈ ਤੂੰ ਪ੍ਰਗਟ ਕਰਦਾ ਹਾਂ ਕਿ ਨਾ ਹਾਂ ਕਿ ਨਾ ਲੜਾਈ ਤੂੰ ਭਰਿਆ ਤੂੰ ਕੀ ਚਾਹੁੰਦਾ ਕੀ ਚਾਹੁੰਦਾ ਮੈਂ ਬੋਲਿਆ ਕੀ ਚਾਹੁੰਦਾ ਕੀ ਚਾਹੁੰਦਾ ਪਰਿਵਾਰ ਦੇ ਕੋਲੋਂ ਸਾਰੀਆਂ ਬਿਮਾਰੀਆਂ ਤੂੰ ਲਾ ਰਿਹਾ ਹਾਂਜੀ ਹੈਂ ਕਿੰਨੇ ਜਾਣੇ ਹੋ ਕਿੰਨੇ ਹੋ ਦੋ ਹੈਂ ਦੋ ਦੋ ਜਾਣੇ ਹੋ ਕਿੰਨੇ ਚਿਰ ਤੋਂ ਕਿੰਨੇ ਚੇਤੀ ਬੋਲਣ ਨਹੀਂ ਅੰਦਰ ਲੈ ਜਾਣੇ ਤੈਨੂੰ ਅਸੀਂ ਬਸ ਯਿਸੂ ਦੇ ਨਾਮ ਦੇ ਵਿੱਚ ਇਹ ਜਗ੍ਹਾ ਤੇ ਖੁਦਾ ਦੀ ਅਗਨੀ ਉਤਰੀ ਆ ਅੱਜ ਇਹਦੀ ਬੋਡੀ ਦੇ ਵਿੱਚ ਇਹਦੇ ਘਰ ਦੇ ਵਿੱਚ ਇਹਦੇ ਬੱਚਿਆਂ ਦੇ ਵਿੱਚੋਂ ਰੇਖੇ ਨੀਂਦੋ ਰੁੱਖ ਰੀਖਣੀ ਅੰਦਰ ਯਾਮਾ ਨਾਂਦਾ ਰਾਖਾ ਤੁਸੀਂ ਸੁਣੋਗੇ ਇਹਨੂੰ ਅਗਲੇ ਸੰਡੇ ਇਹਦੀ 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 ਇਹਦਾ ਚਿਹਰਾ ਨੋਟ ਕਰੋ ਜਿੰਨੀ ਇਹ ਬਿਮਾਰੀਆਂ ਦੇ ਨਾਲ ਘਿਰੀ ਆ ਸ਼ੈਤਾਨ ਇਹਦੀ ਬੋਡੀ ਦੇ ਉੱਤੇ ਕੰਮ ਕਰਦਾ ਔਰ ਇਹਨਾਂ ਦੇ ਰਿਸ਼ਤੇ ਨੂੰ ਖਰਾਬ ਕਰਦਾ ਵਾ ਅੱਜ ਯਿਸੂ ਦੇ ਨਾਮ ਦੇ ਵਿੱਚ ਇਹਦੇ ਪੂਰੇ ਅਸਰਵਾਦ ਟੁੱਟਦੇ ਹੋਏ ਵੇਖ ਰਿਹਾ ਮੈਂ ਯਿਸੂ ਦੇ ਨਾਮ ਦੇ ਵਿੱਚ ਇੱਕ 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 ਛੱਡ ਕੇ ਚਲ ਗਿਆ ਇਕੱਲਾ ਹੀ ਰਹਿ ਗਿਆ ਇੱਕ ਰੇਖੇ ਨੀ ਬਾਰਾ ਖਾਲਾ ਬਾ ਦੇਖੇ ਨੀ ਦੋ ਰੋਖੋ ਨੀ ਬਾਰਾ ਖਰਾ ਬਾ ਰੇਖੇ ਰੇਖੇ ਨੀ ਦੋ ਢਿੱਲਾ ਢਿੱਲਾ ਹੋ ਗਿਆ ਕੀ ਗੱਲ ਆ ਹੈ ਚਲ ਗਿਆ ਸਾਥੀ ਹੈ ਕੀ ਹਾਂਜੀ ਚਲ ਗਿਆ ਹਾਂਜੀ ਤੂੰ ਵੀ ਜਾਣ ਵਾਲਾ ਵਾ ਯਿਸੂ ਮਸੀਹ ਦੇ ਨਾਮ ਦੇ ਵਿੱਚ ਆਹੀ ਤੈਨੂੰ ਗਿਆ ਹੋ ਜਾਓ ਆਹੀ ਤੈਨੂੰ ਗਿਆ ਆਈਓ ਇੱਧਰ ਨੂੰ ਮਾਤਾ ਲਾ ਕੇ ਦੇਖ ਲੋਤਾ ਇੱਧਰ ਨੂੰ ਹੋ ਜਾਓ ਅਗਾਮ ਸਾਹ ਹੋ ਜਾਓ ਮਾਸਾ ਇੱਧਰੋਂ ਦੇਖ ਲੋਤਾ ਦਾ ਰੇਖੇ ਦੀ ਬਾਰਾ ਖਰਾ ਬਾਰਾ ਖਾ ਦੂਜਾ ਵੀ ਹੋਣ ਲੱਗਾ ਰੇਖੇ ਨੀ ਦੋਰੋ ਖੋਲੀ ਬਾਨਾਂ ਦਾ
ਬਹਿਮਾਂ ਦੀਆਂ ਨਹੀਂ ਹੋਏ ਰੀਖਾਨਾਂ ਦਾ ਚੱਲ ਯਸੂ ਮਸੀਹ ਦੇ ਨਾਮ ਦੇ ਵਿੱਚ। ਇਹ ਵੀ ਸ਼ੈਤਾਨ ਆਪਣਾ ਬੋਰੀ ਬਿਸਤਰਾ ਇਕੱਠਾ ਕਰੇ, ਘਰ ਦੇ ਵਿੱਚੋਂ ਵੀ ਦੂਤ ਜਾਣ, ਉੱਥੋਂ ਵੀ ਬੋਰੀ ਬਿਸਤਰਾ ਇਕੱਠਾ ਕਰਾਉਣ ਇਹਦੀ ਬੋਡੀ ਤੋਂ, ਇਹਦੇ ਜੀਵਨ ਦੇ ਵਿੱਚੋਂ ਜਿੰਨੇ ਡਿਪਰੈਸ਼ਨ ਜਿੰਨੀਆਂ ਪ੍ਰੋਬਲਮਾਂ ਨੇ। ਇੱਕ ਦੋ ਯਸੂ ਦੇ ਨਾਮ ਦੇ ਵਿੱਚ ਇਹ ਹੀਲ ਆ। ਖੁਦਾ ਨੇ ਇਹਨੂੰ ਛੂ ਲਿਆ, ਚੰਗਾ ਕਰ ਦਿੱਤਾ ਵਾ ਯਸੂ ਮਸੀਹ ਦੇ ਸਾਮਰਥੀ ਪਵਿੱਤਰ ਤੇ ਤਾਕਤਵਰ ਨਾਮ ਦੇ ਵਿੱਚ। ਤਾਰੀਫ ਕਰਾਂਗੇ, ਹਾਂ ਯਸੂ ਨਾਮ ਵਿੱਚ, ਯਸੂ ਦੇ ਨਾਮ ਦੇ ਵਿੱਚ ਹੀਲਿੰਗ ਨੂੰ ਮੰਗਦਾ। ਯਸ਼ੂ ਨਾਮ ਵਿੱਚ ਬੰਨਦੇ ਹਾਂ ਅਸੀਂ ਬਦਰੂਹਾਂ ਦੇ ਲਸ਼ਕਰ, ਯਸ਼ੂ ਨਾਮ ਵਿੱਚ ਬੰਨਦੇ ਹਾਂ ਜੀ ਬਦਰੂਹਾਂ ਦੇ ਲਸ਼ਕਰ, ਯਸ਼ੂ ਨਾਮ ਵਿੱਚ ਬੰਨਦੇ ਹਾਂ ਅਸੀਂ ਬਦਰੂਹਾਂ ਦੇ ਲਸ਼ਕਰ, ਯਸ਼ੂ ਨਾਮ ਵਿੱਚ ਬੰਨਦੇ ਹਾਂ ਜੀ ਬਦਰੂਹਾਂ ਦੇ ਲਸ਼ਕਰ। ਛੱਡੋ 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 ਚੱਲੋ ਯਸ਼ੂ ਸਾਡੇ ਅੰਦਰ, ਚੱਲ ਉੱਠ ਜਾ ਉੱਠ ਜਾ ਯਸ਼ੂ ਨਾਮ ਵਿੱਚ, ਉੱਠ ਜਾ ਉੱਠ ਜਾ ਉੱਠ ਜਾ ਯਸ਼ੂ ਨਾਮ ਵਿੱਚ, ਉੱਠ ਜਾ ਉੱਠ ਜਾ ਉੱਠ ਜਾ ਯਸ਼ੂ ਨਾਮ ਵਿੱਚ, ਉੱਠ ਜਾ ਉੱਠ ਜਾ ਉੱਠ ਜਾ ਯਸ਼ੂ ਨਾਮ ਵਿੱਚ, ਉੱਠ ਜਾ ਨਾਮ ਵਿੱਚ, ਉੱਠ ਯਸੂ ਨਾਮ ਵਿੱਚ, ਉੱਠ ਜਾ ਨਾਮ ਵਿੱਚ, ਉੱਠ ਜਾ ਨਾਮ ਵਿੱਚ, ਉੱਠ ਯਸੂ ਨਾਮ ਵਿੱਚ, ਉੱਠ ਜਾ। ਰੂਹ ਦੀ ਹਜ਼ੂਰੀ ਮਿਲੇ ਤੇਰੇ ਹਜ਼ੂਰ, ਰੂਹ ਦੀ ਹਜ਼ੂਰੀ ਮਿਲੇ ਤੇਰੇ ਹਜ਼ੂਰ, ਰੂਹ ਦੀ ਹਜ਼ੂਰੀ ਮਿਲੇ ਤੇਰੇ ਹਜ਼ੂਰ, ਰੂਹ ਦੀ ਹਜ਼ੂਰੀ ਮਿਲੇ ਤੇਰੇ ਹਜ਼ੂਰ। ਯਸੂ ਨਾਮ ਵਾਲਾ ਮੈਨੂੰ ਚੜਿਆ ਸਰੂ, ਯਸੂ ਨਾਮ ਵਾਲਾ ਮੈਨੂੰ ਚੜਿਆ ਸਰੂ, ਤੇ ਯਸੂ ਨਾਮ ਵਾਲਾ ਮੈਨੂੰ ਚੜਿਆ ਸਰੂ, ਤੇ ਯਸੂ ਨਾਮ ਵਾਲਾ ਮੈਨੂੰ ਚੜਿਆ ਸਰੂ। ਉਹ ਮੰਗੀਆਂ ਮੁਰਾਦਾਂ ਉਹ ਪਾਵੇਗਾ, ਉਹ ਮੰਗੀਆਂ ਮੁਰਾਦਾਂ ਉਹ ਪਾਵੇਗਾ, ਉਹ ਮੰਗੀਆਂ ਮੁਰਾਦਾਂ ਉਹ ਪਾਵੇਗਾ, ਉਹ ਮੰਗੀਆਂ ਮੁਰਾਦਾਂ ਉਹ ਪਾਵੇਗਾ। ਅਸਮਾਨ ਉਹਦੇ ਲਈ ਖੁੱਲ ਜਾਵੇਗਾ, ਅਸਮਾਨ ਉਹਦੇ ਲਈ ਖੁੱਲ ਜਾਵੇਗਾ, ਅਸਮਾਨ ਉਹਦੇ ਲਈ ਖੁੱਲ ਜਾਵੇਗਾ। ਜਿਹਦਾ ਬਾਗ ਖੁੱਲ ਜਾਵੇ ਉਹਦੀ ਗੱਲ ਬਣ ਜਾਵੇ, ਜਿਹਨੂੰ ਸ਼ਾਫੀ ਮਿਲ ਜਾਵੇ ਉਹਦੀ ਗੱਲ ਬਣ ਜਾਵੇ। ਜਿਹਦਾ ਬਾਗ ਖੁੱਲ ਜਾਵੇ ਉਹਦੀ ਗੱਲ ਬਣ ਜਾਵੇ, ਜਿਹਨੂੰ ਸ਼ਾਫੀ ਮਿਲ ਜਾਵੇ ਉਹਦੀ ਗੱਲ ਬਣ ਜਾਵੇ। ਯਸੂ ਮਿਲ ਜਾਵੇ, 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 ਯਸੂ ਮਿਲ ਜਾਵੇ। ਉਹਨੂੰ ਦੌਲਤ ਦੀ ਕੋਈ ਪਰਵਾਹ ਨਹੀਂ, ਉਹਨੂੰ ਦੌਲਤ ਦੀ ਕੋਈ ਪਰਵਾਹ ਨਹੀਂ, ਉਹਨੂੰ ਸ਼ੌਹਰਤ ਦੀ ਕੋਈ ਪਰਵਾਹ, ਉਹਨੂੰ ਸ਼ੌਹਰਤ ਦੀ ਕੋਈ ਪਰਵਾਹ ਨਹੀਂ, ਉਹਨੂੰ ਸ਼ੌਹਰਤ ਦੀ ਕੋਈ ਪਰਵਾਹ ਨਹੀਂ। ਆਪਣੇ ਹੱਥਾਂ ਉਠਾ ਕੇ, ਜਿਹਦਾ ਬਾਗ ਖੁੱਲ ਜਾਵੇ ਉਹਦੀ ਗੱਲ ਬਣ ਜਾਵੇ, ਜਿਹਨੂੰ ਸ਼ਾਫੀ ਮਿਲ ਜਾਵੇ ਉਹਦੀ ਗੱਲ ਬਣ ਜਾਵੇ, ਜਿਹਦਾ ਬਾਗ ਖੁੱਲ ਜਾਵੇ ਉਹਦੀ ਗੱਲ ਬਣ ਜਾਵੇ, ਜਿਹਨੂੰ ਸ਼ਾਫੀ ਮਿਲ ਜਾਵੇ ਉਹਦੀ ਗੱਲ ਬਣ ਜਾਵੇ।
ਯਸੂ ਮਿਲ ਜਾਵੇ, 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 ਰੂਹੇ ਪਾਕ ਨਾਲ ਅੱਜ ਪਰ ਜਾਵਾਂ, ਰੂਹੇ ਪਾਕ ਨਾਲ ਅੱਜ ਪਰ ਜਾਵਾਂ, ਯਸੂ ਜੀ ਮੈਨੂੰ ਬਸਾ ਕਰੋ, ਰੂਹੇ ਪਾਕ ਨਾਲ ਅੱਜ ਪਰ ਜਾਵਾਂ, ਯਸੂ ਜੀ ਮੈਨੂੰ ਬਸਾ ਕਰੋ, ਕਰਾਂ ਸਨਾ ਤੇਰੀ ਨੱਚ ਨੱਚ ਗਾਵਾਂ, ਕਰਾਂ ਸਨਾ ਤੇਰੀ ਨੱਚ ਨੱਚ ਗਾਵਾਂ, ਕਰਾਂ ਸਨਾ ਤੇਰੀ ਨੱਚ ਨੱਚ ਗਾਵਾਂ, ਮੈਂ ਨੱਚ ਨੱਚ ਗਾਵਾਂ, ਯਸੂ ਜੀ ਮੈਨੂੰ ਬਸਾ ਕਰੋ, ਰੂਹੇ ਪਾਕ ਨਾਲ ਅੱਜ ਪਰ ਜਾਵਾਂ, ਯਸੂ ਜੀ ਮੈਨੂੰ ਬਸਾ ਕਰੋ, ਪਾਕ ਨਾਲ ਅੱਜ ਪਰ ਜਾਵਾਂ, ਯਸੂ ਜੀ ਮੈਨੂੰ ਬਸਾ ਕਰੋ, ਰੂਹੇ ਪਾਕ ਨਾਲ ਅੱਜ ਪਰ ਜਾਵਾਂ, ਯਸੂ ਜੀ ਮੈਨੂੰ ਬਸਾ ਕਰੋ, ਰੂਹੇ ਪਾਕ ਨਾਲ ਅੱਜ ਪਰ ਜਾਵਾਂ, ਯਸੂ ਜੀ ਮੈਨੂੰ ਬਸਾ ਕਰੋ, ਪਾਕ ਰੂਹ, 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 ਅੰਨਿਆਂ ਨੂੰ ਯਸੂ ਦਿੰਦਾ ਨੈਣ, ਕੌੜੀਆਂ ਨੂੰ ਸ਼ਿਵਾਵਾਂ, ਅੰਨਿਆਂ ਨੂੰ ਯਸੂ ਦਿੰਦਾ ਨੈਣ, ਕੌੜੀਆਂ ਨੂੰ ਸ਼ਿਵਾਵਾਂ, ਦੁਖੀਆਂ ਦੇ ਦੁੱਖ ਮੁੱਕ ਜਾਂਦੇ, ਮੰਗਦੇ ਜਦੋਂ ਦੁਆਵਾਂ, ਮੰਗਦੇ ਜਦੋਂ ਦੁਆਵਾਂ, ਜਦੋਂ ਦੁਆਵਾਂ, ਤੇ ਮੰਗਦੇ ਜਦੋਂ ਦੁਆਵਾਂ, ਹਾਲੇਲੂਯਾ ਬੋਲੋ, ਹਾਲੇਲੂਯਾ, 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 ਤਾਲੀ ਦੇ ਨਾਲ, ਹਾਲੇਲੂਯਾ ਬੋਲੋ, ਹਾਲੇਲੂਯਾ, ਹਾਲੇਲੂਯਾ ਬੋਲੋ, ਹਾਲੇਲੂਯਾ, ਸ਼ੇਰੇ ਬਬਈ ਯਸੂ, ਸ਼ੇਰੇ ਬਬਈ, ਸ਼ੇਰੇ ਬਬਈ ਯਸੂ, ਸ਼ੇਰੇ ਬਬਈ, ਦੇਖੋ ਸੋਰ ਹਮਾਰਾ ਹੈ, ਯਹੂਦਾ ਕਾ ਸ਼ੇਰੇ ਬਬਈ, ਦੇਖੋ ਸੋਰ ਹਮਾਰਾ ਹੈ, ਯਹੂਦਾ ਕਾ ਸ਼ੇਰੇ ਬਬਈ, ਜਿਸ ਕੀ ਖਾਲੀ ਪੜੀ ਹੈ, ਅੱਜ ਵੀ ਦੇਖੋ ਕਬਰ, ਜਿਸ ਕੀ ਖਾਲੀ ਪੜੀ ਹੈ, ਅੱਜ ਵੀ ਦੇਖੋ ਕਬਰ, ਸ਼ੇਰੇ ਬਬਈ ਯਸੂ, ਸ਼ੇਰੇ ਬਬਈ, ਸ਼ੇਰੇ ਬਬਈ, ਸ਼ੇਰੇ ਬਬਈ, ਸ਼ੇਰੇ ਬਬਈ ਯਸੂ, ਸ਼ੇਰੇ ਬਬਈ, ਸ਼ੇਰੇ ਬਬਈ ਯਸੂ, ਸ਼ੇਰੇ ਬਬਈ, ਨਾਮਾ ਵਿੱਚੋਂ ਨਾਮ ਸੁਣੀਦਾ ਨਾਮ ਯਸੂ ਦਾ ਅੱਲਾ, ਨਾਮਾ ਵਿੱਚੋਂ ਨਾਮ ਸੁਣੀਦਾ ਨਾਮ ਯਸੂ ਦਾ ਅੱਲਾ, ਨਾਮਾ ਵਿੱਚੋਂ ਨਾਮ ਸੁਣੀਦਾ ਨਾਮ ਯਸੂ ਦਾ ਅੱਲਾ, ਨਾਮਾ ਵਿੱਚੋਂ
ਸੁਣੀ ਦਾ ਨਾਮ ਯਿਸੂ ਦਾ ਆਲਾ ਪੀ ਗਿਆ ਉਹ ਸੁਲੀ ਉੱਤੇ ਪਾਪਾ ਵਾਲਾ ਪਿਆਲਾ ਚੱਲ ਉੱਠ ਜਾ ਯਿਸੂ ਨਾ ਵਿੱਚ ਉੱਠ ਜਾ ਉੱਠ ਜਾ ਉੱਠ ਜਾ ਉੱਠ ਨਾ ਵਿੱਚ ਉੱਠ ਜਾ ਉੱਠ ਜਾ ਉੱਠ ਜਾ ਯਿਸੂ ਨਾ ਵਿੱਚ ਉੱਠ ਜਾ ਉੱਠ ਜਾ ਉੱਠ ਜਾ ਨਾ ਵਿੱਚ ਉੱਠ ਜਾ ਨਾਮ ਵਿੱਚ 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 ਉੱਠ ਜਾ ਨਾ ਵਿੱਚ ਉੱਠ ਜਾ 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 ਨਾਮ ਵਿੱਚ ਉੱਠ ਜਾ ਹੋ ਦਲਾ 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 ਨਾ ਰਹਿ ਕੇ ਕੰਮ ਕਰੇ ਕਿਉਂਕਿ ਸ਼ੈਤਾਨ ਨੂੰ ਵੀ ਬੋਡੀ ਦੀ ਜ਼ਰੂਰਤ ਆ ਤੇ ਪ੍ਰਭੂ ਨੂੰ ਵੀ ਬੋਡੀ ਦੀ ਜ਼ਰੂਰਤ ਆ ਤੇ ਤੁਸੀਂ ਕਿਹਨੂੰ ਬੋਡੀ ਦਿਓਗੇ ਆਪਣੀ ਬੋਲੋ ਉੱਚੀ ਬਣਾ ਤੁਹਾਡੇ ਮੂੰਹ ਦਾ ਅੰਗੀਕਾਰ ਕਿਹਨੂੰ ਦਿਓਗੇ ਹੈ ਇਹ ਇਹ ਬੋਡੀ ਵੀ ਯਿਸੂ ਮਸੀਹ ਦੀ ਆ ਕਿੰਨੇ ਸਿਰ ਤੋਂ 5 ਸਾਲ ਤੋਂ 5 ਸਾਲ ਤੋਂ ਫੜਿਆ ਇਹਨੂੰ ਛੱਡਣਾ ਨਹੀਂ ਜੋ ਮਰਜ਼ੀ ਕਰਦੀ ਹੈ ਯਿਸੂ ਦੇ ਨਾਮ ਦੇ ਵਿੱਚ ਫਿਰ ਹੱਥ ਦੇ ਰੱਖਾ ਹੱਥ ਦੇ ਰੱਖਾ ਫਿਰ ਅਰੇ ਬੇਰੇ ਬੇਰੇ ਖੇਰੀ ਖਾਣਾ ਦਾ ਰੱਖਾ ਦੇਖੇ ਨੇ ਇੰਦਰ ਰੱਖੋ ਰੱਬੇ ਦੇਖੇ ਨੀਂਦਰ ਰੱਖਾ ਰੱਬਾ ਰੱਖਾ ਦੇਖੇ ਨੀਂਦਰ ਰੱਖਾ ਰੱਬਾ ਰੱਖਾ ਦੇਖੇ ਨੀਂਦੋ ਰੱਖੋ ਲੇ ਬੇਰੇ ਖੇ ਨੀਂਦਰ ਰੱਖਾ ਯਿਸੂ ਦੇ ਨਾਮ ਦੇ ਵਿੱਚ ਕਿੰਨੇ ਜਾਣੇ ਦੱਸੇ ਨੇ 5 ਹੈ 2 ਹੈ 5 ਸਾਲ ਤੋਂ ਕਿੰਨੇ ਜਾਣੇ ਓਏ 3 ਜਾਣੇ 3 ਜਾਣੇ 1 ਦੌੜ ਗਿਆ ਫਿਰ ਯਿਸੂ ਮਸੀਹ ਦੇ ਨਾਮ ਦੇ ਵਿੱਚ ਰੱਬਾ ਰੱਖਾ ਰੱਬਾ ਰੱਖਾ ਰੱਬਾ ਰੇਖੇ ਰੇਖੇ ਨੀਂਦਰ ਰੱਖਾ ਰੱਖਾ ਦੋ ਰਹਿ ਗਏ ਰੀਖਣ ਦੋ ਰੋਖੋ ਲੇਵੇ ਦੇਖੇ ਦੇਖੇ ਟਕ ਟਕ ਟਕੜੇ ਰੀਖਣ ਦੋ ਚਲ ਗਏ ਸਿਰਫ 1 ਰਹਿ ਗਿਆ ਯਿਸੂ ਦੇ ਨਾਮ ਦੇ ਵਿੱਚ ਇਸ ਅੰਧਕਾਰ ਨੂੰ ਮੈਂ ਘੋਸ਼ਣਾ ਕਰਦਾ 1 2 ਯਿਸੂ ਦੇ ਨਾਮ ਦੇ ਵਿੱਚ ਤਾੜੀ ਵੀ ਛੋਟੀ ਆ ਤੁਹਾਡੇ ਥੈਂਕ ਯੂ ਜੀਸਸ ਹਾਂ ਹਾਂ ਯਿਸੂ ਤੇਰੀ ਆਰਾਧਨਾ ਅਰੇ ਤੇਰੇ ਖੇਲੀ ਬਾਰਾ ਖਰਾ ਬਾਰਾ ਖਾ ਰੇਖੇ ਨੀ ਦੋ ਰੋਖੋ ਲੀ ਬਾਰਾ ਖਰਾ ਮਨੰਦਾ ਰੇਖੇ ਨੀ ਦਾ ਰਖਾ ਰਾ ਬਾਰਾ ਖਰਾ ਬਾਰੇ ਖੇ ਰੇਖੇ ਨੀ ਦਾ ਟੱਚ ਰੇਖੇ ਨੀ ਦਾ ਰਖਾ ਰਾ ਬਾਰਾ ਬਾਰਾ ਬਾ ਅਰੇ ਬੇਰੀ ਖਾਨਾ ਦਾ ਰਖਾ ਰਾ ਬਾ ਯਿਸੂ ਤੇਰੀ ਆਰਾਧਨਾ ਸਾਰੇ ਬੰਧਨਾਂ ਨੂੰ ਤੋੜ ਦੇ ਟੱਚ ਹੋਲੀ ਗੋਸ ਯਿਸੂ ਤੇਰੀ ਆਰਾਧਨਾ
ਯਸੂ ਦਾ ਪਵਿੱਤਰ ਹੱਥ, ਯਸੂ ਦਾ ਮਹਾਨ ਹੱਥ। ਸੁਣੋ, ਜਲਦੀ ਅਸੀਂ ਵਧਾਈਏ ਦੇ ਵਿੱਚ ਚਰਚ ਸ਼ੁਰੂ ਕਰਨ ਜਾ ਰਹੇ ਹਾਂ ਯਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਔਰ ਉਸ ਜਗ੍ਹਾ 'ਤੇ ਵੀ ਖੁਦਾ ਆਪਣੀ ਦਿਆ ਨੂੰ ਪ੍ਰਗਟ ਕਰੇਗਾ, ਬਹੁਤ ਆਈ ਦੇ ਨਾਲ ਕਰੇਗਾ ਯਸੂ ਮਸੀਹ ਦੇ ਨਾਮ ਦੇ ਵਿੱਚ। ਔਰ ਜੇ ਕੋਈ ਵਧਾਈਏ ਤੋਂ ਆਇਆ ਵਾ ਉਹ ਮੈਨੂੰ ਜ਼ਰੂਰ ਮਿਲ ਕੇ ਜਾਵੇ ਤਾਂ ਜੋ ਅਸੀਂ ਇਸ ਕੰਮ ਨੂੰ ਅੱਗੇ ਲਿਆ ਕੇ ਜਾ ਸਕੀਏ ਯਸੂ ਦੇ ਨਾਮ ਦੇ ਵਿੱਚ। ਹਾਂ, 1 2 3 ਸ਼ੁਰੂ ਕਰਾਂਗੇ। ਸੱਚੇ ਅੱਗੇ ਪੈਰ ਤੇਰੇ ਲੱਗਣੇ ਨਹੀਂ, ਝੂਠੇ ਤੇਰੇ ਦੀਵੇ ਯਸੂ ਦੇ ਨਾਮ ਦੇ ਵਿੱਚ। ਖੁਦਾ ਦਾ ਦਾਸ ਹੋਣ ਦੇ ਨਾਤੇ ਪ੍ਰਾਰਥਨਾ ਕਰਦਾ ਇਹਦੀ ਬੋਡੀ ਨੂੰ, ਇਹਦੇ ਮਾਈਂਡ ਨੂੰ ਰੇਖੇ ਨੀਂਦ ਰੱਖਾ, ਲਾਂਬਾ ਨੰਦ ਰੱਖਾ, ਰੇਖੇ ਨੀਂਦ ਰੁੱਖ ਲੇਬੇ ਰੀ ਬਣੀ ਅੰਦਰ ਯਾਮਾ ਸ਼ਖਾ ਨਾਮਾ ਨੰਦ ਰੱਖਾ ਰੀਖੋ ਨੋਂ ਦੋ ਰੁੱਖੋ। 1 2 3 ਹਾਂ, ਯਸੂ ਦੇ ਨਾਮ ਦੇ ਵਿੱਚ ਸਾਰੀਆਂ ਬਿਮਾਰੀਆਂ, ਸਾਰਾ ਬੁਖਾਰ, ਸਾਰਾ ਅੰਧਕਾਰ ਯਸੂ ਦੇ ਨਾਮ ਦੇ ਵਿੱਚ, ਯਸੂ ਦੇ ਨਾਮ ਦੇ ਵਿੱਚ। ਇੱਥੇ ਨੀ ਸ਼ੈਤਾਨਾ ਤੇਰਾ ਜ਼ੋਰ ਚੱਲਣਾ, ਇੱਥੇ ਨੀ ਸ਼ੈਤਾਨਾ ਤੇਰਾ ਜੀਜਸ ਜੀਜਸ ਪੈਰ ਤੇਰੇ ਲੱਗਣੇ ਨਹੀਂ, ਝੂਠੇ ਤੇਰੇ ਦੀਵੇ ਇੱਥੇ ਜਲਣੇ ਨਹੀਂ। ਸੱਜੀ ਅੱਗੇ ਪੈਰ ਤੇਰੇ ਲੱਗਣੇ ਨਹੀਂ, ਝੂਠੇ ਤੇਰੇ ਦੀਵੇ ਇੱਥੇ ਜਲਣੇ ਨਹੀਂ। ਪੈ ਜਾਣਾ ਤੈਨੂੰ ਇਹ ਮੈਦਾਨ ਛੱਡਣਾ, ਇੱਥੇ ਨੀ ਸ਼ੈਤਾਨਾ ਤੇਰਾ ਜ਼ੋਰ ਚੱਲਣਾ, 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 ਇੱਥੇ ਨੀ ਸ਼ੈਤਾਨਾ ਤੇਰਾ ਜ਼ੋਰ ਚੱਲਣਾ। ਹਾਲੇਲੂਇਆ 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 ਮੇਰੇ ਸੋਹਣੇ ਨਾਸਰੀਆ ਮੈਨੂੰ ਵੀ ਸੋਹਣਾ ਬਣਾ ਦੇ, ਮੇਰੇ ਸੋਹਣੇ ਨਾਸਰੀਆ ਮੈਨੂੰ ਵੀ ਸੋਹਣਾ ਬਣਾ ਦੇ। ਹੀ ਲਿੰਦਾ ਨੇ ਮੋਚੀ ਜਸ ਜਿਹੜਾ ਰੰਗ ਪਸੰਦ ਹੈ ਤੈਨੂੰ ਉਸੇ ਵਿੱਚ ਰੰਗ ਲਾ ਦੇ, ਜਿਹੜਾ ਰੰਗ ਪਸੰਦ ਹੈ ਤੈਨੂੰ ਉਸੇ ਵਿੱਚ ਬਦਲਾ ਦੇ, ਮੇਰੇ ਸੋਹਣੇ ਨਾਸਰੀਆ ਮੈਨੂੰ ਵੀ ਸੋਹਣਾ ਬਣਾ ਦੇ, ਮੇਰੇ ਸੋਹਣੇ ਯਸੂ ਦੇ ਨਾਮ ਦੇ ਵਿੱਚ। ਇੱਥੇ ਲੈ ਗਿਓ ਰੀਕਾ ਨੰਦ ਰੁਕੋ, ਟਿਕੇ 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 ਰੇਕੇ ਨੇ ਕਿੰਨੀ ਦੋ ਰੁਕੋ ਰੰਮ ਨੰਦ, ਰੇਕੇ ਨੀ ਦੋ ਰੁਕੋ ਲਿਬਾ ਨੰਦ, ਰੇਕੇ ਨੀ ਦੋ ਰੁਕੋ ਲਿਬਾ ਨੰਦ, ਰੀਬਾ ਨੰਦ ਰੱਖਾ ਦੇ ਯਸੂ ਦੇ ਨਾਮ ਦੇ ਵਿੱਚ। ਫਰੀ ਕਰਨਾ ਇਹਨੂੰ, ਹਾਂ ਕਨਾ ਯਸੂ ਦੇ ਨਾਮ ਦੇ ਵਿੱਚ ਇਹ ਪੂਰੀ ਤਰ੍ਹਾਂ ਬੋਡੀ ਫਰੀ ਹੋਵੇ, ਖੁਦਾ ਦਾ ਆਤਮਾ ਇਹਨੂੰ ਛੂਵੇ। 1 2 ਚਾਹੇ ਦੁੱਖਾਂ ਦੇ ਹਨੇਰਿਆਂ ਚੋਂ ਲੰਘਾਂ ਮੈਂ ਯਿਸੂ ਦੇ ਨਾਮ ਦੇ ਵਿੱਚ, ਦੁੱਖਾਂ ਦੇ ਹਨੇਰਿਆਂ ਚੋਂ ਲੰਘਾਂ ਮੈਂ, ਜਿੰਨੇ ਘਰ ਦੇ ਵਿੱਚ ਸ਼ਰਾਪ ਨੇ ਹੋਲੀ ਗੋਸ ਦੀ ਸਾਮਰਥ ਨਾਲ ਅੱਜ ਟੁੱਟ ਜਾਣ ਯਿਸੂ ਮਸੀਹ ਦੇ ਨਾਮ ਦੇ ਵਿੱਚ।
ਪ੍ਰਭੂ ਆਪਣੀ ਮਹਾਨ ਤੇ ਵੱਡੀ ਯੋਜਨਾ ਨੂੰ ਪ੍ਰਗਟ ਕਰੇ ਔਰ ਸਾਰੀਆਂ ਅੰਧਕਾਰ ਦੀਆਂ ਤਾਕਤਾਂ ਅੱਜ ਤੋਂ ਬਾਅਦ ਟੁੱਟ ਜਾਣ ਯਿਸੂ ਮਸੀਹ ਦੇ ਨਾਮ ਦੇ ਵਿੱਚ। ਤਾਰੀਫ ਕਰਾਂਗੇ ਯਿਸੂ ਮਸੀਹ ਦੀ। Heal in the name of Jesus. ਜਦੋਂ ਇੱਕ ਵਾਰੀ ਦੁਸ਼ਟ ਆਤਮਾ ਚੱਲ ਜਾਂਦੀ ਆ, ਆਪਣੇ ਬੇਟਿਆਂ ਨੂੰ ਪ੍ਰਾਰਥਨਾ ਤੇ ਲਾ ਦਿਆ ਕਰੋ ਤਾਂ ਜੋ ਮੁੜ ਕੇ ਪ੍ਰਵੇਸ਼ ਨਾ ਕਰੇ, ਕਿਉਂਕਿ ਬਾਈਬਲ ਬਿਆਨ ਕਰਦੀ ਆ ਇੱਕ ਦੁਸ਼ਟ ਆਤਮਾ ਜਾਂਦੀ ਤੇ 7 ਹੋਰ ਭੈੜੀਆਂ ਦੁਸ਼ਟ ਆਤਮਾ ਨਾਲ ਲੈ ਕੇ ਆਉਂਦੀ ਆ। ਗ੍ਰੇਸ ਨੇ ਅੱਜ ਕੱਢ ਦੇਣੀ ਆ, ਤਾਕਤ ਨੇ ਯਿਸੂ ਮਸੀਹ ਨੇ ਅੱਜ, ਯਿਸੂ ਮਸੀਹ ਦੀ ਤਾਕਤ ਨੇ ਅੱਜ ਕੱਢ ਦੇਣੀ ਆ। ਪਰ ਮੁੜ ਕੇ ਤੁਹਾਡਾ ਫਰਜ਼ ਆ ਆਪਣੀਆਂ ਬੇਟੀਆਂ ਨੂੰ, ਆਪਣੇ ਬੇਟਿਆਂ ਨੂੰ ਪ੍ਰਾਰਥਨਾ ਦੇ, ਖੁਦ ਪ੍ਰਾਰਥਨਾ ਦੇ ਬਹਿਣਾ। ਗੈਟ ਅਪ, ਹਾਂ 1 2 3 ਨੱਠ ਜਾ ਸ਼ੈਤਾਨਾ, ਸਾਨੂੰ ਡਰ ਨਹੀਂ ਓ ਤੇਰਾ। ਨੱਠ ਜਾ ਸ਼ੈਤਾਨਾ, ਸਾਨੂੰ ਡਰ ਨਹੀਂ ਓ ਤੇਰਾ। ਰੋਕਣੇ ਦਾ ਜ਼ੋਰ ਸਾਨੂੰ ਲਾਇਆ ਤੂੰ ਬਥੇਰਾ, ਰੋਕਣੇ ਦਾ ਜ਼ੋਰ ਸਾਨੂੰ ਲਾਇਆ ਤੂੰ ਬਥੇਰਾ। ਨੱਠ ਜਾ ਸ਼ੈਤਾਨਾ, ਸਾਨੂੰ ਡਰ ਨਹੀਂ ਓ ਤੇਰਾ। ਨੱਠ ਜਾ ਸ਼ੈਤਾਨਾ, ਸਾਨੂੰ ਡਰ ਨਹੀਂ ਓ ਤੇਰਾ। ਰੋਕਣੇ ਦਾ ਜ਼ੋਰ ਸਾਨੂੰ ਲਾਇਆ ਤੂੰ ਬਥੇਰਾ, ਰੋਕਣੇ ਦਾ ਜ਼ੋਰ ਸਾਨੂੰ ਲਾਇਆ ਤੂੰ ਬਥੇਰਾ। ਰਾਜਿਆਂ ਦਾ ਰਾਜਾ, ਰਾਜਿਆਂ ਦਾ ਰਾਜਾ ਸਾਡਾ ਰੱਖਦਾ ਖਿਆਲੇ। ਯਿਸੂ ਦੇ ਨਾਮ ਦੇ ਵਿੱਚ ਇਸ ਬੋਡੀ ਉੱਤੇ ਸਾਰਾ ਅੰਧਕਾਰ, ਸਾਰੀਆਂ ਸ਼ੈਤਾਨ ਦੀਆਂ ਯੋਜਨਾ ਪਲੈਨਿੰਗਾਂ, ਪੂਰੀ ਤਰ੍ਹਾਂ ਬੋਡੀ ਹੀਲ ਹੋਵੇ, ਪੂਰੀ ਤਰ੍ਹਾਂ ਯਿਸੂ ਦੇ ਨਾਮ ਦੇ ਵਿੱਚ ਖੁਦ ਦਾ ਰੂਹ ਛੂਵੇ ਔਰ ਛੁਟਕਾਰਾ ਦੇਵੇ ਯਿਸੂ ਦੇ ਨਾਮ 'ਚ। ਹਾਂ ਹਾਂ 1 2 3 ਛੁਟਕਾਰੇ ਹੋਣਗੇ, ਚੰਗੇ ਸਾਰੇ ਹੋਣਗੇ, ਮੇਰੇ ਯਿਸੂ ਦੀ ਹਜ਼ੂਰੀ ਵਿੱਚ ਜਿਹੜੇ ਹੋਣਗੇ। ਛੁਟਕਾਰੇ ਹੋਣਗੇ, ਚੰਗੇ ਸਾਰੇ ਹੋਣਗੇ, ਮੇਰੇ ਯਿਸੂ ਦੀ ਹਜ਼ੂਰੀ ਵਿੱਚ ਜਿਹੜੇ ਹੋਣਗੇ। ਨਾਮਾਂ ਵਿੱਚੋਂ ਨਾਮ ਸੁਣੀਦਾ ਨਾਮ ਯਿਸੂ ਦਾ ਆਲਾ, ਨਾਮਾਂ ਵਿੱਚੋਂ ਨਾਮ ਸੁਣੀਦਾ ਨਾਮ ਯਿਸੂ ਦਾ ਆਲਾ, ਨਾਮਾਂ ਵਿੱਚੋਂ ਨਾਮ ਸੁਣੀਦਾ ਨਾਮ ਯਿਸੂ ਦਾ ਆਲਾ, ਨਾਮਾਂ ਵਿੱਚੋਂ ਨਾਮ ਸੁਣੀਦਾ ਨਾਮ ਯਿਸੂ ਦਾ ਆਲਾ। ਪੀ ਕੇ ਉਹ ਸੁਣੀ ਉੱਤੇ ਪਾਪਾ ਵਾਲਾ ਪਿਆਦਾ ਚੱਲ, ਉੱਠ ਜਾ ਉੱਠ ਜਾ ਉੱਠ, ਨਵੀਂ ਜੀ ਉੱਠ ਜਾ, ਉੱਠ ਜਾ ਉੱਠ ਜਾ ਉੱਠ, ਨਵੀਂ ਜੀ ਉੱਠ ਜਾ, ਉੱਠ ਜਾ ਉੱਠ, ਨਾਮ ਵਿੱਚ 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 ਯਿਸੂ ਨਾਮ ਵਿੱਚ, ਨਾਮ ਵਿੱਚ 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 ਯਿਸੂ ਨਾਮ ਵਿੱਚ ਉੱਠ ਜਾ, ਨਾਮ ਵਿੱਚ ਉੱਠ ਜਾ, ਨਾਮ ਵਿੱਚ ਉੱਠ ਜਾ,
ਯਸੂ ਦੇ ਨਾਮ ਦੇ ਵਿੱਚ ਇਹਦੀ ਬੋਡੀ ਨੂੰ ਫਰੀ ਕਰ, ਇਹਦੀ ਬੋਡੀ ਨੂੰ ਫਰੀ ਕਰ, ਇਹਦੀ ਬੋਡੀ ਨੂੰ ਫਰੀ ਕਰ। ਛੱਡਣਾ ਹੈ ਹੈ ਨੋਬਲ ਗ੍ਰੈਸ ਫਰੀ ਕਰਨਾ ਇਹਨੂੰ ਹੈ ਨੋਬਲ ਯਸੂ ਦੇ ਨਾਮ ਦੇ ਵਿੱਚ। ਮੈਂ ਤੁਹਾਨੂੰ ਦੱਸਦਾ, ਬੜੀ ਵੱਡੀ ਸ਼ੈਤਾਨ ਨੇ ਯੋਜਨਾ ਤੇ ਪਲੈਨਿੰਗ ਬਣਾਈਆਂ ਨੌਜਵਾਨ ਬੇਟੀਆਂ ਨੂੰ, ਨੌਜਵਾਨ ਬੇਟਿਆਂ ਨੂੰ ਪਾਪ ਦੇ ਵਿੱਚ ਸੁੱਟਣ ਦੀ। ਤੇ ਅੱਜ ਤੋਂ ਬਾਅਦ ਸਾਰੀਆਂ ਜਿੰਨੀਆਂ ਇੱਥੇ ਬੇਟੀਆਂ ਨੇ ਸਾਰੀਆਂ ਪਾਪ ਤੋਂ, ਉਹ ਸ਼ੈਤਾਨ ਦੀਆਂ ਯੋਜਨਾ ਤੋਂ ਇਸ ਸ਼ਬਦ ਦੇ ਦੁਆਰਾ ਆਜ਼ਾਦ ਆ ਯਿਸੂ ਦੇ ਨਾਮ ਦੇ ਵਿੱਚ। ਨਾਮ ਵਿੱਚ ਯਿਸੂ, ਨਾਮ ਵਿੱਚ ਯਿਸੂ, ਨਾਮ ਵਿੱਚ ਯਿਸੂ, ਨਾਮ ਵਿੱਚ, ਨਾਮ ਵਿੱਚ, ਨਾਮ ਵਿੱਚ, ਨਾਮ ਵਿੱਚ, ਨਾਮ ਵਿੱਚ, ਨਾਮ ਯਿਸੂ, ਨਾਮ ਵਿੱਚ, ਨਾਮ ਵਿੱਚ, ਨਾਮ ਵਿੱਚ, ਨਾਮ ਯਿਸੂ, ਨਾਮ ਵਿੱਚ, ਨਾਮ ਵਿੱਚ, ਨਾਮ ਵਿੱਚ, ਨਾਮ ਯਿਸੂ, ਨਾਮ ਵਿੱਚ, ਨਾਮ ਵਿੱਚ, ਨਾਮ ਵਿੱਚ, ਨਾਮ ਵਿੱਚ, ਨਾਮ ਵਿੱਚ, ਨਾਮ ਵਿੱਚ, ਯਿਸੂ, ਨਾਮ ਵਿੱਚ, ਨਾਮ ਵਿੱਚ, ਯਿਸੂ, ਨਾਮ ਵਿੱਚ, ਨਾਮ ਵਿੱਚ, ਯਿਸੂ, ਨਾਮ ਵਿੱਚ, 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 ਯਿਸੂ, ਨਾਮ ਵਿੱਚ, ਨਾਮ ਵਿੱਚ, ਨਾਮ ਵਿੱਚ, ਨਾਮ, ਯਿਸੂ, ਨਾਮ ਵਿੱਚ, ਨਾਮ ਵਿੱਚ, ਨਾਮ ਵਿੱਚ, ਨਾਮ ਵਿੱਚ, ਨਾਮ ਵਿੱਚ, ਸਾਰੀਆਂ ਬਿਮਾਰੀਆਂ, ਸਾਰੇ ਧੋਣ ਦੇ ਪ੍ਰੋਬਲਮਾਂ ਯਿਸੂ ਦੇ ਨਾਮ ਦੇ ਵਿੱਚ। ਖੁਦਾ ਤੁਹਾਨੂੰ ਆਜ਼ਾਦ ਕਰੇ, ਫਰੀ ਕਰੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਨਾਮ ਵਿੱਚ, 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 ਨਾਮ ਯਿਸੂ, ਨਾਮ ਵਿੱਚ, ਨਾਮ ਵਿੱਚ, ਨਾਮ ਵਿੱਚ, ਨਾਮ ਯਿਸੂ, ਨਾਮ ਵਿੱਚ, ਨਾਮ ਵਿੱਚ, ਨਾਮ ਵਿੱਚ, ਨਾਮ ਵਿੱਚ, ਨਾਮ ਵਿੱਚ, ਨਾਮ ਵਿੱਚ, ਯਿਸੂ, ਨਾਮ ਵਿੱਚ, ਨਾਮ ਵਿੱਚ, ਨਾਮ ਵਿੱਚ, ਨਾਮ ਯਿਸੂ, ਨਾਮ ਵਿੱਚ, ਨਾਮ ਵਿੱਚ, ਨਾਮ ਵਿੱਚ, ਯਿਸੂ, ਨਾਮ ਵਿੱਚ, ਉੱਠ ਜਾ ਨਾ ਵਿੱਚ ਉੱਠ, ਯਿਸੂ, ਨਾਮ ਵਿੱਚ ਉੱਠ ਜਾ, ਨਾ ਵਿੱਚ ਉੱਠ, ਯਿਸੂ, ਨਾਮ ਵਿੱਚ ਉੱਠ ਜਾ, ਨਾ ਵਿੱਚ ਉੱਠ, ਯਿਸੂ, ਨਾਮ ਵਿੱਚ ਉੱਠ ਜਾ। ਛੱਡ ਕੇ ਵਿਸਾਖੀਆਂ ਤੇ ਛੱਡ ਕੇ ਲਾਚਾਰੀਆਂ, ਛੱਡ ਕੇ ਨਪਾਕੀਆਂ ਤੇ ਛੱਡ ਕੇ ਬਿਮਾਰੀਆਂ, ਉੱਠ ਜਾ, ਉੱਠ ਜਾ, ਉੱਠ, ਨਾ ਵਿੱਚ ਉੱਠ ਜਾ, ਉੱਠ ਜਾ, ਉੱਠ ਜਾ, ਉੱਠ, ਨਾ ਵਿੱਚ ਉੱਠ, ਉੱਠ ਜਾ, ਉੱਠ ਜਾ, ਯਿਸੂ, ਨਾ ਵਿੱਚ ਉੱਠ, ਯਿਸੂ ਤੁਹਾਨੂੰ ਸਭਨਾਂ ਨੂੰ ਉਠਾਵੇ। ਇਹ ਮੇਰੀ ਪ੍ਰਾਰਥਨਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਅਜੇ ਲਾਸਟ ਪ੍ਰਾਰਥਨਾ ਨਹੀਂ ਹੋਈ, ਕਿਸੇ ਨੇ ਜਾਣਾ ਨਹੀਂ ਆ, ਯਿਸੂ ਦੇ ਨਾਮ ਦੇ ਵਿੱਚ। ਨਾਮ ਵਿੱਚ, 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 ਨਾਮ ਖੁਦਾ ਦਾ ਆਤਮਾ ਤੈਨੂੰ ਆਜ਼ਾਦ ਕਰੇ, ਨਾਮ ਵਿੱਚ ਉੱਠ, ਤੈਨੂੰ ਫਰੀ ਕਰੇ, ਨਾਮ ਵਿੱਚ ਉੱਠ, ਸਾਰੀਆਂ ਬਿਮਾਰੀਆਂ ਤੇਰੀ ਲਾਈਫ ਦੇ ਵਿੱਚੋਂ, ਤੇਰੇ ਜੀਵਨ ਦੇ ਵਿੱਚੋਂ ਡਿਸਕਨੈਕਟ ਹੋ ਜਾਣ। ਅੱਜ ਹੀ ਤੂੰ ਆਪਣੀ ਬਿਮਾਰੀ ਤੋਂ ਹੀਲ ਹੋਵੇਂ, ਖੁਦਾ ਦਾ ਆਤਮਾ ਤੈਨੂੰ ਛੂਵੇ ਤੇ ਚੰਗਿਆ ਕਰੇ, ਪਰ ਤੂੰ ਆਜ਼ਾਦ ਕੀਤੀ ਜਾਵੇਂ ਯਿਸੂ ਦੇ ਨਾਮ ਦੇ ਵਿੱਚ। ਯਿਸੂ, ਨਾਮ ਵਿੱਚ ਉੱਠ ਜਾ, ਨਾਮ ਵਿੱਚ ਉੱਠ ਜਾ, ਨਾ ਵਿੱਚ ਉੱਠ, ਯਿਸੂ, ਨਾਮ ਵਿੱਚ ਉੱਠ ਜਾ, ਨਾ ਵਿੱਚ ਉੱਠ, ਯਿਸੂ, ਨਾਮ ਵਿੱਚ ਉੱਠ ਜਾ, ਜਿੰਨੂੰ ਯਿਸੂ ਮਿਲ ਜਾਵੇ,
ਉਹਦੀ ਗੱਲ ਬਣ ਜਾਵੇ ਜਿਹਨੂੰ ਸ਼ਾਫੀ ਮਿਲ ਜਾਵੇ ਉਹਦੀ ਗੱਲ ਬਣ ਜਾਵੇ ਯਸੂ ਦੇ ਨਾਮ ਦੇ ਵਿੱਚ ਜਿਹਨੂੰ ਯਸੂ ਮਿਲ ਜਾਵੇ ਉਹਦਾ ਆਤਮਾ ਆਪਣੀ ਦਿਆ ਨੂੰ ਤੇਰੇ ਉੱਤੇ ਪ੍ਰਗਟ ਕਰੇ ਤੂੰ ਟੈਸਟ ਮਣੀ ਦੇ ਨਾਲ ਵਾਪਸ ਆਵੇਂ ਜਿਹਨੂੰ ਯਸੂ ਮਿਲ ਜਾਵੇ ਉਹਦੀ ਗੱਲ ਬਣ ਜਾਵੇ ਯਸੂ ਮਿਲ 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 ਯਸੂ ਮਿਲ ਜਾਵੇ ਉਹ ਮੰਗੀਆਂ ਬੁਰਾ ਤਾਂ ਉਹ ਪਾਵੇਗਾ ਉਹ ਮੰਗੀਆਂ ਬੁਰਾ ਤਾਂ ਉਹ ਪਾਵੇਗਾ ਅਸਮਾਨ ਉਹਦੇ ਲਈ ਖੁੱਲ ਜਾਵੇ ਅਸਮਾਨ ਉਹਦੇ ਲਈ ਖੁੱਲ ਜਾਵੇ ਅਸਮਾਨ ਉਹਦੇ ਲਈ ਖੁੱਲ ਜਾਵੇਗਾ ਯਸੂ ਦੇ ਨਾਮ ਦੇ ਵਿੱਚ ਇਹਦੀ ਬੋਡੀ ਨੂੰ ਫ੍ਰੀ ਕਰ ਰੀਬਾ ਸ਼ਾਖਾ ਲਾਬਾ ਰੇਖੇ ਰੇਖੇ ਨੀਂਦੋ ਰੋਕੋ ਪੂਰੀ ਤਰ੍ਹਾਂ ਸ਼ੈਤਾਨ ਤੇਰਾ ਪਿੱਛਾ ਛੱਡੇ ਤੂੰ ਗਵਾਈ ਦੇ ਨਾਲ ਵਾਪਸ ਆਵੇਂਗੀ ਯਸੂ ਮਸੀਹ ਦੇ ਨਾਮ ਦੇ ਵਿੱਚ ਜਿਹਦਾ ਭਾਗ ਖੁੱਲ ਜਾਵੇ ਉਹਦੀ ਗੱਲ ਬਣ ਜਾਵੇ ਜਿਹਨੂੰ ਯਸੂ ਮਿਲ ਜਾਵੇ ਉਹਦੀ ਗੱਲ ਬਣ ਜਾਵੇ ਜਿਹਦੇ ਭਾਗ ਖੁੱਲ ਜਾਵੇ ਉਹਦੀ ਗੱਲ ਬਣ ਜਾਵੇ ਜਿਹਨੂੰ ਯਸੂ ਮਿਲ ਜਾਵੇ ਉਹਦੀ ਗੱਲ ਬਣ ਜਾਵੇ ਯਸੂ ਮਿਲ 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 ਜਾਵੇ ਉਹਨੂੰ ਸ਼ੌਹਰਤ ਦੀ ਕੋਈ ਪਰਵਾਹ ਨਹੀਂ ਉਹਨੂੰ ਸ਼ੌਹਰਤ ਦੀ ਕੋਈ ਪਰਵਾਹ ਉਹਨੂੰ ਦੌਲਤ ਦੀ ਕੋਈ ਪਰਵਾਹ ਨਹੀਂ ਉਹਨੂੰ ਦੌਲਤ ਦੀ ਕੋਈ ਪਰਵਾਹ ਉਹਨੂੰ ਦੁਨੀਆਂ ਦੀ ਕੋਈ ਪਰਵਾਹ ਨਹੀਂ ਉਹਨੂੰ ਦੁਨੀਆਂ ਦੀ ਕੋਈ ਪਰਵਾਹ ਨਹੀਂ ਆਪਣੇ ਹੱਥਾਂ ਨੂੰ ਉਠਾ ਕੇ ਜਿਹਦਾ ਭਾਗ ਖੁੱਲ ਜਾਵੇ ਉਹਦੀ ਗੱਲ ਬਣ ਜਾਵੇ ਤਾਲੀ ਦਰਦ ਜਿਹਨੂੰ ਯਸੂ ਮਿਲ ਜਾਵੇ ਉਹਦੀ ਗੱਲ ਬਣ ਜਾਵੇ ਜਿਹਦਾ ਭਾਗ ਖੁੱਲ ਜਾਵੇ ਉਹਦੀ ਗੱਲ ਜੀਸਸ ਤੇਰਾ ਸਾਮਰਥੀਆ ਇਸ ਬੱਚੇ ਦੇ ਸਾਥ ਹੋਵੇ ਸਾਰੇ ਕੰਮ ਬੰਦ ਦੇ ਵਿੱਚ ਮਦਦ ਦੇ ਸਹਾਇਤਾ ਕਰ ਯਸੂ ਮਿਲ ਜਾਵੇ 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 ਮੈਂ ਜਿੰਨੀਆਂ ਭੈਣਾਂ ਦੇਖ ਰਿਹਾ ਉਹਨਾਂ ਦੇ ਹੱਥਾਂ ਦੇ ਵਿੱਚ ਆਪਣੇ ਹਸਬੈਂਡ ਦੀਆਂ ਫੋਟੋਆਂ ਵਾ ਇੰਨੇ ਤੰਗ ਕਰਦੇ ਆ ਤੁਹਾਨੂੰ ਪ੍ਰੋਬਲਮ ਕੀ ਆ ਕਦੇ ਮੈਂ ਜੈਂਟਸ ਦੇ ਹੱਥ ਦੇ ਵਿੱਚ ਲੇਡੀ ਦੀ ਫੋਟੋ ਨਹੀਂ ਦੇਖੀ ਕਿ ਮੇਰੀ ਵਾਈਫ ਲਈ ਦੁਆ ਕਰੋ ਦੇਖੋ ਕਿੰਨੀ ਚਿੰਤਾ ਕਰਦੀ ਹੈ ਤੁਹਾਡੀ ਹਾਲੇਲੂਇਆ ਇਹੋ ਕਹਿੰਦੀਆਂ ਨੇ ਕਿ ਇਹ ਸੁਧਰੇ ਮੈਂ ਨਹੀਂ ਸੁਧਰਨਾ ਹਾਲੇਲੂਇਆ ਪ੍ਰਭੂ ਆਪਣੀ ਦਿਆ ਨੂੰ ਪ੍ਰਗਟ ਕਰੇ ਯਿਸੂ ਮਸੀਹ ਨੇ 1 2 3 ਹਾਂ ਜੀਸਸ ਜਿਹਦਾ ਭਾਗ ਖੁੱਲ ਜਾਵੇ ਉਹਦੀ ਗੱਲ ਬਣ ਜਾਵੇ ਜਿਹਨੂੰ ਸ਼ਾਫੀ ਮਿਲ ਜਾਵੇ
ਉਹਦੀ ਗੱਲ ਬਣ ਜਾਵੇ, ਜਿਹਦਾ ਪਾਕ ਖੁੱਲ ਜਾਵੇ ਉਹਦੀ ਗੱਲ ਬਣ ਜਾਵੇ। ਹੋਲੀ ਗੋਸ ਹੋਲੀ ਗੋਸ ਜਿਹਨੂੰ ਸ਼ਾਫੀ ਮਿਲ ਜਾਵੇ, ਹੋਲੀ ਗੋਸ ਉਹਦੀ ਗੱਲ ਬਣ ਜਾਵੇ, ਜਿਹਨੂੰ ਯਸੂ ਮਿਲ ਜਾਵੇ ਉਹਦੀ ਗੱਲ ਬਣ ਜਾਵੇ, ਜਿਹਨੂੰ ਸ਼ਾਫੀ ਮਿਲ ਜਾਵੇ ਉਹਦੀ ਗੱਲ ਬਣ ਜਾਵੇ। ਯਸੂ ਮਿਲ ਜਾਵੇ, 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 ਯਸੂ ਮਿਲ ਤੇਰਾ ਸਾਹਮਣੇ ਹੱਥ ਇਸ ਬੱਚੀ ਦੇ ਸਾਥ ਹੋਵੇ ਪ੍ਰਭੂ, ਤੇਰਾ ਦਾਸ ਆਉਂਦੇ ਨਾਮ ਤੇ ਪ੍ਰਾਰਥਨਾ ਕਰਦਾ। ਤੂੰ ਕਿਹਾ ਅੜੇ ਤੇ ਖੜੇ ਰਿਹੋ, ਜੀਵਨ ਦਾ ਮੁਕਤ ਤੁਹਾਨੂੰ ਦਿੱਤਾ ਜਾਵੇਗਾ, ਹਰ ਸੰਘਰਸ਼ ਦਾ ਤੇਰੀ ਬੱਚੀ ਸਾਹਮਣਾ ਕਰੇ। ਤੇਰੀ ਆਤਮਾ ਨੂੰ ਇਹਦੇ ਉੱਤੇ ਰਿਲੀਜ਼ ਕਰਦਾ, ਤੇਰੇ ਅਭਿਸ਼ੇਕ ਨੂੰ ਇਹਦੇ ਉੱਤੇ ਰਿਲੀਜ਼ ਕਰਦਾ। ਟੱਚ ਹੋਲੀ ਗੋਸ ਹਾਂ ਅਬਰਾਹਮ ਇਬਰਸਾਕ ਯਾਕੂਬ ਕਾ ਖੁਦਾ ਬੜੀ ਕੁਦਰਤ ਰੱਖਦਾ, 1 2 3 ਬੜੀ ਫਰੀ ਅਬਰਾਹਮ ਟੱਚ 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 ਯਾਕੂਬ ਕਾ ਖੁਦਾ ਬੜੀ ਕੁਦਰਤ ਰੱਖਦਾ ਹੈ। ਹਾਲੇਲੂਯਾ ਬੋਲੋ ਹਾਲੇਲੂਯਾ। ਇਹ ਬੇਟੀ ਉੱਤੇ ਕੋਈ ਮੈਡੀਸਨ ਨਹੀਂ ਕੰਮ ਕਰਨ ਦੀ? ਕਿੰਨਾ ਚਿਰ ਹੋ ਗਿਆ ਤੈਨੂੰ ਬਿਮਾਰ? ਪਾਪਾ ਜੀ ਬੜੇ ਚਿਰ ਹੋ ਗਏ। ਅੱਛਾ ਕਾਫੀ ਚਿਰ ਹੋ ਗਿਆ? ਹਾਂਜੀ। ਕੋਈ ਮੈਡੀਸਨ ਨਹੀਂ ਪਾਪਾ ਜੀ? ਉਹ ਤੋਂ ਠੀਕ ਨਹੀਂ ਹੋਣੀ? ਨਹੀਂ ਪਾਪਾ ਜੀ। ਰੋਣ ਕਿਉਂ ਡਈ ਆ? ਹੈ ਪਾਪਾ ਜੀ ਮੇਰਾ ਸਰੀਰ ਹੀ ਨਹੀਂ ਬਸ ਚੱਲਦਾ। ਕੀ ਹੋ ਗਿਆ? ਕਿੰਨੀ ਉਮਰ ਆ ਤੇਰੀ? ਪਾਪਾ ਜੀ 18 ਸਾਲ ਆ। ਕੀ ਲੱਗਦਾ ਤੈਨੂੰ? ਪਾਪਾ ਜੀ ਬਸ ਇਹੀ ਹੈ ਕਿ ਮੇਰਾ ਸਰੀਰ ਨਹੀਂ ਚੱਲਦਾ ਜਿੱਦਾਂ ਕਿ ਮੇਰਾ ਸਰੀਰ ਬੰਦ ਦਿੱਤੇ ਦਾ। ਤੇਰਾ ਕਹਿੰਦੇ ਸਰੀਰ ਇਦਾਂ ਲੱਗਦਾ ਬੰਦ ਦਿੱਤਾ? ਅੱਜ ਜਿਹੜੇ ਨਬੀ ਦਾ ਤੇਰੇ ਉੱਤੇ ਹੱਥ ਆ ਨਾ, ਯਸੂ ਦੇ ਨਾਮ ਦੇ ਵਿੱਚ, ਜੇ ਤੈਨੂੰ ਕਿਸੇ ਨੇ ਬੱਧਾ ਵਾ ਤੇ 32:18 ਉਹਦੀ 18 ਦੇ ਦੁਆਰਾ ਅੱਜ ਤੋਂ ਬਾਅਦ ਤੂੰ ਆਜ਼ਾਦ ਆ ਯਸੂ ਮਸੀਹ ਦੇ ਨਾਮ ਦੇ ਵਿੱਚ। ਮੈਂ ਖੁਦਾ ਦਾ ਦਾਸ ਆਉਂਦੇ ਨਾ ਤੇ ਤੇਰੇ ਲਈ ਪ੍ਰੋਫਸੀ ਸ਼ਬਦ ਬੋਲਦਾ। ਅਗਲੇ ਸੰਡੇ, ਅੱਜ ਹੀ, ਅੱਜ ਤੋਂ ਹੀ, ਔਰ ਅਗਲੇ ਸੰਡੇ, ਕਿਉਂਕਿ ਉਸ ਤੋਂ ਪਹਿਲਾਂ ਮੀਟਿੰਗ ਨਹੀਂ ਹੋਣੀ, ਸੰਡੇ ਹੋਣੀ ਆ, ਤੂੰ ਪੂਰੀ ਤਰ੍ਹਾਂ ਹੀਲ ਹੋ ਕੇ ਤੇ ਟੈਸਟਮਨੀ ਦੇ ਰਹੀ ਆ ਯਸ਼ੋ ਮਸੀਹ ਦੇ ਨਾਮ ਦੇ ਵਿੱਚ। ਯਹੋਵਾ ਦੀ ਅਗਨੀ ਤੇਰੇ ਉੱਤੇ ਆਵੇ ਯਸ਼ੋ ਮਸੀਹ ਦੇ ਨਾਮ ਦੇ ਵਿੱਚ। ਯਹੋਵਾ ਦਾ ਮਸਾ ਤੇਰੇ ਉੱਤੇ ਰਿਲੀਜ਼ ਕਰਦਾ ਯਸੂ ਦੇ ਨਾਮ ਦੇ ਵਿੱਚ। ਇਹ ਬੋਡੀ ਅੱਜ ਤੋਂ ਬਾਅਦ ਪੂਰੀ ਤਰ੍ਹਾਂ ਖੁਦਾ ਦੀ ਤਾਕਤ ਦੇ ਦੁਆਰਾ, ਮਸੀਹ ਦੇ ਦੁਆਰਾ ਫਰੀ ਆ। ਸਾਰੇ ਜੂਏ ਟੁੱਟ ਚੁੱਕੇ ਨੇ ਯਸ਼ੋ ਮਸੀਹ ਦੇ ਨਾਮ ਦੇ ਵਿੱਚ। ਪਵਿੱਤਰ ਆਤਮਾ ਨੇ ਇਹਨੂੰ ਆਜ਼ਾਦ ਕਰ ਦਿੱਤਾ ਯਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਯਾ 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 ਅੱਗੇ ਪੈਜ ਤੇਰੇ ਲੱਗਣੇ ਨਹੀਂ, ਝੂਠੇ ਤੇਰੇ ਦੀਵੇ ਇੱਥੇ ਜਗਣੇ ਨਹੀਂ, ਸੱਚੇ ਅੱਗੇ ਪੈਰ ਤੇਰੇ ਲੱਗਣੇ। ਯਸੂ ਦਾ ਮਸਾ
ਯਸੂ ਦਾ ਅਭਿਸ਼ੇਕ ਸਾਰੀਆਂ ਅੰਧਕਾਰ ਦੀਆਂ ਤਾਕਤਾਂ ਨੂੰ ਖਤਮ ਕਰੇ, ਸਾਰੀਆਂ ਜਾਦੂਗਰ ਦੀਆਂ ਪਾਵਰਾਂ ਨੂੰ ਖਤਮ ਕਰੇ। 1 2 ਹੋਰੀਆਂ ਨੇ 1 2 3 1 2 3 1 2 2 ਤੇ ਰੂਹ ਦਾ ਮਸਾਏ, ਰੂਹ ਦੀ ਹਜ਼ੂਰੀ ਇੱਥੇ ਰੂਹ ਦਾ ਮਸਾਏ, ਜਿੱਥੇ ਉਹਦਾ ਨਬੀ ਉੱਥੇ ਰੂਹ ਦਾ ਮਸਾਏ, ਜਿੱਥੇ ਉਹਦਾ ਨਬੀ ਉੱਥੇ ਰੂਹ ਦਾ ਮਸਾਏ, ਜਿੱਥੇ ਉਹਦਾ ਨਬੀ ਉੱਥੇ ਰੂਹ ਦਾ ਮਸਾਏ, ਸਾਰਾ ਪਰ ਉਹਦਾ ਨਬੀ ਉਹਦਾ ਮਾਈਂਡ ਫ੍ਰੀ ਹੋਣ ਤੁਹਾਡੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਟੱਚ ਉੱਥੇ ਰੂਹ ਦਾ ਮਸਾਏ। ਸਾਰੀ ਟੀਮ ਇੱਕ ਇੱਕ ਜਣਾ ਆਣ ਕੇ ਪ੍ਰੇ ਕਰਾ ਲਓ। ਹੁਣ ਮੈਂ ਖੁਦਾ ਦਾ ਦਾਸ ਹੁੰਦਾ ਅਤੇ ਪ੍ਰਾਰਥਨਾ ਕਰਾਂ ਤੁਹਾਡੇ ਮਾਇੰਡ ਅੱਜ ਤੋਂ ਬਾਅਦ ਫਰੀ ਹੋਣਗੇ, ਅੰਧਕਾਰ ਫਰੀ ਹੋਵੇਗਾ, ਔਰ ਪ੍ਰਭੂ ਤੁਹਾਡੀ ਮਦਦ ਕਰੇਗਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਜੀਸਸ ਨੇਮ। ਅਰੇ ਬੇਰੇ ਖੇਨੀ ਦਾ ਰੱਖਾਂ ਮੈਂ ਜਿਸ ਕੋ ਛੂ ਲੂੰਗਾ ਪਵਿੱਤਰ ਦੂੰਗਾ, ਮੈਂ ਜਿਸ ਕੋ ਛੂ ਲੂੰਗਾ ਪਵਿੱਤਰ ਕਰ ਦੂੰਗਾ। ਸਾਰਾ ਅੰਧਕਾਰ ਯਿਸੂ ਦੇ ਨਾਮ ਦੇ ਵਿੱਚ, ਸਾਡਾ ਬੋਝ ਪ੍ਰਭੂ ਆਪ ਚੁੱਕੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਅੜੀ ਕੇ ਨੀਂਦ ਰੋਕੋ, ਮਾਈਂਡ ਦੀ ਹੀਲਿੰਗ ਹੋਵੇ ਯਿਸੂ ਮਸੀਹ ਦੇ ਨਾਮ ਦੇ ਵਿੱਚ, ਅਭਿਸ਼ੇਕ ਗ੍ਰੇਸ ਆਵੇ ਯਿਸੂ ਮਸੀਹ ਦੇ ਨਾਮ ਦੇ ਵਿੱਚ, ਔਰ ਮਾਈਂਡ ਪੂਰੀ ਤਰ੍ਹਾਂ। 1 2 3 ਸ਼ੁਰੂ। ਮੈਂ ਜਿਸ ਕੋ ਤੁਸੀਂ ਆਪਣਾ ਕੰਮ ਜਾਰੀ ਰੱਖੋ, ਪਵਿੱਤਰ ਕਰ ਦੂੰਗਾ, ਮੈਂ ਜਿਸ ਕੋ ਸੁਣੂਗਾ ਪਵਿੱਤਰ ਕਰ ਦੂੰਗਾ, ਮੈਂ ਜਿਸ ਕੋ ਛੂ ਲੂੰ ਖੁਦਾ ਦਾ ਮੈਂ ਪਵਿੱਤਰ ਕਰ ਦੂੰਗਾ, ਮੇਰੇ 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 ਕਿਰੇ ਨਾ, ਮੈਂ ਜਿਸ ਕੋ ਛੂ ਲੂੰਗਾ ਪਵਿੱਤਰ ਕਰ ਦੂੰਗਾ, ਮੈਂ ਜਿਸ ਮੇਂ ਆਊਗਾ ਜਲਦੀ ਜਲਦੀ ਜਲਦੀ, ਯਿਸੂ ਦਾ ਆਤਮਾ ਬਦਲ ਕੇ ਰੱਖ ਦੂੰਗਾ, ਮੈਂ ਜਿਸ ਕੋ ਯਿਸੂ ਦੇ ਨਾਮ ਦੇ ਵਿੱਚ ਖੁਦਾ ਦਾ ਹੱਥ ਤੁਹਾਡੇ ਉੱਤੇ ਆ, ਜਲਦੀ ਨਾਲ ਖੁਦਾ ਦਾ ਅਭਿਸ਼ੇਕ ਤੁਹਾਨੂੰ ਤਾਕਤ ਨਾਲ ਭਰ ਦੇਵੇ, ਮਸੀਹ ਨਾਲ ਭਰ ਦੇਵੇ ਹਰ ਅੰਧਕਾਰ ਦੀ ਤਾਕਤ। ਮੈਂ ਜਿਸ ਕੋ ਛੂ ਲੂੰਗਾ ਪਵਿੱਤਰ ਕਰ ਦੂੰਗਾ, ਤੁਸੀਂ ਲੜਨ ਵਾਲੇ ਹੋਵੋ ਸ਼ੈਤਾਨ ਦੇ ਨਾਲ, ਖੁਦਾ ਤੁਹਾਨੂੰ ਯੋਧੇ ਬਣਾ ਕੇ ਇਸਤੇਮਾਲ ਕਰੇ। ਕੋਈ ਰਹਿ ਗਿਆ? ਮੈਂ ਜਿਸ ਖੁਦਾ ਤੁਹਾਨੂੰ ਯੋਧੇ ਬਣਾ ਕੇ ਇਸਤੇਮਾਲ ਕਰੇ, ਸ਼ੈਤਾਨ ਤੁਹਾਡੇ ਪੈਰਾਂ ਦੀਆਂ ਤਲੀਆਂ ਥੱਲੇ ਹੋਵੇ, ਬਦਲ ਕੇ ਰੱਖ ਦੂੰਗਾ, ਨਵੇਂ ਨਵੇਂ ਰੀਜਨ ਤੁਹਾਨੂੰ ਸੁਣੋ ਯਿਸੂ ਦੇ ਨਾਮ ਦੇ ਵਿੱਚ। ਮੈਂ ਟੀਮ ਦੇ ਲਈ ਬੋਲਦਾ, ਅੱਜ ਤੋਂ ਬਾਅਦ ਤੁਸੀਂ ਵੱਡੇ ਵੱਡੇ ਫੈਸਲੇ ਲਓਗੇ ਪ੍ਰਭੂ ਦੇ ਕੰਮ ਨੂੰ ਅੱਗੇ ਲੈ ਕੇ ਜਾਣ ਦੇ ਵਿੱਚ ਯਿਸੂ ਦੇ ਨਾਮ ਦੇ ਵਿੱਚ। ਇਹ ਫੈਸਲਿਆਂ ਨੂੰ ਕੋਈ ਰੋਕ ਨਹੀਂ ਸਕਦਾ, ਮੈਨੂੰ ਹੁਣ ਇਕੱਲੇ ਨੂੰ ਫੈਸਲੇ ਲੈਣ ਦੀ ਲੋੜ ਨਹੀਂ, ਅੱਜ ਤੋਂ ਬਾਅਦ ਤੁਸੀਂ ਵੀ ਮੇਰੇ ਨਾਲ ਫੈਸਲੇ ਲਓਗੇ ਕਿ ਬਸ ਜੇ ਅਸੀਂ ਮਸੀਹ ਦੇ ਨਾਮ ਨੂੰ ਅੱਗੇ ਲੈ ਕੇ ਜਾਣਾ ਵਾ, ਔਰ ਮੈਂ ਵੇਖਣੇ ਆ ਤੁਹਾਨੂੰ ਮੋਢੇ ਨਾਲ ਮੋਢਾ ਲਾ ਕੇ ਜੁੜ ਕੇ ਮੇਰੀ ਸਹਾਇਤਾ ਕਰਦੇ ਆ ਯਿਸੂ ਮਸੀਹ ਦੇ ਨਾਮ ਦੇ ਵਿੱਚ। ਮੈਂ ਕਿਹਾ ਮੋਢੇ ਨਾਲ ਮੋਢਾ ਨਾਲ ਲਾ ਕੇ ਸਹਾਇਤਾ ਕਰਦੇ ਦੇਖ ਰਹੇ ਹਾਂ ਯਿਸੂ ਦੇ ਨਾਮ ਦੇ ਵਿੱਚ। ਹਰ ਅੰਧਕਾਰ ਦੀ ਤਾਕਤ ਖਤਮ ਹੋ ਰਹੀ ਹੈ ਯਿਸੂ ਦੇ ਨਾਮ ਦੇ ਵਿੱਚ, ਹਰ ਸ਼ਰਾਪ ਹਰ ਜਾਦੂ ਹਰ ਟੂਣਾ ਟੁੱਟ ਰਿਹਾ ਯਿਸੂ ਦੇ ਨਾਮ ਦੇ ਵਿੱਚ। ਮੈਂ ਦੇਖ ਰਿਹਾ ਯਿਸੂ ਦੇ ਨਾਮ ਦੇ ਵਿੱਚ ਖੁਦਾ ਦਾ ਪਵਿੱਤਰ ਆਤਮਾ ਤੁਹਾਡੇ ਸਾਥ ਹੋਵੇ। ਰੇਖਣੀ ਅੰਦਰ ਰੁਕੋ, ਰੇਖਣੀ ਅੰਦਰ ਰਮ, ਸ਼ੇਖੇ ਨੀ ਅੰਦਰ ਰੁਕੋ, ਲੇ ਬੇਰੇਖੇ ਨੀਂਦਾ, ਦੇਖੇ ਨੀਂਦੋ ਰੁਖੋ, ਲੇ ਬੇਰੇਖੇ ਦੇਖੇ ਨੀਂਦੋ ਰੁਖੋ, ਲੀ ਬਾਅਦ ਚ ਨਾ ਕਿਉਂਕਿ ਲੇ ਹੈਂਡ ਨਹੀਂ ਹੱਟਦੇ ਹੋਇਆ।
ਰੀਖੋ ਨੋਂ ਦੋ ਰੁਖ ਲੇ ਬੇਰੇਖੇ ਨੀਂਦਾ ਜਲਦੀ ਨਾਲ ਹਾਂ ਰੂਹ ਦੀ ਹਜ਼ੂਰੀ ਇੱਥੇ ਰੂਹ ਦਾ ਮਸਾਏ ਯਿਸੂ ਦੇ ਨਾਮ ਦੇ ਵਿੱਚ ਹਜ਼ੂਰੀ ਇੱਥੇ ਰੂਹ ਦਾ ਮਸਾਏ ਜਿੱਥੇ ਉਹਦਾ ਨਬੀ ਉੱਥੇ ਰੂਹ ਦਾ ਮਸਾਏ ਜਿੱਥੇ ਉਹਦਾ ਨਬੀ ਉੱਥੇ ਰੂਹ ਦਾ ਮਸਾਏ ਜਿੱਥੇ ਉਹਦਾ ਨਬੀ ਉੱਥੇ ਰੂਹ ਦਾ ਮਸਾਏ ਉਹਦਾ ਨਬੀ ਉੱਥੇ ਰੂਹ ਦਾ ਮਸਾਏ ਰੂਹ ਦੀ ਹਜ਼ੂਰੀ ਇੱਥੇ ਰੂਹ ਦਾ ਮਸਾਏ ਰੂਹ ਦੀ ਹਜ਼ੂਰੀ ਇੱਥੇ ਰੂਹ ਦਾ ਮਸਾਏ ਖੁਦਾ ਦਾ ਆਤਮਾ ਤੁਹਾਡੇ ਗਲਿਆਂ ਨੂੰ ਮਸਾ ਕਰੇ ਯਿਸੂ ਦੇ ਨਾਮ ਦੇ ਵਿੱਚ ਆਤਮਾ ਦਾ ਮਸਾ ਤੁਹਾਡੀਆਂ ਬੋਡੀ ਦੇ ਉੱਤੇ ਰਿਲੀਜ਼ ਹੋਵੇ ਯਿਸੂ ਦੇ ਨਾਮ ਦੇ ਵਿੱਚ ਹੀਲਿੰਗ ਚੰਗਿਆਈ ਨੂੰ ਤੁਹਾਡੀ ਲਾਈਫ ਦੇ ਦੇਣ ਰੂਹ ਦੀ ਹਜ਼ੂਰੀ ਇੱਥੇ ਰੂਹ ਦਾ ਮਸਾਏ ਕੋਈ ਰਹਿ ਗਿਆ ਕੀ ਆ ਸਕਦਾ ਆ ਵੀ ਟੀਮ ਮੈਂਬਰ ਸਾਡਾ ਯਿਸੂ ਦੇ ਨਾਮ ਦੇ ਵਿੱਚ ਬੀ ਹੀਲ ਟੱਚ ਯਿਸੂ ਦੇ ਨਾਮ ਦੇ ਵਿੱਚ ਅਸੀਂ ਸਾਰੇ ਨੇ ਰਲ ਕੇ ਇੱਕ ਬੰਦਾ ਨੀ ਸਾਰੇ ਰਲ ਕੇ ਇਸ ਪੁੜਪਟ ਨੂੰ ਸਜਾਉਣਾ ਵਾ ਹਾਲੇਲੂਯਾ ਮੈਂ ਜਦੋਂ ਆਉਂਦਾ ਵਾਂ ਕੋਈ ਇੱਥੇ ਦਰੀਆਂ ਨਹੀਂ ਕੋਈ ਸਹੀ ਸਿਸਟਮ ਨਹੀਂ ਆ ਅਸੀਂ ਤਾਂ ਗੂੰਦ ਵਾਲੇ ਮੈਟ ਜਿਹੜੇ ਲਿਆ ਕੇ ਪੱਕੀ ਇਹਦੀ ਰਿਪੇਅਰ ਜਿਹੜੀਆਂ ਇੱਟਾਂ ਲੱਭ ਰਹੀਆਂ ਨੇ ਜਿਹੜੀ ਮਿੱਟੀ ਲੱਭ ਰਹੀ ਆ ਇਹ ਨਹੀਂ ਲੱਭੇਗੀ ਕਿੰਨੇ ਜਣੇ ਪੁਰਪਟ ਨੂੰ ਸਹੀ ਕੰਮ ਦੇ ਵਿੱਚ ਮੇਰੀ ਮਦਦ ਕਰ ਰਹੇ ਆ ਕਰ ਰਹੇ ਹੋ ਹੁਣ ਕਰ ਰਹੇ ਹੋ ਅਗਲੇ ਸੰਡੇ ਕਰ ਰਹੇ ਹੋ ਹੈ ਜੇ ਤੁਸੀਂ ਹੁਣ ਕਰੋਗੇ ਤਾਂ ਅਗਲੇ ਸੰਡੇ ਜਿਹੜਾ ਵਾ ਪੁਰਪਟ ਸੱਜਿਆ ਹੋਵੇਗਾ ਕਿੰਨੇ ਜਣੇ ਹੁਣ ਕਰਨ ਦੇ ਲਈ ਤਿਆਰ ਆ ਅਗਲੇ ਸੰਡੇ ਹਾਲੇਲੂਯਾ ਫੜੋ ਪੈਸੇ ਆ ਗਏ ਹੀ ਹੋ ਇੱਕ ਜਣਾ ਫੜੀ ਜਾਓ ਜਿਹੜੇ ਪੁਰਪਟ ਨੂੰ ਸਜਾਉਣ ਦੇ ਵਿੱਚ ਮਦਦ ਕਰ ਸਕਦੇ ਆ ਕਿਸੇ ਨੂੰ ਕੋਈ ਬੰਦਸ ਨਹੀਂ ਪਰ ਤੁਸੀਂ ਚਾਹੁੰਦੇ ਹੋ ਕਿ ਪ੍ਰਭੂ ਦਾ ਘਰ ਵਾਏ ਆ ਕੱਢਦੇ ਕੱਢਦੇ ਕੱਢ ਲਗਾਏ ਆ 500 ਲਓ ਸਾਨੂੰ ਕਵੀ ਸਕੈਨਰ ਲਗਾ ਗਾ ਨਾ ਕਰੋ ਕਰੋ ਫੜੋ ਉਹ ਤੇ ਇੱਕ ਸੈਡ ਤੇ ਹੋ ਜੇ ਨਾ ਖਲੋ ਜਾ ਉੱਥੇ ਉੱਥੇ ਸੈਡ ਤੇ ਖਲੋ ਦੇਖ ਕਿੰਨੇ ਜਾਣੇ ਆਉਂਦੇ ਤੁਹਾਨੂੰ ਦੇਣ ਉੱਥੇ ਖਲੋ ਜੇ ਕੋਈ ਦੇਣਾ ਚਾਹੁੰਦਾ ਪ੍ਰਭੂ ਦੇ ਘਰ ਦੇ ਲਈ ਪ੍ਰਭੂ ਦੇ ਕੰਮਾਂ ਦੇ ਲਈ ਕਿ ਪੁਰਪਟ ਦੀ ਅਗਲੇ ਸੰਡੇ ਸਫਾਈ ਹੋਵੇ ਘੱਟੋ ਘੱਟ 20-30 ਹਜ਼ਾਰ ਰੁਪਇਆ ਇੱਥੇ ਲੱਗੂਗਾ 30-30 ਹਜ਼ਾਰ ਰੁਪਇਆ ਅਤੇ ਪੂਰੀ ਸਫਾਈ ਹੋ ਜੂਗੀ ਇਹਦੀ ਅਤੇ ਮੈਨੂੰ ਪੂਰਾ ਵਿਸ਼ਵਾਸ ਆ ਚਾਨਣੀ ਦੇ ਉਹਨੇ ਖਲੋ ਜਾ ਕੁੜੀਏ ਚਾਨਣੀ ਦੇ ਉਹਲੇ ਖਲੋ ਜਾ ਚੱਕੋ ਆਪਣੇ ਹੱਥਾਂ ਨੂੰ ਬਾਕੀ ਸਾਡੇ ਥੈਂਕ ਯੂ ਲੋਰਡ ਜੀਜਸ ਜਿੰਨੇ ਲੋਕ ਪ੍ਰਭੂ ਤੇਰੇ ਘਰ ਦੇ ਲਈ ਇਸ ਪੁਰਪਟ ਨੂੰ ਬੰਨ ਦੇ ਵਿੱਚ ਮਦਦ ਕਰਨ ਦੇ ਨੇ ਸਭਨਾਂ ਉੱਤੇ ਤੇਰੀ ਕਿਰਪਾ ਤੇਰੀ ਦਇਆ ਨੂੰ ਮੰਗਦਾ ਇੱਦਾਂ ਦੀਆਂ ਚਾਦਰਾਂ ਇੱਦਾਂ ਦੀਆਂ ਦਰੀਆਂ ਨਹੀਂ ਹੋਣਗੀਆਂ ਵਧੀਆ ਅਸੀਂ ਮਾਈਟ ਲਿਆ ਕੇ ਇਹਨੂੰ ਇਹਦੀ ਰਿਪੇਅਰ ਕਰਾਂਗੇ ਇੱਥੇ ਬਹਿਣ ਦਾ ਇੱਥੇ ਖਲੋਣ ਦਾ ਇੱਥੇ ਪੂਰੀ ਸਫਾਈ ਹੋਵੇਗੀ ਯਿਸੂ ਮਸੀਹ ਦੇ ਨਾਮ ਦੇ ਵਿੱਚ ਔਰ ਜਿੰਨੇ ਲੋਕ ਫਾਦਰ ਮਦਦ ਕਰਨ ਡੇ ਆ ਉਹਨਾਂ ਦੀ ਬੋਡੀਆਂ ਦੇ ਵਿੱਚ ਉਹਨਾਂ ਦੇ ਘਰਾਂ ਦੇ ਵਿੱਚ ਉਹਨਾਂ ਦੇ ਜੀਵਨ ਦੇ ਵਿੱਚ ਉਹਨਾਂ ਦੇ ਫਾਈਨੈਂਸ ਦੇ ਵਿੱਚ ਤੇਰੀ ਮਦਦ ਤੇਰੀ ਸਹਾਇਤਾ ਨੂੰ ਮੰਗਦਾ ਮੈਂ ਯਿਸੂ ਮਸੀਹ ਦੇ ਨਾਮ ਦੇ ਵਿੱਚ ਖੁਦਾ ਤੁਹਾਨੂੰ ਸਭਨਾਂ ਨੂੰ ਬਲੈਸ ਅਤੇ ਆਸ਼ੀਸ਼ ਕਰੇ ਮੇਰੀ ਪ੍ਰਾਰਥਨਾ